प्रभु कै सिमरन गर्भ ना बसै, प्रभु कै सिमरन दुख जम नसै। प्रभु कै सिमरन गर्भ ना बसै, ये तां कल होली गल ते अगे चलिया, दुख जम नसै। जम दा जिहड़ा दुख है, यानी जम दा दुख मौत दी चिंता, मरण दी चिंता। जम का दुख है, मरण दी जम मारदा ही है ना। ए नहीं रहना, नस जांदा, दूर हो जांदा। असल जे जन्म मरण दा भरम है, वो चक्या जांदा ज्ञान नाल, प्रभु के सिमरन नाल। प्रभु का जिहड़ा सिमरन है, प्रभु की है, सिमरन की है, पहला तो ये होना चाहिए सानू पता। इत्थे प्रभु का सिमरन, प्रभु का सिमरन आऊगा उत्थे दुनिया च कला सिमरन आऊगा, प्रभु का सिमरन नहीं आता। खास गल ये है, इत्थे सिमरन दे नाल प्रभु लग्या होया। किहदा सिमरन? प्रभु का सिमरन। प्रभु कौन है? हंकारी का कोई प्रभु नहीं होंदा, हंकारी सब का प्रभु होंदा आप। पहली गल ये है। इस करके जिहड़ी गुरबाणी है, किसे होर दा जस कर दी है। नाम है जिहड़ा बाणी है, नाम जस नूं कहिंदे ने। दूजे का जिहड़ा जस है, वह हंकारी नूं नहीं पाउंदा। हंकारी कहिंदा मेरे तो वड्डा दुनिया च कोई नहीं। जिवें कृष्ण है, मैं उवें करदा उह गीता जी। वो आप ही सब कुछ बनया है, खुदा बनया है, हरी है ना। वो हर जिहा नहीं, हर बन गया। जब हर बन गया फिर वो पिछला जिहड़ा है देहधारी रह गया सरगुण, वो दूआ तो निर्गुण है। वो कुछ भी नहीं कर सकता, मैं वो सब कुछ कर सकता। मैं की कर सकता? पहला तो मैं काम ये कर सकता, मैं पैर कोहड़ा मार सकता अपने, जे मैं कर सकता। या फिर मैं अपने हथी अपना काज भी सवार सकता। काज तां सवारूंगा जब मैं कोई सवारन वाला गाइड मिल जाए, मैं गाइडेंस मिल जाए भी ऐ सवारी दा। काज काज सवार नहीं, पहले तो मैं काज का ही नहीं पता, फिर सवार का नहीं पता सवारी का किमें है। वह मैं तां सवार सकता, गुरबाणी की सेध मिले, फिर मैं काज सवार सकता। इस तो वो मेरे कुछ भी नहीं हाथ च। सारी दुनिया के धर्म कहते हैं कि आदमी कुछ भी नहीं कर सकता, होता वही है जो मंजूर खुदा होता है। मुसलमान भी मानते हैं, सारे धर्म मानते हैं भी जो परमेश्वर करता वह होंगे, आदमी नहीं कुछ कर सकता। फिर हंकार कड़ी गल का रह गया। जे हुक्म ही सुप्रीम है, जमण मरना हुक्म है, सब कुछ हुक्म नाले है। जे ये चीज नूं समझ लिया जावे, बुझ लिया जावे, नानक हुक्म है जे बुझे तो हो मैं कहे ना कोई, फिर तो हंकार की कोई गल नहीं करता मैं कर सकता। असल च असीं दो ही गल्लां करी जाने आ, हुक्म भी बड़ा, परमेश्वर भी हुंदा, प्रभ भी बड़ा, सरगुण भी मही और निर्गुण। ये हैगी साडी दुविधा। असल च असली धर्म तो मुकरे नहीं, डुप्लीकेट क्रिएट कर लिया। असली धर्म तो मुकरे भी नहीं है, कन्फ्यूज करता, डुप्लीकेट क्रिएट करके कन्फ्यूज करता लोगों, कन्फ्यूज होए होने सारे लोग, उड़जे हुए ने। कबीर कहते उड़जे हुए, कबीर साहब कहते चजा उर्जी सुरज नहीं जाने, जेड़ी मत उड़जगी सुरजी नहीं अज तक, वो सुरजना जानती हुई नहीं। सुरजाऊ कौन? सुरजाऊ परमेश्वर। वह तो उलझना जानती सी, अकल उलझ गई। तो तू राह तो कोई हो रहे तो सूर जंगल च तुर पिया, राह भुल गया। जंगल च राह लाभदा नहीं, बाहर कुछ दिंदा नहीं, कदे इधर चले जाता उधरों मुड़े आता, कदे उधर ही चले जाता उधरों मुड़े आता। जंगल कहना मुकदा, पाप सागर चो बाहर निकलने का रस्ता नहीं मिल रहा। सारे कन्फ्यूज ने धर्म, कन्फ्यूज तां ने। असल मुद्दा छड़ता, आप सरगुण बन गए, जेडे के निर्गुण थे सरगुण नूं छड़ता। और अपने मैं कुछ कर सकदा भी मान लिया,
ਜੇ ਮੈਂ ਕਰ ਸਕਦਾ ਕੁਛ, ਮੈਂ ਪਾਪੀ ਵੀ ਹਾਂ ਪੁੰਨੀ ਵੀ ਹਾਂ। ਯਾਨੀ ਸਾਰਾ ਰਾਹ ਉਲਟੇ ਪੈ ਗਏ, ਮਨਮੁੱਖ ਉਡੋਂ ਭੁੱਲਿਆ, ਵਿੱਚ ਲੱਭ ਲੋਭ ਹੰਕਾਰ ਉਡੋ ਪਹਿਲੇ ਸਟੈਪ 'ਤੇ ਭੁੱਲ ਗਿਆ। ਮੈਂ ਕੁਛ ਕਰ ਸਕਦਾ, ਮੇਰਾ ਕੋਈ ਵਜੂਦ ਹੈ ਆਪਣਾ ਵੱਖਰਾ, ਆਪਣੇ ਮੂਲ ਤੋਂ ਬਿਨਾਂ। ਮੂਲ ਦੀ ਤਾਂ ਗੱਲ ਹੀ ਨਹੀਂ ਹੈ ਦੂਏ ਧਰਮਾਂ 'ਚ, ਗੁਰਬਾਣੀ ਕਹਿੰਦੀ ਆਪਣਾ ਮੂਲ ਪਛਾਣ। ਹੋਰ ਕੋਈ ਧਰਮ ਆਪਣੇ ਮੂਲ ਦੀ ਗੱਲ ਨਹੀਂ ਕਰਦਾ, ਮੂਲ ਕੀ ਹੈ। ਕੋਈ ਧਰਮ ਦਾਲ ਦੀ ਗੱਲ ਨਹੀਂ ਕਰਦਾ, ਕੰਸੈਪਟ ਦਾਲ ਦਾ ਛੱਡਤਾ ਇਹਨਾਂ ਨੇ ਬਿਲਕੁਲ ਹੀ। ਜੇ ਦਾਲ ਦਾ ਕੰਸੈਪਟ ਰੱਖਦੇ ਫਿਰ ਦੂਆ ਧਰਮ ਕ੍ਰੀਏਟ ਨਹੀਂ ਹੁੰਦਾ, ਖੜਾ ਨਹੀਂ ਹੁੰਦਾ। ਕਿਉਂਕਿ ਆਦਮੀ ਵਿਅਕਤੀ ਨੂੰ ਬਣਾਉਣਾ ਸੀ ਇਹਨਾਂ ਨੇ, ਪਰਮੇਸ਼ਰ ਵਿਅਕਤੀ ਪੂਜਕ ਬਣਨਾ ਸੀ, ਮੰਦਰ ਬਣਾਉਣਾ ਸੀ, ਵਿਜੀਬਲ ਕੁਛ ਤੁਹਾਨੂੰ ਦਿਖਾ ਕੇ ਆਪਣੇ ਬਗਰ ਲੈ ਕੇ ਜਾਣਾ ਸੀ। ਵਿਜੀਬਲ ਅੱਖਾਂ ਨੂੰ ਦੇਖਣ ਵਾਲਾ ਦਿਖਾਤਾ ਸਭ ਕੁਛ, ਜਿਹੜਾ ਅੱਖਾਂ ਬਾਝੋਂ ਦੇਖਣ ਵਾਲੀ ਗੱਲ ਬੰਦ ਕਰਤੀ। ਹੁਣ ਪ੍ਰਭ ਕੀ ਹੈ? ਪ੍ਰਭ ਅੱਖਾਂ ਨੂੰ ਦੇਖਣ ਵਾਲੀ ਚੀਜ਼ ਇਹ ਨਹੀਂ ਹੈ, ਜਿਹਨੂੰ ਅਸੀਂ ਭੁੱਲ ਗਏ। ਸਾਡੇ ਮਾਈਨਸ ਹੈ ਉਹ ਚੋਂ, ਗਿਆਨ ਦੇ ਵਿਆਖਿਆ ਚੋਂ ਮਾਈਨਸ ਹੈ, ਗੱਲਾਂ 'ਚ ਹੈਗਾ ਪ੍ਰਭ। ਗੱਲਾਂ 'ਚ ਪਰਮੇਸ਼ਰ ਹੈਗਾ, ਰੱਬ ਵੀ ਹੈਗਾ, ਓਮ ਵੀ ਹੈਗਾ, ਓਂਕਾਰ ਵੀ ਹੈਗਾ, ਉਹਦੀ ਵਿਆਖਿਆ ਵਿੱਚੋਂ ਬੰਦ। ਫਿਰ ਉਹਦੇ ਤਿੰਨ ਹਿੱਸੇ ਕਰ ਲਏ, ਤੋ ਆਮ, ਬ੍ਰਹਮਾ, ਵਿਸ਼ਨੂੰ, ਸ਼ਿਵ ਜੀ। ਰਾਹ ਇੱਥੋਂ ਹੀ ਉਲਟਾ ਆ ਕੇ ਦੂਏ ਪਾਸੇ ਨੂੰ ਲੈ ਕੇ ਉਹਨਾਂ ਨੂੰ ਕਿਹਾ, ਪ੍ਰਭ ਕਹਿ ਸਿਮਰਨ ਗਰਭ ਨਾ ਵਸੈ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਜੀ ਨੇ ਪੈਦਾ ਕੀਤੇ ਨੇ, ਉਹ ਪ੍ਰਭ ਹੈ, ਉਹਨਾਂ ਦਾ ਮੂਲ ਹੈ, ਹਰੇਕ ਦੇ ਧਾਰੀ ਦਾ ਮੂਲ ਹੈ। ਜਿਹੜਾ ਬ੍ਰਹਮ ਹੈ ਉਹ ਸ਼ਬਦ ਸੂਰਤ ਨਹੀਂ ਹੁੰਦਾ, ਬ੍ਰਹਮ ਡਿਫੈਕਟਿਵ ਹੈ, ਬ੍ਰਹਮ ਬਿਮਾਰ ਦਾ ਨਾਮ ਹੈ। ਪੂਰਨ ਬ੍ਰਹਮ ਜਿਹੜਾ ਹੈਗਾ ਉਹ ਸ਼ਬਦ ਸੂਰਤ ਹੈ। ਜਿਹੜਾ ਬ੍ਰਹਮ ਹੈ ਉਹਨੂੰ ਤੇੜ ਆਈ ਹੋਈ ਹੈ, ਪੂਰਨ ਜਿਹੜਾ ਬ੍ਰਹਮ ਹੈ ਉਹਦੇ ਨਾਲ ਉਹਦਾ ਮਨ ਪਾਟਿਆ ਹੋਇਆ, ਉਹਦੇ ਨਾਲ ਸਹਿਮਤ ਨਹੀਂ। ਪੂਰਨ ਬੁੱਧ ਨਾਲ ਬ੍ਰਹਮ ਦੀ ਬੁੱਧ ਸਹਿਮਤ ਨਹੀਂ ਹੈ। ਜਿੰਨੇ ਵੀ ਦੂਈਆਂ ਮੱਤਾਂ ਬਣਾਈਆਂ ਨੇ ਸਭ ਬ੍ਰਹਮ ਦੀਆਂ ਬਣਾਈਆਂ ਹੋਈਆਂ ਨੇ। ਬ੍ਰਹਮ ਵਿੱਚ ਲੀਨ ਹੋਣ ਦਾ ਮਤਲਬ ਹੈ ਬ੍ਰਹਮ ਨੇ ਆਪਣਾ ਧਿਆਨ ਹੀ ਆਪਣੇ ਵਿੱਚ ਲੀਨ ਕਰਨਾ, ਬ੍ਰਹਮ ਨੇ ਆਤਮ ਧਿਆਨੀ ਹੋਣਾ, ਆਤਮ ਧਿਆਨੀ ਹੋ ਕੇ ਆਪਣਾ ਗਿਆਨ ਪੂਰਾ ਕਰਨਾ, ਪੂਰਨ ਬ੍ਰਹਮ ਹੋਣਾ। ਆਪਣਾ ਹੰਕਾਰ ਹੈ ਜਿਹੜਾ, ਹੰਕਾਰ ਤੇੜ ਪਾਈ ਬੈਠਾ ਹੈ, ਭਰਮ ਦੀ ਲਕੀਰ ਹੈ, ਉਹ ਮਿਟਣੀ ਹੈ। ਬ੍ਰਹਮ ਨੇ ਪੂਰਨ ਬ੍ਰਹਮ ਹੋਣਾ ਜਾਂ ਤੇੜ ਇਹਦੀ ਮਿਟ ਜਾਣੀ ਹੈ ਵਿੱਚੋਂ ਲਕੀਰ। ਪੂਰਨ ਬ੍ਰਹਮ ਦੀ ਜਿਹੜੀ ਫਿਰ ਬੁੱਧ ਹੈ, ਪੂਰੀ ਬੁੱਧ, ਉਹ ਹੈ ਤੁਮਰੀ ਉਸਤਤ ਤੁਮ ਤੇ ਹੋਏ। ਪੂਰਨ ਬ੍ਰਹਮ ਦੀ ਉਸਤਤ ਪੂਰਨ ਬ੍ਰਹਮ ਖੁਦ ਹੀ ਕਰ ਸਕਦਾ ਹੈ। ਬ੍ਰਹਮ ਤਾਂ ਆਪਣੇ ਆਪ ਨੂੰ ਨਹੀਂ ਜਾਣਦਾ, ਬ੍ਰਹਮ ਨਹੀਂ ਆਪਣੇ ਆਪ ਨੂੰ ਜਾਣਦਾ ਹੈ। ਸਭ ਬ੍ਰਹਮ ਹੈ, ਸਭ ਬ੍ਰਹਮ ਹੈ, ਬ੍ਰਹਮ ਬਿਨ ਨਹੀਂ ਕੋਈ, ਅਸੀਂ ਆਪੇ ਬ੍ਰਹਮ ਹਾਂ ਸਾਰੇ। ਬ੍ਰਹਮਾ ਉਹ ਹੁੰਦਾ ਜਿਹੜਾ ਕੰਨਾ ਲੱਗ ਜਾਂਦਾ ਨਾਲ, ਸਾਰੇ ਹੀ ਬ੍ਰਹਮੇ ਨੇ ਇਹ ਕਹਤੇ ਬ੍ਰਹਮੇ ਘਾੜਤ ਘੜੀਆਂ ਰੂਪ ਰੰਗ ਕੇ ਬੇਸ। ਜਿੰਨੇ ਜੀਵ ਨੇ ਸਭ ਬ੍ਰਹਮ ਹੀ ਨੇ, ਆਪਣਾ ਆਪਣਾ ਰੂਪ ਰੰਗ ਉਹਨਾਂ ਨੇ ਆਪਣਾ। ਇਸ ਤਰੀਕੇ ਨਾਲ ਬ੍ਰਹਮਾ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਬ੍ਰਹਮੇ ਸਾਰੇ ਹੀ ਨੇ, ਵਿਸ਼ਨ ਸਾਰੇ ਹੀ ਨੇ, ਸ਼ਿਵ ਸਾਰੇ ਹੀ ਨੇ, ਤਿੰਨੇ ਗੁਣ ਸਾਰਿਆਂ 'ਚ ਨੇ, ਰਜੋ ਤਮੋ ਸਤੋ, ਤਿੰਨੇ ਗੁਣ ਸਾਰਿਆਂ ਦੇ ਵਿੱਚ ਹੀ ਨੇ, ਸਾਰੇ ਜੀਵਾਂ 'ਚ ਨੇ। ਇਹ ਦੇਵਤੇ ਦੇ ਗੁਣ ਨੇ, ਦੇਵਤਿਆਂ ਦੇ ਗੁਣ ਨੇ, ਸਾਰੇ ਜੀਵ ਦੇਵੇ ਨੇ, ਦੇਵਪੁਰੀ 'ਚ ਹੋਇਆ ਹੋਏ ਨੇ। ਇਹ ਸੁਰਗੁਣ ਨੇ ਸਾਰੇ, ਤ੍ਰੈਗੁਣ, ਤ੍ਰੈਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ। ਕਿਤੇ ਤਾਂ ਤਿੰਨਾਂ ਗੁਣ ਅਤੇ ਅਤੀਤ ਹੈ, ਉਹ ਕੌਣ ਹੈ? ਉਹ ਅੱਠ ਗੁਣਾਂ ਵਾਲਾ, ਉਹ ਗੁਣ ਨਿਧਾਨ ਹੈ, ਐਂ ਕਹੋ। ਤੂੰ ਸਾਹਿਬ ਗੁਣੀ ਨਿਧਾਨਾ, ਕਿਤੇ ਤਾਂ ਤੂੰ ਸਾਹਿਬ ਗੁਣੀ ਨਿਧਾਨਾ, ਤਿੰਨ ਗੁਣ ਅਤੀਤ, ਤਿੰਨਾਂ ਗੁਣਾਂ ਦੇ ਪਰੇ ਹੈ, ਰਹੋ ਜੋ ਤੁਮ ਸਤੋ ਤੇ। ਤਿੰਨ ਗੁਣ ਅਤੀਤ ਹੈ, ਉਹ ਤਿੰਨਾਂ ਗੁਣ ਵਾਲੇ ਨੂੰ ਇਹਨਾਂ ਨੇ ਸਰਗੁਣ ਬਣਾ ਦਿੱਤਾ।
ਇਹ ਲੈਕਚਰ ਮੈਂ ਕੀਤਾ ਸੀ ਪਟਿਆਲੇ, ਸਾਰੇ ਡਾਕਟਰ ਬੈਠੇ ਸੀ ਉੱਥੇ, 50-60 ਦੇ ਕਰੀਬ, ਪੂਰਾ ਹਾਲ ਭਰ ਗਿਆ ਸੀ, ਸਾਰਿਆਂ ਨੇ ਮੰਨਿਆ ਵੀ ਗੱਲ ਠੀਕ ਹੈ, ਇੱਥੋਂ ਹਿੰਦੂ ਮਤ ਅੱਡ ਹੋਇਆ ਹੋਇਆ। ਉਹ ਰਜੋ ਤਮੋ ਸੁੱਤ ਤਿੰਨ ਗੁਣ ਨੇ, ਤੇ ਮਾਇਆ ਦੇ ਨੇ, ਰਾਜ ਗੁਣ, ਤਮ ਗੁਣ, ਸਤ ਗੁਣ ਕਹੀਏ, ਇਹ ਤੇਰੀ ਸਭ ਮਾਇਆ। ਗੁਰਪ੍ਰਸਾਦੀ ਜੀ ਨੇ ਚੌਥਾ ਚੀਨਿਆ, ਤੈਨੂੰ ਪਰਮ ਪਦ ਪਾਇਆ। ਪਰਮ ਪਦ ਤਾਂ ਚੌਥੇ ਗੁਣ ਦੇ ਨਾਲ ਹੈ, ਤੁਰੀਆ ਪਦ ਹੈ ਉਹ ਤਾਂ, ਇਹ ਤਾਂ ਮਾਇਆ ਦੇ ਨੇ ਤਿੰਨ ਹਿੱਸੇ। ਪਰ ਮਾਇਆ ਧਾਰੀ ਜਿਹੜੇ ਨੇ, ਅਤ ਅੰਨੇ ਬੋਲੇ ਨੇ, ਉਹ ਨਹੀਂ ਸੁਣਦੇ ਵੇਦ ਬਾਣੀ ਨੂੰ, ਉਹ ਨਹੀਂ ਸੁਣਦੇ ਗੁਰਬਾਣੀ ਨੂੰ, ਰੋਲ ਕਚੋਲਾ ਪਾ ਲੈਂਦੇ ਨੇ, ਅਰਥਾਂ ਦੇ ਅਨਰਥ ਕਰ ਲੈਂਦੇ ਨੇ। ਜੇ ਸੁਣਦੇ ਨੇ ਤਾਂ ਅਰਥਾਂ ਦੇ ਅਨਰਥ ਕਰ ਲੈਂਦੇ ਨੇ। ਮਾਇਆ ਧਾਰੀ ਆ ਤੰਨਾ ਬੋਲਾ, ਸ਼ਬਦ ਨੂੰ, ਉਪਦੇਸ਼ ਨੂੰ ਸੁਣਦਾ ਹੀ ਨਹੀਂ, ਰੋਲ ਕਚੋਲਾ ਪਾ ਲੈਂਦਾ ਵਿੱਚ, ਬੋਲਣ ਲੱਗ ਜਾਂਦਾ ਵਿੱਚ। ਇਹ ਤਾਂ ਗੁਰੂਆਂ ਵੇਲੇ ਦੀਆਂ ਗੱਲਾਂ ਨੇ ਹੋਈਆਂ ਹੋਈਆਂ, ਉਹੀ ਉਹਨਾਂ ਨੇ ਗੱਲਬਾਤ ਕੀਤੀਆਂ ਹੋਈਆਂ ਸਾਡੇ ਸਾਹਮਣੇ। ਵਿਆਹ ਕਰਦੇ ਹੁੰਦੇ ਨੇ, ਇਹ ਹੁਣ ਵੀ ਕਰਦੇ ਨੇ, ਹੁਣ ਨਹੀਂ ਕਰਦੇ। ਪ੍ਰੈਕਟੀਕਲ ਜੇ ਸਾਰੀ ਬਾਣੀ, ਪ੍ਰਭ ਕਹਿ ਸਿਮਰਨ, ਤੂੰ ਮਨ ਵੀ ਤੇ ਤੋਂ ਉੱਪਰ ਕੋਈ ਹੈ ਪ੍ਰਭ, ਹੈ ਹੰਕਾਰੀ ਨਹੀਂ ਮੰਨਦਾ ਮੇਰੇ ਤੋਂ ਉੱਤੇ, ਕ੍ਰਿਸ਼ਨ ਨਹੀਂ ਮੰਨਦਾ ਮੇਰੇ ਤੋਂ ਉੱਤੇ, ਤੇ ਕ੍ਰਿਸ਼ਨ ਦਾ ਭਗਤ ਕਿਉਂ ਮੰਨੂ? ਰਾਮ ਨਹੀਂ ਮੰਨਦਾ ਮੇਰੇ ਤੋਂ ਕੁਛ ਉੱਤੇ, ਹੈ ਰਾਮ ਦਾ ਭਗਤ ਤਾਂ ਰਾਮ ਨੂੰ ਮੰਨੂ, ਰਾਮ ਤੇ ਉੱਤੇ ਕਿਵੇਂ ਮੰਨ ਲੂ ਜਾਂ ਰਾਮ ਨਹੀਂ ਮੰਨਦਾ ਮੇਰੇ ਤੋਂ ਉੱਤੇ ਕੁਛ ਹੈ। ਸ਼ਿਵ ਕਹਿੰਦਾ ਮੇਰੇ ਤੋਂ ਉੱਤੇ ਕੁਛ ਨਹੀਂ ਹੈ, ਤੇ ਸ਼ਿਵ ਭਗਤ ਕਾਹਦੇ ਮੰਨੂਗਾ ਵੀ ਉਹ ਸ਼ਿਵ ਤੋਂ ਉੱਤੇ ਕੋਈ ਹੈ? ਉਹ ਤਾਂ ਕੋਈ ਸ਼ਿਵ ਹੈ, ਉਹ ਤਾਂ ਉੱਤੇ ਹੀ ਨਹੀਂ ਕੁਛ, ਮੇਰਾ ਗੁਰੂ ਕਹਿੰਦਾ ਉੱਤੇ ਨਹੀਂ। ਇਹਨਾਂ ਨੇ ਬੰਨ ਲਾਏ ਹੋਏ ਨੇ। ਉਧਰ ਮੁਸਲਮਾਨਾਂ ਨੇ ਬਾਅਦ ਚ ਕਹਿਤਾ ਵੀ ਇਹ ਤੋਂ ਬਾਅਦ ਹੁਣ ਪੈਗੰਬਰ ਆ ਨਹੀਂ ਸਕਦਾ। ਕਿੰਨੇ ਪੈਗੰਬਰ ਆ ਗਏ, ਕਿੰਨੇ ਭਗਤ ਆ ਗਏ, ਆ ਦੇਖ ਲਓ ਬਾਣੀ ਹੈ ਉਹਨਾਂ ਦੀ, ਕੁਰਾਨ ਤੋਂ ਉੱਪਰ ਦੀ ਹੈ, ਕੁਰਾਨ ਦੇ ਬਰਾਬਰ ਦੀ ਹੈ। ਕੁਰਾਨ ਦੇ ਵਿੱਚ ਨਹੀਂ ਹੈ ਇਹ ਗੱਲ, ਪ੍ਰਭ ਕੀ ਹੈ, ਪ੍ਰਭ ਕੀ ਹੈ, ਇਹ ਗੱਲ ਨਹੀਂ ਹੈ ਉੱਥੇ। ਇੱਥੇ ਇੱਕ ਕੀ ਹੈ, ਵਟ ਇਜ਼ ਦੈਟ ਵਨ, ਕੁਰਾਨ ਦਾ ਵਿਸ਼ਾ ਨਹੀਂ ਹੈ ਇਹ, ਮੇਰੀ ਗੱਲ ਹੋਈ ਹੋਈ ਹੈ। ਪਰ ਸਾਡੇ ਵਿਸ਼ਾ ਹੀ ਹੈ ਵਟ ਇਜ਼ ਦੈਟ ਵਨ, ਉਹ ਇੱਕ ਹੈ ਤਾਂ ਕੀ ਹੈ, ਇਹ ਕਦੋਂ ਗੱਲ ਸ਼ੁਰੂ ਹੋਈ ਹੈ ਗੁਰੂ ਗ੍ਰੰਥ ਸਾਹਿਬ ਦੀ? ਹੁਣ ਇਹ ਜੀਵ ਤਾਂ ਦਾਲ ਹੈ, ਇੱਕ ਤਾਂ ਹੈ ਨਹੀਂ, ਇੱਕ ਹੋਣ ਹੈ ਨਾ, ਇੱਕ ਹੋਣ ਆਇਆ ਹੋਇਆ ਹੈ, ਪੂਰਾ ਹੋਣਾ, ਇੱਕ ਦਾ ਮਤਲਬ ਸਾਬਤ ਸੂਰਤ ਹੋਣ ਆਇਆ, ਪੂਰਾ ਹੋਣਾ ਆਇਆ, ਜੇ ਪੂਰਾ ਤਾਂ ਹੀ ਇੱਕ ਹੈ, ਪੂਰੇ ਤੇ ਮੇਰਾ ਇੱਕ ਕਿਵੇਂ ਹੋ ਜੂਗਾ? ਚੰਦਰਮਾ ਕੁਛ ਹਨੇਰੇ ਚ ਹੈ, ਕੁਛ ਚਾਨਣਾ ਹੈ ਚੰਦਰਮੇ ਦੇ ਵਿੱਚ, ਤੇ ਪੂਰਾ ਨਹੀਂ ਚੰਦਰਮਾ ਕਹਿ ਸਕਦੇ ਉਹਨੂੰ, ਪੂਰਾ ਜ਼ਿਆਦਾ ਪੂਰਨਮਾਸ਼ੀ ਹੈ, ਪੂਰਨਮਾਸ਼ੀ ਦਾ ਮਤਲਬ ਪੂਰਨ, ਅੱਜ ਚੰਦਰਮਾ ਪੂਰਾ, ਪੂਰਾ ਲਾਈਟਡ ਹੈ, ਨਹੀਂ ਤਾਂ ਕੁਛ ਹਿੱਸੇ 'ਚ ਸੂਰਜ ਦੀ ਰੋਸ਼ਨੀ ਪੈਂਦੀ ਹੁੰਦੀ ਹੈ, ਉਹ ਚਮਕਦਾ ਹੁੰਦਾ, ਕੁਛ ਹਿੱਸਾ ਨਹੀਂ ਚਮਕਦਾ ਹੁੰਦਾ, ਘੱਟ ਚਮਕਦਾ ਹੁੰਦਾ। ਇਹੀ ਅਵਸਥਾ ਹੈ ਆਦਮੀ ਦੀ, ਇਹੀ ਅਵਸਥਾ ਹੈ ਸ਼ਿਵ ਦੇ ਮੱਥੇ 'ਤੇ ਚੰਦਰਮਾ ਰੱਖਣ ਦੀ। ਚੰਦਰਮਾ ਕੀ ਹੈ? ਹਨੇਰੇ ਹਿੱਸੇ ਨੂੰ ਚੰਦਰਮਾ ਕਹਿੰਦੇ ਨੇ, ਲਾਈਟ ਵਾਲਾ ਸੂਰਜ ਹੈ, ਲਾਈਟ ਵਾਲੀ ਤਾਂ ਸੂਰਜ ਦੀ ਰੋਸ਼ਨੀ ਦਿੰਦੀ ਆਪਾਂ ਨੂੰ, ਜੇ ਤਾਂ ਸੂਰਜ ਦੀ ਰੋਸ਼ਨੀ ਹੈ ਨਹੀਂ, ਅਸਲ 'ਚ ਚੰਦ ਉਹੀ ਆ। ਜੇ ਆਪਾਂ ਇਹਦੇ ਡੀਪਲੀ ਜਾਈਏ, ਮਨ ਨੂੰ ਚੰਦ ਕਿਹਾ, ਤੇਦਾ ਹਿੱਸਾ ਜਿਹੜਾ ਸੂਰਜ ਆ, ਉਹ ਸੂਰਜ ਜਿਹੜਾ ਸਾਡੇ ਕੋਲ ਸੂਰਜ ਆ ਨਾ, ਉਹ ਸੂਰਜ ਦੀ ਮਿਸਾਲ ਨਹੀਂ ਦਿੱਤੀ ਜਾ ਸਕਦੀ, ਇੱਥੇ ਉਹਨੇ ਮਿਸਾਲ ਫੇਲ ਹੋ ਗਈ ਸੂਰਜ ਵਾਲੀ। ਸੂਰਜ ਟੋਟਲੀ ਲਾਈਟਡ ਹੈ ਸਾਡਾ, ਪਰ ਇਹ ਸੂਰਜ ਐਸਾ ਹੈ, ਅੱਧਾ ਲਾਈਟਡ ਹੈ, ਅੱਧਾ ਘੱਟ ਲਾਈਟ ਹੈ ਅੱਧੇ 'ਚ, ਪਰ ਉਹ ਸਾਡੇ ਕੋਲ ਚੰਦਰਮਾ ਹੈਗਾ। ਚੰਦਰਮੇ ਦੀ ਦਫਾ ਉਹਨੇ ਦੀ ਆਪਣੀ ਲਾਈਟ ਨਹੀਂ, ਸਾਡੇ ਵਾਲੇ ਦੀ ਆਪਣੀ ਲਾਈਟ ਹੈ, ਇੱਥੇ ਆ ਕੇ ਇਹ ਮਿਸਾਲ ਵੀ ਫਿੱਟ ਨਹੀਂ ਆਉਂਦੀ। ਮਿਸਾਲਾਂ ਦਿੱਤੀਆਂ ਹੋਈਆਂ ਨੇ, ਡਿਫੈਕਟਿਵ ਮਿਸਾਲਾਂ ਨੇ ਸਾਰੀਆਂ, ਜੇ ਪੂਰੀ ਹੁੰਦੀ ਫਿਰ ਤਾਂ ਗੱਲ ਸਮਝ ਆ ਜਾਂਦੀ, ਕਿਉਂਕਿ ਮਾਇਆ ਦੇ ਵਿੱਚ ਕੁਛ ਵੀ ਨਹੀਂ ਇਹੋ ਜਿਹਾ ਜਿਹਦੇ ਨਾਲ ਉਹਦੀ ਮਿਸਾਲ ਦਿੱਤੀ ਜਾ ਸਕੇ, ਫਿਰ ਤਾਂ ਹੋ ਗਿਆ ਮਾਇਆ ਦੇ ਵਿੱਚ ਸਾਡੇ ਕੋਲ ਸੂਰਜ ਨਹੀਂ, ਕੁਛ ਵੀ ਇੱਥੇ ਹੈ।
ਇਸ ਕਰਕੇ ਜਿਹੜਾ ਪ੍ਰਭ ਹੈ ਉਹਦਾ ਸਿਮਰਨ ਕਰਨਾ। ਸਾਡਾ ਕੋਈ ਪ੍ਰਭ ਹੈ? ਸਾਡਾ ਪ੍ਰਭ ਕੌਣ ਹੈ? ਸਾਡਾ ਪ੍ਰਭ ਤਾਂ ਹੁਕਮ ਹੈ ਜਿਹਨੇ ਸਾਨੂੰ ਪੈਦਾ ਕੀਤਾ, ਜਿਹੜਾ ਸਾਨੂੰ ਖਾਣ ਪੀਣ ਨੂੰ ਦਿੰਦਾ, ਜਿਹੜਾ ਸਾਨੂੰ ਗਾਈਡ ਕਰਦਾ। ਹੁਕਮ ਹੈ ਸਾਡੇ ਵਾਸਤੇ ਪ੍ਰਭ, ਜਿਹਦਾ ਸਾਡੇ ਨਾਲ ਸੰਪਰਕ ਹੈ, ਹੁਕਮ ਹੈ ਪ੍ਰਭ ਹੈ। ਹੁਣ ਪ੍ਰਭ ਕਹਿ ਸਿਮਰਨ ਗਰਭ ਨਾ ਵਸਾ, ਇਹਦਾ ਮਤਲਬ ਇਹੀ ਹੈ ਜੇ ਹੁਕਮ ਨੂੰ ਸਿਮਰ ਲਿਆ ਬਸ ਫਿਰ ਤਾਂ ਉੱਥੇ ਹੀ ਲੈ ਜਾਂਦਾ ਨਾਮ ਜਹਾਜ਼ ਹੈ, ਉਹਦੇ ਨਾਲ ਜੁੜਿਆ ਅਸਰ ਵਿਆਪੀ ਹੋਇਆ, ਫਿਰ ਗਰਭ 'ਚ ਕਿਵੇਂ ਰਹਿ ਜੂਗਾ? ਫਿਰ ਤਾਂ ਪਰਮ ਦਾ ਅੰਡਾ ਫੁੱਟ ਗਿਆ ਹੋ ਜਾਊਗਾ। ਅੰਡਾ ਛੋਟਾ ਵੱਡਾ ਫਿਰ ਅੰਡਾ ਫੁੱਟ ਜਾਂਦਾ ਪਰਮ ਦਾ, ਜੇ ਪ੍ਰਭ ਦਾ ਸਿਮਰਨ ਹੋ ਜਾ ਨਾ ਮਿਲਿਆ ਅੰਡਾ ਫੁੱਟਿਆ। ਗੁਰਪ੍ਰਸਾਦ ਭਰਮ ਕਾ ਨਾਸ, ਅੰਡਾ ਫੁੱਟਿਆ ਸਰ ਵਿਆਪੀ ਹੋ ਗਿਆ, ਗਰਭ ਹੀ ਕਿੱਥੇ ਰਹਿ ਗਿਆ? ਫਿਰ ਗਰਭ ਉਹਦੇ ਵਿੱਚ ਹੈ, ਉਹ ਗਰਭ ਵਿੱਚ ਨਹੀਂ। ਗਰਭ ਨਹੀਂ ਕਿਤੇ ਜਾਂਦਾ, ਸੰਸਾਰ ਨਹੀਂ ਕਿਤੇ ਜਾਂਦਾ, ਫਿਰ ਉਹ ਸੰਸਾਰ ਉਹਦੇ ਵਿੱਚ ਆ ਗਿਆ, ਪਹਿਲਾਂ ਸੰਸਾਰ 'ਚ ਉਹ ਹੈ। ਇਹ ਕਿਵੇਂ ਪਤਾ ਲੱਗਿਆ ਬਈ? ਇਹ ਭਗਤ ਕਬੀਰ ਜੀ ਨੂੰ ਦੱਸੀ ਹੈ, ਕਹਿੰਦਾ ਪਹਿਲਾਂ ਸਾਡਾ ਜਿਹੜਾ ਮਨ ਹੈ, ਮਨੁੱਖੀ ਮਨ ਹੈ, ਇਹ ਤਿੰਨਾਂ ਭਵਨਾਂ 'ਚ ਸਮਾਇਆ ਹੋਇਆ। ਇਹ ਤਾਂ ਦੇਵ ਲੋਕ ਦਾ ਪਤਾ, ਮਰ ਕੇ ਕਿੱਥੇ ਜਾਂਦੇ ਨੇ ਸਾਡੇ ਪਿੱਤਲ ਨੇ, ਉਹਨਾਂ ਨੂੰ ਜੀ ਮੰਜਾ ਬਿਸਤਰਾ ਦਿਓ, ਜੁੱਤੀ ਦਿਓ, ਉਹਨਾਂ ਨੂੰ ਸਰਾਧ ਕਰੋ, ਭੁੱਖੇ ਨੇ। ਇਹਦਾ ਮਤਲਬ ਜਾਣਦੇ ਨੇ ਲੋਕਾਂ ਨੂੰ ਵੀ ਦੇਵ ਲੋਕ ਹੈ ਕੋਈ, ਹਾਲਾਂਕਿ ਉੱਥੇ ਭੁੱਖ ਨਹੀਂ ਲੱਗਦੀ ਹੈ, ਲੋੜ ਨਹੀਂ ਹੁੰਦੀ ਉੱਥੇ ਉਹਨਾਂ ਨੂੰ, ਉੱਥੇ ਉਹਨਾਂ ਦਾ ਮੋਹ ਵੀ ਟੁੱਟ ਜਾਂਦਾ ਜਾ ਕੇ। ਉਹ ਬੇਵਕੂਫੀ ਸਮਝਦੇ ਨੇ ਅਸੀਂ ਜਿਹੜੀ ਮੋਹ ਬੋਹਾ ਕੀਤਾ, ਬੇਵਕੂਫੀ ਕੀਤੀ ਹੈ, ਸਾਡੇ ਨਾਲ ਨਹੀਂ ਉਹਨਾਂ ਨੂੰ ਉਹੋ ਜਿਹੀ ਗੱਲ ਹੁੰਦੀ ਕਿ ਉਹ ਸੁਪਨਾ ਨਹੀਂ ਉੱਥੇ ਦੇਖਦੇ, ਉੱਥੇ ਸੁਪਨਾ ਨਹੀਂ ਹੁੰਦਾ, ਸੁਪਨਾ ਇੱਥੇ ਆ ਕੇ ਗਿਆ। ਗਰਭ 'ਚ ਸੁਪਨਾ ਸ਼ੁਰੂ ਹੁੰਦਾ, ਉੱਥੇ ਨਹੀਂ ਸੁਪਨਾ ਦੇਖਦੇ, ਉੱਥੇ ਜਾਗਰਤ ਅਵਸਥਾ 'ਚ ਨੇ, ਪਰ ਹੈ ਦਾਇਰਾ ਗਿਆਨ ਦਾ ਛੋਟਾ ਹੀ ਹੈ, ਗਿਆਨ ਦਾ ਦਾਇਰਾ ਨਹੀਂ ਵੱਡਾ ਹੈ। ਹੁਣ ਮੈਂ ਇਹ ਕਿਵੇਂ ਕਹਿਤਾ ਵੀ ਉਹ ਜਾਗਦੇ ਹੁੰਦੇ ਨੇ? ਕਹੀ ਕਬੀਰ ਤੇਈ ਨਾਲ ਜਾਗਾ ਜਮ ਕੱਢਣ ਮੂਣ ਮੈਂ ਲੱਗਾ, ਉਹ ਜਾਗਦੇ ਹੀ ਹੁੰਦੇ ਨੇ, ਉਹ ਦੇਵ ਲੋਕ ਜਾਗਣਾ ਹੀ ਉਹ ਵੀ, ਫਿਰ ਪਛਤਾਉਂਦਾ ਨਾ ਮੈਂ ਕੀ ਕਰਨ ਗਿਆ ਸੀ, ਕੀ ਕਰਕੇ ਆਇਆ। ਉਹ ਤਾਂ ਪੁਜੀਸ਼ਨ ਨਹੀਂ ਹੈ ਉਹਦੀ ਪੂਰਨ ਬ੍ਰਹਮ ਵਾਲੀ, ਉਹ ਤਾਂ ਪੁਜੀਸ਼ਨ ਦੁਖੀ ਕਰਦੀ ਹੈ ਨਾ ਬੋੜਾ ਉੱਥੇ, ਕਿਉਂ ਭਰਮ ਦੇ ਅੰਡੇ 'ਚ ਹੈ ਨਾ ਉਹ, ਉਦੋਂ ਪਰ ਸ੍ਰਿਸ਼ਟੀ ਤੋਂ ਬਾਹਰ ਨਹੀਂ ਹੈ, ਪੂਰੇ ਹੋਏ ਬਿਨਾਂ ਉੱਥੇ ਜਾ ਨਹੀਂ ਸਕਦਾ, ਬਾਹਰ ਸਰ ਵਿਆਪੀ ਹੋ ਨਹੀਂ ਸਕਦਾ। ਜਿਵੇਂ ਕਿਸੇ ਨੂੰ ਕੋਠੀ 'ਚ ਬੰਦ ਕਰਦੀ ਹੈ ਹਵਾ ਲਾਟ, ਉਹ ਚਾਹੁੰਦਾ ਹੀ ਹਵਾ ਲਾਟ 'ਚ ਬਾਹਰ ਨਿਕਲਾਂ, ਲਿਮਿਟਿਡ ਏਰੀਏ 'ਚ ਹੈ ਇਹ ਭਵ ਸਾਗਰ, ਲਿਮਿਟਿਡ ਏਰੀਆ, ਸਾਨੂੰ ਵੱਡਾ ਲੱਗਦਾ ਇਹਨੂੰ ਲਿਮਿਟਿਡ ਲੱਗਦਾ, ਹੁਣ ਸਾਨੂੰ ਵੜ ਛੋਟੀ ਜਿਹੀ ਲੱਗਦੀ ਹੈ, ਕਿਸੇ ਵੇਲੇ ਬਹੁਤ ਬੜੀ ਲੱਗਦੀ ਸੀ, ਹੋ ਸਕਦਾ ਕਿਸੇ ਵੇਲੇ ਪੂਰੇ ਅਸੀਂ ਕੋਈ ਐਸੇ ਬਣਾ ਲਈਏ ਵਾਹਣ, ਪੂਰੇ ਸਾਰੇ ਪਲੈਨਟਾਂ ਨੂੰ ਛਾਣ ਮਾਰੀਏ, ਗਾਹ ਮਾਰੀਏ, ਅਤੇ ਫਿਰ ਦੇਖਾਂਗੇ ਤਾਂ ਬਾਹਰ ਕੀ ਹੈ, ਬਾਹਰ ਨਹੀਂ ਜਾ ਸਕਦਾ ਵਾਹਣ, ਵਿੱਚ ਘੁੰਮੀ ਜਾਊਗਾ, ਬਾਹਰ ਦੀ ਰੁਚੀ ਫਿਰ ਹੋਣਾ, ਉੱਥੇ ਬਾਹਰ ਕੀ ਹੈ, ਉੱਥੇ ਅੱਗੇ ਕੀ ਹੈ, ਉੱਥੇ ਅੱਗੇ ਕੀ ਹੈ, ਆਹ ਰਸਤਾ ਅੱਗੇ ਜਾਣ ਦਾ, ਉਹ ਰਸਤਾ ਨਹੀਂ ਅੱਗੇ ਜਾਣ ਦਾ, ਸਾਇੰਸ ਵਾਲਾ ਆ ਸ਼ਾਰਟਕੱਟ ਰਸਤਾ, ਉਹ ਤਾਂ ਅੱਗੇ ਨਿਕਲਣ ਦਾ ਨਹੀਂ ਮਾਇਆ ਦਾ ਰਸਤਾ, ਤਾਂ ਉਹ ਤਾਂ ਅੰਦਰ ਰਹੂਗਾ ਬਸ, ਇਹ ਤਾਂ ਨਾਲੇ ਇੰਨੀ ਲਾਈਫ ਕਿਹਦੀ ਹੈ, ਇੰਨੀ ਬੜੀ ਲਾਈਫ ਹੈ ਨਹੀਂ ਉਹ, ਜੇ ਸਾਡੇ ਕੋਲ ਅਸੀਂ ਗਰਮ ਤੋਂ ਜਾ ਹੀ ਨਹੀਂ ਸਕਦੇ, ਸਾਡੇ ਕੋਲ ਬੋਡੀ ਉਹੋ ਜਿਹੀ ਹੈ, ਖੈਰ ਉਹ ਗੱਲ ਵੱਖਰੀ ਹੈ। ਪ੍ਰਭ ਕੇ ਸਿਮਰਨ ਗਰਭ ਨਾ ਵਸੈ ਤਾਂ ਹੋ ਗਿਆ, ਪ੍ਰਭ ਕੇ ਸਿਮਰਨ ਦੁੱਖ ਜਮ ਨਸ ਹੈ, ਇਹਨੂੰ ਇਹ ਪਤਾ ਲੱਗ ਜਾਂਦਾ, ਪਹਿਲਾਂ ਤਾਂ ਇਹੀ ਪਤਾ ਲੱਗ ਗਿਆ ਸ਼ੁਰੂ 'ਚ ਵੀ ਆਤਮਾ ਤਾਂ ਅਮਰ ਹੈ, ਧਿਆਨ ਹੈ ਜਿਹੜਾ, ਧਿਆਨ ਦਾ ਪ੍ਰਭ ਉਹਦਾ ਮੂਲ ਹੈ, ਜਿਹਨੂੰ ਅਸੀਂ ਮੂਲ ਕਹਿੰਦੇ ਹਾਂ, ਆਪਣਾ ਮੂਲ ਪਛਾਣ, ਮਨ ਤੂੰ ਜੋ ਸਰੂਪ ਹੈ, ਮਨ ਧਿਆਨ ਦਾ ਲਓ, ਧਿਆਨ ਦਾ ਨੂੰ ਮਨ ਹੈ, ਧਿਆਨ ਮਨ ਹੈ, ਉਹਦਾ ਮੂਲ ਚੇਤਾ ਉਹ ਜੋ ਸਰੂਪ ਹੈ, ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਪਛਾਣ, ਪਹਿਲੀ ਸਟੇਜ ਦੇ ਵਿੱਚ ਸਾਡਾ ਮੂਲ ਹੈ, ਸਾਡਾ ਪ੍ਰਭ ਹੈ। ਪ੍ਰਭ ਕੇ ਸਿਮਰਨ ਕਰੇਗਾ, ਸਰੀਰ ਵਾਲਾ ਨਹੀਂ ਉੱਚਾ, ਤੇਰੇ ਅੰਦਰ ਜਿਹੜਾ ਸਾਹ ਲੈਂਦਾ ਉਹ ਚਾਹੇ ਪਰਮੇਸ਼ਰ ਦੀ ਸ਼ਕਤੀ ਲੈਂਦੀ ਹੈ, ਚਾਹੇ ਕੋਈ ਵੀ ਲੈਂਦਾ, ਉਹ ਤੇਰਾ ਪ੍ਰਭ ਹੈ, ਸਾਡਾ ਤੂੰ ਲੈਂਦਾ ਨਹੀਂ, ਤੂੰ ਸੌ ਜਾਂਦਾ, ਸਾਹ ਕੌਣ ਲੈਂਦਾ ਬਈ?
ਸਾਹ ਲੈਂਦੀ ਸਭ ਲਵਾਇਆ, ਉਹ ਪ੍ਰਭ ਹੈ ਜਿਹੜਾ ਸਾਹ ਲੈਂਦਾ ਪਹਿਲੀ ਸਟੇਜ ਦੇ ਵਿੱਚ। ਤਿੰਨ ਸਟੇਜਾਂ ਤੱਕ ਪ੍ਰਭ ਉਹੀ ਹੈ, ਬਲਕਿ ਦੋ ਤੱਕ, ਤੀਜੀ ਸਟੇਜ ਆ ਕੇ ਪ੍ਰਭ ਬਦਲ ਜਾਣੇ ਹਨ। ਤਮੋ ਗੁਣ ਰਜੋ ਗੁਣ ਦੇ ਵਿੱਚ ਪ੍ਰਭ ਹੋਇਆ, ਸਤੋ ਗੁਣ ਦੇ ਵਿੱਚ ਜਾ ਕੇ ਪਤਾ ਲੱਗਣਾ ਵੀ ਪ੍ਰਭ ਇਦੋਂ ਗਾਹਾਂ ਹੈ, ਇੱਕ ਹੋਰ ਪ੍ਰਭ ਵੱਡਾ, ਇਹ ਪ੍ਰਭ ਛੋਟਾ, ਇਹ ਮੇਰਾ ਪ੍ਰਭ ਹੈ, ਉਹ ਸਭ ਦਾ ਪ੍ਰਭ ਹੈ, ਐਂ ਕਹਿ ਲਓ। ਇੱਕ ਤਾਂ ਖਸਮ ਹੈ, ਇੱਕ ਔਰਤ ਦਾ ਖਸਮ ਪਤੀ, ਇੱਕ ਸਭ ਦਾ ਹੀ ਖਸਮ ਹੈ, ਇੱਕ ਪੁਰਖ ਸਭਾਈ ਨਾਰ। ਉਹ ਜਿਹੜਾ ਸਭ ਦਾ ਖਸਮ ਹੈ, ਜਾਂ ਗਾਹਾਂ ਜਾ ਕੇ ਸੁਣਿਆ ਉੱਚੀ ਕਲਾਸ 'ਚ ਸਤੋ ਗੁਣ 'ਚ, ਫਿਰ ਇਹ ਪੈਦਾ ਹੋਇਆ ਵੀ ਆਹ ਖਸਮ ਤਾਂ ਵਿਚਾਰਾ ਛੋਟਾ ਹੀ ਹੈ, ਇਹ ਤਾਂ ਐਵੇਂ ਮੰਨ ਲਿਆ ਸੀ ਇਹਨੇ ਵੀ ਬੜਾ ਹੈ, ਮੈਂ ਜਾਣਿਆ ਵੱਡਾ ਹੰਸ ਹੈ, ਮੈਂ ਇਧਰ ਵੱਡਾ ਹੰਸ ਮੰਨ ਲਿਆ, ਤਾਂ ਮੈਂ ਕੀਤਾ ਸੰਗ। ਜੇ ਜਾਣਾ ਬੱਗ ਬੱਪੜਾ, ਇਹ ਬੱਗੇ ਹੀ ਆ ਅਸਲ ਦੇ ਵਿੱਚ, ਆਪ ਇਹ 'ਚ ਕਮੀ ਹੈ, ਕਾਲਸ ਇਹ 'ਚ ਆਈ ਹੋਈ ਹੈ, ਚੰਦਰਮੇ 'ਚ ਕਾਲਸ ਹੈ, ਜਦੋਂ ਚੰਦਰਮਾ ਪੂਰਾ ਹੋ ਗਿਆ ਕਾਲਸ ਮਿਟ ਗਈ। ਜਿੰਨਾ ਕਾਲਾ ਹੈ ਚੰਦਰਮਾ, ਉਹੀ ਉਹਦਾ ਮਨ ਹੈ ਪ੍ਰਭ ਦਾ, ਉਹ ਮਨ 'ਚ ਭਰਮ ਬੜਿਆ ਹੋਇਆ, ਉਹ ਕਾਲਸ ਭਰਮ ਦੀ ਹੈ, ਹੋਰ ਕੁਛ ਵੀ ਨਹੀਂ, ਅਗਿਆਨਤਾ ਦੀ ਹੈ, ਅਗਿਆਨਤਾ ਦੀ ਹੈ ਉਹ ਕਾਲਸ। ਜਿੱਦਣ ਉਹ ਕਾਲਸ ਦਾ ਗਿਆਨ ਹੋ ਗਿਆ, ਜਿੱਦਣ ਇਹਨੂੰ ਗਿਆਨ ਹੋ ਗਿਆ ਆਤਮ ਆਪਣਾ, ਵੀ ਪ੍ਰਭ ਤੂੰ ਨਹੀਂ ਕੋਈ ਹੋਰ ਹੈ, ਤੂੰ ਠੀਕ ਹੈ ਵਿੱਚ ਬੋਲਦਾ ਸੀ ਸਾਰਿਆਂ ਦੇ, ਜੋ ਤੂੰ ਬੋਲਦਾ ਸੀ ਹੋਈ ਜਾਂਦਾ ਸੀ, ਜੋ ਤੂੰ ਗਾਉਂਦਾ ਸੀ ਹੋਈ ਜਾਂਦਾ ਸੀ, ਪਰ ਤੇਰੇ ਇਕੱਲੇ ਦੇ ਕਹੇ 'ਤੇ ਨਹੀਂ ਸੀ ਹੁੰਦਾ, ਤੈਨੂੰ ਹੋ ਗਿਆ ਭੁਲੇਖਾ ਵੀ ਮੈਂ ਦੇਖਾਂ ਪਿੱਛੇ ਰਹਿ ਕੇ, ਬਾਅਦ 'ਚ ਬੋਲ ਕੇ ਮੇਰੇ ਕਹੇ 'ਤੇ ਹੁੰਦਾ ਕਿ ਇਹਨਾਂ ਦੇ ਕਹੇ 'ਤੇ ਹੁੰਦਾ, ਉਹਨਾਂ ਦੇ ਕਹੇ 'ਤੇ ਹੋਈ ਗਿਆ, ਤੂੰ ਉੱਥੇ ਖੁੰਝਿਆ ਬਾਅਦ 'ਚ ਤੇਰੀ ਸੁਰ ਮਿਲੀ ਹੋਈ ਨਹੀਂ। ਅੱਛਾ ਹੁਣ ਤੂੰ ਜਿੱਦਾਂ ਹੀ ਕਰੀ ਜਾਂਦਾ ਮੇਰੇ ਅਨੁਸਾਰ, ਪ੍ਰਿਥਵੀ ਚੱਲੇ ਮੇਰੇ ਅਨੁਸਾਰ, ਸਭ ਕੁਛ ਉਹਦੇ ਹੁੰਦਾ ਹੀ ਨਹੀਂ, ਇਕੱਲਾ ਹੀ ਰਹਿ ਗਿਆ ਨਾ, ਫਿਰ ਸਰਵਿਆਪੀ ਨਹੀਂ ਰਿਹਾ। ਫਿਰ ਜਦ ਅੱਡ ਬੋਲਦਾ ਸੀ, ਉਹ ਕਹਿੰਦੇ ਵੀ ਇਹਨੂੰ ਅੱਡ ਕਰ ਦਿਉ, ਉਹ ਪਰੇ ਛੱਡਿਆ, ਉੱਥੇ ਗਾਈ ਜਾਊਗਾ ਦਰਸ਼ਨ ਸਭ, ਇਸ ਰਿਸ਼ਤੇ 'ਚ ਬਾਜਾ ਦੇ ਦੋ ਇਹਨੂੰ, ਹੁਣ ਇੱਥੇ ਗਾਉਂਦਾ ਫਿਰਦਾ ਮੋਢੇ 'ਚ ਬਾਜਾ ਪਾਈ, ਇੱਥੇ ਤਾਂ ਪ੍ਰਭ ਬਣਾ ਕੇ ਭੇਜਤਾ ਵੀ ਉੱਥੇ ਬਣ ਜਾ ਪ੍ਰਭ ਜਾ ਕੇ, ਤੂੰ ਉੱਥੇ ਕ੍ਰਿਸ਼ਨ ਦਾ ਅਵਤਾਰ ਲੈ ਲੈ ਜਾ ਕੇ ਆਪਣਾ ਰੜੀ ਜਾਓ। ਇਕੱਲੇ ਦੇ ਕਹੇ 'ਤੇ ਨਹੀਂ ਚੱਲ ਸਕਦੀ, ਮੇਰੇ ਕਹੇ 'ਤੇ ਨਹੀਂ ਚੱਲ ਸਕਦੀ, ਇਹਨਾਂ ਦੇ ਕਹੇ 'ਤੇ ਚੱਲ ਸਕਦੀ ਹੈ। ਜੇ ਮੈਂ ਸਰਬੱਤ ਸੰਗਤ ਦੇ ਨਾਲ ਬੋਲਦਾ ਤਾਂ ਮੈਂ ਵੀ ਵਿੱਚੇ ਆ ਗਿਆ, ਮੇਰੇ ਕਹੇ 'ਤੇ ਵੀ ਮੇਰੇ ਕਹੇ 'ਤੇ ਜਾ ਚੱਲਦੀ ਹੈ ਜਾਂ ਮੈਂ ਇਹਨਾਂ ਦੇ ਨਾਲ। ਸੌ ਮੁਰੱਬਾ ਹੈ ਸਾਡਾ ਸਾਰਿਆਂ ਦਾ, ਉਨਾ ਚਿਰ ਮੇਰਾ ਸੌ ਮੁਰੱਬਾ ਜਿੰਨਾ ਚਿਰ ਮੈਂ ਟੱਬਰ ਦੇ ਨਾਲ, ਸੌ ਦਾ ਹੀ ਮਾਲਕ ਹਾਂ, ਜਿੱਥੇ ਮਰਜ਼ੀ ਚਲੇ ਜਾਵਾਂ ਖੇਤ, ਜਿਹਨੂੰ ਮਰਜ਼ੀ ਮਜ਼ਦੂਰ ਨੂੰ ਘੂਰਦਾ। ਪਰ ਜਦ ਅੱਡ ਹੋ ਗਿਆ ਫਿਰ ਅੱਧਾ ਮੁਰੱਬਾ ਆ ਗਿਆ, ਫਿਰ ਅੱਧੇ ਦਾ ਹੀ ਮਾਲਕ ਹਾਂ, ਦੂਏ ਨੂੰ ਵਰਤਦੇ ਨਹੀਂ ਚੜ੍ਹ ਦੇਣਾ ਵੀ ਆਪਣੇ ਵਾਲੇ ਪਾਸੇ ਹੋ ਜਾ। ਆਹ ਹਾਲਤ ਸਾਡੀ ਹੈ, ਸਤ ਸੰਗਤ ਵਿੱਚੋਂ ਨਿਕਲ ਗਏ ਵੱਡੇ ਬਣਦੇ ਬਣਦੇ, ਇਹ ਅਹੰਕਾਰ ਹੈ। ਇਹ ਫਿਰ ਪੜ੍ਹਾਈ ਪੜ੍ਹਾਈ ਆਪਣੇ ਕੋਲ ਜੋ ਜਾਣਿਆ ਉੱਚਾ, ਸੋਈ ਗਣੀਏ ਸਭ ਤੋਂ ਨੀਚਾ, ਨੀਚਾ ਹੀ ਆ ਉਹ, ਨਰਕ ਤੋਂ ਚੱਲਿਆ ਹੈ। ਆਪਣੇ ਕੋਲ ਜੋ ਜਾਣੇ ਨੀਚਾ, ਸੋਈ ਗਣੀਏ ਸਭ ਤੋਂ ਉੱਚਾ। ਹੁਣ ਜਿਹੜਾ ਸਰਬ ਵਿਆਪੀ ਹੈ, ਉੱਚਾ ਕਿ ਨੀਚਾ, ਜਿਹਦੇ ਪੇਟ ਵਿੱਚ ਆਹ ਸ੍ਰਿਸ਼ਟੀ ਹੈ, ਤਿੰਨ ਲੋਕ ਨੇ, ਉਹ ਉੱਚਾ ਕਿ ਨੀਚਾ, ਉੱਚਾ ਵੀ ਆ ਨੀਚਾ ਵੀ ਆ, ਨੀਚਾ ਇੰਨਾ ਕੁ ਉਹਦੇ ਜਿੰਨਾ ਨੀਚਾ ਵੀ ਕੋਈ ਨਹੀਂ, ਉੱਚਾ ਇੰਨਾ ਕੁ ਉਹਦੇ ਜਿੰਨਾ ਉੱਚਾ ਵੀ ਕੋਈ ਨਹੀਂ, ਨਾ ਉਹ ਉੱਚਾ ਨਾ ਉਹ ਨੀਚਾ। ਲੋੜ ਕੀ ਹੈ ਉੱਚਾ ਨੀਚਾ ਕਹਿਣ ਦੀ, ਉਹ ਤਾਂ ਹੈਗਾ ਹੀ ਹੈ, ਕਹਿੰਦਾ ਉਹ ਜਿਹੜਾ ਹੈ ਨਹੀਂ। ਬ੍ਰਹਮ ਗਿਆਨੀ ਦਾ ਬੋਰਡ ਉਹ ਲਾਊ ਜਿਹਦੇ ਕੋਲ ਬ੍ਰਹਮ ਗਿਆਨ ਹੈ ਨਹੀਂ, ਜਿਹਦੇ ਕੋਲ ਹੈਗਾ ਉਹਨੂੰ ਕੀ ਲੋੜ ਹੈ ਬੋਰਡ ਲਾਉਣ ਦੀ, ਉਹ ਬਿਆਨ ਕਰ ਦੂਗਾ। ਜੇ ਉਹ ਬ੍ਰਹਮ ਗਿਆਨੀ ਗਿਆਨ ਹੋਊਗਾ ਲੋਕ ਮੰਨ ਲੈਣਗੇ, ਨਹੀਂ ਉਹ ਨਾ ਮੰਨ, ਉਹਨੇ ਠੇਕਾ ਲਿਆ। ਜੈ ਜਾਊ ਉਹ ਜਿਹਾ ਲੋਕ ਕਹਿ ਦੇਣਗੇ,
ਇਹ ਤਾਂ ਸ੍ਰਿਸ਼ਟੀ ਇਹ ਸਭ ਕੁਝ ਜਾਣਦੇ ਆ, ਸਾਰੇ ਸਮਝਦੇ ਨੇ, ਪਿਛਲੇ ਗ੍ਰੰਥ ਲਿਖੇ ਹੋਏ ਨੇ, ਬ੍ਰਹਮ ਗਿਆਨੀ ਸਾਰੇ ਬਣੇ ਨੇ, ਐਕਸੈਪਟ ਸਿਆਣੇ ਬੰਦਿਆਂ ਨੇ ਥੋੜ੍ਹੀ ਗੱਲ, ਪੀੜਾਂ ਨੇ ਕਰਤੇ ਉਹ ਬਿਆਨ, ਉਹਨਾਂ ਦੇ ਦਿੱਤੇ ਹੋਏ ਬਿਆਨ ਹੁਣ ਸਾਡੇ ਕੋਲ ਆ ਰਹੇ ਨੇ, ਬੋਲਿਆ ਹੁਣ ਫੜੇ ਜਾਂਦੇ ਨੇ, ਚੁੱਪ ਕਰ ਜਾਂਦੇ ਨੇ, ਕਿਆ ਬੋਲਿਆ ਸੀ ਤਾਂ, ਗੁਰਮਤ ਹੈ ਕਿਹੜੇ ਗ੍ਰੰਥ ਹੈ ਜਿਹ 'ਚ ਬੋਲਿਆ, ਇਹ ਉੱਚੇ ਬਣਨ ਵਾਲੇ ਨੇ ਸਾਰੇ ਅਹੰਕਾਰੀ ਨੇ, ਇੱਥੇ ਗਰੁੱਪ ਬਣਾ ਲੈਂਦੇ ਨੇ, ਭੀੜ ਉੱਤੇ ਕਹਾ ਲੈਂਦੇ ਨੇ, ਲੋੜ ਕੀ ਹੈ, ਦਾਸ ਨਹੀਂ ਬਣੇ, ਜਿਹੜੇ ਦਾਸ ਬਣੇ ਨੇ ਉਹਨਾਂ ਨੂੰ ਦੁਨੀਆਂ ਉੱਚਾ ਮੰਨਦੀ ਹੈ, ਜਿਹੜੇ ਬ੍ਰਹਮ ਗਿਆਨੀ ਬਣੇ ਉਹ ਜਿਹੜਾ 'ਚ ਫਿਰਦੇ ਨੇ, ਇਹ ਅਪਰਾਧੀ ਨੇ ਲੋਕਾਂ ਦੀ ਨਿਗਾਹ 'ਚ, ਜਿਹੜੇ ਚੁੱਪ ਨੇ, ਮਾੜਾ ਮੋਟਾ ਬ੍ਰਹਮ ਗਿਆਨ ਹੈ, ਚੁੱਪ ਨੇ ਨੀਚੇ ਨੇ ਉੱਚੇ ਉਹੀ ਨੇ, ਜਿਹੜੇ ਚੁੱਪ ਨੇ ਹਾਸਲ ਵੀ ਕਰ ਰਹੇ ਨੇ, ਪੂਰਾ ਹੈ ਨਹੀਂ, ਬੋਲਦੇ ਵੀ ਨਹੀਂ, ਬੋਲਦੇ ਵੀ ਨੇ ਉੱਥੇ ਆਪਣੇ ਪੜਦੇ ਨਾ, ਜਿੱਥੇ ਬੋਲਣ ਵਾਲੇ ਗਾਹਕ ਹੁੰਦੇ ਨੇ, ਆਪਸ ਵਿੱਚ ਹੀ ਵਿਚਾਰ ਵੀ ਕਰਦੇ ਨੇ, ਉਹ ਉੱਚੇ ਨੇ, ਪਰ ਉੱਚੇ ਨਹੀਂ ਕਹਿੰਦੇ ਆਪਣੇ ਆਪ ਨੂੰ, ਸੰਸਾਰ ਦੇ ਲੋਕਾਂ ਨੂੰ ਉੱਚੇ ਹੀ ਨੇ, ਉਹ ਪ੍ਰਭ ਨੂੰ ਮੰਨਦੇ ਨੇ ਆਪ ਤੇ ਉੱਚੇ ਨੂੰ, ਕਿਸੇ ਨੂੰ ਇਹ ਨਹੀਂ ਮੰਨਦੇ ਕਿਸੇ ਨੂੰ, ਉਹ ਅਸਲੀ ਪ੍ਰਭ ਨੂੰ ਜਾਣਦੇ ਵੀ ਨੇ, ਮੰਨਦੇ ਵੀ ਨੇ, ਬਾਕੀ ਪਬਲਿਕ ਅਸਲੀ ਪ੍ਰਭ ਨੂੰ ਨਾ ਜਾਣਦੀ ਹੈ ਨਾ ਮੰਨਦੀ ਹੈ, ਜਿੰਨੇ ਦੁਨੀਆਂ ਦੀਆਂ ਮੱਤਾਂ ਹੋਰ ਨੂੰ ਮੰਨਣ ਵਾਲੇ ਨੇ, ਨਾ ਅਸਲੀ ਪ੍ਰਭ ਨੂੰ ਜਾਣਦੇ ਨੇ, ਜਾਂ ਜਾਣਦੇ ਨਹੀਂ, ਮੰਨਣ ਵਿਚਾਰਿਆਂ ਨੇ ਕੀ ਹੈ, ਜੇ ਮੰਨਦੇ ਵੀ ਨੇ ਐਵੇਂ ਹੀ ਉਹ ਮੰਨਦੇ ਨੇ ਵੀ ਹਾਂ ਜੀ ਅੱਲਾਹ ਹੁੰਦਾ, ਗੈਵੀ ਸ਼ਕਤੀ ਹੈ, ਇਹ ਹੈ ਵੋ, ਕਨਫਿਊਜ਼ ਨੇ ਉੱਥੇ ਜਾ ਕੇ, ਕਿੱਥੇ ਤੱਕ ਧਰਮ ਨੇ, ਇਹ ਸੰਤੋਖ ਤੱਕ ਧਰਮ ਠੀਕ ਨੇ, ਇੱਕ ਨੇਕ ਆਦਮੀ ਬਣਾ ਸਕਦਾ ਇਸਲਾਮ, ਬਸ ਨੇਕ ਆਦਮੀ ਬਣਾਉਣਾ ਧਰਮ ਦੀ ਸਭ ਤੋਂ ਵੱਡੀ ਉਪਲਬਧੀ ਹੁੰਦੀ, ਸਾਰਿਆਂ ਨਾਲ ਮਿਲ ਕੇ ਬੈਠਣ ਵਾਲਾ, ਸਾਰਿਆਂ ਨਾਲ ਪ੍ਰੇਮ ਕਰਨ ਵਾਲਾ, ਸਾਰਿਆਂ ਦਾ ਭਲਾ ਸੋਚਣ ਵਾਲਾ ਕਰਨ ਵਾਲਾ ਜਿਹੜਾ ਹੈ ਉਹ ਨੇਕ ਆਦਮੀ, ਕਿਸੇ ਦਾ ਹੱਕ ਨਹੀਂ ਖਾਣਾ, ਆਪਣਾ ਜੇ ਖਾ ਗਿਆ ਕੋਈ ਗੱਲ ਨਹੀਂ, ਆਪ ਨੂੰ ਘਾਟਾ ਪੈ ਗਿਆ ਤਾਂ ਕੋਈ ਗੱਲ ਨਹੀਂ, ਆਪਣਾ ਵਿਗਾੜ ਕੇ ਦੂਏ ਦਾ ਸੰਭਾਲਣਾ, ਇਹੀ ਤਾਂ ਗੁਰਬਾਣੀ ਦੱਸਦੀ ਹੈ, ਇਹੋ ਜਿਹੇ ਗੁਣ ਹੋਣੇ ਚਾਹੀਦੇ ਨੇ, ਇਹੀ ਸਾਰੇ ਧਰਮ ਇਹੀ ਕਹਿੰਦੇ ਨੇ, ਇੱਥੇ ਤੱਕ ਸਾਰੇ ਠੀਕ ਨੇ, ਗੱਲਬਾਤ ਇੱਥੇ ਤੱਕ ਦੀ ਠੀਕ ਹੈ, ਪਰ ਜਿਹੜੇ ਪ੍ਰਚਾਰਕ ਨੇ ਉਹ ਆਪੇ ਨਹੀਂ ਮੰਨਦੇ, ਆਪੇ ਧਰਮ ਦੇ ਮਾਡਲ ਨਹੀਂ ਬਣੇ, ਇੱਥੇ ਆ ਕੇ ਸਮੱਸਿਆ ਪੈਦਾ ਹੋ ਗਈ, ਨਹੀਂ ਬਣ ਸਕੇ, ਕਿਉਂ ਨਹੀਂ ਬਣ ਸਕੇ, ਇਹ ਹੁਣ ਉਹਨਾਂ ਦੇ ਅੰਦਰ ਲੋਭ ਹੈ ਜਾਂ ਉਹਨਾਂ ਦੇ ਅੰਦਰ ਕੀ ਕਮੀ ਹੈ, ਕਮੀਆਂ ਦੇ ਅੰਦਰ ਆਪਣੀਆਂ ਕਮੀਆਂ ਨੂੰ ਕੱਢਣ ਦੀ ਬਜਾਏ ਚੁੱਪ ਕਰਕੇ ਬਹਿ ਗਏ, ਬੈਠੇ ਸੀ ਆਪਣੀਆਂ ਕਮੀਆਂ ਨੂੰ, ਤਾਂ ਉੱਥੇ ਫਿਰ ਗੁਰਬਾਣੀ ਕੀ ਕਹਿੰਦੀ ਹੈ, ਨੀਂਦ ਕਿਉਂ ਆਈ ਸ਼ਾਮ ਸੁੰਦਰਤਾ ਜੀ, ਤੁਹਾਨੂੰ ਕਿਵੇਂ ਨੀਂਦ ਆਉਂਦੀ ਹੈ, ਤੁਸੀਂ ਤਨ ਦੇ ਵਿੱਚ ਮਨ ਤਾਂ ਖੋਜਿਆ ਹੀ ਨਹੀਂ, ਸ਼ਿਆਮ ਸੁੰਦਰ ਕਹਿੰਦਾ ਮਨ ਨੂੰ ਉਹ ਛੱਡਿਆ ਹੋਇਆ ਤੁਹਾਡਾ ਖੁੱਲ੍ਹਾ, ਉਹਦਾ ਗਿਆਨ ਹੈ ਤੁਹਾਨੂੰ ਹੈ ਨਹੀਂ, ਅਕਲ ਨੂੰ ਕਿਹਾ ਤੈਨੂੰ ਕਿਵੇਂ ਨੀਂਦ ਆਉਂਦੀ ਹੈ, ਤੂੰ ਤਾਂ ਤਨ ਚੋਂ ਮਨ ਖੋਜਣ ਆਈ ਸੀ, ਤੂੰ ਸਿਰਫ ਇੰਨੀ ਦੁਨੀਆਂ ਤੈਨੂੰ ਮੰਨਦੀ ਹੈ, ਤੇਰੀ ਪੂਜਾ ਹੁੰਦੀ ਹੈ, ਇਹ ਨਸ਼ੇ ਦੇ ਵਿੱਚ ਜੀਵਨ ਗੁਆਤਾ, ਬਹੁਤ ਤਕੜੀ ਗੱਲ ਕਹੀ ਸੀ, ਜਿਹੜੇ ਆਰਾਮ ਨਾਲ ਸੁੱਤੇ ਹੋਏ ਨੇ ਔਰ ਗਨ ਤੁਰ ਨਹੀਂ ਰਹੇ, ਕਹਿੰਦੇ ਨੇ ਅਸੀਂ ਧਾਰਮਿਕ ਬੰਦੇ ਹਾਂ, ਉਹਨਾਂ ਨੂੰ ਦੇਖ ਕੇ ਦੁਨੀਆਂ ਨਹੀਂ ਤੁਰਦੀ, ਤੁਸੀਂ ਤਾਂ ਵਿਹਰਾਮ ਲਾਤਾ, ਔਰ ਇਸੇ ਕਰਕੇ ਗਿਆਨੀ ਦੇ ਰਹੇ ਹੋ ਵੀ ਲੋਕਾਂ ਨੂੰ ਜੇ ਪਤਾ ਲੱਗ ਗਿਆ ਸਾਨੂੰ ਨਾਲ ਤੁਰਨਾ ਪੈ ਜੂਗਾ, ਸਾਡੀ ਮਾਨਤਾ ਨਹੀਂ ਰਹਿਣੀ ਵੀ ਅੱਗੇ ਆ ਕੁਛ, ਜੇ ਮੇਰੇ ਤੋਂ ਅੱਗੇ ਕੁਛ ਹੈ ਮੈਂ ਕਿਉਂ ਨਹੀਂ ਤੁਰ ਰਿਹਾ ਉੱਧਰ ਨੂੰ, ਸਵਾਲ ਇਹ ਪੈਦਾ ਹੁੰਦਾ, ਸਮੱਸਿਆ ਹੈ, ਜੇ ਮੈਂ ਕਹਿੰਦਾ ਵੀ ਅੱਗੇ ਮੈਂ ਰਾਹ 'ਚ ਬੈਠਾ, ਤੂੰ ਕਾਹਦੇ ਬੈਠਾ, ਤੂੰ ਤਾਂ ਪਖੰਡੀ ਆ, ਫਿਰ ਤੂੰ ਬੈਠਾ ਕਾਹਦੇ, ਹੈ ਸਾਨੂੰ ਕੀ ਉਪਦੇਸ਼ ਕਰਦਾ, ਤੂੰ ਆਪ ਬੈਠਾ, ਤੂੰ ਬੈਠਾ ਸੀ ਚੱਲੇ, ਤੂੰ ਬੈਠਾ ਸੀ ਅੱਗੇ ਚੱਲ ਕੇ ਖੋਜ ਲੈਂਦੇ ਹਾਂ, ਹੁਣ ਉਹ ਕਹਿੰਦੇ ਸਭ ਕੁਝ ਖੋਜੀ ਬੈਠਾ, ਮੇਰੇ ਕੋਲ ਆਹ ਲੈ ਜਾਓ ਮੇਰੇ 'ਤੇ,
ਅੱਗੇ ਕੁਛ ਹੈ ਹੀ ਨਹੀਂ। ਇੱਥੇ ਸਮੱਸਿਆ ਹੈ ਨਾ ਲੋਕਾਂ ਨਾਲ, ਐਂ ਕਿਉਂ ਕਹਿੰਦੇ ਨੇ ਅੱਗੇ ਕੁਛ ਹੈ ਨਹੀਂ, ਇਹ ਅਪਰਾਧ ਹੈ, ਰਾਹ ਦੇ ਰੋੜੇ ਨੇ, ਇਹ ਰੋੜਾ ਹੋ ਰਿਹਾ ਬਾਟਕਾ, ਕਹਿੰਦਾ ਚੱਲ ਰੋੜਾ ਜਿਹਾ ਹੀ ਬਣ ਜਾ, ਇੰਨਾ ਕੁ ਤਾਂ ਭਗਤੀ ਕਰਦਾ, ਪਹਿਲੀ ਸਟੇਜ ਆ। ਫਿਰ ਉਹ ਰੋੜਾ ਬਣਾਤਾ ਬਣ ਗਿਆ, ਹੋਰ ਕਹਿੰਦਾ ਰੋੜਾ ਪਿਆ ਤਾਂ ਕਿਆ ਪਿਆ, ਅੱਗੇ ਚੱਲ ਹੁਣ, ਪੰਥੀ ਕੋ ਦੁੱਖ ਦੇ, ਇੱਥੋਂ ਅੱਗੇ ਚੱਲੀਏ ਹੁਣ ਪ੍ਰਭ ਕੇ ਸਿਮਰਨ ਵੱਲ ਨੂੰ। ਇੱਥੇ ਚੱਲੇ ਪ੍ਰਭ ਕਾ ਸਿਮਰਨ ਕਬੀਰ, ਪਹਿਲੀ ਸਟੇਜ ਬੈਠਾ ਰੋੜਾ, ਪੰਥੀ ਕੋ ਦੁੱਖ ਦੇ, ਹਰ ਜਨ ਐਸਾ ਚਾਹੀਏ ਜਦ ਧਰਨੀ ਮੇਖੇ, ਇਹਦਾ ਤਾਂ ਤੂੰ ਬਰੀਕ ਧੂੜ ਬਣ ਜਾਂਦਾ, ਕੋਈ ਮੀਂਹ ਪੈਂਦਾ ਕੋਈ ਤੇਰੇ ਤੇ ਘਾਹ ਫੂਸੇ ਹੋ ਜਾਂਦਾ, ਕਿਸੇ ਦੇ ਕੰਮੇ ਆ ਜਾਂਦਾ, ਨਹੀਂ ਆਹ ਦੁੱਖ ਤਾਂ ਨਾ ਦਿੰਦਾ ਰੋੜਾ ਤਾਂ ਕਿਸੇ ਦੇ ਲੱਗਿਆ ਠੋਡਾ ਵਿਚਾਰੇ ਦੇ, ਅੜਕੂ ਕੋਈ ਡਿੱਗੂ ਕੋਈ ਉੱਤੇ ਪੈਰ ਰੱਖ ਦੂ, ਨੁਕਸਾਨ ਹੈ ਤੇਰਾ, ਫਾਇਦਾ ਕੀ ਹੈ ਰਾਹ ਦੇ ਵਿੱਚ, ਜਾਂ ਫਿਰ ਰਾਹ ਦੇ ਪਾਸੇ ਹੋ ਜਾ, ਜੇ ਰੋੜਾ ਬਣਨਾ ਤਾਂ ਰਾਹ ਦੇ ਪਾਸੇ ਹੋ ਜਾ, ਨਹੀਂ ਤਾਂ ਜਿਹੜਾ ਪੈਰ ਰੱਖਦੇ ਉਹਦੇ ਭੁਰਦਾ ਜਾ, ਉਹਦੇ ਨਾਲੇ ਖੇ ਬਣ ਜਾ, ਜਿਹੜਾ ਅੱਗੇ ਜਾ ਰਿਹਾ ਉਹਦੀ ਗੱਲ ਦਾ ਤੇਰੇ 'ਤੇ ਅਸਰ ਪਵੇ, ਉਹਦੇ ਚਰਨਾਂ ਦਾ ਅਸਰ ਪਵੇ ਤੇਰੇ 'ਤੇ, ਉਹਦੇ ਗੁਣਾਂ ਦਾ ਅਸਰ ਪਵੇ ਤੇਰੇ 'ਤੇ, ਤੂੰ ਖੇ ਬਣ ਜਵੇਂ, ਆਪਣੀ ਹਸਤੀ ਮਿਟਾ ਦਵੇਂ, ਇਦੋਂ ਚੰਗਾ ਹੈ, ਇਦੋਂ ਚੰਗਾ ਹੈ, ਫਾਈਨਲ ਨਹੀਂ ਗਿਆ, ਖੇ ਬਣ ਗਿਆ। ਮੇਰੇ ਵਰਗਾ ਸੀਗਾ, ਉਹਨੇ ਕਿਹਾ ਵੀ ਚਲੋ ਭਾਈ ਗਾਂ ਦੀ ਗਾਂ ਚੱਲੀਏ, ਫਿਰ ਇੱਥੇ ਕੀ ਕਰਨਾ ਪੈ ਗਿਆ। ਦੇਖੋ ਜੀ, ਤਰੱਕੀ ਕਿਸ ਨੂੰ ਮਿਲਦੀ ਹੈ, ਕਿਸੇ ਕੰਮ 'ਚ, ਜੇ ਤਾਂ ਰਿਸ਼ਵਤ ਲੈਂਦਾ ਫਿਰ ਤਾਂ ਕਹਿੰਦਾ ਭਾਈ ਇੱਥੇ ਜ਼ਿਆਦਾ ਪੈਸੇ ਬਣਦੇ ਨੇ, ਉੱਥੇ ਮੈਨੂੰ ਤਰੱਕੀ ਨੂੰ ਇੱਥੇ ਠੀਕ ਹੈ, ਸਮਝਿਆ ਜੀ। ਇਹੋ ਜਿਹੇ ਵੀ ਬੰਦੇ ਮੈਂ ਦੇਖੇ ਨੇ, ਸਾਡਾ ਹੀ ਸੀ ਆਪਣਾ ਰੇਂਜ ਆਫੀਸਰ, ਉਹ DFO ਲਾਉਂਦੇ, ਮੈਨੂੰ ਕਹਿੰਦਾ ਵੀ DFO ਲਾਉਂਦੇ ਨੇ, ਮੈਨੂੰ ਕੰਮ ਖਰਾਬ ਹੋ ਜਾਣਾ। ਮੈਂ ਕਿਹਾ ਕਿਉਂ? ਕਹਿੰਦਾ ਅਰੇਂਜਰ ਨੂੰ ਜ਼ਿਆਦਾ ਰਿਸ਼ਵਤ ਮਿਲਦੀ ਹੈ, ਉਹਨੂੰ ਘੱਟ ਮਿਲਦੀ ਹੈ। ਮੈਂ ਕਿਹਾ ਇੱਜ਼ਤ ਤਾਂ ਮਿਲਦੀ ਆ, ਕਹਿੰਦੇ ਇੱਜ਼ਤ ਤਾਂ ਮਿਲਦੀ ਹੈ, ਮੈਂ ਤੂੰ ਅੱਗੇ ਕਹਾ ਰਿਸ਼ਵਤ ਲੈਣਾ, ਇਮਾਨਦਾਰੀ ਦਾ ਕੰਮ ਕਰਦਾ। ਉਹ ਤਾਂ ਮਜ਼ਾਕ ਕਰਦਾ ਸੀ ਨਾ, ਮੈਨੂੰ ਗੱਲਾਂ ਕਰ ਲੈਂਦੇ ਸੀ ਅਸੀਂ, ਵੀ ਉਹੀ ਕੰਮ ਹੁੰਦਾ ਵੀ ਜਿਹੜਾ ਆਪਾਂ ਕਹਿੰਦੇ ਹੁੰਦੇ ਹਾਂ, ਵੀ ਜੇ ਹੁਣ ਦੂਆ ਹੁੰਦਾ ਵੀ ਤਾਂ ਕਰਕੇ ਲੋਕ ਕਹਿੰਦੇ ਨੇ ਅਸੀਂ ਤਾਂ ਰੇਂਜਰ ਰਹੀਏ ਗਾਹਾਂ ਨਾ ਜਾਈਏ। ਹੁਣ ਉੱਥੇ ਤਾਂ ਆਪਣੇ ਲੋਕਾਂ ਨੂੰ ਲੁੱਟਦਾ ਫ੍ਰੀ 'ਚ, ਜੇ ਛੱਡਦਾ ਤਾਂ ਫਿਰ ਉਹ ਦੇਖੋ ਨਿਰਾਕਾਰੀ ਧਨ ਲੈਣਾ, ਪਰ ਲੋਕ ਸੰਭਾਲਣਾ, ਇਹ ਆਹ ਲੋਕ ਦਾ ਅਲਪ ਸੁੱਖ ਹੈ, ਇਹਦੇ 'ਚ ਉਲਝਿਆ ਰਹਿਣਾ, ਇੱਥੇ ਆ ਕੇ ਉਹ ਗੱਲ ਹੈ, ਅਲਪ ਸੁੱਖ ਛਾੜ, ਅਲਪ ਸੁੱਖ ਛੱਡਣੇ ਪੈਣਗੇ, ਸੰਸਾਰੀ ਸੁੱਖ ਤਿਆਗਣਾ ਪਊਗਾ, ਕਿਉਂਕਿ ਸੰਸਾਰੀ ਦੁੱਖ ਦਾਰੂ ਹੈ, ਸੰਸਾਰੀ ਸੁੱਖ ਰੋਗ ਹੈ। ਜੇ ਮੰਨ ਲਓ ਵੀ ਸੰਸਾਰੀ ਸੁੱਖ ਰੋਗ ਹੈ, ਫਿਰ ਜਾ ਕੇ ਧਰਮ ਦੇ ਰਾਹ 'ਤੇ ਤੁਰਨ ਦੀ ਸਲਾਹ ਬਣਦੀ ਹੈ। ਜਿਉਂ ਜਿਉਂ ਤਾਂ ਮਨ ਪੱਕਾ ਹੋਈ ਜਾਊਗਾ, ਤੁਰ ਪਊਗਾ, ਸਭ ਕੁਛ ਛੱਡ ਕੇ ਤੁਰ ਪਊਗਾ। ਇੱਕੋ ਹੀ ਪੰਕਤੀ ਜੀਵਨ ਪਲਟ ਦਿੰਦੀ ਹੈ, ਦੁੱਖ ਦਾਰੂ ਸੁੱਖ ਰੋਗ ਪਿਆ, ਬਸ ਇੰਨੀ ਗੱਲ ਜੀਵਨ ਪਲਟ ਦਿੰਦੀ ਹੈ ਜੇ ਮੰਨ ਲਵੇ। ਸੁਣਦੇ ਬਹੁਤਾ ਮੰਨਦੇ ਤਾਂ ਹੈ ਨਹੀਂ, ਇੰਨੀ ਮੰਨ ਲਵੇ ਕੋਈ, ਸਾਰੀ ਗੁਰਬਾਣੀ ਕੋਈ ਪੜ੍ਹਨ ਦੀ ਲੋੜ ਹੀ ਨਹੀਂ, ਕੁਛ ਵੀ ਪ੍ਰੈਕਟੀਕਲ ਕਮਾ ਕੇ ਦੇਖੋ, ਇਹਨੂੰ ਸਭ ਕੁਛ ਪਿਆ ਜੀ। ਤਿਆਗੂ ਕਿ ਮੈਂ ਮੂਲ ਤੇ ਜੁੜਦੇ ਬਿਨਾਂ, ਭਰੋਸੇ ਦੇ ਬਿਨਾਂ ਤਿਆਗ ਨਹੀਂ ਸਕਦਾ, ਹੁਕਮ ਨੂੰ ਮੰਨੇ ਤੇ ਬਿਨਾਂ ਤਿਆਗ ਹੋਣਾ ਹੀ ਨਹੀਂ, ਜਿੰਨਾ ਚਿਰ ਪਾਣਾ ਮਿੱਠਾ ਲੱਗਦਾ ਨਹੀਂ ਤਿਆਗ ਹੋਣਾ ਹੀ ਨਹੀਂ, ਬਸ ਇਹਦੇ ਜ਼ਰੀਏ ਪਾਣਾ ਮਿੱਠਾ ਲੱਗਣ ਲਾਉਣਾ, ਬਹਾਨਾ ਇਹ ਹੈ, ਪਾਣਾ ਮਿੱਠਾ ਲੱਗੇ ਤੇ ਬਿਨਾਂ ਕੰਮ ਹੋਣਾ ਹੀ ਨਹੀਂ, ਵਿਚਾਰ ਕੇ ਦੇਖ ਲਓ। ਮੈਂ ਪਾਣੀ ਬਣਾਉਣਾ ਸੀ ਔਰ ਕਰਨਾ, ਜ਼ਿਆਦਾ ਪੜ੍ਹਨ ਦੀ ਲੋੜ ਨਹੀਂ ਹੈ, ਕਮਾਉਣ ਦੀ ਲੋੜ ਆ ਜ਼ਿਆਦਾ। ਹਾਂ, ਉਹ ਕਹਿੰਦਾ ਜਿਉਂ ਧਰਨੀ ਮੈਂ ਖੇ ਬਣ ਗਿਆ, ਕਿ ਉਹਨੂੰ ਪਰਲੋਕ ਦੀ ਲੋੜ ਸੀ, ਇਸ ਲੋਕ ਦੀ ਲੋੜ ਨਹੀਂ ਸੀ, ਜਿਹਨੂੰ ਇਸ ਲੋਕ ਦੀ ਲੋੜ ਸੀ ਉਹਨੇ ਪਰਵਾਹ ਨਹੀਂ ਕੀਤੀ ਗੁਰਬਾਣੀ ਦੀ, ਜਿਹਨੂੰ ਗੋਲਕ ਦੀ ਲੋੜ ਸੀ ਉਹਨਾਂ ਨੇ ਪਰਵਾਹ ਨਹੀਂ ਕੀਤੀ ਗੁਰਬਾਣੀ ਦੀ, ਉਹਨਾਂ ਨੇ ਪਰਵਾਹ ਨਹੀਂ ਕੀਤੀ ਗੁਰ, ਹੁਣ ਵੀ ਨਹੀਂ ਕਰ ਰਹੇ ਗੁਰਮਤਿ, ਉਹਨਾਂ ਨੇ ਲੈਣਾ ਦੇਣਾ ਕੀ ਹੈ, ਇੱਥੇ ਦੁਨੀਆਂ ਦੀ ਵਡਿਆਈ ਦੀ ਭੁੱਖ ਹੈ। ਇਸ
ਉਥੋਂ ਆ ਕੇ ਕਿਹਾ ਸੀ, ਦੁਨੀਆਂ ਦੀਆਂ ਵਡਿਆਈਆਂ ਅੱਗੀ ਸੇਤੀ ਜਾਲ, ਦੁਨੀਆਂ ਕੀਆਂ ਵਡਿਆਈਆਂ ਜਲਦੇ ਅੱਗ ਦੇ ਵਿੱਚ, ਇਹਨੇ ਜਲ ਈ ਜਗ ਜਾਲਿਆ, ਆਪ ਜਲੀਆਂ ਹੋਈਆਂ ਨੇ, ਜਗ ਜਾਲਿਆ ਪਿਆ ਇਹਨਾਂ ਦਾ। ਜੇ ਲੱਕੜ ਆਪ ਜਲੂਗੀ ਤਾਂ ਉਤਲਾ ਜਾਲੂਗੀ, ਵਡਿਆਈਆਂ ਵੀ ਜਲਦੀਆਂ ਨੇ ਅੰਦਰੋਂ ਪਾਂਬੜ ਇਹਨਾਂ ਦੇ, ਤ੍ਰਿਸ਼ਨਾ ਦੀ ਅੱਗ ਹੈ ਵਡਿਆਈ ਦੇ ਵਿੱਚ, ਉਨੀ ਅੱਗ ਜਲੇ ਤੇ ਮੈਨੂੰ ਸੀਟ ਨਹੀਂ ਮਿਲਣੀ। ਜਿੱਡੀ ਬੜੀ ਸੀਟ ਆ ਉੱਡੀ ਵੱਡੀ ਅੱਗ ਹੈ ਪਾਂਬੜ ਅੰਦਰ, ਅੱਗੀ ਸੇਤੀ ਜਾਲ, ਇਨ ਜਲ ਇਨ ਜਗ ਜਾਲਿਆ। ਦਿੱਤਾ ਨਾਮ ਉਪਸਾਰ, ਹੁਕਮ ਨੂੰ ਤੋੜਤਾ। ਨਾਮ ਦਾ ਮਤਲਬ ਹੁਕਮ, ਏਕੋ ਨਾਮ ਹੁਕਮ ਹੈ, ਗੁਰ ਸਤਿਗੁਰ ਦੀਆ ਬੁਝਾਏ ਜੀਓ। ਹੁਕਮ ਨਾ ਤੋੜਤਾ, ਭਾਣੇ ਨਾ ਤੋੜਤਾ, ਪਰਮੇਸ਼ਰ ਨਾ ਤੋੜਤਾ, ਬੈਠਾ ਸੰਤ ਬਣਿਆ। ਦੁਨੀਆਂ ਦੀ ਵਡਿਆਈ ਨੇ ਤੋੜਤਾ, ਸ੍ਰੀ ਚੰਦ ਇਸੇ ਨੇ ਤੋੜਿਆ, ਦਾਤੂ ਦਾਸੂ ਇਸੇ ਨੇ ਤੋੜੇ, ਜਿੰਨੇ ਗੁਰੂ ਘਰ ਟੁੱਟੇ ਨੇ ਸਾਰੇ ਕਰਦੇ ਇਸੇ ਗੱਲ 'ਤੇ ਟੁੱਟੇ ਨੇ। ਦੁਨੀਆਂ ਦੀ ਵਡਿਆਈ ਸੀ ਔਰ ਕੁਛ ਵੀ ਨਹੀਂ ਸੀ। ਉਹ ਜੇ ਗਿਆਨ ਸੀ ਲਿਖ ਦਿੰਦੇ, ਉਹ ਲਿਖ ਦਿੰਦੇ, ਉਹਨਾਂ ਨੂੰ ਕਹਿੰਦੇ ਹਟਾਇਆ ਸੀ। ਜੇ ਕੋਲ ਗਿਆਨ ਹੁੰਦਾ, ਕਮਾਈ ਹੁੰਦੀ, ਲਿਖ ਦਿੰਦੇ, ਉਹਨਾਂ ਦੀ ਕਿਤੇ ਨਾ ਚੜ੍ਹਦੀ। ਭੱਟਾਂ ਦੀ ਚੜ੍ਹ ਗਈ, ਸੱਤੇ ਬਲਵੰਡ ਦੀ ਚੜ੍ਹ ਗਈ, ਸੁੰਦਰ ਦੀ ਚੜ੍ਹ ਗਈ, ਉਹਨਾਂ ਦੀ ਕਿਵੇਂ ਨਾ ਚੜ੍ਹਦੀ ਬਈ? ਨਾ ਚੜ੍ਹਦੀ, ਦੁਨੀਆਂ ਚੜ੍ਹਾ ਦਿੰਦੀ ਕਹਿ ਕੇ। ਜੇ ਹੁੰਦੀ ਅਸੀਂ ਹੁਣ ਚੜ੍ਹਾ ਦਿੰਦੇ, ਬਰਾਬਰ ਦੀ ਲਿਆ, ਹੁਣ ਲਿਆ ਉਹ ਚੜ੍ਹਾ ਦਿੰਦੇ ਹਾਂ, ਕੋਈ ਲਿਆਵੇ ਤਾਂ ਸਹੀ, ਕੁਛ ਪੱਲੇ ਹੈ ਨਹੀਂ। ਤੁਸੀਂ ਜੋ ਕੋ ਕਰਨਾ ਤਾਂ ਕਰ ਲਿਆ, ਕਰਦੇ ਹੀ ਹੁੰਦੇ ਨੇ, ਅੱਗੇ ਨਹੀਂ ਕਰਦੇ ਆਏ। ਤੁਸੀਂ ਗੱਡੀ ਲਿਓ ਲਾ ਤੀ, ਅਸੀਂ ਲਈ ਤਾਂ ਚੜ੍ਹ ਲਾਂਗੇ। ਤੁਸੀਂ ਆਪਣੇ ਲਾਉਂਦੇ ਰਹੋ, ਅਸੀਂ ਚੜ੍ਹਦੇ ਰਹਾਂਗੇ। ਇਹੀ ਆ ਫਿਰ, ਹੋਰ ਕੀ ਹੈ? ਗੁਰੂ ਲੀਹ ਤਾਂ ਚੜ੍ਹਦੇ ਰਹੇ, ਦੂਏ ਲਾਉਂਦੇ ਰਹੇ। ਹੁਣ ਅਸੀਂ ਗੁਰੂਆਂ ਦੇ ਝੰਡਾ ਬਰਦਾਰ, ਅਸੀਂ ਲੀਹ ਤਾਂ ਚੜ੍ਹਾਂਗੇ, ਤੁਸੀਂ ਲਾਹੀ ਜਾਓ। ਬਾਕੀ ਪਬਲਿਕ ਨੇ ਲੈਣਾ, ਜਿਹਨੇ ਲੀਹ ਵਾਲੀ ਗੱਡੀ 'ਤੇ ਲੈਣਾ, ਉਹ ਜਾਊਗਾ ਸੱਚਖੰਡ। ਕੋਈ ਤੁਰਨਾ ਉੱਥੇ ਨਾ, ਦੂਈ ਨੇ ਤਾਂ ਉੱਥੇ ਬੈਠੀ ਰਹਿਣਾ। ਜਿਹਨੇ ਦੂਈ ਲੀਹ ਲੱਥੀ ਗੱਡੀ 'ਤੇ ਬੈਠਣਾ, ਉਹ ਰਹੂਗਾ ਨਰਕ ਕੁੰਡ 'ਚ। ਇਸੇ 'ਚ ਇੰਨਾ ਫਰਕ ਆ। ਦੇਖ ਲਓ, ਲੀਹ ਹੁਣ ਡੱਬੇ ਲਾ ਕੇ ਵਿੱਚ ਬਹਿ ਜਾਓ, ਫਿਰ ਕਿੱਥੇ ਪਹੁੰਚਦੇ ਦੇਖ ਲਓ। ਲੀਹ ਤਾਂ ਚੜ੍ਹਨਾ ਨਹੀਂ, ਪਰ ਉੱਥੇ ਰਹਿਣਾ ਨਰਕ 'ਚ। ਹੁਣ ਲੀਹ ਲੱਥੀ ਗੱਡੀ ਵਾਲਿਆਂ ਦਾ ਜਿਹੜਾ ਭਰਾਵਾ, ਉਹ ਹੋਰ ਹੈ, ਉਹਨਾਂ ਦਾ ਗੁਰੂ ਹੋਰ ਹੈ। ਜਿਹੜੇ ਲੀਹ ਵਾਲੀ ਗੱਡੀ ਵਾਲੇ, ਉਹਨਾਂ ਦਾ ਗੁਰੂ ਜੋ ਗੁਰਬਾਣੀ 'ਚ ਲਿਖਿਆ ਉਹ ਹੈ, ਜਿਹੜਾ ਗੁਰੂ ਵਾਲਿਆਂ ਨੇ ਦੱਸਿਆ, ਭਗਤ ਗੁਰੂ ਵਾਲੇ ਨੇ। ਗੁਰੂ ਨਾਨਕ ਗੁਰੂ ਵਾਲਾ ਹੈ, ਇਹ ਕਹਿੰਦਾ ਸੀ ਗੁਰੂ ਵਾਲੇ ਬਣਾ ਤਾ, ਆਪਦਾ ਬਣ ਜਾਓ ਪਹਿਲਾਂ। ਜਿਹੜਾ ਗੁਰੂ ਨਾਨਕ ਦਾ ਉਹੀ ਲੈਣੇ ਦਾ, ਜਿਹੜਾ ਗੁਰੂ ਲੈਣੇ ਦਾ ਉਹੀ ਦਸਮ ਪਾਤਸ਼ਾਹ ਦਾ, ਜਿਹੜਾ ਗੁਰੂ ਦਸਮ ਪਾਤਸ਼ਾਹ ਦਾ ਉਹੀ ਖਾਲਸੇ ਦਾ। ਖਾਲਸੇ ਦਾ ਗੁਰੂ ਕੀ ਹੈ? ਆਦ ਅੰਤ ਇੱਕ ਹੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤੇ ਸੀ ਕੋ ਹਮਾਰੀ, ਸਕਲ ਪ੍ਰਜਾ ਜਨ ਆਪ ਸਵਾਰੀ। ਸਿਪਕਣ ਕੋ ਸਭ ਗੁਣ ਸੁਖ ਦਿਓ, ਸਤਰਣ ਕੋ ਪਲਮੋ ਵਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਣਤ। ਚਿੰਟੀ ਤੇ ਕੁੰਚਰ ਅਸਤੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲੋ। ਉਹ ਹੈ, ਉਹ ਪਰਮੇਸ਼ਵਰ ਹੈ ਫਿਰ, ਇੰਨਾ ਗੁਣ ਨੇ। ਫਿਰ ਅੱਗੇ ਕੀ ਹੈ? ਇੱਕ ਹੋਰ ਗੁਣ, ਸੰਤਨ ਦੁੱਖ ਪਾਏ ਤੇ ਦੁਖੀ। ਜੇ ਸੰਤਾਂ ਨੂੰ ਦੁੱਖ ਹੋਵੇ ਤਾਂ ਉਹਨੂੰ ਦੁੱਖ ਹੁੰਦਾ, ਕਿਉਂ? ਕਹਿੰਦੇ ਭਗਤ ਪਿਆਰੇ ਰੱਬ ਨੂੰ ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਤੇ ਪੁੱਤਰ ਨੂੰ ਦੁੱਖ ਹੋਵੇ ਮਾਂ ਨੂੰ ਹੋਰ ਨਹੀਂ। ਉਹ ਭਗਤ ਵੀ ਤਾਂ ਕਹਿੰਦਾ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭ ਨਹੀਂ ਤਾਂ ਹੀ। ਉਹ ਤਾਂ ਉਹ ਵੀ ਤਾਂ ਕਹਿੰਦਾ ਹੀ ਹੈ, ਉਹਨੇ ਕਿਹਾ, ਉਹਨੇ ਮੰਨਿਆ ਹੋਇਆ ਹੈ, ਇਹਦਾ ਕਿਹਾ ਹੋਇਆ, ਉਹਦਾ ਮੰਨਿਆ ਹੋਇਆ, ਦੋਹਾਂ 'ਚ ਸਮਝੌਤਾ, ਦੋਹਾਂ 'ਚ ਰਿਸ਼ਤਾ ਹੈ। ਚੌਪਈ ਦੱਸਦੀ ਹੈ ਰਿਸ਼ਤਾ ਕੀ ਹੈ? ਚੌਪਈ ਦਸਮ ਪਾਤਸ਼ਾਹ ਦੀ ਹੈ ਹੀ ਨਹੀਂ, ਉਹ ਤੁਹਾਡੇ ਪਿਓ ਦੀ ਲਿਖੀ ਹੋਈ ਹੈ ਨਾ ਚੌਪਈ, ਨਾ ਲਿਖ ਦੂਗਾ ਕੋਈ ਇਹਨੂੰ। ਤਾਂ ਤੁਹਾਨੂੰ ਧਰਮ ਦਾ ਗਿਆਨ ਹੁੰਦਾ, ਤੁਸੀਂ ਧਾਰਮਿਕ ਬੰਦੇ ਹੁੰਦੇ, ਫਿਰ ਤਾਂ ਤੁਸੀਂ ਧਰਮ ਦੀਆਂ ਗੱਲਾਂ ਕਰਦੇ। ਉਹ ਤੁਹਾਡਾ ਵਿਸ਼ਾ ਹੀ ਧਰਮ, ਜਿਹਨਾਂ ਲੋਕਾਂ ਦਾ ਹੈ ਨਹੀਂ। ਮਾਇਆ ਤਾਰੀਆ ਤਿੰਨੇ ਬੋਲੇ ਨੇ ਗੱਲਾਂ ਧਰਮ ਦੀਆਂ ਕਰਦੇ ਨੇ, ਕਿਹੜਾ ਧਰਮ ਪੜਿਆ ਉਹਨਾਂ ਨੇ? ਕੋਈ ਦੱਸਣ, ਧਰਮ ਤਾਂ ਸਾਰੇ ਕਹਾਂ ਜਾ ਕੇ ਇੱਕੋ ਨੇ। ਧਾਰਮਿਕ ਬੰਦਿਆਂ ਨੇ ਇੱਕ ਤਾਂ ਕਰ ਲਈ ਵਰਡ ਦੇ,
जेडे धार्मिक ने भी धार्मिक को ही है, तुम दसो की सबत करोगे, जेडे दुए आपस में लड़े जाने जेडे लड़ते ने उन्होंने वह की सबत करे, उन्हों का प्रभ अपना अपना, उन्हों का सिमरन भी अपना अपना, उन्हों की दुनिया भी अपनी अपनी है, तो संगत कित्थे रह गई, सरबत का भला कित्थे रह गया, कित्थे रह गया उन्होंने सरबत का भला, मूह मूह च है मन बिच नहीं है, सरबत का भला कित्थे रह गया। सबको मीत हम आपन किन, हम सब के साजन किन किता उन्होंने मित्र, गुरबीर जसदार ने किते ने मित्र करता रोज दुश्मन बना, एक दस पातशाह के खालसे का काम है, नंबरदारी है साढ़े को, परे जाएंगे सारे आपे ही, हाले को मिले जी परे करने वाला समझाने वाला, हम सब हो के साजन तो सानू सब सज्जन बनते ने, सज्जन जो असि आप बनते तो मनते, मीत जे बनाते तो बनते, कम असी की करते गल्लां असी करते खालसे दे झंडा बरसाल दीआं धार्मिक आगूआं दीआं, धर्म का ही पता नहीं किसे नूं कुछ, तो प्रभ का सिमरन ये दसदा है कि प्रभ के सिमरन नाल जमदा दुख चलिया जांदा है, दुख जम नसा है, जिहड़ा दुख है जमदा मरण दा जिहड़ा है ना मौत दा, सब तो बड़ा दुख है मौत दा, जमका डंड जिहड़ा लगदा है वह जिहड़ा दुख है वह चलिया जांदा है, वह रहिंदा नहीं, डंड लगदा ही नहीं, आपे शरीर त्याग दिंदा है, वह तो जबरदस्ती का कर, वह तो खाली घड़ी बाहर सट्टूगा ना, जरा कब्जा दू नहीं, जो पहले ही चाबियां नहीं खड़ा जिंदा लाई भी भाई मैं तो तेन उड़ीकदा अपन चाबियां फट चलीए, किराएदार है मकान का वह तो आप झलिया छ के कहना चक चाबियां अपनी, किराए मकान तो कोई लड़ता हों सियाना बंदा, जिन्ना चल कहना मेरी बदली हो गई शहर से, वही तो उस शहर तो बदली हुई है, दुए तो जाने फिर लड़ूगा मकान से कब्जा भी रखूगा, ये तो कब्जा ही नहीं छड़ते मकान से, तेन जिन्ना चेर वास्ते दिता तकरा इत तेरा टाइम पूरा हो गया, हूँ तू कब्जा क्यों नहीं छड़ता, फिर जम के दूतों की लड़ पैंती है घड़ीस के बाहर क्ढन वाले की नहीं की लड़ है, जिन्हें मन कबूल कब्जा देना कबूल किया होया शरीर का कब्जा देना कबूल किया मकान है, शरीर किराए का मकान नहीं है ना घर, ऐसे ग्रह बहुत बसाए, जो कहना भी मकान मेरा ही नहीं उन्होंने इतराज कद होगा, इतराज उन्हें जो मेरा मन मेरा है मन से गल खड़ी है उनका इतराज होगा, वो तो तैयार है भाई बदली होगी मैं जाके गह अपना ड्यूटी ज्वाइन करनी है, एक दिन मेरा तनखा मर जूगी, मेरी तनखा मर जू एक दिन की जे गैरराज रहो, ये जे दृष्टिकोण ना देखिए जेडे प्रभ का सिमरन आ दृष्टिकोण है उन्हों का, प्रभ के सिमरन वाले का दूजा का की है, दुआ का मरना चाहता यही गल कहना कबीर रब कैसे मरू मरण मन मनिया, कहना मैं चलना मकान मरांगा मैं, वो कहना मरदा नहीं होंदा मकान छड़न वाला, कहना मकान तेन मकान देंदा ही नहीं, मेरा मकान दे रहा तू, ये तो उन्ना चिर दिता सी घर जिन्ना चिर तू पूरा होना सी, तू हुण भी घर च नहीं सी, पूरा घर च नहीं होंदा घर च होंदा, पूरा नहीं घर च होंदा घर च होंदा, हुण भी असी बाहर हाँ सुख मैं जाणो उस्तूल माया साडे अंदर है शरीर, असी माया दे बाहर भी हाँ, जिन ओरा कहने ने ओरा ओरा नहीं होंदा, उत तक साडा तप तेज है ओरे तक, उत कहंदे तप आले दुआले
ਫੋਟੋਆਂ ਦੇ ਉਹ ਰਾਹ ਹੁੰਦਾ, ਉਹ ਰਾਹ ਹੈਗਾ ਸਭ ਦੇ, ਪਤਾ ਲੱਗਦਾ ਹੁੰਦਾ, ਇੰਸਟਰੂਮੈਂਟ ਬਣ ਗਏ ਉਹ ਰਾਹ ਚੈੱਕ ਕਰਨ ਦੇ ਬਾਹਰ। ਕਹਿੰਦੇ ਇਹ ਕੀ ਹੈ ਮਾਈ ਤਾਂ ਚੇਤਨਾ ਸ਼ਕਤੀ ਹੈ, ਜਿੱਡੀ ਵੱਡੀ ਹੋਊ ਉਹ ਰਾਹ ਹੋਊਗਾ ਉਹਦਾ ਵੱਡਾ ਗਿਆਨ ਹੋਊਗਾ, ਉਹਦੇ ਦਾ ਦਾਇਰਾ ਹੀ ਹੈ ਨਾ ਵੱਧਦਾ। ਜਦੋਂ ਪੂਰਨ ਦਾਇਰਾ ਹੋ ਜਾਣਾ ਹੈ ਉਹ ਰਾਹ ਵੱਡਾ, ਸਭ ਤੋਂ ਵੱਡਾ ਹੋ ਜਾਣਾ, ਫਿਰ ਉਹਦੇ ਦੀ ਬਾਉਂਡਰੀ ਕਿੱਥੇ ਹੈ? ਸਹਿਜ ਸੁਰਖ ਕਾ ਘਾਟ ਹੈ, ਜਿੱਥੋਂ ਕਾਸ਼ ਸ਼ੁਰੂ ਹੋ ਜਾਂਦਾ ਹੈ ਆਕਾਸ਼ ਖਤਮ ਹੋ ਜਾਂਦਾ, ਜਿੱਥੋਂ ਭਵ ਸਾਗਰ ਦੀ ਸੁੱਖ ਸਾਗਰ ਦੀ ਵੱਟ ਹੈ ਉਹ ਵੱਟ ਉਹ ਰਹਿ, ਉਹ ਉਰੇ ਦੀ ਉਹ ਵੱਟ ਹੈ, ਜਿੱਥੇ ਤੱਕ ਉੱਥੇ ਜਾਂਦਾ, ਅੱਗੇ ਤਾਂ ਚਾਨਣਾ ਹੀ ਚਾਨਣਾ ਹੈ ਨਾ, ਉੱਥੇ ਭਰਮ ਉਹਨਾਂ ਕੁ ਰਹਿ ਜਾਂਦਾ, ਮੋੜ ਜਿਹਾ ਫਿੱਕਾ ਜਿਹਾ, ਭਰਮ ਨਹੀਂ ਲਕੀਰ ਕੋਈ ਵੀ, ਇੱਧਰਲਾ ਰੰਗ ਫਿੱਕਾ ਹੈ, ਉੱਧਰਲਾ ਰੰਗ ਗੂੜਾ ਚਿੱਟਾ, ਉੱਧਰਲਾ ਰੰਗ ਗੂੜਾ ਚਿੱਟਾ, ਇੱਧਰਲਾ ਰੰਗ ਘੱਟ ਚਿੱਟਾ, ਅੰਦਰਲੇ ਪਾਸੇ ਵਾਲਾ ਹਨੇਰਾ, ਅੰਦਰ ਹਨੇਰਾ ਆਪਣੇ, ਬਾਹਰ ਜਿਹੜਾ ਚਾਨਣ ਹੈ ਉਹ ਜਿਹਾ ਹੀ ਅੰਦਰ ਚਾਨਣ ਚਾਹੀਦਾ, ਅੰਦਰ ਬਾਹਰ ਇੱਕੋ ਚਾਹੀਦਾ। ਉਹ ਉਹਰਾ ਜਿਹਾ ਵੱਡਾ ਹੋ ਜਾਂਦਾ ਆਹ ਸ੍ਰਿਸ਼ਟੀ ਛੋਟੀ ਹੋ ਜਾਂਦੀ ਹੈ, ਫਿਰ ਪੂਰਾ ਆਕਾਸ਼ ਆ ਗਿਆ, ਪੁੰਨਿਆ ਪੂਰਾ ਚੰਦ ਆਕਾਸ਼, ਪੂਰਾ ਚੰਦ ਪੂਰੇ ਆਕਾਸ਼ ਦਾ ਇੱਕ ਹੋ ਜਾਂਦਾ, ਇਹ ਘੱਟ ਘੱਟ ਮੈਂ ਪਰਮ ਪ੍ਰਕਾਸ਼ ਹੈ, ਕਬੀਰ ਨੂੰ ਦੱਸਿਆ ਤਾਂ ਹੋਇਆ, ਉਹ ਉਦੋਂ ਅਰਥ ਜਿਹੜੇ ਕੀਤੇ ਨੇ ਉਹ ਹੋ ਰਹੇ ਸੀ ਅਰਥ, ਉਹ ਤਾਂ ਵਿਦਵਾਨ ਵਾਲੇ ਅਰਥ ਸੀ, ਉਹਨਾਂ ਨੂੰ ਚੁੱਪ ਕਰਾਉਣ ਵਾਲੇ ਅਰਥ ਥੋੜ੍ਹੀ ਸੀ, ਉਹ ਤਾਂ ਜਿਹੜੇ ਉਹੀ ਸੀ ਨਾ ਮੂਰਖ ਜਿਹੇ ਵਿਦਵਾਨ ਪੰਡਿਤ, ਮੂਰਖ ਪੰਡਿਤ ਉਹਨਾਂ ਨਾਲ ਕਰਨ ਵਾਲੀਆਂ ਗੱਲਾਂ ਸੀ, ਸੰਗਤ ਵੀ ਥੋੜ੍ਹੀ ਉਹ ਗੱਲ ਕਰੀ ਜਾਂਦੀ ਹੈ। ਅਤੇ ਕਹਾਣੀ ਹੈ ਰਾਜਾ ਰਾਮ ਕੀ, ਜਾਣੀ ਜਾਣੀ ਨੇ ਰਾਜਾ ਰਾਮ ਕੀ ਕਹਾਣੀ, ਅੰਤਰ ਗਿਆਨ ਜੋਤ ਪ੍ਰਕਾਸ਼ਕ ਗੁਰਮੁਖ ਬਿਰਲੇ ਜਾਣੀ ਹੈ, ਇਹ ਕਹਾਣੀ ਹੈ, ਗੁਰਬਾਣੀ ਨਾਲ ਮਿਲਦੀ ਚਲੀ ਜਾਊਗੀ ਕਹਾਣੀ, ਕਹਾਣੀਆਂ ਲਿਖੀ ਹੈ ਗੁਰਬਾਣੀ 'ਚ, ਇਹ ਤਾਂ ਕਹਾਣੀ ਹੈ। ਹੁਣ ਕਬੀਰ ਕੀ ਕਹਿੰਦਾ, ਤਨ ਤਿਰ ਭਰਮੇ ਰਹਿ ਸਮਾਏ, ਜਿਹੜਾ ਤਨ ਹੈ ਬੁੱਧੀ ਦਾ ਤਨ ਮਨ ਹੈ, ਬੁੱਧੀ ਦਾ ਤਨ ਮਨ ਹੈ, ਮਨ ਉਹਦਾ ਤਨ ਹੈ, ਕਿਉਂ ਓਨਾ ਹੀ ਦੀਂਦਾ ਜਿੰਨਾ ਦੀਂਦਾ ਨਾ ਉਹ ਤਨ ਹੁੰਦਾ, ਕਾਲਾ ਦੀਂਦਾ ਚਿੱਟਾ ਵਿੱਚ ਰਲਿਆ ਹੈ, ਉਹ ਚਿੱਟਾ ਤਾਂ ਰਲਿਆ ਹੈ ਬ੍ਰਹਮ ਤਾਂ ਰਲਿਆ, ਪਰ ਬ੍ਰਹਮ ਦੇ ਵਿੱਚ ਇੱਕੋ ਰੰਗ ਹੈ ਉਹਨਾਂ ਦਾ, ਜਿੱਥੋਂ ਕਾਲਾ ਉਧਰਲਾ ਪਾਸਾ ਹੀ ਵੱਖਰਾ, ਉਹੀ ਹਸਤੀ ਹੈ ਸਾਡੀ, ਜੋ ਕਾਲਾ ਖਤਮ ਹੋ ਗਿਆ ਹਸਤੀ ਖਤਮ ਹੋ ਗਈ, ਜਿੰਨਾ ਥਾਂ ਕਾਲਾ ਉਹੀ ਹਸਤੀ ਬਣਾਈ ਬੈਠਾ, ਨਹੀਂ ਤਾਂ ਰੰਗ ਇੱਕੋ ਹੀ ਹੈ, ਉਹ ਦੂਆ ਰੰਗ ਪਰ ਬ੍ਰਹਮ ਦਾ ਬ੍ਰਹਮ ਦਾ ਇੱਕੋ ਹੀ ਰੰਗ ਹੁੰਦਾ, ਉੱਥੇ ਦੋ ਰੰਗ ਨਹੀਂ ਹੁੰਦੇ, ਦੂਆ ਰੰਗ ਉੱਥੇ ਜਿੱਥੋਂ ਪਰਮ ਹੈ, ਹੌਲੀ ਹੌਲੀ ਪਰਮ ਖਤਮ ਹੋ ਗਿਆ, ਪਰਦੇ ਜਿਹੜੇ ਖੁੱਲਦੇ ਚਲੇ ਗਏ, ਫਿਰ ਪਰਮ ਦੇ ਅੰਡੇ ਪੂਰੀ ਸ੍ਰਿਸ਼ਟੀ ਦੇ ਦਾਇਰੇ ਤਾਂ ਚਲਿਆ ਜਾਂਦਾ ਇਹ, ਫਿਰ ਵੀ ਪਰ ਰਹਿੰਦਾ ਪਰਮ ਦੇ ਅੰਡੇ 'ਚ, ਉੱਥੇ ਇਹਨੂੰ ਸਿਖਲਾਈ ਹੁੰਦੀ ਹੈ, ਫਿਰ ਟਿਊਨੇਗਾ ਇਹਦੀ ਨਾਮ ਨਾਲ, ਉੱਥੇ ਨਾਮ ਨਾਲ ਟਿਊਨੇਗਾ, ਅੱਜ ਉੱਥੇ ਹੋ ਰਿਹਾ, ਹੁਕਮ ਨੂੰ ਬੁੱਝਣ ਦੀ ਹੁਕਮ ਨੂੰ ਸਮਝਣ ਦੀ ਟਿਊਨੇਗਾ, ਉੱਥੇ ਉੱਥੇ ਦੀਂਦਾ ਸਭ ਕੁਛ ਹੋ ਰਿਹਾ, ਉਹਨੂੰ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਸਾਨੂੰ ਤਾਂ ਨਹੀਂ ਦੀਂਦੇ ਉਹ ਸਾਨੂੰ ਦੇਖਦੇ ਨੇ, ਉਹ ਦੇਖਦੇ ਹੁੰਦੇ ਨੇ ਜਿਹੜੇ ਮਰ ਗਏ, ਉਹਨਾਂ ਨੂੰ ਸਭ ਕੁਝ ਦਿੰਦਾ, ਸਾਨੂੰ ਨਹੀਂ ਉਹ ਦਿੰਦੇ, ਉਹਨਾਂ ਕੋਲ ਤਾਂ ਹੈਗਾ ਨੇਤਰ ਸੁਪਨਾ ਦੇਖਣ ਵਾਲਾ, ਸੁਪਨੇ 'ਚ ਦੇਖਦੇ ਜਿਹੜੇ ਨਾ ਸੁਪਨਾ ਦੇਖਦੇ, ਤੇ ਉਹ ਅੱਖ ਹੈਗੀ ਉਹਨਾਂ ਕੋਲ, ਆਹ ਨਹੀਂ ਹੈ ਸੁਪਨੇ ਦੇਖਦੇ ਆਪਾਂ, ਉਹ ਸੁਪਨੇ ਵਾਲੀ ਅੱਖ ਹੈ ਨਾ ਕੋਈ, ਪਾਪੜੀ ਨਹੀਂ ਉਹਦੀ ਹੋਈ ਆ, ਉਹ ਵੀ ਸੁਪਨਾ ਦੇਖਦਾ, ਉਹਦੀ ਉਹ ਅੱਖ ਹੈ, ਅਕਲ ਨਾਲ ਹੁੰਦੀ ਹੈ ਸੁਪਨੇ 'ਚ, ਤਾਂ ਕਰਕੇ ਆਪਾਂ ਨੂੰ ਪਤਾ, ਅਕਲ ਬਿਨਾਂ ਸੁਪਨਾ ਸਰਦੀ ਨਹੀਂ ਹੁੰਦਾ, ਦੇਖ ਨਹੀਂ ਹੁੰਦਾ, ਦੇਖਣਾ ਅਕਲ ਨਹੀਂ ਹੈ ਨਾ, ਅਕਲ ਨੂੰ ਨਾਲ ਲੈ ਕੇ ਜਾਂਦਾ ਥੋੜ੍ਹੀ ਜਿਹੀ, ਉਹ ਦੇਖਣ ਵਾਸਤੇ ਵਰਤ ਲੈਂਦਾ ਆਪਣੇ, ਸੌਣ ਨਹੀਂ ਦਿੰਦਾ, ਬਾਕੀ ਸੌ ਜਾਂਦੇ ਨੇ, ਉਹ ਸੁਪਨਾ ਦੇਖ ਲੈਂਦਾ, ਅਕਲ ਦੇ ਯਾਦ ਰਹਿ ਜਾਂਦਾ, ਬ੍ਰੇਨ 'ਚ ਕਰ ਦਿੰਦੇ ਆ ਫੀਡ, ਬ੍ਰੇਨ 'ਚ ਫੀਡ ਹੋ ਜਾਂਦਾ, ਉਹ ਸਾਨੂੰ ਯਾਦ ਹੁੰਦਾ ਦੂਏ ਦਿਨ,
ਜੇ ਬ੍ਰੇਨ 'ਚ ਨਾ ਫੀਡ ਹੋਵੇ, ਬ੍ਰੇਨ ਨੂੰ ਇਹਨਾਂ ਦੇਖਿਆ ਵੀ ਨਹੀਂ ਜਾ ਸਕਦਾ ਸੁਪਨਾ, ਸਮਝ ਬ੍ਰੇਨ 'ਚ ਆਉਣੀ, ਇਹ ਤਾਂ ਬੀਤੀ ਸੁਪਨਾ ਦੇਖ ਹੋਣਾ। ਤਨ ਤੇਰੇ ਭਵਨ ਮੈਂ ਰਹਿ ਸਮਾਏ, ਜਬ ਤੇਰੇ ਭਵਨ ਤਨ ਮਾਹੇ ਸਮਾਵਾ, ਤਨ ਐਡਾ ਵੱਡਾ ਹੋ ਜਾ, ਤੇਰੇ ਭਵਨ ਛੋਟਾ ਹੋ ਜਾ। ਕੱਪੜੇ 'ਚ ਆਪਾਂ ਪੰਡ ਪਾ ਲਈ, ਜਿੰਨੀ ਪੰਡ ਆਪਾਂ ਬੰਨ ਲਈ, ਕੱਪੜਾ ਬੜਾ ਹੈ ਪੰਡ ਨੂੰ ਬਾਹਰਲੇ ਪਾਸੇ ਹੈ, ਪੰਡ ਅੰਦਰ ਹੈ, ਬਾਕੀ ਤੂੜੀ ਅੰਦਰ ਹੈ। ਬੜਾ ਕੀ ਹੈ? ਕੱਪੜਾ ਹੀ ਬੜਾ ਨਾ। ਤਨ ਤੇਰੇ ਭਵਨ 'ਚ ਹੈ, ਹੁਣ ਮਨ ਦੇ ਅੰਦਰ ਹੈ ਸਭ ਕੁਛ। ਤਿੰਨੇ ਲੋਕ ਮਨ ਦੇ ਅੰਦਰ ਨੇ, ਤਿੰਨ ਲੋਕਾਂ ਦਾ ਮਤਲਬ ਗਿਆਨ ਹੈ ਇਹਨੂੰ, ਤਿੰਨ ਲੋਕ ਅੰਦਰ, ਤਿੰਨੇ ਲੋਕਾਂ ਦਾ ਗਿਆਨ ਹੈ। ਬਸ ਤਿੰਨ ਲੋਕ ਦਾ ਗਿਆਨ ਹੋਇਆ, ਉੱਪਰ ਤੱਕ ਫੈਲ ਜਾਂਦਾ ਹੈ। ਉਦੋਂ ਫਿਰ ਪਰੇ ਸ਼ਬਦ ਦਾ ਹੀ ਗਿਆਨ ਨਹੀਂ ਹੁੰਦਾ, ਸਿਰਫ ਇਹਨੂੰ ਸੰਪਰਕ ਨਹੀਂ ਹੁੰਦਾ, ਸ਼ਬਦ ਗਿਆਨ ਤਾਂ ਹੁੰਦਾ, ਧਿਆਨ 'ਚ ਨਹੀਂ ਆਉਂਦਾ, ਬੁੱਝਿਆ ਨਹੀਂ ਜਾਂਦਾ। ਗਿਆਨ ਹੁੰਦਾ, ਗਿਆਨ ਤੋਂ ਬਾਅਦ ਧਿਆਨ 'ਚ ਆਉਣਾ, ਬੁੱਝਣਾ ਹੁੰਦਾ। ਜਾਂ ਬੁੱਝ ਗਿਆ, ਧਿਆਨ ਮੈਂ ਜਾਣਿਆ, ਉਹ ਧਿਆਨ 'ਚ ਹੀ ਜਾਣਿਆ ਜਾਣਾ, ਉਹ ਗਿਆਨ ਨਾਲ ਨਹੀਂ ਜਾਣਿਆ ਜਾਣਾ। ਗਿਆਨ ਨੇ ਧਿਆਨ ਵੀ ਟਿਕਣਾ, ਮਨ ਨੇ ਟਿਕਣਾ, ਫਿਰ ਉਹ ਵਿਚਾਰਨਾ, ਵਿਚਾਰਦੇ ਵਿਚਾਰਦੇ ਕਿਤੇ ਨਾ ਕਿਤੇ ਕੜਿਕ ਹੋ ਜਾਣੀ। ਉਹ ਜਿਹੜਾ ਆਪਾਂ ਨੂੰ ਆਉਂਦਾ ਹਿੱਟ ਆਪਾਂ ਆਈਡੀਆ ਜਿਹਨੂੰ ਕਹਿੰਦੇ ਹਾਂ, ਉਹੀ ਆ ਉਹ। ਮੈਨੂੰ ਯਾਰ ਸੁਝੀ ਆ ਗੱਲ, ਸੁਝੀ ਆ ਨਾ, ਉਹੀ ਨਾਮ ਹੈ ਸੁਝੀ। ਉਹਨੇ ਕੁ ਸਟੈਂਡਰਡ ਦਾ ਹੀ ਆਉਂਦਾ ਜਿੰਨੀ ਕੁ ਬੁੱਧ ਹੁੰਦੀ ਹੈ ਚਾਹੀਦੀ, ਉਹੋ ਜਿਹੀ ਆਉਂਦੀ ਹੈ ਸੋਝੀ। ਵਧਦੀ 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 ਗਾਂਹ 'ਤੇ ਗਾਂਹ ਵਧੀ ਜਾਂਦੀ ਹੈ। ਜਿਹੜੀ ਤੈਨੂੰ ਸੋਝੀ ਦੀ ਲੋੜ ਹੈ ਉਹ ਆਉਣੀ ਹੈ। ਸਵਾਲ ਤਾਂ ਇਹ ਹੈ, ਜਿਹੜੀ ਤੈਨੂੰ ਲੋੜ ਹੈ ਸੋਝੀ ਦੀ, ਜੇ ਤਾਂ ਤੇਰਾ ਧਿਆਨ ਹੈ। ਹੁਣ ਤੁਸੀਂ ਵਕੀਲ ਗੱਲ ਕਰਦੇ ਹੋ, ਖਿਆਲ ਆ ਵੀ ਐਂ ਐਂ ਨਹੀਂ ਐਂ ਕਰੀਏ, ਕੋਈ ਨੁਕਤਾ ਸਮਝ 'ਚ ਆ ਜਾਂਦਾ, ਕਦੇ ਕੋਈ ਨੁਕਤਾ ਉਹ ਆਉਂਦਾ ਨਹੀਂ ਸਮਝ, ਕਦੇ ਕਿਉਂ ਆ ਜਾਂਦਾ, ਕਦੇ ਕਿਉਂ ਨਹੀਂ ਆਉਂਦਾ। ਇਹੀ ਹੈ ਬਸ, ਆ ਜਾਂਦਾ ਸਾਡੇ ਆਪਣੇ ਜਤਨ ਨਾਲ ਨਹੀਂ ਆਉਂਦਾ। ਸੱਤ ਪਰੇ ਹੈ ਉਹ ਸ਼ਕਤੀ, ਸਾਡਾ ਯਤਨ ਕਰੀਏ ਯਾਦ ਨਹੀਂ ਆਉਂਦਾ। ਯਤਨ ਨਾਲ ਤਾਂ ਨੀਂਦ ਨਹੀਂ ਆਉਂਦੀ, ਨੀਂਦ ਲਿਆ ਕੇ ਦਿਖਾ ਯਤਨ ਆਪਣੇ ਨਾਲ, ਕੋਸ਼ਿਸ਼ ਕਰਕੇ ਦੇਖੋ ਨੀਂਦ ਆਜੂ। ਜੇ ਨੀਂਦ ਨਹੀਂ ਯਤਨ ਨਾ ਆਉਂਦੀ ਤਾਂ ਯਤਨ ਬੇਕਾਰ ਹੈ ਕਰਨਾ, ਯਤਨ ਤਾਂ ਨੀਂਦ ਨਹੀਂ ਆਉਂਦੀ। ਚੇਤਨਾ ਦੇ ਵਿੱਚ ਯਤਨ ਕੁਛ ਵੀ ਨਹੀਂ ਕਰਦਾ, ਜੇ ਯਤਨ ਕਰ ਰਹੇ ਹਾਂ ਕੁਛ ਕਰ ਰਹੇ ਹਾਂ, ਕਰ ਰਹੇ ਹਾਂ ਉਹਦੀ ਕੰਮ ਲੱਗੀ ਹੈ, ਹੁਕਮ ਦੇ ਖਿਲਾਫ ਕਰ ਰਹੇ ਹਾਂ ਜੋ ਕਰ ਰਹੇ ਹਾਂ। ਨੀਂਦ ਆਜੂ, ਆਜੂਗੇ ਆਜੂ, ਤੈਂ ਤੈਂ ਕੀ ਲੜਨੀ, ਤੇ ਝੱਟ ਆਜੂ, ਯਤਨ ਛੱਡਦੇ ਲੈਕਸ ਹੋ ਇੱਥੋਂ ਫਿਰ ਆਊ ਨੀਂਦ, ਯਤਨ ਕਰ ਰਹੇ ਇੱਥੇ ਤਾਂ ਲੈਕਸ ਨਹੀਂ। ਸ਼ੈਤਾਨ ਦਾ ਚਰਖਾ ਚਲਾਉਣਾ ਕਹਿੰਦਾ ਮੈਨੂੰ ਨੀਂਦ ਆ ਜਾਵੇ, ਪਾਗਲ ਨਹੀਂ ਤਾਂ ਹੋਰ ਕੀ ਹੈ। ਚਰਖਾ ਤਾਂ ਸ਼ੈਤਾਨ ਦਾ ਦਿਮਾਗ ਚੱਲਦਾ, ਜਾਂ ਦਿਮਾਗ ਚੱਲਦਾ ਨੀਂਦ ਕਿਵੇਂ ਆਜੂਗੀ, ਤੇ ਗੋਲੀ ਖਾਧੇ ਤੇ ਆਉਂਦਾ। ਤੇਰੇ ਭਵਨ ਤਨ ਮਾਹੇ ਸਮਾਵਾ, ਜਾਂ ਤਿੰਨੇ ਭਵਨ ਮਨ ਦੇ ਵਿੱਚ ਆ ਜਾਣ, ਗਿਆਨ ਤਿੰਨ ਲੋਕ ਦਾ ਹੋ ਜਾਵੇ, ਤਾਂ ਭਾਉ ਭਾਨ ਭਰੋਸੋ ਆਵਾ, ਫਿਰ ਤੈਨੂੰ ਪਤਾ ਲੱਗਦਾ ਮੈਂ ਕੀ ਹਾਂ ਇੱਕ ਦਾ, ਫਿਰ ਭਰੋਸਾ ਹੁੰਦਾ। ਇੱਕ ਰਹਿਆ ਤਾਂ ਇੱਕੋ ਜਨ, ਜਦ ਆਪ ਇੱਕ ਹੋ ਕੇ ਹੋ ਗਿਆ ਨਾ, ਟਿਕ ਗਿਆ, ਫਿਰ ਪਤਾ ਲੱਗਦਾ ਇੱਕ ਕੀ ਹੁੰਦਾ। ਕਰ ਲਓ ਹੁਣ ਇੱਕ ਕਿਵੇਂ ਦੱਸ ਦੂ ਤੈਨੂੰ, ਬਈ ਬੋਲੀ ਜਾਂ ਪਤਾ ਲੱਗ ਜੂਗਾ, ਫਿਰ ਬੁੱਝਣ ਵਾਲੀ ਗੱਲ ਵੀ ਨਹੀਂ ਹੈ। ਇੱਕ ਬੁੱਝਣ ਵਾਲੀ ਗੱਲ ਹੈ, ਬੁੱਝਣ ਵਾਲੀ ਉਹ ਹੈ, ਪਰ ਜਾ ਬੁੱਝਾਂਗਾ ਜਾ ਪਹੁੰਚ ਜਾਏਗਾ, ਬੁੱਝਾਂਗਾ ਕਿੱਥੋਂ, ਬੁੱਝਾਂਗਾ ਕਿੱਥੋਂ, ਚੱਲ ਬੁੱਝਣ ਵਾਲੀ ਗੱਲ ਹੈ, ਕਿੱਥੋਂ ਬੁੱਝੇਗਾ, ਕਿਵੇਂ ਬੁੱਝੇਗਾ, ਜਿਸ ਬਜਾਇਆ ਸੋ ਬੁੱਝ ਸੀ ਹੈ ਨਾ, ਜਿਸ ਨੂੰ ਬਜਾਇਆ ਹੁੰਦਾ ਉਹੀ ਬੁੱਝਦਾ ਨਾ, ਇਹੀ ਗੱਲ ਹੈ। ਪਰ ਉਹ ਬੁਝਾਉਂਦਾ ਕੋਈ ਦੱਸ ਕੇ ਬੁਝਾਊ, ਹੋਰ ਕਿਉਂ ਕਿਉਂ ਬੁਝਾਊ, ਆ ਗੁਰਬਾਣੀ ਕੀ ਹੈ, ਬੁਝਾਏ ਰਹੀ ਹੈ, ਦੱਸ ਕੇ ਸਮਝਾ ਕੇ ਬੁਝਾਊ, ਬੋਲ ਕੇ ਹੀ, ਬੋਲ ਤੋਂ ਪਰੇ ਆ, ਬੋਲ ਹੈ ਉਹ, ਬੋਲੋ ਬੋਲ ਵੱਧ ਸੋਈ, ਫਿਰ ਕੀ ਕਰੂਗਾ, ਹੱਥ ਖੜੇ ਹੋ ਗਏ ਬਸ, ਫਿਰ ਚੁੱਪ ਹੋ ਜਾਊਗਾ, ਜਾਂ ਚੁੱਪ ਹੋ ਜਾਏਗਾ ਜਾਂ ਬੁੱਝਿਆ ਜਾਊਗਾ। ਚੁੱਪ ਜਦ ਹੋਏਗਾ ਫਿਰ ਬੁੱਝ ਜਾਊਗਾ, ਚੁੱਪ ਜਦ ਹੋਏਗਾ ਜਾਂ ਸਬਰ ਹੋ ਜਾਊਗਾ। ਹਾਂ ਚੁੱਪ ਹੈ, ਚੁੱਪ ਨਾ ਹੋ ਬਈ।
ਚੁੱਪ ਹੋ ਜਾਏਗਾ ਛੇਤੀ ਦੇ ਕੇ। ਜਦ ਕੋਈ ਇੱਛਾ ਨਹੀਂ ਰਹੂਗੀ ਫਿਰ ਚੁੱਪ ਹੋ ਜਾਏਗਾ। ਇੱਕ ਆਸ ਰੱਖੋ ਮਨ ਮੈਂ, ਜਿੰਨਾ ਚਿਰ ਇੱਕੋ ਆਸ ਨਹੀਂ ਰਹਿੰਦੀ ਨਾ, ਇੱਕ ਆਸ ਰੱਖੋ ਮਨ ਮੈਂ, ਇੱਕੋ ਸਿਰਫ ਆਸ ਇੱਕੋ, ਉਹ ਕਾਹਦੀ ਵੀ ਆ ਬਾਜ਼ਾਰ ਤੋਂ ਬਜਾ ਦੇ ਬਾਕੀ ਠੀਕ ਹੈ ਸਭ ਕੁਛ, ਲੋੜ ਨਹੀਂ। ਜਿਹੜੀ ਬਾਜ਼ਾਰ ਤਾਂ ਇਹੀ ਬੁੱਝਣਾ ਮੈਂ, ਬਾਕੀ ਕੁਛ ਨਹੀਂ ਚਾਹੀਦਾ ਮੈਨੂੰ। ਐਸ ਨੁਕਤੇ ਤੇ ਸਬਰ ਕਰਕੇ ਬੈਠਣ ਨਾਲ ਬੁਝਾਰਤ ਬੁਝੀ ਜਾ ਸਕਦੀ ਹੈ। ਪੜ੍ਹਨ ਸੁਣਨ ਦੀ ਲੋੜ ਨਹੀਂ, ਟਿੱਕੇ ਨੁਕਤੇ ਤੇ ਟਿਕਣ ਦੀ ਲੋੜ ਹੈ ਧਿਆਨ ਦੀ। ਇਹਨੂੰ ਆਰਾਧਨਾ ਕਹਿੰਦੇ ਨੇ। ਆਰਾਧਨਾ ਆਰਾਧਨ ਨਹੀਂ ਕਾ ਹਰ ਹਰ ਨਾਮ ਆਰਾਧਨਾ, ਨਾਮ ਦੀ ਆਰਾਧਨਾ ਕਰਨ ਲੱਗ ਜਾ। ਇਹੀ ਕਰ ਰਹੇ ਸੀ ਰਵਿਦਾਸ ਜੀ ਕਹਿੰਦਾ, ਜਾ ਕਾਰਨ ਹਮ ਤੁਮੇ ਆਰਾਧੇ ਸੋ ਤੋਂ ਕਾਬੂ ਲਈ ਹੈ। ਜਿਹੜੇ ਕਰਕੇ ਮੈਂ ਤੈਨੂੰ ਆਰਾਧਨਾ ਸ਼ੁਰੂ ਕੀਤਾ ਸੀ ਉਹਦਾ ਦੁੱਖ ਅਜੇ ਵੀ ਹੈ, ਮਤਲਬ ਹੈ ਜੋ ਮੈਨੂੰ ਦੁੱਖ ਨਹੀਂ ਹਟਿਆ, ਨਾਮ ਨਹੀਂ ਮਿਲਿਆ। ਕਹਿਣ ਦਾ ਮਤਲਬ ਹੈ ਆਰਾਧਿਆ ਕਿਉਂ ਸੀ, ਕੋਈ ਦੁੱਖ ਸੀ ਨਾ, ਕੋਈ ਲੋੜ ਸੀ ਨਾ ਮੇਰੀ, ਤਾਂ ਆਰਾਧਿਆ ਸੀ। ਪਰਮ ਦੇ ਅੰਡੇ 'ਚੋਂ ਬਾਹਰ ਆਉਣਾ ਸੀ, ਨਾ ਮਿਲਦੀ ਸਾਰ ਪਰਮ ਦੇ ਅੰਡੇ 'ਚੋਂ ਬਾਹਰ, ਅੰਦਰ ਬਾਹਰ ਇੱਕੋ ਹੋ ਜੂ ਨਾਮ, ਉਹਦਾ ਚਾਨਣ ਅੰਦਰ ਹੋ ਜਾਣਾ, ਸ਼ਬਦ ਨੇ ਭੰਨ ਕੇ ਤੇ ਅੰਦਰ ਆ ਜਾਣਾ, ਚਾਨਣ ਸਾਰੇ ਹੋ ਜਾਣਾ। ਅੰਦਰੇ ਹਨੇਰਾ ਹੈ ਤੇਰੇ ਮਨ ਅੰਦਰ ਹੀ ਹੈ, ਉਹ ਇੱਥੇ ਹੀ ਹਨੇਰਾ, ਬਾਹਰ ਨਹੀਂ ਕਿਤੇ ਹਨੇਰਾ ਹੈਗਾ। ਪਰ ਕਿੱਥੇ ਹਨੇਰਾ, ਬਾਹਰ ਵਾਲੀ ਅੱਖ ਨਹੀਂ ਖੁੱਲੀ, ਇੱਥੇ ਅੱਖ, ਇਹਨੇ ਖੁੱਲਣਾ ਤਾਂ ਬਾਹਰ ਚੰਨ ਦੇਖਣਾ, ਅੰਦਰ ਬਾਹਰ ਇੱਕੋ ਹੀ ਹੈ। ਫਿਰ ਅੰਦਰ ਬਾਹਰ ਇੱਕ ਆ ਮਾਇਆ ਨਹੀਂ ਦਿੰਦੀ, ਫਿਰ ਬਸ ਮਾਇਆ ਐਸ ਅੱਖ ਨਾਲ ਦਿੰਦੀ ਹੈ ਜਿੰਨਾ ਚਿਰ ਇਹ ਅੱਖ 'ਤੇ ਦੇਖਦਾ ਮਾਇਆ। ਜਦ ਇਹ ਅੱਖਾਂ ਮੂੰਦ ਲਈਏ ਦਰਵਾਜ਼ੇ, ਫਿਰ ਬਾਜੀ ਲਏ ਉਹਨਾਂ ਦਰਵਾਜ਼ੇ, ਫਿਰ ਉਹ ਸ਼ਬਦ ਦੇ ਵੀਰ ਦੀ ਝਾਕਦਾ ਦੂਜੀ ਅੱਖ ਨੂੰ, ਫਿਰ ਅਕਲ ਦੀ ਅੱਖ ਖੁੱਲ ਜਾਂਦੀ ਹੈ, ਬੁੱਧ ਪ੍ਰਕਾਸ਼ ਹੋ ਜਾਂਦੀ ਹੈ, ਫਿਰ ਮਾਇਆ ਦੀਂਦੀ ਹੋਈ ਨਹੀਂ, ਇਹ ਅਦ੍ਰਿਸ਼ ਹੋ ਜਾਂਦੀ ਹੈ। ਫਿਰ ਕਹਿੰਦੇ ਨੇ ਸੁਪਨਾ ਇਹ, ਜਿਵੇਂ ਹੁਣ ਦੇਖੋ ਐਕਸਰੇ ਲਿਆ ਤੂੰ, ਇਹ ਪੱਟੀ ਬੰਨ ਜਿੰਨੀਆਂ ਮਰਜ਼ੀ, ਮਾਸ ਦੇ ਵਿੱਚ ਨਿਕਲਿਆ ਹੱਡੀ ਹੱਡੀ ਦਿਖੂਗੀ, ਕੁਛ ਨਹੀਂ ਦਿੰਦਾ। ਇਹੀ ਗੱਲ ਹੈ, ਐਕਸਰੇ ਵਰਗੀ ਅੱਖਾਂ ਮਾਇਆ ਦੀਦੀ ਹੋਇਆ ਨਹੀਂ, ਬਰੀਕੀ ਦਿੰਦੀ ਹੈ ਮਾਇਆ ਨਹੀਂ ਦਿੰਦੀ, ਉਹ ਐਸ ਨੂੰ ਦਿੰਦੀ ਹੈ। ਐ ਅੱਖ ਨਹੀਂ ਡੇਲੇ ਤੇ ਦੇਖੇ ਫਿਰ ਦਿੰਦੀ ਹੈ ਮਾਇਆ, ਨਹੀਂ ਦਿੰਦੀ ਉਹ ਨਹੀਂ ਮਾਇਆ ਨੂੰ। ਜਿੰਨਾ ਚਿਰ ਡੇਲੇ ਤੇ ਨਹੀਂ ਦੇਖਦੀ ਨਾ, ਇਹਦੇ ਥਰੂ ਹੈ ਮਾਇਆ ਦੀਦੀ ਹੈ। ਬਾਕੀ ਜੇ ਅੱਖਾਂ ਨਾ ਹੋਣ ਕਿਸੇ ਆਦਮੀ ਦੇ, ਅੱਖਾਂ ਬੰਦ ਕਰ ਲੈ, ਮੈਂ ਦੇਖ ਕੇ ਦਿਖਾ ਮਾਇਆ। ਫਿਰ ਜਿਹੜਾ ਦੇਖ ਰਿਹਾ ਤੂੰ ਅੰਦਰ, ਫਿਰ ਵੀ ਕੁਛ ਦੇਖ ਰਿਹਾ, ਉਹ ਹੈ ਤੀਜੀ ਅੱਖ। ਉਹ ਜਿਹੜੇ ਫਿਰ ਵੀ ਦੇਖ ਰਿਹਾ ਦਿਮਾਗ 'ਚ ਘੁੰਮ ਰਿਹਾ, ਉਹਨੂੰ ਕਹਿੰਦੇ ਨੇ ਜਿਹੜੀ ਦੇਖਣ ਸ਼ਕਤੀ, ਜਿਹਨੂੰ ਆਪਾਂ ਕਹਿੰਦੇ ਹਾਂ ਦ੍ਰਿਸ਼ਟ, ਉਹ ਦ੍ਰਿਸ਼ਟੀ ਹੈ, ਉਹਨੂੰ ਦ੍ਰਿਸ਼ਟ ਕਹਿੰਦੇ ਨੇ। ਫਿਰ ਵੀ ਕੁਝ ਦ੍ਰਿਸ਼ਮਾਨ ਹੋ ਰਿਹਾ, ਦ੍ਰਿਸ਼ ਦਿਖ ਰਹੇ ਨੇ, ਦ੍ਰਿਸ਼ਟਮਾਨ ਹੋ ਰਿਹਾ ਕੁਛ, ਉਹ ਦ੍ਰਿਸ਼ਟੀ ਹੈ, ਉਹਨੂੰ ਦ੍ਰਿਸ਼ਟੀ ਕਹਿੰਦੇ ਨੇ। ਜਿੰਨਾ ਚਿਰ ਇਸ ਤਰੀਕੇ ਨਾਲ ਨਹੀਂ ਸਮਝ ਲੱਗਦੀ ਤੈਨੂੰ ਵੀ ਤੇਰੀ ਦ੍ਰਿਸ਼ਟੀ ਕੀ ਆ, ਅੰਦਰ ਹੈ ਤੇਰੇ ਸਭ ਕੁਛ, ਇੰਨਾ ਚਿਰ ਕਿਵੇਂ ਸਮਝ ਆ ਜੂ ਗੁਰਬਾਣੀ? ਇੱਥੇ ਪ੍ਰੈਕਟੀਕਲ 'ਚ ਹੈ। ਹੁਣ ਜਿਹੜਾ ਦ੍ਰਿਸ਼ਟਮਾਨ ਏ ਨਹੀਂ ਹੈ, ਸਰੀਰ ਏ ਨਹੀਂ ਹੈ, ਉਹ ਮਰੂ ਕਿਵੇਂ? ਇਹਦੇ ਚੋਲੇ ਬਦਲਦਾ ਰਿਹਾ, 84 ਲੱਖ ਜੋ ਨਹੀਂ ਆਇਆ ਘੁੰਮਦਾ, 84 ਲੱਖ ਜੂਨ ਦੇ ਵਿੱਚ ਘੁੰਮਿਆ, ਇਹਦਾ ਮਤਲਬ ਤਾਂ ਮਰਿਆ ਤਾਂ ਨਹੀਂ, ਚੋਲੇ ਬਦਲੇ ਨੇ, ਐਸੇ ਗ੍ਰਹਿ ਬਹੁਤ ਬਸਾਏ। ਫਿਰ ਜੰਮਣ ਵਾਲਾ ਤਾਂ ਭਰਮੇ ਹੋਇਆ, ਚਾਬੀਆਂ ਦੇਣ ਵਾਲੀ ਉਹ ਗੱਲ ਹੈ, ਫਿਰ ਮਕਾਨ ਦੀਆਂ ਭਰਮੇ ਆ, ਕਹਿੰਦਾ ਮਰ ਬਣ ਗਿਆ ਰਾਮ ਨਾ ਜਾਣੇ। ਆਤਮਾ ਵਾਸਤੇ ਇਹ ਮਾਇਆ ਦੀ ਲੋੜ ਨਹੀਂ ਹੈ, ਮਾਇਆ ਆਤਮਾ ਦੇ ਵਿੱਚੋਂ ਨਿਕਲੀ ਹੋਈ ਹੈ, ਬਾਹਰ ਲੋੜ ਨਹੀਂ ਹੈ ਇਹਦੀ ਸਾਨੂੰ, ਮਾਇਆ ਵਿੱਚੋਂ ਹੀ ਨਿਕਲੀ ਹੈ, ਨਿਰਾਕਾਰ ਦੇ ਚੇਤਨ ਦੇ ਵਿੱਚੋਂ ਹੀ ਜਲ ਨਿਕਲੀ ਹੈ ਨਾ ਇਹ ਗੈਸਿਸ, ਅੰਦਰ ਹੀ ਇਹਨੂੰ ਫਿਰ ਰੱਖੋ, ਬਾਹਰ ਨੂੰ ਰੱਖੋ। ਜਾਂ ਬਾਹਰ ਆ ਗਈ ਸਾਡੇ ਮਾਇਆ ਸਰੀਰ, ਫਿਰ ਅਸੀਂ ਕੈਦ 'ਚ ਆ ਗਏ ਬੰਦ, ਇਹ ਤਾਂ ਕੈਦ ਹੈ। ਅਤੇ ਜਿਹੜਾ ਕਿਸੇ ਨੂੰ 100 ਸਾਲ ਦੀ ਹੈ, ਕਿਸੇ ਸਰੀਰ 'ਚ ਕਿਸੇ 20 ਸਾਲ ਦੀ ਹੈ,
ਕਿਸੇ 10 ਸਾਲ ਦੀ ਹੈ, ਕਿਸੇ 2 ਸਾਲ ਦੀ ਹੈ, ਕਿਸੇ 10 ਦਿਨ ਦੀ ਹੈ, ਕਿਸੇ ਥੋੜਾ ਚਲਦੀ ਹੈ, ਜਿੰਨੇ ਜੂਨੀਅਰ ਨੇ ਜਿਹੜੇ ਆ, ਹੋਰ ਕੀ ਆ, ਇਹਦੇ ਜਿਹੜਾ ਹੈ ਇਹਦੀ ਉਹ ਪੈਸੇ ਦਿੰਦੇ ਨੇ, ਜਿਵੇਂ ਪੁਲਿਸ ਕਹਿੰਦੀ ਆ ਜਿਹੜੇ ਸੁਣਨਾ ਮੈਂ ਉਹੀ ਧਮਕੀ ਦੇਣਗੇ, ਹੋਰ ਕੀ ਦੇਣਗੇ, ਜੱਜ ਵੀ ਜਿਹੜੇ ਪਹੁੰਚਾ ਦੂੰਗਾ, ਜਿਹੜੇ ਕਰ ਦੂੰਗਾ, ਜਿਹਨੂੰ ਜਿਹੜੇ ਕਰ ਲੱਗਦਾ ਉਹਨੂੰ ਕੀ ਕਰ ਦੂੰਗਾ ਬਈ ਉਹ। ਇੱਥੇ ਨਰਕ ਦੀ ਧਮਕੀ ਹੈ, ਨਰਕ ਦੀ ਧਮਕੀ ਡਰਦਾ ਉਹ ਹੈ ਜਿਹਨੂੰ ਸੁਰਗ ਨਰਕ ਦਾ ਗਿਆਨ ਹੈ, ਜਿਹਨੂੰ ਪਤਾ ਇੱਥੋਂ ਕਿਹੜਾ ਛੁੱਟ ਸਕਦਾ, ਜਿਹਨੇ ਤੋਂ ਕਿਹੜਾ ਛੁਡਾਉਣਾ ਨਹੀਂ, ਉਹਨੂੰ ਨਰਕ ਦਾ ਕੀ ਮਤਲਬ। ਲੋਕ ਨਰਕ ਸੁਰਗ 'ਤੇ ਕਿਉਂ ਡਰਨ, ਕਿਉਂ ਪਾਪ ਛੱਡਣ, ਕਿਉਂ ਚੰਗੇ ਕੰਮ ਕਰਨ, ਉਹਨਾਂ ਨੂੰ ਕਿਸੇ ਨੇ ਆਦਤ ਨਹੀਂ ਪਾਈ ਇਹ, ਕਿਉਂਕਿ ਜਿਹੜੇ ਪ੍ਰਚਾਰਕ ਨੇ ਖੁਦ ਡਰਨ ਵਾਲੇ ਨਰਕ ਸੁਰਗ 'ਤੇ ਹੈ, ਪ੍ਰੈਕਟੀਕਲੀ ਧਾਰਮਿਕ ਨਹੀਂ ਹੈ। ਪ੍ਰੈਕਟੀਕਲੀ ਧਾਰਮਿਕ ਹੁੰਦੇ ਨੇ ਜਿਵੇਂ ਸਾਡੇ ਸਟੱਡੀ ਕਰਾਈ ਜਾਂਦੀ ਹੈ ਕਾਲਜਾਂ 'ਚ, ਪ੍ਰੈਕਟੀਕਲ ਜੀਵਨ ਵੀ ਉਹੋ ਜਿਹਾ ਬਣਾਇਆ ਜਾਂਦਾ। ਇੱਥੇ ਨਾ ਤਾਂ ਸਟੱਡੀ ਹੈ, ਉਸ ਲੈਵਲ ਦੀ ਸਟੱਡੀ ਹੋਣੀ ਚਾਹੀਦੀ ਹੈ ਜਿਵੇਂ ਵੱਡੇ ਵੱਡੇ ਯੂਨੀਵਰਸਿਟੀਆਂ ਹੁੰਦੀਆਂ ਟੋਪ ਕਲਾਸ ਦੀਆਂ 'ਚ, ਓਨੀਆਂ ਹੀ ਸਹੂਲਤਾਂ ਚਾਹੀਦੀਆਂ ਨੇ। ਬਹੁਤ ਵੱਡੇ ਬ੍ਰੇਨ ਦੇ ਆਦਮੀ ਹੋਣਗੇ, ਉਹਨਾਂ ਦੀ ਸਟੱਡੀ ਹੋਵੇ, ਅਤੇ ਆਪਣੀ ਸਟੱਡੀ ਵਾਸਤੇ ਕੀ ਕੀ ਬਣਾਇਆ ਇਹਨਾਂ ਨੇ, ਕਿਹੜੀ ਕਿਹੜੀਆਂ ਯੂਨੀਵਰਸਿਟੀਆਂ ਬਣਾਈਆਂ ਨੇ, ਮਾਇਆਧਾਰੀਆਂ ਨੇ, ਰਿਜ਼ਲਟ ਕੀ ਹੈ, ਸਾਨੂੰ ਸਭ ਪਤਾ ਸੀ। ਸਾਨੂੰ ਨਹੀਂ ਵੱਡੀਆਂ ਯੂਨੀਵਰਸਿਟੀਆਂ ਦੀ ਕੋਈ ਇੱਛਾ ਬਣਾ ਕੇ, ਯੂਨੀਵਰਸਿਟੀਆਂ ਚਾਹੀਦੀਆਂ ਰਿਸ਼ੀਆਂ ਬਣੀ ਦੇ ਉਹੋ ਜਿਹੀਆਂ ਚਾਹੀਦੀਆਂ ਨੇ, ਆਪਣਾ ਜੀਵਨ ਵੀ ਇਹੋ ਜਿਹਾ ਚਾਹੀਦਾ ਜਿਹੋ ਜਿਹਾ ਆਮ ਆਦਮੀ ਦਾ, ਤਾਂ ਕਿ ਉਹਦਾ ਮਨ ਸ਼ਾਂਤ ਰਹੇ, ਟਿਕਿਆ ਰਹੇ। ਜੇ ਆਪਣਾ ਜੀਵਨ ਉੱਚਾ ਕਰਾਂਗੇ ਉੱਚਾ ਜਾਣ ਦੀ ਉਹਨੂੰ ਵੀ ਕੁਛ ਹੋਊਗਾ, ਜਾਇਦਾਦ ਬਣਨਾ ਚਾਹੁੰਦੇ ਸਾਰੇ ਨੇ, ਉਹਨਾਂ ਨੇ ਐਸੋਸੀਏਟ ਜੋ ਹੈ, ਜੋ ਵੀ ਪੈਦਲ ਚੱਲਣ ਸਾਰੇ ਉਹਨਾਂ ਦੇ ਰਾਣ, ਸਾਰੇ ਜਾਇਦਾਦ ਨੇ, ਜਾਇਦਾਦ ਦੀ ਲੜਾਈ ਉਹ ਮੁੱਕ ਜਾਏ, ਲੜਾਈਆਂ ਸਹੂਲਤਾਂ ਕਰਕੇ ਬਹਿ ਕੇ ਚੌੜੇ ਹੋ ਕੇ ਮਾੜਾ ਫਿਰ ਜਾਂਦੇ ਨੇ, ਪੱਲੇ ਕੱਖ ਵੀ ਨਹੀਂ ਹੈ, ਲੜਾਈ ਤਾਂ ਇਸ ਗੱਲ ਦੀ ਸਾਰੇ ਬਰਾਬਰ ਹੋ, ਕੋਈ ਉੱਚਾ ਨਹੀਂ ਬਹਿ ਸਕਦਾ ਸਭ ਦੇ ਵਿੱਚ, ਸਾਰੇ ਠੀਕ ਹੋ ਜਾਣਗੇ। ਮੈਂ ਉੱਥੇ ਗਿਆ ਹੀ ਸੀ ਚੰਡੀਗੜ੍ਹ, ਖਰੀਆਂ ਖਰੀਆਂ ਸੁਣਾਈਆਂ, 2-3 ਵਾਰ ਸੁਣਾਤੀਆਂ ਮੈਂ ਖਰੀਆਂ ਖਰੀਆਂ, ਇਹਨਾਂ ਨੂੰ ਚੁੱਪ ਹੋ ਜਾਂਦੇ ਨੇ ਸੁਣ ਕੇ, ਚੰਗਾ ਮਜ਼ਾਕ ਬਣਾਇਆ ਹੈ। ਇੱਥੇ ਡਾਕੇ ਮਾਰ ਮਾਰ ਤੁਸੀਂ ਸਰਦਾਰ ਬਣਨਾ ਚਾਹੁੰਦੇ ਹੋ, ਚੰਗੀ ਸਿੱਖੀ ਹੈ ਤੁਹਾਡੀ, ਕਬਜ਼ੇ ਕਰ ਕਰਕੇ ਇਹ ਸਿੱਖੀ ਹੈ, ਤੁਸੀਂ ਸਿੱਖੀ ਦੇ ਪ੍ਰਚਾਰ ਖਾਤਰ ਆਉਣੇ, ਇਹ ਝੰਡਾ ਬਰਦਾਰੀ ਹੈ ਗੁਰੂ ਦੀ, ਗੁਰੂ ਨੂੰ ਬਦਨਾਮ ਕਰਦੇ ਹੋ। ਅੰਦਰੋਂ ਤਾਂ ਲੋਕ ਸੀਗੇ ਜਾਣਦੇ, ਅੱਗੋਂ ਬੋਲਦਾ ਹੀ ਨਹੀਂ ਸੀ, ਕਹਿਣ ਵੀ ਲੱਗ ਗਏ ਸੀ ਜੇ ਤੁਜੇ ਤਾਂ ਇਹੋ ਜਿਹੀ ਹੋਈ ਆ ਲੋਕਾਂ 'ਚ, ਕੌਣ ਪੁੱਛਦਾ। ਇਹ ਸਭ ਗੁਰੂ ਨੂੰ ਛੱਡੇ ਅਤੇ ਜਾਂ ਅਸਲ ਮੁੱਦਾ ਛੱਡ ਦੇਈਦਾ ਜਾਂ ਧਰਮ ਛੱਡ ਦੇਈਦਾ, ਇਹ ਸਭ ਉਦੋਂ ਦੀਆਂ ਗੱਲਾਂ ਨੇ। ਜੇ ਤਨ ਬਾਣੀ ਵਿਸਰ ਜਾਏ, ਉਹ ਬਾਣੀ ਵਿਸਰ ਗਈ, ਬਾਣੀ ਛੱਡ ਬੈਠੇ। ਜੋ ਪੱਕਾ ਰੋਗੀ ਬਿਲ ਲਾਏ, ਹੁਣ ਪੱਕੇ ਰੋਗੀ ਹੋ ਗਏ ਹੰਕਾਰੀ, ਹੁਣ ਰੌਲਾ ਪਾਉਂਦੇ ਨੇ, ਉਹ ਤੇ ਦੋਸ਼ ਲਾਉਂਦਾ, ਉਹ ਤੇ ਲਾਉਂਦਾ, ਉਹ ਤੇ ਲਾਉਂਦਾ, ਉਹ ਤੇ ਲਾਉਂਦਾ, ਇੱਕ ਮਤ ਕਿਉਂ ਨਹੀਂ ਹੋ ਸਕੇ, ਇੱਕ ਮਤ ਹੋਣ ਦੀ ਕੋਈ ਵੀ ਨਹੀਂ ਗੱਲ ਕਰਦਾ, ਇੱਕ ਮਤ ਨਹੀਂ ਹੋ ਸਕੇ, ਇਕੱਠੇ ਨਹੀਂ ਬੈਠੀ ਤਾਂ ਹੁੰਦਾ, ਇਕੱਠੇ ਹੋਈਦਾ ਨਹੀਂ ਹੁੰਦਾ ਇੱਕ ਮਤ ਵਾਲੇ ਦੂਏ, ਕਿਉਂ ਖਬਰ ਹੈ ਤੁਹਾਡੀ ਕਿੱਥੇ ਮਤਭੇਦ ਹੋ ਜਾਏ, ਲੜਾਈ ਹੋ ਜਾਏ, ਦੂਰ ਦੂਰ ਰਹੀਦਾ। ਨਾਗਰ ਸਾਹਿਬ ਦੂਰ ਦੂਰ ਰਹਿੰਦੇ ਸੀ, ਇਕੱਲੇ ਇਕੱਲੇ, ਮਤ ਨਹੀਂ ਮਿਲਦੀ ਇੱਕ ਦੂਏ ਨਾਲ, ਲੜ ਪੈਂਦੇ ਸੀ, ਬਹੁਤ ਖੂਨਖਾਰ ਨੇ ਨਾ ਉਹ ਸਾਧੂ, ਆਪਸ ਵਿੱਚ ਜਾਂ ਲੜਦੇ ਨੇ, ਉਹੋ ਜਿਹੇ ਇਹ ਹੋ ਗਏ ਨਾਗ ਸਾਹਿਬ। ਉਹਨਾਂ ਨੂੰ ਤਾਂ ਲੋਕ ਮੂਰਖ ਸਮਝਦੇ ਨੇ, ਕੀ ਖੱਟੇ ਲਾਂਗੇ ਸਾਧੂਆਂ ਨੇ, ਕੀ ਲੈ ਲਿਆ ਵੀ, ਕੌਣ ਪੁੱਛਦਾ, ਪੁੱਛਦਾ ਕੋਈ, ਆਪਣੇ ਆਪ ਨੂੰ ਜੋ ਮਰਜ਼ੀ ਸਮਝੀ ਜਾਣ, ਉੱਧਰ ਨੂੰ ਚਲੇ ਗਏ ਹੈ, ਉਹਨਾਂ ਕੋਲ ਤਾਂ ਕਮਾਈ ਆ ਤੇ ਆ ਗਿਆ, ਉਹਨਾਂ ਕੋਲ ਉਹ ਵੀ ਹੈ ਨਹੀਂ, ਸਿਆਪਾ ਇਹ ਹੋ ਗਿਆ, ਸੁਭਾਅ ਉਹੋ ਜਿਹਾ ਕਰ ਲਿਆ, ਹੈ ਰਾਜਯੋਗ, ਹੈ ਉਹ ਦੂਆ
ਵਿਸ਼ਨੂੰ ਭਗਤੀ ਵਾਲਾ, ਘੋੜੇ ਰੱਖਣ ਗ੍ਰਿਹਸਥ ਆਸ਼ਰਮ ਵਾਲਾ, ਇਹ ਤਾਂ ਬੜਾ ਖਤਰਨਾਕ ਹੈ ਪੂਰੇ ਗਿਆਨ ਤੋਂ ਬਿਨਾਂ। ਇਹਦੇ ਜ਼ਿਆਦਾ ਗਿਆਨ ਦੀ ਲੋੜ ਹੈ, ਸਾਰੇ ਗਿਆਨ ਦੀ, ਸਾਰਾ ਗਿਆਨ ਹੈ ਇੱਥੇ ਗੁਰੂਆਂ ਕੋਲ, ਹੋਰ ਕਿੱਥੇ ਗਿਆਨ, ਕਿਸੇ ਵੀ ਨਹੀਂ ਹੈ। ਇਹ ਭਗਤਾਂ ਦੀ ਕੈਟਾਗਰੀ 'ਚ ਗਿਆਨ ਹੈ, ਔਰ ਇਹ ਰਾਜੇ ਵੀ ਨਹੀਂ ਹੈ, ਆਏ ਵੀ ਕਿੱਥੋਂ ਤਾਂ ਨਹੀਂ, ਇੱਕ ਖਾਨਦਾਨੀ, ਕੋਈ ਕਿਤੋਂ ਕੋਈ ਕਿਤੋਂ, ਉਹ ਸਾਧੂਆਂ ਵਾਲੀ ਉਹ ਗੱਲ ਆ, ਉਹ ਵੀ ਇਵੇਂ ਆਉਂਦੇ ਨੇ, ਸਿੱਧੇ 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 ਭੇਜਣੇ ਪੈਂਦੇ, ਉਹ ਸਾਰਿਆਂ 'ਤੇ ਅਸਰ ਪੈਂਦਾ, ਫਿਰ ਆਪਣੇ ਨੇੜੇ ਵਾਲਿਆਂ 'ਤੇ ਅਸਰ ਪਾਉਂਦਾ ਹੀ ਹੈ। ਕੋਈ ਆਦਮੀ ਬਿਰਲੇ ਰੱਖੀਦੇ ਨੇ ਹੁੰਦੇ ਨੇ, ਜਿਹੜੀ ਬਿਰਲੀ ਫਸਲ ਹੋਵੇ ਆਪਾਂ ਜੜ ਛਿੱਟਾ ਦਿੰਦੇ ਹਾਂ ਥੋੜ੍ਹਾ, ਉਹਨਾਂ ਵਿਰਲੇ ਵਿਰਲੇ ਹੁੰਦਾ ਵੀ ਚਲੋ ਇੰਨੇ ਕੁ ਵਿੱਚ ਤਿਲ ਪਾ ਦਿਉ, ਬਿਰਲਾ ਬਿਰਲਾ ਹੋਜੂ, ਜਾਂ ਇੰਨੀ ਸਰੋਂ ਪਾ ਦਿਉ ਬਰਸੀਂ 'ਚ, ਬਿਰਲੀ ਬਿਰਲੀ ਹੋਜੂ, ਇਹ ਬਿਰਲੇ ਬਿਰਲੇ ਨੇ ਸਿੱਟੇ ਹੋਏ ਛਿੱਟਾ ਦੇ ਕੇ, ਤਾਂ ਕਿ ਸਾਰਿਆਂ ਨੂੰ ਮੈਸੇਜ ਆਉਂਦਾ ਰਹੇ। ਉਹ ਕੁਛ ਏਰੀਏ ਤਾਂ ਮੈਸੇਜ ਦਊਗਾ, ਪਰ ਦੂਏ ਪਾਸੇ ਭੀੜ ਕਿਹਨਾਂ ਦੀ ਹੈ? ਅਸੰਖ ਮੂਰਖਾਂ ਦੇ ਕੋਲ, ਅਸੰਖ ਚੋਰੋ ਰਾਮ ਕੋਲ, ਉਹਦਾ ਪੜਾ ਰਹੇ ਨੇ ਦੂਈ ਪੜਾਈ, ਦੁਰਮਾ ਤਾਲੀ ਦੂਰ ਰੱਖਣ ਵਾਲੀ ਸੱਚ, ਇੱਧਰ ਪੜਾ ਰਹੇ ਨੇ ਗੁਰਮਤ, ਜਿਹੜੀ ਸੰਸਾਰ 'ਚੋਂ ਨੂੰ ਸਾਬਤ ਕਰਦੀ ਹੈ ਵੀ ਸੰਸਾਰ ਝੂਠਾ, ਇਹਦੇ ਨਾਲ ਉਹ ਨਹੀਂ ਕਰਨਾ, ਆਹ ਨਹੀਂ ਕਰਨਾ। ਹੁਣ ਉਹ ਕਹਿੰਦੇ ਨੇ ਬਹੁਤੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਉਹਨਾਂ ਨੂੰ ਇਹ ਪੜ੍ਹਾਈ ਬੁਰੀ ਲੱਗਦੀ ਹੈ ਵੀ ਸਾਡੇ ਤਾਂ ਨਿਆਣੇ ਕੱਲ੍ਹ ਨੂੰ ਕਹਿੰਦੇ ਨੇ ਸਾਡੇ ਮਾਂ ਬਾਪ ਨਹੀਂ ਹੈ, ਉੱਥੇ ਲਿਖਿਆ ਵੀ ਇੱਥੇ ਕੋਈ ਮਾਂ ਨਹੀਂ ਕੋਈ ਪਿਓ ਨਹੀਂ, ਉਹ ਇਹਨੂੰ ਉਲਟ ਲੈਂਦੇ ਨੇ ਗਿਆਨ ਵਾਲੇ ਪੱਖ ਦੀ ਬਜਾਏ, ਉਲਟਾ ਲੈ ਲਓ ਵੀ ਸਿੱਖਿਆ ਉਲਟੀ ਹੈ, ਪਰ ਉਲਟੀ ਬਹੁਤਿਆਂ ਨੇ ਮੰਨੀ ਵੀ ਹੋਈ ਹੈ, ਅਸੀਂ ਵੀ ਹੱਥਾਂ 'ਚ ਉਲਟੀਆਂ ਮੰਨਦੇ ਇਹਨੂੰ, ਇਹ ਨਹੀਂ ਹੈ। ਤਾਂ ਮਾਂ ਬਾਪ ਨਹੀਂ ਹੈ ਜੇ ਮਾਂ ਬਾਪ ਉਹਨੂੰ ਇਹ ਲੈਣ ਤੋਂ ਹਟਾ ਕੇ ਦੂਏ ਪਾਸੇ ਲੈ ਕੇ ਜਾਵੇ। ਗੁਰਬਾਣੀ ਨਾਲ ਤੋੜੇ ਮਾਂ ਬਾਪ, ਫਿਰ ਮਾਂ ਬਾਪ ਨਹੀਂ ਹੈ, ਜੇ ਗੁਰਬਾਣੀ ਨਾਲ ਜੋੜੇ ਤੋੜੇ ਨਾ ਫਿਰ ਮਾਂ ਬਾਪ ਹੈ, ਕਿ ਉਹਨੂੰ ਵੀ ਫਾਇਦਾ ਹੋਣਾ ਇਹਦਾ। ਜਦ ਉਹ ਕਹਿੰਦੀ ਹੈ ਨਾ ਮਾਂ ਨਾਮਦੇਵ ਨੂੰ, ਰਾਮ ਛਾੜ ਕੇ ਨਾ ਭਜੇ ਖੁਦਾਏ, ਰਾਮ ਛੱਡ ਦੇ ਖੁਦਾ ਨਾ ਜੋੜਨਾ, ਕਹਿ ਲਾਇਆ ਮਨ ਲਾਇਆ ਵੀ ਖੁਦਾ ਨਾ ਜੋੜ ਦੋ ਚੱਲ, ਫਿਰ ਉਹ ਕਹਿੰਦਾ ਨਾ ਮੈਂ ਤੇਰਾ ਪੋੜਾ, ਨਾ ਤੂੰ ਮੇਰੀ ਮਾਂ, ਨਾ ਤੇਰਾ ਮੈਂ ਬੱਚਾ, ਨਾ ਤੂੰ ਮੇਰੀ ਮਾਂ, ਹੁਣ ਤੋੜ ਰਹੀ ਹੈ। ਉਹ ਜਿਹੜਾ ਹੈ ਇੱਥੇ ਕੋਈ ਕਿਸੇ ਦਾ ਮਾਂ ਨਹੀਂ ਪਿਓ ਨਹੀਂ, ਉਹ ਗੱਲ ਹੋਰ ਹੈ, ਉਹ ਆਤਮਾ ਦੇ ਲੈਵਲ 'ਤੇ ਗੱਲ, ਆਤਮਾ ਕਰਕੇ ਨਹੀਂ ਹੁੰਦਾ, ਸਰੀਰ ਇਹ ਮਾਸੋ ਸਭੇ ਸਾਖ ਨੇ, ਸਾਖ ਜ਼ਰੂਰ ਨੇ, ਹੱਡ ਮਾਂ ਦੇ ਰਿਸ਼ਤੇ ਨੇ, ਉਹ ਭਾਸ਼ਾ ਦੇ ਸੁਧਾਰ ਦੀ ਗੱਲ ਕੀਤੀ ਹੋਈ ਹੈ। ਜਿਹੜੀ ਭਾਸ਼ਾ ਹੈ ਨਿਰਾਕਾਰੀ ਭਾਸ਼ਾ ਵਰਤਣੀ ਆਪਾਂ ਨੇ, ਨਿਰਾਕਾਰੀ ਆਦਮੀ ਦੀ ਗੱਲ ਹੈ, ਸਰੀਰ ਦੀ ਗੱਲ ਨਹੀਂ ਹੈ, ਉੱਥੇ ਗੱਲ ਹੈ। ਦੋਏ ਨੇ ਪ੍ਰਭ ਕੇ ਸਿਮਰਨ ਵਾਲੇ ਜਿਹੜੇ ਕਹਿੰਦੇ ਨੇ, ਉਹ ਆਹ ਗੱਲਾਂ ਕਰਦੇ ਨੇ ਜਿਹੜੀਆਂ ਆਪਾਂ ਕਰਦੇ ਹਾਂ, ਧਰਮ ਦੇ ਖੇਤਰ ਦੇ ਐਂ ਕਰਦੇ ਨੇ। ਦੋਆਂ ਨੂੰ ਇਹ ਗੱਲ ਅੱਤ ਪਚਾਤ ਆਪਣੇ ਵਾਲੀ ਕਰ ਵੀ ਦਿੰਦੇ ਨੇ ਗੱਲ ਕਿਤੋਂ ਕਿਤੋਂ, ਉਹਨਾਂ ਦੀ ਜੇ ਪੂਰੀਆਂ ਗੱਲਾਂ ਨੂੰ ਆਪਾਂ ਲਈਏ ਆਪਣੇ ਵਾਲੀ ਕਹਾਣੀ ਫਿੱਟ ਆਉਂਦੀ ਹੈ, ਬੰਦੇ ਨੇ ਆਪਣੇ ਵਾਲੀ ਕਹਾਣੀ ਤਾਂ ਮੁੱਕਰਦੇ ਨਹੀਂ, ਆਪਣੀਆਂ ਗੱਲਾਂ ਸਾਰੀਆਂ ਬੰਦੇ ਨੇ, ਉਹ ਕਰਦੇ ਨਹੀਂ, ਕੋਈ ਕਹਿੰਦਾ ਨਹੀਂ, ਕਰਦੇ ਨੇ ਨਹੀਂ ਕਰਦੇ ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਦਾ। ਜਿਹੜਾ ਧਰਮ ਕਮਾਉਣਾ ਚਾਹੁੰਦਾ ਹੈ, ਧਰਮ ਦੇ ਖੇਤਰ 'ਚ ਆਇਆ ਹੋਇਆ, ਬੜਿਆ ਹੋਇਆ, ਜੇ ਤਾਂ ਉਹ ਬੜਿਆ ਜਲ ਹੀ, ਤਾਂ ਤਾਂ ਅਸੀਂ ਕੁਤਵਾਲੀ ਹੈ ਸਾਡੀ, ਉਹਨੂੰ ਅਸੀਂ ਨੁੰਗਾ ਕਰਨਾ ਵਰਗੜਨਾ, ਕੁਟਵਾਲੀ ਮੇਰੀ ਹੈ ਨਾ, ਥਾਂਦਾ ਰਿਹਾ ਉਹ, ਪਰਮੇਸ਼ਰ ਨੇ ਕਿਹਾ ਵੀ ਜਲ ਹੀ ਨਹੀਂ ਚਾਹੀਦਾ ਆਪਣੇ 'ਚ, ਧਰਮ ਧਰਮ ਉਹਦਾ ਹੈ। ਦੂਏ ਜਿਹੜਾ ਪਾਪੀਆਂ ਦਾ ਕੁਛ ਬੈਠੀਆ, ਧਰਮ ਦਾ ਲੈਵਲ ਲਾ ਕੇ ਜੇ ਆਉਂਦਾ ਉਹਨੂੰ ਨੰਗਾ ਕਰੂ, ਮਾਈ ਮੁੰਡੋ ਤੇ ਗੁਰੂ ਕੀ ਜਾ ਤੇ ਭਰੂ ਨਾ ਜਾਏ, ਉਹਦੀ ਮਾਂ ਦਾ ਸਰ ਮੁੰਡੋ ਕਿਹੜੀ ਸੱਚਾ, ਜੇ ਥਾਣੇਦਾਰ ਕਿਸੇ ਅਪਰਾਧੀ ਦੀ ਮਾਂ ਦਾ ਸਰ ਮੁੰਡੇ ਦੇ ਲਿਆ ਕੇ ਪਬਲਿਕ ਦੇ ਵਿੱਚ ਅਦਾਲਤ ਵਿੱਚ, ਜਿਵੇਂ ਦ੍ਰੋਪਦੀ ਨੂੰ ਸੱਦਿਆ ਸੀ, ਕਿੱਡਾ ਬੜਾ ਅਪਰਾਧ ਹੈ, ਕਿੱਡੀ ਬੜੀ ਤੋਹੀਨ, ਐਡੀ ਬੜੀ ਗੱਲ ਕਹੀ ਹੋਇਆ, ਮਾਈ ਮੁੰਡੋ ਤੇ ਗੁਰੂ ਕੀ, ਗੁਰੂ ਦੇ ਖਿਲਾਫ ਅੜੇ ਨਗਰੀ ਗੁਰੂ ਨੇ, ਜਾ ਤੇ ਭਰਮ ਨਾ ਜਾਏ, ਜਿਹੜਾ ਭਰਮ ਨਹੀਂ ਦੂਰ ਕਰ ਸਕਦਾ, ਪਰ ਕਿਸੇ ਨੇ ਖਿਲਾਫ ਤਾਂ ਨਹੀਂ ਕੀਤੀ, ਅਗਲਾ ਉਹਨੂੰ ਬੋਲਦਾ ਵੀ ਤੂੰ ਭਰਮ ਨਹੀਂ ਦੂਰ ਕਰ ਸਕਦਾ ਭਾਈ,
ਜਾਂ ਤਾਂ ਕਹਿੰਦਾ ਮੈਂ ਨਹੀਂ ਦੂਰ ਕਰ ਸਕਦਾ, ਜੇ ਤੂੰ ਦੂਰ ਕਰ ਸਕਦਾ ਤੈਨੂੰ ਕੀ ਤਕਲੀਫ ਹੈ, ਤੈਨੂੰ ਤਾਂ ਕਿਹਾ ਨਹੀਂ ਫਿਰ। ਜਿਹੜਾ ਭਰਮ ਨਹੀਂ ਦੂਰ ਕਰ ਸਕਦਾ ਉਹਨੂੰ ਕਿਹਾ। ਜੇ ਉਹ ਮੰਨਦਾ ਮੈਂ ਭਰਮ ਦੂਰ ਕਰ ਸਕਦਾ ਤਾਂ ਕਰ ਭਾਈ, ਫਿਰ ਵੀ ਤੈਨੂੰ ਤਾਂ ਕਿਹਾ ਨਹੀਂ ਜੇ ਤੂੰ ਕਰ ਸਕਦਾ। ਜੇ ਨਹੀਂ ਕਰ ਸਕਦਾ ਤਾਂ ਇਹ ਦਰਗਾਹ ਦਾ ਫਰਮਾਨ ਹੈ, ਤੂੰ ਫਿਰ ਭਾਈ ਘੁਸ ਬੈਠੀ ਹੈ, ਤੂੰ ਤਾਂ ਅਪਰਾਧੀ ਹੈ, ਫਿਰ ਸਮਾਜਿਕ ਤੌਰ 'ਤੇ ਵੀ ਅਪਰਾਧੀ ਹੈ, ਤੂੰ ਸਮਾਜ ਦੇ ਵੀ ਤੂੰ ਧਰਮ ਬਣਿਆ ਬੈਠਾ, ਸਮਾਜ ਦਾ ਭਲਾ ਧਰਮ ਨਾਲ ਹੋਣਾ, ਤੂੰ ਸਮਾਜ ਦਾ ਬੁਰਾ ਕਰ ਰਿਹਾ ਧਰਮ ਦੇ ਨਾਂ 'ਤੇ, ਅਪਰਾਧ ਹੈ, ਅਸੀਂ ਨਹੀਂ ਕਰ ਦਿੰਦੇ ਤੈਨੂੰ ਇਹ ਕੰਮ। ਪਰ ਕਹਿੰਦਾ ਕੌਣ? ਚੌਧਰੀ ਤਾਂ ਸਾਰੇ ਉਹੀ ਸੀ, ਉਹ ਤਾਂ ਆਪ ਸਾਰੇ ਇਹੋ ਜਿਹੇ ਸੀ। ਜਦੋਂ ਸੱਚ ਧਰਮ ਚੁੱਪ ਕਰ ਜਾਂਦਾ ਫਿਰ ਆਹ ਕੁਛ ਹੋ ਜਾਂਦਾ ਜਿਹੜਾ ਅੱਜ ਹੈ। ਚੋਰ ਚੋਰ ਮਿਸਰੇ ਭਾਈ ਦੂਏ ਨੂੰ ਕਹੇ ਕਿਵੇਂ, ਕੌਣ ਕਹੇ ਕਿਹਨੂੰ ਕਹੇ, ਉਦੋਂ ਧਰਮ ਦੀ ਲੜਾਈ ਨਹੀਂ, ਲੜਾਈ ਹੋਰ ਹੋ ਜਾਂਦੀ ਹੈ। ਲੜਾਈ ਸਾਰੀ ਸੱਤਾ ਦੀ, ਧਨ ਔਰ ਭੂਮ ਦੀ ਲੜਾਈ ਹੋ ਜਾਂਦੀ ਹੈ, ਧਰਮਾਂ ਦੀ ਲੜਾਈ, ਧਨ ਭੂਮ ਦੀ, ਧਨ ਔਰ ਭੂਮ, ਪੁਰਾਤਨ ਬਹਿਰਾ ਤਿਸਕਾ ਮੂਆ ਜਗਤ ਕਰਕੇ ਰਾ, ਉਹ ਹੋਈ ਵੀ ਹੋਈ ਆ ਪਿੱਛੇ। ਜਦ ਤੋਂ ਇਹ ਲੜਾਈ ਹੋਈ ਹੋਈ ਆ ਧਰਮਾਂ ਦੀ, ਧਰਮਾਂ ਨੇ ਵਰਜਿਆ ਨਹੀਂ ਆਪਣੇ ਬੰਦਿਆਂ ਨੂੰ, ਧਰਮ ਨੇ ਡਟ ਕੇ ਅਤੇ ਇਹਦਾ ਪ੍ਰਚਾਰ ਨਹੀਂ ਕੀਤਾ ਵੀ ਰਾਜਾ ਜਿਹੜਾ ਧਰਮ ਨੂੰ ਨੁਕਸਾਨ ਕਰੂਗਾ ਜੇ ਰਾਜ ਕਰੂਗਾ, ਧਰਮ ਦੇ ਨਾਂ 'ਤੇ ਰਾਜ ਕਰੂ ਧਰਮ ਦਾ ਨੁਕਸਾਨ ਹੋ ਜਾਣਾ। ਜੇ ਇਹ ਕਹਿੰਦੇ ਤਾਂ ਉਹਨਾਂ ਦਾ ਨੁਕਸਾਨ ਨਾ ਹੁੰਦਾ। ਇਸਲਾਮ ਨੂੰ ਬ੍ਰੇਕ ਏ ਤਾਂ ਲੱਗੇ ਨੇ, ਹਿੰਦੁਸਤਾਨ ਜਾ ਕੇ ਬ੍ਰੇਕ ਲੱਗ ਗਏ, ਇੱਥੇ ਗਿਆਨ ਸੀਗਾ ਇਹ ਤੋਂ ਵਧੀਆ, ਅਤੇ ਉਹ ਰਾਜਕਰਨ ਦੀ ਗੱਲ ਸੀ। ਤੁਸੀਂ ਰਾਜਕਰਨ ਦੀ ਗੱਲ ਕਰੋ ਤਾਂ ਨੌਵੇਂ ਪਾਤਸ਼ਾਹ ਨੇ ਕਿਹਾ ਵੀ ਆ ਜਾਓ ਮੈਂ ਦੱਸਦਾ, ਜੇ ਤੇਰੇ ਵਾਲਾ ਧਰਮ ਮੈਂ ਲੈ ਲੂੰਗਾ, ਮੇਰੇ ਵਾਲਾ ਧਰਮ ਤੂੰ ਲੈ ਲਈ, ਤਾਂ ਫੈਸਲਾ ਤਾਂ ਪਹਿਲਾਂ ਹੋ ਚੁੱਕਿਆ ਸੀ। ਮੀਆਂ ਵੀ ਇਹਨਾਂ ਨੇ ਉਹ ਨਹੀਂ ਰੱਖੀ, ਪਹਿਲਾਂ ਕਿਤੇ ਹੋਇਆ ਨਹੀਂ। ਉਹ ਗੁਰੂ ਨਾਨਕ ਬੜੇ ਫੈਸਲਾ ਵੱਡਾ ਕੌਣ, ਇਹ ਤਾਂ ਇਹਨਾਂ ਨੇ ਦਿਮਾਗ ਖਰਾਬ ਕਰਤੇ, ਇਹਨਾਂ ਨੇ ਪੜਤਾ ਨਹੀਂ ਕਰਤੇ ਸੀ ਵੀ ਝੂਠ ਦੀ ਦੁਕਾਨ ਹੈ ਫਲਾਣਾ ਟਿਮਕਾ, ਫਿਰ ਉਹ ਹਾਰ ਗਏ ਬਈ। ਠੀਕ ਹੈ ਅਸੀਂ ਕਿਹਾ ਮੁਸਲਮਾਨ ਕਹਾਵਣ ਮੁਸ਼ਕਿਲ, ਜਿਹੜੀ ਗੱਲ ਕਹਿੰਦਾ ਉਹ ਮੁਸਲਮਾਨ ਨੂੰ ਸਮਝਦਾ, ਮੁਸਲਮਾਨ ਕਿੱਥੇ ਹੈ ਉਹ ਤੋਂ ਗਾਹਾਂ ਵੀ ਜਾਣਦਾ ਕੁਛ। ਉਹ ਜਿਹੜਾ ਤੈਨੂੰ ਨੰਬਰ ਦੇ ਰਿਹਾ ਕਿਸੇ ਚੀਜ਼ ਦੇ, ਤੇਰੇ ਤੋਂ ਲੈਣਾ ਉਹ। ਕੁਰਾਨ ਦੇ ਵਿੱਚ ਇਹੀ ਨਹੀਂ, ਉਹ ਇੱਕ ਹੈ ਜਿਹੜਾ ਉਹਦੇ ਬਾਰੇ ਸਿੱਧੀ ਡੈਫੀਨੇਸ਼ਨ, ਉਹਦੀ ਗੁਣ ਗਾਇਨ ਉਹਦਾ, ਉਹਦੇ ਬਾਰੇ ਬਿਆਨ, ਉਹਦਾ ਦਰਸ਼ਨ, ਇੱਕ ਹੋਇਆ ਤਾਂ ਇੱਕੋ ਜਾਣਿਆ, ਇਹ ਤਾਂ ਹੈ ਹੀ ਨਹੀਂ ਉੱਥੇ। ਉਹ ਰਹੀਮ ਹੈ, ਕਰੀਮ ਹੈ, ਉਹਦੇ ਗੁਣ ਨੇ, ਉਹ ਤਾਂ ਤੂੰ ਦੇਖ ਰਿਹਾ ਸੰਸਾਰ, ਸੰਸਾਰੀ ਰੂਪ ਹੈ ਉਹਦਾ, ਉਹਦੇ 'ਚ ਉਹਦਾ ਨਿੱਜੀ ਰੂਪ ਨਹੀਂ ਹੈ, ਬਲਕਿ ਉਹ ਨਹੀਂ ਹੈ ਉਹਦਾ ਰੂਪ ਹੈ, ਜੋ ਦਿਸੇ ਸੋ ਤੇਰਾ ਰੂਪ, ਜੋ ਸੰਸਾਰ ਦਿਦਾ ਉਹਦਾ ਰੂਪ ਹੈ। ਇਹਦੇ ਵਿੱਚੋਂ ਜਿਹੜੇ ਦੱਸਦੇ ਨੇ ਉਹ ਰੂਪ ਦੀ ਗੱਲ ਕਰਦੇ ਨੇ, ਉਹਦੀ ਗੱਲ ਨਹੀਂ ਕਰਦੇ। ਫਿਰ ਵੀ ਰੂਪ ਦੀ ਗੱਲ ਹੈ ਉਹਦੇ 'ਚ, ਉਹ ਨਹੀਂ ਹੈ ਫਿਰ ਵੀ, ਉਹਦਾ ਰੂਪ ਹੈ, ਬ੍ਰਹਮ ਹੈ ਇੱਥੇ, ਪੂਰਨ ਬ੍ਰਹਮ ਕਿੱਥੇ, ਪੂਰਨ ਬ੍ਰਹਮ ਦੇ ਪਰ ਬ੍ਰਹਮ ਕਿੱਥੇ, ਪੂਰਨ ਬ੍ਰਹਮ ਔਰ ਪਰ ਬ੍ਰਹਮ ਹੈ ਮਾਇਆ ਤੇ ਫਿਰ ਵੀ ਪਰੇ ਨੇ ਸੰਸਾਰ ਤਾਂ, ਉਹਦਾ ਧਿਆਨ ਹੀ ਧਿਆਨ ਹੈ, ਹੋਰ ਕੀ ਉਹਦਾ, ਇੱਥੇ ਸ਼ਕਤੀ ਹੈ ਉਹਦੀ, ਇੱਥੇ ਹੋਰ ਤਾਂ ਕੁਛ ਨਹੀਂ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਜ ਤੱਤ ਕੋ ਬੀਓ, ਉਹਦੀ ਇੱਛਾ ਸ਼ਕਤੀ ਉਹੀ ਹੈ ਸੰਸਾਰ 'ਚ, ਉਹਦੀ ਆਪ ਘਾਟ 'ਤੇ ਹੀ ਬੈਠਾ ਹੈ। ਸਹਿ ਸੁਣ ਕੇ ਨਰਪਤੇ ਇੱਕ ਸੰਘਾਸਣ ਸੋਇਆ, ਸੁਪਨੇ ਪਿਆ ਪੁਕਾਰੀ, ਨਰਪਤ ਉੱਥੇ ਸੁੱਤਾ ਜਿੱਥੇ ਬੈਠਾ ਸੀ, ਕੱਢੂ ਕਿੱਥੇ ਕੱਢੂ ਮੈਨੂੰ ਐਂ ਦੱਸੋ। ਸਰਬ ਵਿਆਪੀ ਹੈ, ਜੇ ਕੋਈ ਕੱਢੂ ਸਭਾ 'ਚੋਂ ਜਾਊ ਕਿੱਥੇ ਕੱਢਿਆ ਹੋਇਆ, ਜਾ ਤਾਂ ਸਕਦਾ ਨਹੀਂ, ਉੱਥੇ ਹੀ ਬਾਉਂਡਰੀ ਹੈ ਕੁਰਸੀ ਦੇ ਆਲੇ ਦੁਆਲੇ ਹੀ, ਪਰਮ ਦੀ ਅੰਡਾ ਉੱਥੇ ਹੀ ਬੈਠਾ ਹੀ ਬਣ ਗਿਆ, ਪਰਮ ਦਾ ਅੰਡਾ ਬਣਿਆ ਹੋਇਆ, ਉੱਥੇ ਹੀ ਬਾਹਰ ਨਿਕਲਣਾ, ਉੱਥੇ ਬੈਠਾ ਹੀ ਬਣਦਾ। ਉਹ ਬੁੱਧ ਉਹਦੀ ਮੈਂ ਮਹਿਦੂਦ ਲਿਖਾਇਆ ਖਸਮੇ ਕੇ ਦਰ ਜਾਏ, ਸੋਚ ਮਹਿਦੂਦ ਕਰਤੀ, ਸਰਵਵਿਆਪੀ ਸੋਚ ਨਹੀਂ ਰਹੀ। ਹੁਣ ਜਿਹੜੀ ਮਹਿਦੂਦ ਸੋਚ ਹੈ, ਮਹਿਦੂਦ ਗਿਆਨ ਹੈ, ਜਿਹਦੇ ਆਲੇ ਦੁਆਲੇ ਬਾਉਂਡਰੀ ਹੈ, ਉਹ ਮਹਿਦੂਦ ਕਹਿੰਦੇ ਨੇ, ਉਰਦੂ ਦਾ ਸ਼ਬਦ ਹੈ, ਜਿਹਦੇ ਹੱਦ ਹੈ, ਜਿਹੜਾ ਕਿਸੇ ਹੱਦ ਤੱਕ ਹੈ, ਅੱਗੇ ਹੈ ਨਹੀਂ ਗਿਆਨ, ਜਿਹਦੀ ਹੱਦ ਆ ਜਾਂਦੀ ਹੈ, ਕਿਤੇ ਮੁੱਕ ਜਾਂਦਾ ਗਿਆਨ ਜਾ ਕੇ ਕਿਤੇ, ਉਹਦੀ ਬੁੱਧ ਜਵਾਬ ਦੇ ਜਾਂਦੀ ਹੈ ਗਾਹਾਂ ਦੱਸਣ 'ਤੇ,
ਉਹਨੂੰ ਮਹਿਦੂਦ ਕਹਿੰਦੇ ਨੇ, ਹਦੂਦ ਦੇ ਅੰਦਰ, ਦਾਇਰੇ 'ਚ। ਸਾਡਾ ਸੋਚ ਦਾ ਦਾਇਰਾ ਹੈ ਆਪਣਾ ਆਪਣਾ, ਜਦੋਂ ਦਾਇਰਾ ਟੁੱਟ ਗਿਆ ਪਰਮ ਦਾ ਅੰਡਾ ਫੁੱਟ ਜਾਂਦਾ ਹੈ, ਫਿਰ ਸੋਚ ਮਹਿਦੂਦ ਨਹੀਂ ਰਹਿੰਦੀ, ਫਿਰ ਬੁੱਧ ਮਹਿਦੂਦ ਨਹੀਂ ਰਹਿੰਦੀ, ਫਿਰ ਵਿਵੇਕ ਬੁੱਧ ਬਣ ਜਾਂਦੀ ਹੈ। ਇਹ ਗੱਲ ਸਿਰਫ ਦੱਸ ਰਿਹਾ, ਉਹ ਦੱਸ ਰਿਹਾ ਜਿਹਦੇ ਕੋਲ ਪੂਰਨ ਬੁੱਧ ਹੈਗੀ ਹੈ, ਪੂਰਨ ਬੁੱਧ ਹੀ ਦੱਸ ਰਹੀ ਹੈ ਇਹ ਗੱਲ। ਹੁਣ ਦੱਸ ਇਹਨੂੰ ਕਿਵੇਂ ਪਤਾ ਲੱਗਿਆ, ਜਿਹਨੇ ਕਹਾਣੀ ਰਾਜਾ ਰਾਮ ਦੀ ਬਣਾਈ ਹੈ, ਜਿੱਥੇ ਚੱਲਦੀ ਹੈ ਫਿਲਮ, ਜਦ ਉੱਥੇ ਜਾ ਬੈਠਿਆ ਤੇ ਫਿਰ ਪੁੱਛਣ ਵਾਲੀ ਗੱਲ ਕਿਹੜੀ ਰਹਿ ਗਈ। ਉੱਥੇ ਬੈਠ ਕੇ ਹੀ ਲਿਖਿਆ ਉਹਨਾਂ ਨੇ, ਉੱਥੇ ਬੈਠ ਕੇ ਹੀ ਬੋਲਿਆ, ਉਸ ਘਰ 'ਚ ਬੈਠ ਕੇ ਬੋਲੀ, ਜੈ ਕਰ ਕੀਰਤੀ ਆਖੀ ਐ, ਜਿਹੜੇ ਘਰ 'ਚ ਬੈਠ ਕੇ ਜਿਹੜੀ ਅਵਸਥਾ 'ਚ ਬੈਠ ਕੇ ਇਹ ਕੀਰਤੀ ਕੀਤੀ ਗਈ ਹੈ, ਗੁਰਬਾਣੀ ਜਸ ਕੀਤਾ ਗਿਆ ਹੈ, ਕਰਤੇ ਕਾ ਹੋਏ ਵਿਚਾਰੋ, ਉਹ ਕਰਤੇ ਪੁਰਖ ਦਾ ਵਿਚਾਰ ਹੋਇਆ, ਕਰਤੇ ਦੇ ਘਰ ਬੈਠ ਕੇ ਹਿਰਦੇ 'ਚ, ਕਰਤਾ ਹਿਰਦੇ 'ਚ ਬੈਠਾ ਛੋਟਾ, ਪ੍ਰਗਟ ਕਰਤਾ ਇੱਥੇ ਬੈਠਾ, ਗੁਪਤ ਕਰਤਾ ਪਿੱਛੇ ਹੈ, ਇੱਥੇ ਦਾ ਸੱਚ ਹੈ ਉੱਥੇ ਦਾ ਸੱਚ ਇੱਕੋ ਹੀ ਹੈ। ਨਾਨਕ ਦਾਸ ਮੁੱਖ ਤੇ ਜੋ ਆਖਿਆ, ਨਾਨਕ ਕਹਿੰਦਾ ਦਾਸ ਤੇਰਾ ਜਿਹੜਾ ਮੁੱਖ ਤੇ ਕਹਿੰਦਾ ਹੁੰਦਾ, ਯਾਂ ਵਾਂ ਸੱਚ ਹੋਵੇ, ਇੱਥੇ ਵੀ ਸੱਚ ਹੈ ਉੱਥੇ ਵੀ ਸੱਚ ਹੈ। ਜੈ ਕਰ ਕੀਰਤੀ ਆਖੀ ਹੈ, ਕਰਤੇ ਕਾ ਹੋਏ ਵਿਚਾਰੋ, ਤਿਤ ਘਰ ਗਾਵੋ ਸੋਲਾ ਸਿਵਰੋ ਸਿਰਜਣਹਾਰ, ਉਸੇ ਘਰ ਦੇ ਵਿੱਚ ਬੈਠ ਕੇ ਸੋਲਾ ਪੜ੍ਹੀਦਾ ਹੁੰਦਾ, ਗਾਈਦਾ ਹੁੰਦਾ, ਜਿਹਦਾ ਉਸ ਘਰ 'ਚ ਗਾਇਆ, ਫਿਰ ਤਾਂ ਗਿਆਨ ਦੇ ਨਾਲ ਰਸ ਆਇਆ, ਫਿਰ ਤਾਂ ਨਾਮ ਰਸ ਮਿਲ ਗਿਆ। ਜੇਕਰ ਉਹ 'ਚ ਨਹੀਂ ਗਾਉਂਦਾ ਤਾਂ ਫਿਰ ਮਾਇਆ ਵਾਲਾ ਰਸ 'ਚ ਗਾਉਂਦਾ, ਫਿਰ ਮਾਇਆ ਦੀ ਇੱਛਾ, ਫਿਰ ਇੱਛਾ ਕੁਛ ਹੋਰ ਹੈ। ਉਸੇ ਘਰ 'ਚ ਬਹਿ ਕੇ ਇਹਦਾ ਵਿਚਾਰ ਹੁੰਦਾ, ਉਸੇ ਘਰ 'ਚ ਬੈਠ ਕੇ ਗਾਇਆ ਜਾਂਦਾ, ਉਸ ਘਰ ਤਾਂ ਫਿਰ ਉਹਦਾ, ਆਪਣਾ ਤਾਂ ਹੈ ਨਹੀਂ। ਉੱਥੇ ਦਾ ਪਾਸ ਕਿਵੇਂ ਮਿਲੂ, ਐਂਟਰੀ ਕਿਵੇਂ ਹੋਊ, ਉਹ ਐਂਟਰੀ ਯਾਰ ਪਾਸ ਦੀ ਉਹ ਗੱਲ ਹੈ ਸਾਰੀ। ਸਾਰੇ ਧਰਮ ਇਸੇ ਬਾਤ 'ਤੇ ਨੇ, ਉੱਥੇ ਦੀ ਐਂਟਰੀ, ਪਾਸ ਮਿਲੂ ਐਂਟਰੀ ਹੋਜੂ, ਇੱਥੇ ਪਾਸ ਹੋਣਾ, ਪਾਸ ਹੋਣਾ ਬੀਸ ਗੁਰਬਾਣੀ ਨੂੰ ਮੰਨਣਾ, ਗੁਰਕਾ ਮਨ ਮੰਨਣਾ, ਸੋ ਸੇਵਕ ਪਰਮੇਸ਼ਰ ਕੀ ਗੱਲ ਜਾਣਾ, ਉਹ ਜਾਣਾ ਆਉਣਾ ਕਿਤੇ ਨਹੀਂ, ਨਾ ਖੁੱਲਣਾ ਖੁੱਲਣਾ ਉਹਨੂੰ, ਉਹਦੀ ਅੱਖੇ ਖੁੱਲ ਜਾਣੀ ਹੈ ਬਸ, ਹੋਰ ਕੁਛ ਵੀ ਨਹੀਂ। ਸਰਵਿਆਪੀ ਹੋਈ ਆਪ ਵੀ, ਸਭ ਕੁਛ ਸਰਵਿਆਪੀ ਹੋਈ ਹੈ, ਜਾਣਾ ਆਉਣਾ ਕਿਤੇ ਵੀ ਨਹੀਂ ਹੁੰਦਾ, ਬਾਈ ਇੱਕ ਚੀਜ਼ ਦਿਖੀ ਆ ਕਿ ਦਿਖਦੀ ਨਹੀਂ, ਉੱਥੇ ਬੈਠੇ ਨੂੰ ਦਿਖਾਉਣ ਲੱਗ ਗਈ ਗੱਲ ਖਤਮ। ਜਾਣਾ ਕਿੱਥੇ ਹੈ ਸਰਵਿਆਪੀ ਦਾ, ਜਿੱਥੇ ਬੈਠ ਜਾ ਉੱਥੋਂ ਹੀ ਸਰਵਿਆਪੀ ਹੈ, ਤਾਂ ਹੀ ਤਾਂ ਇਹਨੂੰ ਗੁਰਮੁਖ ਆਵਣ ਜਾਣ ਰਹੀ। ਉਹ ਗੁਰਮਾ ਦਾ ਆਉਣਾ ਜਾਣਾ ਸਮਾਂ ਮੁੱਕਦਾ, ਆਉਣਾ ਜਾਣਾ ਤਾਂ ਜੂਨੀ 'ਚ ਆਉਣਾ ਜਾਂਦਾ, ਕੋਈ ਕਿਤੇ ਵੀ ਨਹੀਂ, ਇੱਥੇ ਨਾ ਕਛ ਆਇਬੋ ਨਾ ਕਛ ਜਾਇਬੋ, ਰਾਮ ਕੀ ਦੁਹਾਈ, ਕੁਛ ਵੀ ਆਉਣਾ ਜਾਂਦਾ ਨਹੀਂ, ਸਿਰਫ ਚੇਂਜ ਆਫ ਸਟੇਟ ਹੈ, ਜਾਂ ਫਿਰ ਜਾਂ ਜੂਨੀ 'ਚ ਘੁੰਮਦਾ, ਅਕਲ ਚਲੀ ਗਈ, ਅਕਲ ਆ ਗਈ, ਅਕਲ ਸੌਂ ਗਿਆ ਉੱਠ ਗਿਆ, ਸੌਂ ਗਿਆ ਉੱਠ ਗਿਆ, ਸੋਝੀ ਆ ਗਈ ਚਲੀ ਗਈ, ਸੋਝੀ ਚਲੀ ਗਈ ਆ ਗਈ, ਉਹ ਜਾਣਾ ਆਉਣਾ, ਹੋਰ ਕੁਛ ਨਹੀਂ, ਇੱਥੇ ਆਉਣਾ ਜਾਣਾ, ਸੋਝੀ ਜਾਂ ਖਿੱਚਲੀ, ਤੇਜ਼ ਖਿੱਚ ਜਾ ਬਲੀਨਾ, ਬਸ ਜਾਂ ਤੇਜ਼ ਛੱਡਿਆ ਸੋਝੀ ਆ ਗਈ, ਜਾਂ ਤੇਜ਼ ਖਿੱਚਿਆ ਸੋਝੀ ਚਲੀ ਗਈ, ਸੁਣ ਸੁਣ ਹੋ ਗਿਆ, ਆ ਹੀ ਆਉਣਾ ਜਾਣਾ ਅੰਦਰ ਬਾਹਰ, ਹੋਰ ਆਉਣਾ ਜਾਣਾ ਕਿੱਥੇ, ਇਹ ਅੰਦਰ ਹੈ ਭਵ ਸਾਗਰ ਦੇ, ਜਾਂ ਫਿਰ ਬਾਹਰ ਹੈ, ਸੁਪਨਾ ਅੰਦਰ ਹੈ, ਸੁੱਤਾ ਪਿਆ ਅੰਦਰ ਹੈ, ਸੁੱਤਾ ਪਿਆ ਸੁਪਨਾ ਇੱਕੋ ਹੀ ਗੱਲ ਹੈ, ਸੁੱਤੇ ਨੂੰ ਇਹ ਸੁਪਨਾ ਆਉਂਦਾ, ਸੁੱਤਾ ਪਿਆ ਸੁਪਨੇ ਵਾਲਾ ਅੰਦਰ ਹੈ ਭਵ ਸਾਗਰ ਦੇ, ਜਾਗਦਾ ਬਾਹਰ, ਔਰ ਉੱਥੇ ਬੈਠਾ ਹੀ ਬਾਹਰ ਹੈ, ਉੱਥੇ ਬੈਠਾ ਹੀ ਅੰਦਰ ਹੈ, ਜਿੱਥੇ ਸੁੱਤਾ ਸੀ ਸਿੰਘਾਸਣ 'ਤੇ ਆਪਣੀ ਸੀਟ 'ਤੇ, ਨਾ ਕਿਤੇ ਗਿਆ ਨਾ ਕਿਤੇ ਆਇਆ, ਅਤੇ ਆਉਣੇ ਤੁਰਿਆ ਫਿਰਦਾ, ਨਾ ਕੁਛ ਆਇਬੋ ਨਾ ਕੁਛ ਜਾਇਬੋ, ਰਾਮ ਕੀ ਦੋਈ। ਇਹ ਦੱਸੀਆਂ ਗੱਲਾਂ ਕਈਆਂ ਜਿਹਨੇ ਦੇਖੀਆਂ, ਉਹਨੇ ਜਿਹਨੇ ਬੁੱਝੀਆਂ ਉਹਨੇ ਦੇਖੀਆਂ,
ਸਮਝੀਆਂ ਉਹਨੇ ਦੇਖ ਲਈਆਂ। ਨਾਨਕ ਗੁਰਮੁਖੀ ਦੇਖ ਦਿਖਾਏ, ਪਹਿਲਾਂ ਆਪ ਦੇਖਦਾ ਫਿਰ ਦਿਖਾਉਂਦਾ ਸਾਨੂੰ, ਆਹ ਲਿਖ ਕੇ ਦਿੰਦਾ, ਦਿਖਾਉਂਦਾ ਹੀ ਆ ਲਿਖ ਕੇ, ਸਮਝਾਉਣਾ ਦਿਖਾਉਣਾ ਇੱਕੋ ਹੀ ਗੱਲ ਹੈ, ਦੇਖੀ ਹੋਈ ਗੱਲ ਹੀ ਦਿਖਾਈ ਜਾ ਸਕਦੀ ਹੈ, ਸਮਝੀ ਹੋਈ ਗੱਲ ਹੀ ਸਮਝਾਈ ਜਾ ਸਕਦੀ ਹੈ। ਹੁਣ ਪ੍ਰਭ ਕੇ ਸਿਮਰਨ ਦੇ ਨਾਲ ਕੀ ਪ੍ਰਾਪਤੀਆਂ ਹੁੰਦੀਆਂ ਨੇ? ਸਭ ਤੋਂ ਵੱਡੀ ਪ੍ਰਾਪਤੀ ਜੀਵਨ ਮੁਕਤ ਅਵਸਥਾ ਦੀ ਹੈ। ਪ੍ਰਭ ਕੇ ਸਿਮਰਨ ਦੁੱਖ ਜਮ ਨਸਾ, ਜਿਉਂਦਾ ਮਰ ਕੇ ਜਿਉਂਦਾ ਹੋ ਗਿਆ, ਸਰੀਰ ਦੇ ਰਹਿੰਦੇ ਹੀ ਸ਼ਬਦ ਮਰੈ ਮਰੈ ਫੁਨ ਜੀਵ ਹੈ, ਤਾਂ ਫਿਰ ਮਰਨ ਨਾ ਹੋਈ। ਇਹ ਅਵਸਥਾ ਦੀ ਪ੍ਰਾਪਤੀ ਪ੍ਰਭ ਕੇ ਸਿਮਰਨ ਨਾਲ ਹੋ ਜਾਂਦੀ ਹੈ। ਹੁਣ ਇਹ ਸੀ ਚੈਲੰਜ, ਹੁਣ ਦੱਸੋ ਕਿਹੜਾ ਪ੍ਰਭ ਕੇ ਸਿਮਰਨ ਕਰਾਉਂਦਾ ਹੈ? ਗੁਰਬਾਣੀ ਕਰਾਉਂਦੀ ਹੈ, ਜਿਹਨੇ ਕਰਨੀ ਆ ਕੇ ਕਰ ਸਕਦਾ, ਗੱਲਾਂ ਹੀ ਨਹੀਂ ਕਰਦੇ ਵੀ ਗੱਲਾਂ ਕਰਕੇ ਛੱਡ ਦਾਂਗੇ, ਜਿਹਨੇ ਕਰਨੀ ਆ ਜਾਵੇ ਰਹੇ ਲਾਵੇ ਜ਼ਿੰਦਗੀ ਸਾਰੀ, ਜੇ ਕੰਮ ਲਗਵੇਂ ਨਹੀਂ ਹੁੰਦੀ ਕੰਮ ਨਹੀਂ, ਫਿਰ ਇੱਕੋ ਚੀਜ਼ ਮਿਲਦੀ ਹੈ ਦੂਏ ਹੱਥੀ ਲੱਡੂ ਵੀ ਮੈਂ ਰੱਖਾਂ, ਮਰੇ ਵੀ ਕੋਈ ਸੁਰਗ ਨੂੰ ਮੈਂ ਚਲਿਆ ਜਾਵਾਂ, ਨਹੀਂ ਹੁੰਦਾ ਹੁੰਦਾ ਸਰ ਪਹਿਲਾਂ ਲੈਂਦੇ ਨੇ ਅਗਲੇ, ਸਰ ਦਿੱਤੇ ਬਿਨਾਂ ਸੁਰਗ ਕਿਵੇਂ ਚਲੇ ਜਾਊਗਾ? ਉਹ ਸਿਰ ਦਾ ਮਤਲਬ ਹੈ ਖੋਪੜੀ ਛੱਡਦੇ ਆਪਣੀ, ਉਹ ਸਿਰ ਅਸੀਂ ਕਰਾਉਣਾ ਸਿਰ ਤੇ, ਅਸੀਂ ਕਿਹਾ ਖੋਲੀ ਬਣਾਉਣੀ ਹੈ ਸਿਰ ਇਕੱਠੇ ਕਰਕੇ, ਉਹ ਸਿਰ ਦਾ ਮਤਲਬ ਹੈ ਦਿਮਾਗ ਜਿਹੜਾ ਇਹਦਾ ਬੰਦ ਕਰਦੇ ਆਪਣਾ, ਸਿਰ ਤਾਂ ਸਾਨੂੰ ਫਾਇਦਾ ਕਰੂਗਾ, ਦੋ ਮਿੰਟ ਬਹੁਤ ਚੱਕਿਆ ਕਰੂ, ਗਾਂ ਪੱਠੇ ਨਹੀਂ ਪਾਉਣੇ, ਆਪਣੇ ਦਿਮਾਗ ਤੋਂ ਕੰਮ ਲੈਣਾ ਛੱਡ ਦੇ ਬਿਲਕੁਲ, ਦਿਲ ਤੋਂ ਕੰਮ ਲੈ, ਦਿਲ ਦੀ ਪ੍ਰਧਾਨਗੀ 'ਚ ਗੱਲ ਕਰ, ਜਿਹੜੀ ਗੱਲ ਦਿਲ ਵਿੱਚ ਹੈ ਉਹ ਠੀਕ ਹੈ ਤੇਰੇ ਸੱਚ ਹੈ ਨੇਕ ਹੈ, ਦਿਮਾਗ 'ਚ ਆ ਕੇ ਖਰਾਬ ਹੁੰਦੀ ਹੈ, ਦਿਲ ਦੀ ਗੱਲ ਨੂੰ ਜਿਉਂ ਦੀ ਤਿਉਂ ਹੀ ਰਹਿਣ ਦਿਆ ਕਰ, ਉਹ ਤਾਂ ਦਿਮਾਗ ਨਾਲ ਚਲਾਇਆ ਕਰ, ਕਿਤੇ ਵੱਧ ਘੱਟ ਰੇਤੀ ਲਾ ਦਿੰਦਾ ਸਮਾਂ ਖਰਾਬ ਕਰ ਲੈਂਦਾ ਉਹਨੂੰ, ਕਿਉਂ ਜਿੱਥੇ ਹੁੰਦਾ ਨਾ ਤੈਨੂੰ ਵੀ ਲੋਭ ਲਾਭ ਹੁੰਦਾ ਆਪਣਾ, ਉਹ ਉੱਧਰ ਉਹੀ ਕਾਣ ਛਾਣ ਕਰ ਲੈਂਦਾ, ਮਨ ਵੇਚਿਆ ਸਤਿਗੁਰ ਕੇ ਪਾਸ, ਉਹਨੂੰ ਕਹਾ ਵੀ ਮੇਰਾ ਮਨ ਹੈ ਮੇਰੇ ਕਾਬੂ ਨਹੀਂ ਆਉਂਦਾ, ਇਹਨੂੰ ਤੂੰ ਸੰਵਾਰ ਦੇ, ਚੱਲ ਵੇਚ ਦੇਵੇ, ਤੇ ਕੋਈ ਸੰਭਾਲਣ ਦੀ ਗੱਲ ਨਹੀਂ ਕੀਤੀ ਤੇ ਵੇਚਣ ਦੀ ਗੱਲ ਕੀਤੀ ਹੈ, ਵਾਪਸ ਨਹੀਂ ਮਿਲਣਾ ਫਿਰ, ਜਿਹਾ ਜਿਹਾ ਮਰਜ਼ੀ ਉਹ ਆਪਣਾ ਉਹਦੇ ਨਾਲ ਸਲੂਕ ਕਰੇ, ਮਨ ਕਰਨਾ ਉਹਨੇ ਹੈ, ਤੇਰੀ ਮਰਜ਼ੀ ਨਾਲ ਨਹੀਂ ਕਰਨਾ, ਤੇਰੀ ਮਰਜ਼ੀ ਕਰਨਾ ਤੂੰ ਆਵੇ ਕਰ ਲੈ ਫਿਰ, ਜੇ ਤੈਂ ਕਹਿਣਾ ਵੀ ਮੇਰੀ ਮਰਜ਼ੀ ਨਾਲ ਘੜੇ ਪਿਆ ਆਵੇ ਕਰ ਲੈ ਤੂੰ, ਉਹਦੇ ਕਾਹਦੇ ਕਰਾ, ਕਰਨੇ ਵਾਲਾ ਆਪਣੀ ਮਰਜ਼ੀ ਨਾਲ ਘੜੂਗਾ, ਕਿਉਂ ਜਵਾਬਦੇਹੀ ਉਹਦੀ ਹੈ ਘੜੇ ਦੇ ਬਾਅਦ, ਮੁਸਲਮਾਨਾਂ 'ਚ ਹੈ ਗੱਲ ਕਰਨ ਦੀ ਚੱਲਦੀ ਹੁਣ ਵੀ, ਉੱਥੇ ਧਰਮ ਦੀ ਸਮਝ ਆਉਂਦੀ ਹੈ ਲੋਕਾਂ ਨਾਲ ਮਿਲ ਕੇ ਕਿ ਹਾਂ ਇਹਨਾਂ ਨੂੰ ਧਰਮ ਦੇ ਵਿੱਚ ਪੜ੍ਹਾਇਆ ਜਾਂਦਾ ਕੁਛ, ਹੋਰ ਚਾਹੇ ਸਾਰੇ ਕੰਮਾਂ ਤੋਂ ਪਛੜ ਗਿਆ ਹੁਣ ਮੁਸਲਮਾਨ, ਇਸ ਕੰਮ 'ਚ ਬਾਕੀ ਦੁਨੀਆਂ ਨੂੰ ਠੀਕ ਨੇ ਉਹ ਜਿਹੜੇ ਉਹਨਾਂ ਦੇ ਉਲਟੇ ਫੁਲਟੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਸਿੱਧੀਆਂ ਗਾਲਾਂ ਵੀ ਕੱਢਦੇ ਨੇ, ਉਹ ਬੋਲਦੇ ਵੀ ਹੈ ਨਹੀਂ ਉਹਨਾਂ ਦੇ ਮੂਹਰੇ, ਹਾਂ ਜੀ ਦੁਨੀਆਂ ਫਿਰ ਉਹ ਜਿਹਾ ਧਰਮ ਉਹਨਾਂ ਦਾ ਰਾਜਪਾਲ ਨੂੰ ਖਿਸਕ ਜਾਣਾ, ਸੰਸਾਰ ਦੇ ਜਿਹੇ ਜਿਹੇ ਹਾਲਾਤ ਨੇ ਇੱਧਰ ਨੂੰ ਉਹਨਾਂ 'ਤੇ ਵੀ ਅਸਰ ਪੈਂਦਾ, ਉਹ ਜਿਹਾ ਧਰਮ ਨਹੀਂ ਹੈ ਜਿਹਾ ਹੋਣਾ ਚਾਹੀਦਾ, ਕੁਛ ਬੰਦੇ ਉਹੋ ਜਿਹੇ ਹੈ ਵੀ ਦੂਜਿਆਂ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿੰਨਾ ਸਭ ਤੋਂ ਚੰਗਾ ਧਰਮ ਸਾਡੇ ਕੋਲ ਸੀ ਜੋ ਧਰਮ ਹੁੰਦਾ ਜਿਹੜੇ ਗ੍ਰੰਥ ਨਾਲ ਅਸੀਂ ਜੁੜੇ ਹੋਏ ਹਾਂ, ਹੁਣ ਉਹ ਤਾਂ ਮਹਾਂਭਾਰਤ ਨਾਲ ਜੁੜੇ ਹੋਏ ਨੇ, ਰਮਾਇਣ ਨਾਲ ਉਹ ਕੋਈ ਧਰਮ ਦਾ ਉਹਦੇ ਕੋਈ ਗੱਲ ਹੈ ਨਹੀਂ, ਉਹ ਤਾਂ ਧਰਮ ਔਰ ਭੂਮ ਪੁਰਾਤਨ ਵੈਰ ਵਾਲੀ ਗੱਲ ਹੈ, ਉਹਦੇ ਦੋਹਾਂ ਦੇ ਵਿੱਚ ਧਰਮ ਔਰ ਭੂਮ ਦੀ ਲੜਾਈ ਹੈ, ਉੱਥੇ ਹੋਰ ਕੀ ਹੈ, ਜੋ ਉਹਦੇ ਹੱਥ ਕੀਤੇ ਜਾਂਦੇ ਨੇ ਉਹ ਤਾਂ ਬਾਹਰ
ਸਾਰੀ ਲੜਾਈ ਓ ਸੰਸਾਰੀ ਹੈ, ਧਰਮਾਂ ਚ ਕੁਛ ਨਹੀਂ ਹੈ। ਇਹਦੇ ਕਰਕੇ ਹਿੰਦੂਆਂ ਧਰਮ ਰਿਹਾ ਨਹੀਂ ਹੈ। ਹਾਂ ਗੀਤਾ ਵਾਲੀ ਗੱਲ ਸੀ ਕੁਛ, ਉਹ ਚ ਵੀ ਉਹਨਾਂ ਨੇ ਕਲਾ ਬਹੁਤ ਪਾਇਆ ਹੈ, ਕਈ ਗੀਤਾ ਲਿਖੀ ਮਿਲਦੇ ਨੇ, ਆਪਣੀ ਆਪਣੀ ਸਮਝ ਅਨੁਸਾਰ ਲਿਖੀ ਜਾਂਦੇ ਨੇ। ਇਹਦਾ ਮਤਲਬ ਕੀਤਾ ਵੀ ਕੋਈ ਉਹ ਨਹੀਂ ਹੈ ਜਿਵੇਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਬਾਅਦ ਕਾਢ ਨਹੀਂ ਹੋ ਸਕਦੀ, ਇਹੋ ਜਿਹਾ ਗ੍ਰੰਥ ਨਹੀਂ ਹੈ ਇਹਨਾਂ ਦਾ ਕੋਈ ਵੀ, ਆਪਣੀ ਮਰਜ਼ੀ ਨਾਲ ਲਿਖਦੇ ਰਹੇ ਨੇ। ਜਿਵੇਂ ਆਪਾਂ ਆਪਣੀ ਬੁੱਧਾ ਜਾਤੀ ਵਾਲੀ ਗੱਲ ਸੀ ਇੱਥੇ ਇਹਨਾਂ ਦੀ, ਹਿੰਦੂਆਂ ਦੀ, ਮੁਸਲਮਾਨਾਂ ਦੇ ਹਾਂ ਜੀ ਕੀ ਗੱਲ, ਇੱਥੇ ਆਪ ਆਪਣੀ ਬੁੱਧਾ ਜਾਤੀ ਬਣ ਪਿੰਡ ਤੋਂ ਇੱਥੇ ਇੱਥੇ, ਸਿਰਫ ਹਿੰਦੂਆਂ 'ਚ ਹੈ ਗੱਲ, ਬੋਧੀਆਂ 'ਚ ਵੀ ਇਹ ਗੱਲ ਹੈ ਨਹੀਂ, ਇਹਨਾਂ ਦੇ ਵਿੱਚ ਜ਼ਿਆਦਾ। ਇੱਥੇ ਹੀ ਹੈ ਮੈਨੂੰ ਗਿਆਨ ਦਾ ਸਮਝੋ ਸੈਂਟਰ ਰਹਿੰਦਾ ਇੱਕ ਕਿਸਮ ਦਾ, ਵੇਦ ਇੱਥੇ ਹੀ ਲਿਖੇ ਗਏ ਨੇ, ਬ੍ਰਹਮ ਗਿਆਨ ਇੱਥੋਂ ਹੀ ਪੈਦਾ ਹੋਇਆ, ਧੂਪ ਪ੍ਰਹਲਾਦ ਤੋਂ ਲੈ ਕੇ ਇੱਥੇ ਦੇ ਹੀ ਨੇ ਜਿਹੜੇ ਵੀ ਭਗਤਾਂ ਦੇ ਨਾਂ ਆਏ ਨੇ ਗੁਰਬਾਣੀ 'ਚ, ਹੋਰ ਕਿਸੇ ਮੁਲਕ ਦਾ ਕੋਈ ਭਗਤ ਨਹੀਂ ਹੈ। ਇਸ ਸਟੈਂਡਰਡ ਦੀ ਲਿਖਤ ਨਹੀਂ ਕਿਸੇ ਦੀ, ਜੇ ਹੋਵੇ ਹੁਣ ਦੇ ਦੇਵੇ, ਕੋਈ ਕਿਸੇ ਰਾਈਟਰ ਦੀ ਇਸ ਸਟੈਂਡਰਡ ਦੀ ਲਿਖਤ ਨਹੀਂ ਹੈ, ਕੋਈ ਕਿਸੇ ਦੀ ਕਵਿਤਾ ਇਸ ਸਟੈਂਡਰਡ ਦੀ ਨਹੀਂ ਹੈ। ਇੱਥੇ ਜਿਹੜੇ ਗੁਰਬਾਣੀ ਹੈ, ਜਿਹੜੇ ਪਿੱਛੇ ਗੁਰਬਾਣੀ ਨੇ ਮੰਨੇ ਨੇ ਭਗਤ, ਉਹਨਾਂ ਦੀ ਗੱਲ ਚੱਲਦੀ ਆਉਂਦੀ ਹੈ, ਚਲੋ ਉਹਨਾਂ ਦੀ ਲਿਖਤ ਨਹੀਂ ਹੈ ਪਰ ਉਹਨਾਂ ਨੇ ਮੰਨੇ ਹੋਏ ਨੇ ਵੀ ਸੀਗੇ ਉਹ, ਜਿਵੇਂ ਸੁਦਾਮਾ ਮਿੱਤਰ ਇਹਨਾਂ ਦੇ ਨਾਂ ਆਉਂਦੇ ਨੇ, ਹੋਰ ਵੀ ਕਈ ਨੇ ਨਾਂ, ਸੁਖਦੇਵ ਪਰਾਸਰ ਵਿਆਸ ਇਹਨਾਂ ਦੇ ਨਾਂ ਆਉਂਦੇ ਨੇ। ਇਸ ਕਰਕੇ ਧਰਮ ਨਾਂ ਦੀ ਅਸਲ ਜਿਹਨੂੰ ਅਸੀਂ ਸੱਚਾ ਧਰਮ, ਤਾਂ ਹੀ ਸੱਚਾ ਝੂਠਾ ਧਰਮ ਆਇਆ, ਸੱਚਾ ਧਰਮ ਸੱਚ ਧਰਮ, ਇਹਦਾ ਮਤਲਬ ਧਰਮ ਝੂਠੇ ਬਹੁਤ ਸੀ ਜ਼ਿਆਦਾ। ਕਬੀਰ ਨੂੰ ਕਹਿਣਾ ਪਿਆ, ਕਹਿੰਦਾ ਜਿਹ ਗਿਆਨ ਤਹਿ ਧਰਮ ਹੈ, ਜਿੱਥੇ ਗਿਆਨ ਹੈ, ਆਤਮ ਗਿਆਨ ਹੈ, ਤਤ ਗਿਆਨ ਹੈ, ਉੱਥੇ ਹੀ ਧਰਮ ਹੈ, ਜਿੱਥੇ ਗਿਆਨ ਨਹੀਂ ਕਰਾਉਂਦੇ ਧਰਮ ਨਹੀਂ ਹੈ, ਉਹ ਤੁਹਾਨੂੰ ਮੂਰਖ ਬਣਾਉਂਦੇ ਨੇ, ਮੂਰਖ ਬਣਾ ਕੇ ਆਪਣੇ ਚੁਗਲ 'ਚ ਫਸਾ ਕੇ ਰੱਖਣਾ ਚਾਹੁੰਦੇ ਨੇ। ਬਾਲਾ ਵਾਲੇ ਕੀ ਗਿਆਨ ਦਿੰਦੇ ਨੇ? ਕੁਛ ਵੀ ਨਹੀਂ। ਸਮਾਧੀ ਵਾਲੇ ਕੀ ਗਿਆਨ ਦਿੰਦੇ? ਕੁਛ ਵੀ ਨਹੀਂ। ਜਿਹੜੇ ਗਿਆਨ ਵਾਲੇ ਗ੍ਰੰਥ ਨੇ ਉਹ ਸਭ ਕਹਾਣੀਆਂ ਨੇ, ਐਵੇਂ ਊਟ ਪਟਾਂਗ, ਆਤਮ ਗਿਆਨ ਦੀ ਸੋਝੀ ਕੋਈ ਵੀ ਨਹੀਂ। ਉਹ ਕਹਿੰਦੇ ਤੈਨੂੰ ਆਪੇ ਹੋਜੂ, ਭਗਤੀ ਤੂੰ ਆਪੇ ਕਰ ਲੈ, ਮਾਲਾ ਫੇਰੀ ਜਾ, ਭਗਤੀ ਹੈ ਤੈਨੂੰ ਦਰਸ਼ਨ ਹੋਜੂ, ਇਹ ਹੋਜੂ, ਉਹ ਹੋਜੂ, ਸਭ ਫਰੋਡ। ਕਬੀਰ ਨੇ ਸਾਰਾ ਫਰੋਡ ਜ਼ਾਹਰ ਕਰਤਾ, ਸਾਰੇ ਭਗਤ ਇੱਧਰ ਨੂੰ ਆਏ ਹੋਏ ਨੇ, ਸਾਰੇ ਫਰੋਡ ਉਹਨਾਂ ਜ਼ਾਹਰ ਕੀਤੇ ਹੋਏ ਨੇ, ਫਰੋਡ ਫਿਰ ਚੱਲੀ ਜਾਂਦੇ ਨੇ। ਹੁਣ ਸਮਾਂ ਆ ਗਿਆ, ਸੂਝਵਾਨ ਜ਼ਿਆਦਾ ਹੋ ਗਏ, ਲੋਕ ਪੜ੍ਹੇ ਲਿਖੇ ਜ਼ਿਆਦਾ ਹੋ ਗਏ, ਹੁਣ ਇਹੋ ਜਿਹੇ ਸਸਤੇ ਜਿਹੇ ਫਰੋਡ ਨਹੀਂ ਚੱਲਣੇ, ਜਿਹੜੇ ਬਹੁਤ ਸਸਤੇ ਫਰੋਡ ਨੇ ਧਰਮਾਂ ਦੇ ਵਿੱਚ, ਜਿਹੜੇ ਆਮ ਆਦਮੀ ਵੀ ਸਮਝ ਲੈਂਦੇ ਨੇ, ਥੋੜ੍ਹੀ ਬੁੱਧੀ ਵਾਲੇ ਵੀ, ਇਸ ਕਰਕੇ ਸੰਤ ਚੁੱਪ ਕਰੇ ਬੈਠੇ ਨੇ, ਅੱਗੇ ਬੋਲ ਨਹੀਂ ਸਕਦੇ ਕੁਛ, ਬੋਲਣ ਕੀ ਬੋਲਣ, ਬੋਲਣ ਵਾਸਤੇ ਉਹੋ ਜਿਹਾ ਜੀਵਨ ਬਣਾਉਣਾ ਚਾਹੀਦਾ ਸੀ, ਉਹੋ ਜਿਹੇ ਚੇਲੇ ਘਾੜਤ ਕਰਕੇ ਨਹੀਂ ਚਾਹੀਦੀ ਸੀ, ਉਹ ਜਿਹੀਆਂ ਸਪੀਚਾਂ ਚਾਹੀਦੀਆਂ ਸੀਗੀਆਂ, ਉਹ ਜਿਹੀ ਉਹਨਾਂ ਦੀ ਸੰਗਤ ਚਾਹੀਦੀ ਸੀ, ਤਾਂ ਹੈ ਤਾਂ ਕੁਛ ਨਹੀਂ, ਉਹ ਸਟੈਂਡਰਡ ਦੀ ਨਹੀਂ ਹੈ ਜਿਹਾ ਸਟੈਂਡਰਡ ਦੀ ਚਾਹੀਦੀ ਸੀ, ਅਤੇ ਜਿਹੜੀ ਉਹ ਸਟੈਂਡਰਡ ਦੀ ਨਹੀਂ ਘਟੀਆ ਸਟੈਂਡਰਡ ਹੈ, ਉਹਦਾ ਵਿਚਾਰਾ ਚੁੱਪੇ ਕਰੂ ਵੀ ਹਾਂ ਮੇਰੇ ਘਟੀਆ ਹੈ, ਸਹੀ ਘਟੀਆ ਸਟੈਂਡਰਡ ਹੈ, ਵਧੀਆ ਬਣਾਓ, ਜੇ ਪਤਾ ਹੋਵੇ ਵਧੀਆ ਬਣਦਾ ਹੈ, ਵਧੀਆ ਬਣ ਸਕਦਾ, ਅੱਛਾ ਐਂ ਹੋ ਸਕਦਾ, ਅੱਗੇ ਆਓ, ਜੇ ਨਹੀਂ ਅੱਗੇ ਆਉਂਦੇ ਫਿਰ ਉਹ ਰੋੜਾ ਹੋ ਰਹਾ ਬਾਟਕਾ, ਫਿਰ ਰੋੜੇ ਨੇ ਬਣਦੇ, ਫਿਰ ਕਿਸੇ ਨਹੀਂ ਬਣਨੇ ਚਾਹੁੰਦੇ, ਕਿਸੇ ਨੂੰ ਕੋਈ ਦੇਣਾ ਨਹੀਂ ਚਾਹੁੰਦੇ, ਕਿਸੇ ਦਾ ਭਲਾ ਨਹੀਂ ਕਰਨਾ ਚਾਹੁੰਦੇ, ਜੇ ਖੇ ਵੀ ਬਣ ਜਾਣ ਭਲਾ ਫਿਰ ਸਰਜੂ, ਸਰਨਾ ਫਿਰ ਵੀ ਨਹੀਂ ਹੈ, ਫਿਰ ਕਹਿੰਦਾ ਵੀ ਖੇ ਦੇ ਵਿੱਚ ਵੀ ਇੱਕ ਦੋ ਖਾਜੇ ਹਨੇਰੀ ਆਉਂਦੀ, ਹਵਾ ਆਉਂਦੀਆਂ ਨਾ, ਅੱਖਾਂ 'ਚ ਵੀ ਪੈ ਜਾਂਦੀ ਹੈ, ਅਤੇ ਕੱਪੜਿਆਂ 'ਤੇ ਵੀ ਪੈ ਜਾਂਦੀ ਹੈ, ਮੂੰਹ ਸਿਰ 'ਤੇ ਪੈ ਜਾਂਦੀ ਹੈ, ਜ਼ਿਆਦਾਤਰ ਇਹੀ ਕੰਮ ਕਰਦੀ ਹੈ, ਫਿਰ ਜੋੜ ਲੱਗ ਗਏ ਅੰਗ, ਜਿਹੜੀ ਉੜ ਕੇ ਅੰਗ ਨੂੰ ਲੱਗਦੀ ਹੈ, ਫਿਰ ਨਹਾਉਣਾ ਧੋਣਾ ਪੈਂਦਾ, ਕੱਪੜੇ ਮੈਲੇ ਹੁੰਦੇ ਨੇ,
ਅੱਖਾਂ 'ਚ ਵੀ ਘਾਟਾ ਪੈ ਸਕਦਾ, ਘਰਾਂ 'ਚ ਵੀ ਆਵੜਦਾ, ਨੁਕਸਾਨ ਜ਼ਿਆਦਾ, ਫਾਇਦਾ ਨਹੀਂ ਹੈਗਾ ਕੋਈ ਬਹੁਤਾ, ਇਹਦਾ ਵੀ ਨੁਕਸਾਨ ਹੈ, ਰੋੜੇ ਨਾਲ ਵੱਧ ਨੁਕਸਾਨ ਹੈ ਖੇਹ ਦਾ, ਜਿਹਦਾ ਵੱਡਾ ਹੋ ਜਾਂਦਾ ਵੱਡਾ ਨੁਕਸਾਨ ਪੈਦਾ ਕਰਦਾ, ਜਿਹੜਾ ਵੱਡਾ ਸੰਦ ਉਹ ਵੱਡਾ ਹੀ ਨੁਕਸਾਨ ਪੈਦਾ ਕਰੂਗਾ, ਵੱਡੀ ਉਹ ਟੱਕਰ ਲਾਓ। ਇਸ ਕਰਕੇ ਅਵਸਥਾ ਵੱਡੀ ਹੋ ਗਈ ਨਾ ਖੇਹ ਦੀ, ਨੁਕਸਾਨ ਵੀ ਵੱਡੇ ਕਰਨ ਲੱਗ ਗਏ। ਹਰ ਜਨ ਐਸਾ ਚਾਹੀਦਾ ਜੋ ਪਾਣੀ ਸਰਬੰਧ, ਪਾਣੀ ਵਰਗਾ ਚਾਹੀਦਾ, ਜਿਹੋ ਜਿਹਾ ਨਾਲ ਮਿਲਿਆ ਉਹ ਜਿਹਾ ਹੀ ਬਣ ਗਿਆ, ਉਹ ਜਿਹਾ ਸੁਭਾਅ ਆਪਣਾ ਬਣਾ ਲਿਆ, ਗਲਾਸ ਪਾ ਦੀ ਗਲਾਸ ਵਰਗਾ ਬਣ ਜਾਂਦਾ, ਜੇ ਬਰਫ਼ ਜਮਾਵੇ ਦੇ ਗਲਾਸ 'ਚ ਪਾ ਕੇ ਗਲਾਸ ਬਣਿਆ ਹੋਇਆ ਪਾਣੀ, ਜਿਹੜੇ ਭਾਂਡੇ ਜਿਹੇ ਜਿਹੇ 'ਚ ਪਾ ਦੀਏ ਉਹ ਜਿਹਾ ਹੀ ਬਣ ਜਾਂਦਾ, ਘੜੇ 'ਚ ਪਾ ਦੀਏ ਘੜੇ ਵਰਗਾ ਬਣ ਜਾਂਦਾ। ਸਰਬੰਗ ਸਾਰਿਆਂ ਨਾਲ ਆਪਣੇ ਜਿਹੜੀ ਆਪਣਾ ਮਨ ਮਿਲਾ ਲੈਂਦਾ, ਮਨ ਉਹ ਜਿਹਾ ਹੀ ਕਰ ਲੈਂਦਾ ਆਪਣਾ, ਉਹਦੇ ਅਨੁਸਾਰ ਆਪਣੇ ਮਨ ਨੂੰ ਢਾਲ ਲੈਂਦਾ, ਆਪਣੀ ਸ਼ਕਲ ਨੂੰ ਢਾਲ ਲੈਂਦਾ, ਜੋ ਪਾਣੀ ਸਰਬੰਗ। ਫਿਰ ਉਹ ਕਹਿੰਦਾ ਵੀ ਪਾਣੀ ਦਾ ਹੈ ਵੀ ਗਰਮਾ ਠੰਡਾ ਹੋ ਜਾਂਦਾ ਜਦ, ਉਦੋਂ ਇਹ ਵੀ ਗੜਬੜ ਕਰਦਾ। ਮਨ ਜੇ ਪਾਣੀ ਵਰਗਾ ਹੋਵੇ, ਪਾਣੀ ਵਰਗਾ ਸੁਭਾਅ ਹੋ ਜਾਵੇ, ਇੱਕ ਤਾਂ ਨੀਵੇਂ ਥਾਂ ਨੂੰ ਜਾਣ ਲੱਗ ਜਾਂਦਾ, ਜਿਹੜਾ ਗਰੀਬ ਆ ਉਹ ਤੈਨੂੰ ਦੈਨਾ ਕਰਕੇ ਚੜ੍ਹਦਾ, ਉੱਪਰ ਨੂੰ ਨਹੀਂ ਜਾਂਦਾ, ਆਪ ਤਾਂ ਉੱਪਰ ਵਾਲੇ ਨੂੰ ਨਹੀਂ ਜਾਗਦਾ, ਉੱਧਰ ਨੂੰ ਉਹ ਤਾਂ ਛਿੱਤ, ਉਹ ਤਾਂ ਡਰਦਾ ਉੱਪਰੋਂ, ਥੱਲੇ ਜਿਹੜੇ ਨੀਵੇਂ ਨੇ ਉਹਨਾਂ 'ਤੇ ਫਿਰ ਇਹ ਹਮਲਾ ਕਰਦਾ, ਉੱਪਰੋਂ ਪਾਣੀ ਪਹਾੜ ਤੋਂ ਥੱਲੇ ਨੂੰ, ਉੱਧਰ ਥੱਲੇ ਨੂੰ ਆ ਕੇ ਤਾਂ ਮੈਂ ਨਰਕ ਨੂੰ ਜਾ ਰਿਹਾ ਇਹਦਾ ਸੁਭਾਅ, ਫਿਰ ਇੱਥੇ ਆ ਕੇ ਨਰਕ ਨੂੰ ਚਲਾ ਜਾਊਗਾ ਪਾਣੀ ਵਰਗਾ। ਜਿਹੜੇ ਲੋਕ ਜਲ ਸਮਾਧੀ ਲੈਂਦੇ ਨੇ, ਜਲ ਤਾਰੇ ਕਰਦੇ ਨੇ, ਜਲ ਨੂੰ ਮੰਨਦੇ ਨੇ, ਖੁਆਇਜੇ ਨੂੰ ਮੰਨਦੇ ਨੇ, ਉਹਨਾਂ ਵਾਸਤੇ ਉਹਦੇ ਬੜੇ ਮਿੱਠੇ ਨੇ ਉਹ, ਜਿਵੇਂ ਰਾੜੇ ਵਾਲਾ ਸੀ ਸੰਤ ਹੁੰਦੇ ਨੇ, ਦੂਏ ਨਾਲ ਮੋਹ ਪੈਦਾ ਕਰ ਲੈਂਦੇ ਨੇ, ਟਿੜ ਜੇ ਆਵੜਦੇ ਨੇ ਸਣੇ ਜੁੱਤੀ ਦੂਏ ਦੇ, ਤਾਂ ਹੀ ਤਾਂ ਲੋਕ ਪੈਸੇ ਦਿੰਦੇ ਨੇ ਇਹਨਾਂ ਨੂੰ, ਬਹੁਤ ਜਾਲ ਪੈਦਾ ਕਰਦੇ ਨੇ, ਉਹ 'ਚ ਫਸਾ ਲੈਂਦੇ ਨੇ, ਪਰ ਨਰਕ ਵੱਲ ਨੂੰ ਵੀ ਜਾਂਦੇ ਨੇ, ਥੱਲੇ ਨੂੰ ਜਾਂਦਾ ਪਾਣੀ, ਚਿੱਤ 'ਚ ਪਾਪ ਰੱਖ ਕੇ ਚੱਲਦੇ ਨੇ, ਆਪ ਜਾਂ ਸੱਚ ਨੂੰ ਨਹੀਂ ਜਾਣਦੇ, ਆਪ ਜੋ ਰਾਹ 'ਚ ਬੈਠੇ ਨੇ, ਆਪਣੇ ਨਾਲ ਮੈਨੂੰ ਗਿਆਨੀ ਇਹ ਉਹ ਕਲਾ ਮਾਤਾ ਕਿਉਂ ਬੁਲਾਉਂਦੇ ਨੇ, ਬੜੇ ਧੋਖਾ ਦੇ ਰਹੇ ਨੇ ਲੋਕਾਂ ਨੂੰ ਵੀ ਅਸੀਂ ਬਸ ਜਿੱਥੇ ਹਾਂ ਇਦੋਂ ਵਾਂ ਕੁਛ ਵੀ ਨਹੀਂ, ਆਪ ਚੋਰ ਨੇ। ਸਭ ਤੋਂ ਵੱਡੇ ਨੁਕਸਾਨ ਇਹ ਕਰਨ ਵਾਲੇ ਧਰਮ ਦੇ ਖੇਤਰ 'ਚ, ਇਹਨਾਂ ਨੂੰ ਠੱਗ ਗਿਆ ਬਨਾਰਸ ਕੇ, ਉਹ ਹਰ ਕੇ ਸੰਤਨ ਆਖੀਏ ਬਨਾਰਸ ਕੇ ਠੱਗ, ਕਿਵੇਂ ਨਾ ਠੱਗੀ ਮਾਰੀ ਤੈਨੂੰ, ਉਹ ਬਲੂ ਵਾਲਾ ਫੜਾਤੀ, ਸਾਰੀ ਜ਼ਿੰਦਗੀ ਗਾੜਤੀ, ਕਿੰਨੇ ਜੀਵਨ ਗਾੜਤੇ ਇਹਨਾਂ ਲੋਕਾਂ ਨੇ, ਵਾਹਿਗੁਰੂ ਵਾਹਿਗੁਰੂ ਵਾਲਿਆਂ ਦੇ ਕਿੰਨੇ ਆਦਮੀ ਨੇ ਆਪਣੇ ਕੋਲ ਆਉਂਦੇ, ਕਿੰਨਾ ਰੋਂਦੇ ਨੇ, ਕੋਈ ਕਹਿੰਦਾ ਮੈਨੂੰ 20 ਸਾਲ ਹੋ ਗਏ ਬਾਲਾ ਫੇਰਦੇ ਨੂੰ, ਕੋਈ 10 ਸਾਲ, ਕੋਈ 15 ਸਾਲ, ਉਹ ਇੰਨੇ ਗੁੱਸੇ 'ਚ ਵੀ ਨੇ, ਉਹ ਕਹਿੰਦੇ ਵੀ ਜੇ ਆ ਹੋਵੇ ਨਾ ਨਾ ਸਾਨੂੰ ਡਰ ਗੌਰਮੈਂਟ ਦਾ, ਅਸੀਂ ਗੋਲੀਆਂ ਮਾਰਵਾ ਵਰਤੀਆਂ ਨਾ ਲੋਕਾਂ ਨੂੰ ਜਿਹਨਾਂ ਨੇ ਸਾਡੇ ਨਾਲ ਕੀਤੀ ਹੈ, ਜੀਵਨ ਗਾਲ ਦੇਣਾ ਕੋਈ ਮਜ਼ਾਕ ਦੀ ਗੱਲ ਹੈ, ਸਰਕਾਰ ਦਾ ਡਰ ਹੈ। ਇਹੋ ਜਿਹੇ ਲੋਕ ਸੀ ਦਸਮ ਪਾਤਸ਼ਾਹ ਜਿਹੜੇ ਤੇਲ ਪਾ ਕੇ ਫੂਕੇ ਨੇ, ਨਵੋ ਕਰੂਰ ਕਰਮੇ, ਹੁਕਮ ਹੋਇਆ ਪਰਮੇਸ਼ਰ ਦਾ ਵੀ ਤੇਲ ਪਾ ਕੇ ਸੜ ਦੇ, ਸੜਤੇ ਕੀ ਸਜ਼ਾ ਚਾਹੀਦੀ ਹੈ, ਆਪਣੇ ਮਨ ਦੇ ਜਾਂ ਪਰਮੇਸ਼ਰ ਨਾਲ ਜੁੜ ਕੇ ਉਹ ਕਹਿੰਦੇ ਜਿਉਂਦੇ ਨੂੰ ਤੇਲ ਪਾ ਕੇ ਸੜਤੇ, ਫਿਰ ਕਹਿੰਦੇ ਨਵੋ ਕਰੂਰ ਕਰਮੇ, ਤੇਰਾ ਜਿਹੜਾ ਕਰੂਰਤਾ ਹੈ ਤਾਂ ਕਰਮ ਹੈ ਉਹਨੂੰ ਵੀ ਨਮਸਕਾਰ ਹੈ, ਉਹ ਵੀ ਤੇਰਾ ਮੰਨਣਾ ਪਿਆ, ਇਸ ਸਜ਼ਾ ਦੇ ਹੱਕਦਾਰ ਤੇ ਰਹਿਮ ਵੀ ਹੈ ਜੀ ਪਰਮੇਸ਼ਰ ਜਿਹਨਾਂ ਲੋਕਾਂ ਖਾਤਰ, ਉਹਨਾਂ ਦਾ ਜੋ ਹੁਕਮ ਸੀ ਪਾਉਣਾ ਮੰਨ ਕੇ ਕੀਤਾ, ਦਸਮ ਪਾਤਸ਼ਾਹ ਨੇ ਕੋਈ ਆਪ ਥੋੜ੍ਹੀ ਕੀਤਾ, ਮੁਲਜ਼ਮ ਸੀਗੇ ਪਰਮੇਸ਼ਰ ਦੇ, ਇਹ ਪਰਮੇਸ਼ਰ ਦੇ ਸੇਵਕ ਤੇ ਥਾਣੇਦਾਰੀ ਇਹਨਾਂ ਕੋਲ ਸੀ, ਨੁਕਸਾਨ ਕਰਦੇ ਤੇ, ਕਿੱਡੀ ਬੜੀ ਖੇਡ ਪਰਮੇਸ਼ਰ ਨੇ ਬਣਾਈ ਹੈ,
ਰਚਨਾ ਰਚੀ ਹੈ ਲੋਕਾਂ ਨੂੰ ਛਡਾਉਣ ਵਾਸਤੇ, ਤੁਸੀਂ ਉਹ ਜਾ ਕੇ ਫਸਾ ਰਹੇ ਹੋ, ਇੱਦੋਂ ਵੱਡਾ ਅਪਰਾਧ ਹੋਊਗਾ ਕੀ? ਸਾਰਾ ਪਲੈਨ ਫੇਲ ਕਰ ਰਹੇ ਹੋ ਪਰਮੇਸ਼ਰ ਦਾ, ਸਾਰਾ ਪਲੈਨ ਹੈ ਫੇਲ ਹੀ ਕਰਦੇ ਨੇ ਵੀ ਲੋਕ ਕਹਾਣੇ ਚਲੇ ਜਾਣ, ਇਹਨਾਂ ਦੀ ਕੀ ਸਜ਼ਾ ਚਾਹੀਦੀ ਹੈ ਦੱਸੋ? ਇਸ ਕਰਕੇ ਕਿਹਾ ਤਪੋ ਰਾਜ ਰਾਜੋ ਨਰਕ, ਤਪ ਕਰਕੇ ਰਾਜ ਲੈ ਲਿਆ ਇਹਨਾਂ ਨੇ, ਲੋਕਾਂ ਦੇ ਰਾਜ ਕਰਦੇ ਨੇ ਔਰ ਦਿਲਾਂ 'ਤੇ ਰਾਜ ਕਰਦੇ ਨੇ। ਧਾਰਮਿਕ ਆਦਮੀ ਦਿਲਾਂ 'ਤੇ ਰਾਜ ਕਰਦਾ ਹੁੰਦਾ, ਸਰਕਾਰ ਦਿਮਾਗ 'ਤੇ ਰਾਜ ਕਰਦੀ ਹੁੰਦੀ, ਮੋਹ ਪਾ ਕੇ ਰਾਜ ਕਰਦੇ ਨੇ, ਪ੍ਰੇਮ ਦਿਖਾ ਕੇ ਰਾਜ ਕਰਦੇ ਨੇ, ਧੋਖਾ ਕਰਕੇ ਰਾਜ ਕਰਦੇ ਨੇ, ਔਰ ਆਪਣਾ ਪਤਾ ਵੀ ਅਸੀਂ ਹੈਗੇ ਜੀ। ਯਾਨੀ ਇੰਨਾ ਫਰੇਮ ਕਰਕੇ ਪਰਮੇਸ਼ਰ ਨੂੰ ਤੋੜ ਕੇ ਰੱਖੇ ਨੇ ਲੋਕ ਇਹਨਾਂ ਨੇ। ਡਰ ਕੀ ਹੈ? ਪ੍ਰਭ ਕੇ ਸਿਮਰਨ ਗਰਭ ਨਾ ਵਸੇ ਵਾਲੀ ਗੱਲ ਕਹਿੰਦੇ ਨੀ, ਕਹਿੰਦੇ ਨੇ ਤਾਂ ਕਿਹਾ ਉਹਨਾਂ ਨੇ ਪ੍ਰਭ ਕੇ ਸਿਮਰਨ ਦੁੱਖ ਜਮ ਨਸੇ, ਪ੍ਰਭ ਕੇ ਸਿਮਰਨ ਗਰਭ ਨਾ ਵਸੇ। ਇਹ ਦੋ ਗੱਲਾਂ ਇਹਨਾਂ ਨੇ ਸਿਮਰਨ 'ਚ ਕਿਉਂ ਨਹੀਂ ਕੀਤੀਆਂ? ਇਹ ਸ਼ਰਤਾਂ ਆਪਣਾ ਸਾਡਾ ਸਿਮਰਨ ਪੂਰੀਆਂ ਕਰੂ, ਇਹ ਪੂਰੀਆਂ ਕਿਉਂ ਨਹੀਂ ਕੀਤੀਆਂ? ਜਿਹੜੀਆਂ ਗੁਰੂ ਘਰ ਨੇ ਦੋ ਸ਼ਰਤਾਂ ਕਹੀਆਂ ਸੀਗੀਆਂ, ਜਿਹੜੇ ਹੁਣ ਵਾਲੇ ਸੰਤ ਨੇ ਮਾਲਾ ਵਾਲੇ ਸਿੱਖ, ਇਹ ਜਵਾਬ ਦੇਣ ਸਾਰੀ ਇਸ ਗੱਲ ਦਾ ਕਿ ਤੁਸੀਂ ਇਹ ਸ਼ਰਤਾਂ ਤੁਹਾਡਾ ਸਿਮਰਨ ਕਰਵਾ ਸਕਦਾ? ਜੇ ਨਹੀਂ ਕਰਵਾ ਸਕਦਾ ਸਾਰੇ ਹੀ ਮੁਲਜ਼ਮ ਹੋ ਤੁਸੀਂ, ਮੁਲਜ਼ਮ ਹੋ ਪਰਮੇਸ਼ਰ ਦੇ, ਸਾਡੇ ਨਹੀਂ, ਇਹ ਆ ਸੰਗਤ ਦੇ ਜਿਹਦੇ ਤੁਸੀਂ ਗੁਰੂ ਬਣੇ ਹੋਏ ਹੋ, ਜਿਹਨਾਂ ਨੇ ਜੀਵਨ ਖਰਾਬ ਕੀਤਾ ਉਹਨਾਂ ਦੇ ਮੁਲਜ਼ਮ ਹੋ। ਅੱਜ ਜੋ ਮਰਜ਼ੀ ਮੰਨਣ, ਜਿੱਦਣ ਇਹ ਸੁਪਨੇ 'ਚ ਬਾਹਰ ਆਉਣਗੇ ਨਾ, ਜੰਗਾ ਡੰਡ ਇਹਨਾਂ ਦੇ ਮੂੰਡ ਵਿੱਚ ਪੈ ਜੂਗਾ, ਜਾਂ ਜਾਗਣਗੇ ਜਦ ਕਹਿਣਗੇ ਮੁਲਜ਼ਮ ਨੇ ਸਾਡਾ ਜੀਵਨ ਖਰਾਬ ਕਰਤਾ, ਜਦ ਇਹ ਪਛਤਾਉਣਗੇ ਵੀ ਅਸੀਂ ਕਿਹੜੀ ਕਮਤ ਲੱਗੇ ਹੋਏ ਹਾਂ। ਪੰਡਿਆ ਕਮਣ ਕਮਤ ਤੁਮ ਲਾਗੇ, ਬੁੱਢੋ ਗਏ ਪਰ ਬਾਹਰ ਸਕਲ ਸੁ ਨਾਮ ਨਾ ਜਪੋ ਅਭਾਗੇ। ਉਹ ਨਾਮ ਤਾਂ ਜਪ ਨਹੀਂ ਰਹੇ ਤੁਸੀਂ, ਸਿਮਰਨ ਪ੍ਰਭਾ ਤਾਂ ਆਹ ਕਰ ਨਹੀਂ ਰਹੇ, ਕਰਾ ਨਹੀਂ ਰਹੇ, ਤਾਂ ਪਰਿਵਾਰ ਦੇ ਸਣੇ ਡੁੱਬੋਗੇ, ਇਹ ਗੁਰਬਾਣੀ ਦਾ ਕਿਹਾ ਹੋਇਆ। ਇਹ ਕਹੋ ਗੁਰਬਾਣੀ ਝੂਠ ਹੈ, ਜਾਂ ਫਿਰ ਤੁਸੀਂ ਭੁੱਲ ਜਾਵੋ ਜੇ ਗੱਲ ਨਹੀਂ ਕਹਿੰਦੇ। ਇਹ ਗੱਲ ਕਿਉਂ ਨਹੀਂ ਮੰਨਦੇ? ਕਹੀ ਨਹੀਂ ਪੰਡੇ ਨੂੰ ਗੱਲ, ਕੰਮ ਤੁਸੀਂ ਉਹ ਕਰ ਰਹੇ ਹੋ, ਪੜ੍ਹ ਕੀ ਰਹੇ ਹੋ, ਕਰ ਕੀ ਰਹੇ ਹੋ, ਕਰ ਤਾਂ ਉਹੀ ਕੰਮ ਰਹੇ ਹੋ ਜੇ ਪੜ੍ਹਨਾ ਕਰਦਾ ਸੀ। ਸਿਰਫ ਪੰਡੇ ਦੇ ਖਿਲਾਫ ਕਰਕੇ ਲੋਕਾਂ ਨੂੰ ਉਹਨਾਂ ਦਾ ਟੈਕਸ ਲੈਣ ਵਾਸਤੇ ਕੰਮ ਕੀਤਾ ਤੁਸੀਂ, ਗੁਰਬਾਣੀ ਰੱਖੀ ਹੈ ਵਿਜਨ ਚਲਾਉਣ ਵਾਸਤੇ ਆਪਣਾ, ਪੰਡੇ ਨੂੰ ਪੈਸੇ ਨਾ ਜਾਣ ਸਾਨੂੰ ਆ ਜਾਣ, ਇਹ ਤਾਂ ਸਵਾਹ। ਹੋਰ ਦੱਸੋ ਕੀ ਪਲੈਨ ਸੀ ਤੁਹਾਡਾ, ਸਮਝਾ ਦਿਓ ਕੀ ਪਲੈਨ ਸੀ? ਇਹੀ ਪਲੈਨ ਸੀ ਤੁਹਾਡਾ। ਇਹਨਾਂ ਨੇ ਇੱਕ ਨਵੀਂ ਕੈਟਾਗਰੀ ਬਣ ਗਈ ਧਰਮ ਦੀ, ਉਹਦੇ ਪੁਜਾਰੀ ਆਪਾਂ ਨੇ ਬਣਨਾ। ਪਹਿਲਾਂ ਤਾਂ ਤੁਸੀਂ ਰਹੇ ਖਿਲਾਫ ਗੁਰੂ ਘਰ ਤੋਂ, ਫਿਲੋਸਫੀ ਤੋਂ ਹੀ ਖਿਲਾਫ ਰਹੇ, ਫਿਰ ਪੁਜਾਰੀ ਬਣ ਕੇ ਸਾਡੇ 'ਚ ਆ ਗਏ, ਸਰਕਾਰ ਨਾਲ ਰਲ ਕੇ ਅਸਲੀਆਂ ਨੂੰ ਮਰਵਾ ਕੇ ਮਾਰ ਕੇ, ਜੋ ਕਹਾਣੀ ਹੈ ਪਿੱਛੇ। ਹੁਣ ਤੁਸੀਂ ਆਹ ਕੰਮ ਕੀਤਾ, ਹੁਣ ਪਹਾੜ 'ਤੇ ਚੋਰ ਫੜੇ ਗਏ, ਸੰਨੀ ਉੱਪਰ ਚੋਰ ਫੜੇ ਗਏ, ਤੁਸੀਂ ਇਹਦੀ ਸਪਸ਼ਟੀਕਰਨ ਦਿਓ ਕੀ ਕਰਦੇ ਹੋ ਔਰ ਕਿਉਂ ਕਰਦੇ ਹੋ, ਜਦ ਕਿ ਆਹ ਲਿਖਿਆ ਹੋਇਆ। ਦੋ ਕੰਮ ਨੇ ਸਿਮਰਨ ਦੇ ਵਿੱਚ, ਪ੍ਰਭ ਕਾ ਸਿਮਰਨ ਗਰਭ ਨਾ ਬਸੈ, ਉਹ ਇਹ ਸੰਸਾਰ 'ਚ ਬਸਣਾ ਨਹੀਂ ਚਾਹੂਗਾ, ਮੁਕਤੀ ਚਾਹੂਗਾ। ਕਿਉਂ? ਕਹਿੰਦੇ ਸੰਤ ਮਰੇ ਕਿਉਂ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਖਤ ਵਪੜੇ, ਜੋ ਹਾਟੋ ਹਾਟ ਵਕਾਏ। ਇਹ ਹਾਟ ਵਾਟ ਵਿਕਦੇ ਫਿਰਦੇ ਨੇ ਸਾਰੇ ਸੰਤਾਂ ਕੋਲ, ਜਿਹੜੀ ਇਹ ਸੰਗਤ, ਕੀ ਉਹ ਸਿੱਖ ਨੇ? ਜਿਹੜੇ ਹਰੇਕ ਸੰਤ ਦੇ ਡੇਰੇ ਤੁਰੇ ਫਿਰਦੇ ਨੇ, ਜਗ੍ਹਾ ਜਗ੍ਹਾ ਹਾਟੋ ਹਾਟ ਵਿਕਦੇ ਫਿਰਦੇ ਨੇ, ਉਹ ਸਿੱਖ ਨਹੀਂ? ਗੁਰੂ ਦੇ ਕਦੇ ਵੀ ਹੋ ਸਕਦੇ,
ਉਹ ਕਹਿਣ ਅਸੀਂ ਸਿੱਖਾਂ ਗੁਰੂ ਨੇ ਨਹੀਂ ਬਣਨਾ ਤੁਹਾਨੂੰ ਸਿੱਖ। ਉਹ ਕਹਿੰਦੇ ਰੋਵੋ ਸਾਖਤ ਬੱਪੜੇ ਜੋ ਹਟੋ ਹਟ ਬਕਾ, ਉਹ ਸਾਖਤ ਨੇ ਉਹਨਾਂ ਨੂੰ ਰੋਵੋ, ਉਹਨਾਂ ਨੂੰ ਰੋਣੇ ਹੋ, ਉਹਨਾਂ ਦੀਆਂ ਬਰਸੀਆਂ ਮਨਾਉਣੇ ਹੋ। ਜਿਹੜਾ ਬਣਦਾ ਨਹੀਂ ਬਰਸੀ ਉਹਦੀ ਮਨਾਈ ਵੀ ਉਹਦੀ ਬਰਸੀ ਬਣਾਉਣ ਦਾ ਕੀ ਮਤਲਬ? ਜਿਹੜਾ ਮਰੂ ਉਹਦੀ ਬਰਸੀ ਹੁੰਦੀ ਆ, ਜਿਉਂਦੇ ਦੀ ਕਾਹਦੀ ਬਰਸੀ ਹੁੰਦੀ ਆ? ਜਿੱਦਣ ਉਹ ਜਿਉਂਦਾ ਮਰਿਆ ਸੀ ਕਦ ਮਰਿਆ ਸੀ ਪਤਾ ਤੁਹਾਨੂੰ? ਜਦ ਗੁਰੂ ਨਾਨਕ ਕਹਿੰਦਾ ਸਤਿਗੁਰ ਕੇ ਜਨਮੇ ਗਬਨ ਮਿਟਾਇਆ, ਜਿੱਦਣ ਸਤਿਗੁਰ ਦਾ ਜਨਮ ਹੋਇਆ ਸੀ ਉਹਦੇ ਅੰਦਰ ਪਤਾ ਤੁਹਾਨੂੰ? ਉਦੋਂ ਮਰ ਕੇ ਜਾਂਦਾ ਹੋਇਆ ਸੀ। ਲੱਭ ਲਓ ਡੇਟ ਕਿਹੜੀ ਆ, ਫਿਰ ਉਹ ਬਣਾਓ ਬਰਸੀ। ਉਦਣ ਸੀ ਗੁਰਪੁਰਬ, ਬਣਾਓ ਤਾਂ ਸਹੀ, ਲੱਭੋ ਕਿੱਥੇ ਆ? ਕੋਈ ਟੱਕਰਿਆ ਨਹੀਂ ਸੀ ਹੁਣ ਤਾਈ। ਇਹ ਆ ਪਖੰਡਵਾਦ ਸਾਰਾ, ਦੁਕਾਨਦਾਰੀ। ਹਿੰਦੂਆਂ ਨੂੰ ਪਾਲ ਲਓ, ਕਿਉਂਕਿ ਸਿੱਖ ਹਿੰਦੂਆਂ 'ਚ ਬਣੇ ਤੇ ਤੁਹਾਨੂੰ ਸਿੱਖ ਕਿਹਨੇ ਬਣਾਇਆ? ਤੁਸੀਂ ਆਪੇ ਬਣਾਏ ਸਿੱਖ ਹੋ, ਗੁਰੂ ਦੇ ਨਹੀਂ ਹੈਗੇ। ਗੁਰੂ ਨੇ ਬਣਾਏ ਹੁੰਦੇ ਸਿੱਖ, ਤੁਹਾਨੂੰ ਗੁਰੂ ਵਾਲੀ ਮੱਤ ਹੁੰਦੀ। ਇੱਥੇ ਹੀ ਆਊਗਾ, ਗੁਰ ਕੀ ਮੱਤ ਤੂੰ ਲਏ ਹੋਏ ਆਣੇ, ਭਗਤੀ ਬਿਨਾਂ ਬਹੁਤ ਡੁੱਬੇ ਸਿਆਣੇ। ਬੜੇ ਸਿਆਣੇ ਹੋ ਤੁਸੀਂ, ਭਗਤੀ ਤੋਂ ਬਿਨਾਂ ਸਾਰੇ ਡੁੱਬ ਜਾਣੇ, ਡੁੱਬਦੇ ਹੀ ਹੋ ਹੁਣ ਤਾਈ। ਕੂੜ ਡੋਬੇ ਪੂਰ, ਕੂੜ ਪੂਰਾਂ ਦੇ ਪੂਰ ਡੁੱਬਦਾ। ਇਹ ਗੁਰਮਤ ਛੱਡੀ ਸਾਰੇ ਡੁੱਬ ਜਾਣਗੇ, ਡੁੱਬ ਰਹੇ ਨੇ, ਡੁੱਬ ਗਏ, ਪਹਿਲੇ ਡੁੱਬ ਗਏ ਹੁਣ ਡੁੱਬ ਰਹੇ ਨੇ, ਗੋਤੇ ਖਾਂਦੇ ਨੇ, ਡੁੱਬਣਗੇ ਔਰ ਡੁੱਬਦੇ ਹੀ ਰਹਿਣਗੇ ਜਿਹੜਾ ਗੁਰੂ ਦੀ ਮੱਤ ਨਹੀਂ ਲਊਗਾ। ਇਹ ਗੁਰਬਾਣੀ ਕਹਿੰਦੀ ਹੈ, ਤਿੰਨ ਕਾਲ ਦੀ ਗੱਲ ਸੱਚ ਹੈ। ਜੇ ਨਹੀਂ ਮੰਨਣੀ ਨਾ ਮੰਨੇ, ਪਰ ਸਿੱਖ ਵੀ ਕਹਿਣਾ ਮੰਨਣੀ ਵੀ ਹੈ ਨਹੀਂ, ਇਹ ਗੱਲ ਨਹੀਂ ਪੁੱਗਦੀ ਹੈ। ਆਪਣੇ ਆਪ ਨੂੰ ਸਿੱਖ ਮੰਨਣਾ, ਸਿੱਖ ਕਹਾਉਣਾ ਔਰ ਮੰਨਣਾ, ਔਰ ਗੁਰਬਾਣੀ ਨੂੰ ਦੀ ਪ੍ਰਵਾਹ ਨਾ ਕਰਨੀ, ਇਹਨੂੰ ਸੱਚ ਨਾ ਮੰਨਣਾ, ਇਹ ਦੋ ਗੱਲਾਂ ਵਾਰਾਂ ਨਹੀਂ ਖਾਣੀਆਂ ਸੰਸਾਰ ਨੂੰ, ਨਾ ਕਿਸੇ ਨੂੰ, ਨਾ ਸਾਨੂੰ। ਇੱਕ ਗੱਲ ਵਾਰਾ ਖਾਊ ਜਾਂ ਤਾਂ ਹਿੰਦੂਆਂ ਜਾ ਲੜੋ ਸਿੱਖੀ ਤੋਂ ਹੱਥ, ਜਾਂ ਗੁਰਬਾਣੀ ਨੂੰ ਸੱਤ ਕੇ ਕਰਕੇ ਮੰਨੋ। ਉਹ ਕਹਿ ਦਿਓ ਵੀ ਸਾਡੇ ਪਾਸ ਦੀ ਗੱਲ ਨਹੀਂ ਹੈ, ਜਿਹਨੇ ਮੰਨੋ ਉਹ ਮੰਨੋਗੇ। ਆਹ ਗੱਲ ਤਾਂ ਹੋ ਸਕਦੀ ਹੈ, ਪਰ ਅਰਥਾਂ ਦੇ ਅਨਰਥ ਕਰਕੇ, ਗੁਰਪੁਰਬ ਬਣਾ ਕੇ, ਆਪਣਾ ਹੀ ਤੁਸੀਂ ਸਾਰਾ ਅਡੰਬਰ ਖੜਾ ਕਰਕੇ, ਅਕਾਲ ਤਖ਼ਤ ਬਣਾ ਕੇ, ਅਰਦਾਸ ਸਾਹਿਬ ਬਣਾ ਕੇ, ਝੂਠੀਆਂ ਤੁਸੀਂ ਕੀ ਬਣਾਇਆ? ਖਾਲਸਾ ਨੇ ਕਿਉਂ ਨਹੀਂ ਦਸਤਖਤ ਕੀਤੇ ਅਰਦਾਸ 'ਤੇ? ਕਿਉਂ ਨਹੀਂ ਕੀਤੇ? ਅਰਦਾਸ ਕਿਹੜੇ ਪੱਕੋ ਠੀਕ ਹੈ ਤੁਹਾਡੀ? ਲੋਕਾਂ ਨੂੰ ਕਹਿੰਦੇ ਖਜ਼ਾਨੇ ਭਰਪੂਰ ਕਰਨੇ, ਮਾਇਆ ਆਈ ਹੈ ਜਿਸ ਖਜ਼ਾਨੇ 'ਚੋਂ, ਸੰਗਤ ਦੇ ਸਾਰੀ ਦੇ ਭਰਪੂਰ ਕਰਦੇ ਖਜ਼ਾਨੇ। ਗੁਰੂ ਦੇ ਖਜ਼ਾਨੇ ਖਾਤਰ ਸੰਗਤ ਤੋਂ ਮੰਗਦੇ ਹੋ ਪੈਸੇ, ਗੁਰੂ ਵਾਸਤੇ ਸੰਗਤ ਤੋਂ ਮੰਗਦੇ ਹੋ। ਜਿਹੜਾ ਗੁਰੂ ਮੰਗਦਾ ਹੁੰਦਾ ਉਹ ਦਿੰਦਾ, ਦੇ ਨਹੀਂ ਸਕਦਾ ਹੁੰਦਾ ਕੁਛ, ਜੋ ਲੇਵੇ ਸੋ ਦੇਵੇ ਨਹੀਂ। ਕਿਰਪਾ ਕਰੋ ਇਹ ਗੁਰੂ ਨੂੰ ਇਹੋ ਜਿਹਾ ਗੁਰੂ ਨਾ ਬਣਾਓ ਜਿਹਦੀ ਨਿੰਦਿਆ ਕੀਤੀ ਹੋਈ ਹੈ। ਮਾਈ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨੂੰ ਜਾਏ, ਜਾਂ ਤਾਂ ਭਰਮ ਦਾ ਨਾਸ਼ ਕਰੋ ਸਿੱਖਾਂ 'ਚੋਂ ਜਿਹੜੇ ਪ੍ਰਚਾਰਕ ਨੇ ਕਰਨ, ਜਾਂ ਜਿਹੜਾ ਉਹਨਾਂ ਦਾ ਗੁਰੂ ਉਹਦੀ ਮਾਂ ਦਾ ਸਿਰ ਅਸੀਂ ਮੁੰਨਾਵੇਂ, ਫਿਰ ਕਿਵੇਂ ਮੁੰਨੀ ਦਾ ਮੁੰਨੀ ਜਾਂਦੇ ਹਾਂ ਰੋਜ਼, ਉਹਨਾਂ ਦੇ ਮਾਂ ਦਾ ਸਰਮੁੰਨ ਹੁੰਦਾ, ਦੁਰਮਤਾ ਹੀ ਸਰਮੁੰਨ ਹੁੰਦਾ, ਦੁਰਮਤ ਹੈ ਉਹਦਾ ਹੀ ਸਰਮੁੰਨਿਆ ਜਾ ਰਿਹਾ। ਦੁਰਮਤ ਲੈ ਕੇ ਗੁਰਮਤ ਪ੍ਰਚਾਰ ਕਰਦੇ ਹੋ, ਆਓ ਗੁਰਮਤ ਦਾ ਪ੍ਰਚਾਰ ਕਰੀਏ। ਜੇ ਪਿੱਛੇ ਗਲਤੀ ਹੋ ਗਈ ਚੱਲ ਮਾਫ਼ ਹੈ, ਕੀ ਹੈ ਹੁਣ ਵੀ ਕਰ ਲਓ, ਹੁਣ ਕਰ ਲਓ, ਲੱਗ ਜੂਗਾ ਪਤਾ ਗਲਤੀ ਮੰਨ ਕੇ ਵੀ ਚਲੋ। ਸਵੇਰ ਦਾ ਭੁੱਲਿਆ ਘਰ ਨੂੰ ਆਉਂਦਾ ਕਿ ਨਹੀਂ ਆਉਂਦਾ? ਜਿੰਨਾ ਕਰ ਆਉਣਾ ਹੈ ਸਾਨੂੰ ਪਤਾ ਹੈ, ਸਾਰੇ ਸ੍ਰੀ ਚੰਦ ਨਾਲ ਖੜੇ ਸੀ, ਗੁਰੂ ਇੱਥੇ ਹੀ ਹੋਏ ਨੇ, ਪਤਾ ਲੱਗ ਜੂ ਹੁਣ ਕਿੰਨੀ ਕੁ ਸਿੱਖੀ ਦਾ ਪ੍ਰੇਮ ਹੈ, ਕਿੰਨਾ ਗੁਰੂਆਂ ਦਾ ਪ੍ਰੇਮ ਹੈ। ਦੋ ਗੱਲਾਂ ਨੇ ਬਸ, ਇੱਕ ਤਾਂ ਪ੍ਰਭ ਕੇ ਸਿਮਰਨ ਦੇ ਨਾਲ ਗਰਭ ਨਾ ਵਸਾ,
जीवन मुक्त अवस्था प्राप्त हो जाती है। अगला नाम रलू, वो नाम रल है फिर वह आधना है नाम नाम की अगली, वो परसनल गल है, वह अलग अगे की पढ़ाई है, वह खालसा की पढ़ाई है, इतने तक की धर्म की पढ़ाई है, सी संगति पढ़ाई है, उत्ते संगति पढ़ाई नहीं, फिर वह कले कले की है आठ, उत्ते जो खोजे सो पावे, उत्ते तो अपनी खोज है, जो खोजे सो पावे। दूजी गल है मुक्ति, सारे मुक्ति की गल कर रहे हैं सारे धर्म, प्रभ के सिमरन गर्व ना बसा, गर्व के विच रह नहीं सकता, मुक्ति बाहर जाऊगा ही जाऊगा, गर्व ही नहीं बसूगा, प्रभ के सिमरन दुख जम नसा, जम का जोड़ा दुख है जन्म मरण का कह लो, यह नहीं रहा, अगला जन्म नहीं होंगे, हूँ गर्भ च नहीं रहा, अगला गांह में जन्म नहीं होंगे, जन्म हो तो मौत हो, आ जड़ा जम मरांगे किमें, यह डर है, यह चुकया जाता है दुख जम, क्या जाने कब मरेंगे, कैसा मरना होए, जेकर साहे मनो विसरे सहला मरना होए, मरण का दुख ही नहीं रहा जे साहे मनो न विसरे, मरिया होया ही हो साहब ना जुड़िया होया हो जिंदा ही है, मरिया होया नहीं है, त्रिकुटी छड़न नू मरना कहते ने, दस उदार खुल जाना चाहना कहते ने, गल इन्नी हो है मरना चाहना, वो तो त्रिकुटी छूटे तो दस उदार च जब अटैचमेंट एक हो गया, वो तो बाद शरीर होना ना होना कोई मायने नहीं रखता, वो कबीर साहब कहते ने एक जोत एक है मिली किंबा होए मोए, शरीर होवे ना होवे वो मायने नहीं रखता होंगे, वो गाह गुरबाणी भी कहती है, जरा हर का सेवक सो हर जेहा भेदना जाण मनुष देहा, पर उस गल की व्याख्या गुरबाणी ने करती, ये गल नहीं गले तो उतर सकती विद्वाना दे, गुरमुखा ने गले तो गल उतर जू, साकता ने गले तो यह गल नहीं उतरती, वो कहते जब शरीर ऐसा हो ही नहीं सकता, फिर शरीर जिंदा छड़ जाए पॉसिबल है नहीं, उन्होंने बुद्धि वो अख है नहीं देखने वाली, असल जो गुरबाणी मनते ही नहीं, वो शरदा करते हैं भरोसा किसी से भी नहीं करते, वो धर्म से शरदा का मतलब होंगे अपने स्वार्थ खातर धर्म मनते ने, शरदा वाला धर्म का मतलब होंगे कि स्वार्थ वश होकर धर्म मनते ने, भरोसा नहीं है उन्हों का, यही धर्म कहते हैं शरदा बन सका, शरदा की है, शरदा रखता भी गुरु तो मेरा वो सौर जी वो सौर जी वो सौर जी अगर सौर ना कुछ भी नहीं, ये शरदा रखता, शरदा इन्होंने पैदा की है, अरदास कर दिया मिलू तेन वह मिलू वह मिलू, और तुम अपने खतरे अरदास कर लो भी एस जी पी सी भाई खजाने भरपूर कर दे गुरु, एस जी पी से तो तुम खजाने भरपूर करा लो, तू लोगों के पैसे क्यों मंगते हो, किड्डा फ्रॉड है पूरा फ्रॉड, उधर तुम रोज अरदास करते हो उधर तुम मंगते हो तो फ्रॉड नहीं तो होर की है, फिर तुम अरदास चो कहना बंद करो खजाने भरपूर करी, वो लोगों ने भरपूर संगत करके फिर वो जो दसवंध लेता है सीधा ही दसे सीधे कर लवे, संघ जिन्ना मर्जी दे जाए उन्होंने दे जाए, संगत तो मंगे क्यों, जो खजाने भरपूर करने की शक्ति रखता है वो संगत तो मंगने की आस क्यों करता है, सवाल यह है संगत तो क्यों लै रहा है, वो दाता है, दाता मंगता भी बनना है, तो मंगते बन गए, दाता दे मन वाले मंगते ने, दाता को मंगते नहीं, नाले पढ़ते हैं दादा दाता है क्या सबको देवन हार दे दे तो भी अगणत प्रेपण हार पढ़ते नहीं, ये उन्होंने मनते नहीं, मनते नहीं गुरबाणी पढ़ते ही, इतों साबित हो गया
ਮੰਨਦੇ ਗੱਲ ਨੇ, ਮੰਨਣ ਖਾਤਰ ਨਹੀਂ ਗੁਰੂ ਬਣਾਇਆ ਇਹਨਾਂ ਨੇ, ਮੰਗਣ ਖਾਤਰ ਗੁਰੂ ਬਣਾਇਆ। ਇਹ ਤਾਂ ਜੋ ਮਰਜ਼ੀ ਮੰਗ ਲਓ, ਇਹ ਤੇ ਅਰਦਾਸ ਅਸੀਂ ਕਰ ਦਾਂਗੇ, ਤੁਹਾਡੇ ਕਰਮਾਂ 'ਚ ਹੋਈ ਮਿਲਜੂ, ਪਰ ਸਾਨੂੰ ਦੇ ਜੋ ਇਹਦੇ ਨਾਂ 'ਤੇ, ਅਸੀਂ ਸਿਫਾਰਸ਼ ਕੀਤੀ ਹੈ। ਸੰਗਤ ਤੋਂ ਮੰਗਣ ਦਾ ਤਰੀਕਾ, ਸੰਗਤ ਤੋਂ ਕੁਛ ਲੈਣ ਦਾ ਤਰੀਕਾ ਕੱਢਿਆ, ਵੀ ਇਹ ਕਹਿ ਦਿਉ ਵੀ ਇੱਥੋਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਨਹੀਂ ਤਾਂ ਗੁਰਬਾਣੀ ਕਹਿੰਦੇ ਨਾਨਕ ਕੇ ਕਰ ਕੇਵਲ ਨਾਮ, ਨਾਨਕ ਦੇ ਘਰ 'ਚ ਕੇਵਲ ਨਾਮ ਹੈ, ਹੋਰ ਕੁਛ ਵੀ ਨਹੀਂ। ਨਾਨਕ ਦੇ ਘਰ 'ਚ ਨਾਮ ਹੈ, ਉਹਦੇ ਘਰ ਸਭ ਕੁਛ ਹੈ, ਕਰਤਾ ਤੇਰੇ ਸਭ ਕੁਛ ਹੈ। ਨਾਨਕ ਦੇ ਘਰ ਨਾਮ ਮੰਗਣ ਜਾਂਦੇ ਨੀ ਜਿੱਥੇ ਉਹਦੇ, ਜਿਹੜਾ ਉਹਦੇ ਘਰ ਚੀਜ਼ਾਂ ਹੈ ਨੀ ਉਹ ਮੰਗਣ ਜਾਂਦੇ ਨੇ, ਉਹ ਤਾਂ ਪਰਮੇਸ਼ਰ ਦੇ ਘਰ 'ਚ ਨੇ, ਫਿਰ ਨਾਨਕ ਦੇ ਘਰ ਕਿੱਥੇ ਨੇ? ਨਾਨਕ ਦੇ ਘਰ ਤਾਂ ਹੀ ਨੀ ਉਹ ਚੀਜ਼ਾਂ, ਉਹਦੇ ਤੇਰੇ, ਉਹਦੇ ਸਭ ਕੁਛ ਹੈ, ਜਿਹਨੂੰ ਨਾਨਕ ਕਹਿੰਦਾ ਤੇਰਾ, ਉਹਦੇ ਹੈ ਸਭ ਕੁਛ, ਉਹ ਬਿਨ ਬੋਲੇ ਸਭ ਕੁਛ ਜਾਣਦਾ। ਕਿਸਾ ਜੇ ਆ ਗਿਆ ਕੀ ਚਾਹੇ ਅਰਦਾਸ, ਉਹ ਕਹਿੰਦਾ ਅਰਦਾਸ ਕਿਹਦੇ ਪੂਰੇ ਕਰਦਾ, ਮੈਂ ਬੋਲੇ ਬਿਨਾਂ ਬੋਲੇ ਸਭ ਕੁਛ ਜਾਣਦਾ, ਖਬਰਦਾਰ ਜੇ ਕੋਈ ਚੀਜ਼ ਮੰਗੀ ਹੈ ਉਹਨੇ ਮਨਾ ਕੀਤਾ ਹੋਇਆ, ਫਿਰ ਹੋਰ ਜਾਂ ਨਾ ਹੀ ਹਟੇ, ਫਿਰ ਕਹਿੰਦਾ, ਕਹਿੰਦਾ ਸਤ ਸੰਤੋਖ ਹੋਵੇ ਅਰਦਾਸ, ਜੇ ਸਤ ਸੰਤ ਅਰਦਾਸ ਕਰਨੀ ਹੈ ਸਤ ਸੰਤੋਖ ਦੀ ਕਰਿਓ, ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸਦ ਵਾਲੇ ਪਾਸ, ਫਿਰ ਤੇਰੀ ਅਰਦਾਸ ਸੁਣੂ ਵੀ ਸਦਕੇ ਕੋਲ ਵੀ ਬਿਠਾੜੂ, ਦੱਸ ਲੈਣਾ ਇਹ ਅਰਦਾਸ ਚੰਗੀ ਲੱਗਦੀ ਉਹਨੂੰ, ਬਾਕੀ ਅਰਦਾਸ ਚੰਗੀ ਲੱਗਦੀ ਉਹਦੀ, ਬਾਕੀ ਬੇਸਬਰਿਆਂ ਦੀ ਅਰਦਾਸ ਹੈ, ਬੇਸਬਰੇ ਨੇ ਉਹਨਾਂ ਦੀ ਅਰਦਾਸ ਹੈ। ਵੈਦ ਗੁਰੂ ਗੋਬਿੰਦ ਹੈ, ਉਹ ਕਹਿੰਦਾ ਦੁੱਖ ਦਾਰੂ ਸੁੱਖ ਰੋਗ ਪਿਓ, ਇਹ ਰੋਗ ਮੰਗਦੇ ਨੇ, ਸੁੱਖ ਦੁਆ ਨਹੀਂ ਮੰਗਦੇ, ਉਹਦਾ ਹੋਸਪਿਟਲ ਹੈ ਉਹ ਵੈਦ ਗੁਰੂ ਗੋਬਿੰਦ ਹੈ, ਤੁਸੀਂ ਰੋਗ ਮੰਗਦੇ ਹੋ ਤਾਂ ਰੋਗ ਵਾਲੀ ਦਵਾਈ ਮੰਗਦੇ ਹੋ, ਦੇ ਤੂੰ ਤੁਹਾਨੂੰ ਕਿਉਂ ਦੇਵੇ, ਕਿਉਂ ਸੁਣੇ ਤੁਹਾਡੀ ਅਰਦਾਸ, ਹੋ ਕਿਉਂ ਸੁਣੇ, ਰੋਗੀ ਬਣਾਉਣ ਲਈ ਆਇਆ, ਰੋਗ ਉਹ ਵੈਦ ਰੋਗੀਆਂ ਦਾ ਬਣ ਕੇ ਆਇਆ, ਬਾਬਾ ਨਾਨਕ ਵੈਦ ਰੋਗੀਆਂ ਦਾ, ਤੁਸੀਂ ਉੱਥੇ ਰੋਗ ਮੰਗਦੇ ਹੋ ਜਾ ਕੇ, ਮਾਇਆ ਮੰਗਦੇ ਹੋ ਉੱਥੇ ਜਾ ਕੇ, ਸ਼ਰਮ ਹੋਣੀ ਚਾਹੀਦੀ ਸੀ, ਸਾਰਾ ਕੁਛ ਗੁਰਬਾਣੀ ਦੇ ਖਿਲਾਫ਼ ਕਰੀ ਜਾਂਦੇ ਹੋ, ਤੁਹਾਨੂੰ ਕੋਈ ਪੁੱਛਣ ਵਾਲੇ ਨਹੀਂ, ਤੂੰ ਬਿਲਕੁਲ ਨਹੀਂ ਹੋਏ ਫਿਰਦੇ, ਦੁਨੀਆ ਮਜ਼ਾਕ ਕਰਦੀ ਹੈ, ਉਹ ਦੁਨੀਆ ਤਾਂ ਨਹੀਂ ਕਹਿੰਦੀ ਕਪੱਤੇ ਨੇ ਗੜ ਪੈ ਜਾਣਗੇ, ਇਹ ਕਪੱਤੇ ਦੇ ਦੋ ਭਰੋਸੇ ਕਹਿੰਦੇ ਨੇ ਲੋਕ, ਕਪੱਤਾ ਨਹੀਂ ਹੁੰਦਾ, ਕੂ ਪੱਤਾ ਹੁੰਦਾ ਸ਼ਬਦ ਜੀ, ਦਰਗਾਹ ਦੇ ਵਿੱਚ ਧੇਲੇ ਦੀ ਜਿੱਤਣ ਹੋਵੇ ਉਹਨੂੰ ਕੂ ਪੱਤਾ ਕਹਿੰਦੇ ਨੇ, ਪਤਲਾ ਹੋਵੇ ਜਿਹਦੀ ਪੱਟੀ ਹੋਵੇ ਜਿਹਦੀ ਦਰਗਾਹ 'ਚ, ਉਹ ਕੂ ਪੱਤਾ ਹੁੰਦਾ, ਕਾਕੇ ਨੂੰ ਅਮਕੜ ਗਿਆ ਪੱਤਾ ਨਾਲ ਹੈ, ਪਤ ਤੈੜੀ ਪਤ ਵਾਲਾ ਅਪਜਸ ਵਾਲਾ, ਦਰਗਾਹ 'ਚ ਅਪਜਸ ਵਾਲੇ ਨੇ ਸਾਕਤ, ਸਾਕਤਾਂ ਦੇ ਚੇਲੇ ਨੇ ਇਹ, ਜਿਹਨਾਂ ਨੇ ਆਹ ਕੁਛ ਕੀਤਾ ਹੋਇਆ, ਧਰਮ ਬਣਾਏ ਹੋਏ ਨੇ, ਇਹੀ ਸਾਖਤ ਮਰਦੇ ਨੇ, ਸਾਖਤ ਮਰੈ ਸੰਤ ਸਭ ਜੀਵੈ, ਇਹ ਸਾਖਤਾਂ ਨੇ ਸੰਤਾਂ ਦੀਆਂ ਬਸਤੀਆਂ ਵੀ ਸ਼ੁਰੂ ਕਰ ਲਈਆਂ, ਉਹ ਸਾਖਤਾਂ ਦੀ ਮਨਾਈ ਜਾਂਦੇ ਭਾਈ, ਗੁਰਬਾਣੀ ਕਹਿੰਦੀ ਕੌਣ ਕਹੇ ਸਤਿਗੁਰ ਮੋਇਓ, ਤੁਸੀਂ ਬਰਸੀਆਂ ਬਣਾਉਣ ਲੱਗ ਗਏ, ਪੈਸੇ ਇਕੱਠੇ ਕਰ ਲਓ, ਮਿਸਾਲ ਬਾਅਦ ਗੁਰਪੁਰਬ ਬਣਾਵਾਂਗੇ ਪੈਸੇ ਇਕੱਠੇ ਕਰਾਂਗੇ, ਸਭ ਤੁਸੀਂ ਪੈਸੇ ਇਕੱਠੇ ਕਰਨ ਦਾ ਕਰਕੇ ਸਭ ਕੁੱਤਾ ਹੈ, ਥੋੜ੍ਹਾ ਸੀ ਟਾਰਗੇਟ ਪੈਸੇ ਇਕੱਠੇ ਕਰਨ ਦਾ, ਕੋਈ ਬਾਹਰ ਨਾ ਬਣੇ ਪੈਸੇ ਇਕੱਠੇ, ਸੰਗਤ ਇਕੱਠੀ ਕਿਵੇਂ ਹੋਵੇ, ਪੈਸੇ ਇਕੱਠੇ ਕਿਵੇਂ ਹੋਣ, ਗੁਰਮਤਿ ਪ੍ਰਚਾਰ ਦਾ ਤੁਹਾਡਾ ਨਾ ਟਾਰਗੇਟ ਸੀ ਨਾ ਹੈ ਇਸ ਵਕਤ, ਗਾਹਾਂ ਨੂੰ ਹੋਜੂ ਨਾ ਹੋਜੂ ਇਹ ਨਹੀਂ ਮੈਂ ਕਹਿ ਸਕਦਾ, ਗਾਹਾਂ ਨੂੰ ਹੋਜੂ ਨਾ ਹੋਜੂ ਇਹ ਤਾਂ ਨਹੀਂ ਕਿਹਾ ਜਾ ਸਕਦਾ, ਪਰ ਨਾ ਪਿੱਛੇ ਸੀ ਨਾ ਇਸ ਵਕਤ ਹੈ, ਗਾਹਾਂ ਨੂੰ ਕੀ ਹੋਊ ਇਹ ਜੋ ਪਰਮੇਸ਼ਰ ਗੁਰੂ ਹੋਜੂਗਾ। ਸੋ ਇਹ ਦੋ ਗੱਲਾਂ ਨੇ ਸਿਰਫ ਹੁਣ ਤੱਕ, ਕਿ ਜਿਹੜਾ ਸਾਡਾ ਸਿਮਰਨ ਹੈ ਸਾਡਾ ਧਰਮ ਹੈ ਉਹਦੇ ਮੇਨ ਮੁੱਦੇ ਦੋ ਨੇ, ਮੇਨ ਉਪਲਬਧ
ਤੀਆਂ ਹੀ ਦੋ, ਇੱਕੋ ਹੀ ਹੈ, ਬਲਕਿ ਦੋ ਨਹੀਂ ਹੈ, ਕਾਰਜ ਇੱਕੋ ਹੀ ਹੈ। ਇਹ ਕਾਰਜ ਹੈ ਸਾਡਾ, ਤੂੰ ਆਇਓ ਕਿਹੜੇ ਕੰਮ, ਉਹ ਕੰਮ ਹੈ ਇਹ, ਪਰ ਲੱਗੇ ਹੋਗੇ ਤੇ ਕੋ ਫੱਕੜੇ, ਉਹ ਕੋ ਫੱਕੜੇ ਲੱਗੇ ਹੋਏ ਨੇ ਸਾਰੇ ਦੂਏ। ਤੂੰ ਆਇਓ ਲਾਹਾ ਲੈਣ, ਲੱਗੇ ਹੋਗੇ ਤੇ ਕੋ ਫੱਕੜੇ, ਸਭ ਮੁਕਦੀ ਚੱਲੀ ਰਹਿਣ, ਜ਼ਿੰਦਗੀ ਲੰਘਦੀ ਚੱਲੀ ਜਾ ਰਹੀ ਹੈ। ਇਹ ਗੱਲਾਂ ਕਿਉਂ ਕਹਿਣੀਆਂ ਪਈਆਂ, ਲੱਗੇ ਹੋਏ ਤੇ ਹੁਣ ਵੀ ਲੱਗੇ ਹੋਏ ਨੇ, ਇਸ ਗੱਲ ਦਾ ਅਸਰ ਪਿਆ। ਅਸੀਂ ਖੋਜਿਆ ਵੀ ਕੌਣ ਕਿਹਨੂੰ ਕਹੀ ਹੋਈ ਹੈ ਇਹ ਗੱਲ, ਕੌਣ ਲੋਕ ਤੇ ਜਿਹੜੇ ਕੋ ਫੱਕੜੇ ਲੱਗੇ ਹੋਏ ਤੇ, ਕੋ ਫੱਕੜੇ ਅਸੀਂ ਆਪ ਲੱਗੇ ਹੋਏ, ਮੁਕਤੀ ਚੱਲੀ ਰਹਿਣ। ਇਹ ਤਾਂ ਮੁਕਤੀ ਸਾਨੂੰ ਹੀ ਕਹੀ ਸੀ, ਫਿਰ ਉਹੀ ਕੰਮ ਅਸੀਂ ਗੁਰਦੁਆਰਿਆਂ 'ਚ ਕਰਨ ਲੱਗ ਗਏ, ਗੁਰੂ ਦੇ ਨੂੰ ਤੇ ਜੀ ਤਾਂ ਗੁਰਬਾਣੀ ਖਿਲਾਫ ਹੈ, ਆਹ ਕੁਛ ਕੀਤਾ। ਆਹ ਮਤਲਬ ਸੀ ਗੁਰਦੁਆਰੇ ਬਣਾਉਣ ਦਾ, ਆਹ ਮਤਲਬ ਸੀ ਜ਼ਮੀਨਾਂ ਲਾਉਣ ਦਾ। ਇਹਦੇ ਪਿੱਛੇ ਕੌਣ ਤੇ, ਸ੍ਰੀ ਚੰਦ, ਵੀਣੇ ਪਸੰਦ ਧੀਰ ਮਲੀਏ ਰਾਮ ਰਹੀ ਹੈ, ਉਹਨਾਂ ਦਾ ਪਲੈਨ ਹੈ ਸਾਰਾ ਇਹ। ਅਤੇ ਸਿੰਘ ਸੀ ਜਿਹੜੇ ਪੁਰਾਣੇ, ਉਹ ਤਾਂ ਗੁਰਦੁਆਰੇ ਦੇ ਨੇੜੇ ਗਏ ਨੇ, ਉਹ ਤਾਂ ਹੱਕ 'ਚ ਨਹੀਂ ਸੀ ਬਣਾਉਣ ਦੇ, ਅਰਦਾਸ ਦੇ ਹੱਕ 'ਚ ਨਹੀਂ ਸੀ, ਕਾਸੇ ਦੇ ਵੀ ਹੱਕ 'ਚ ਨਹੀਂ ਸੀ ਉਹ। ਉਹਨਾਂ ਨੂੰ ਪਤਾ ਸੀ ਵੀ ਇੱਕ ਤਰ੍ਹਾਂ ਕੌਮੀ ਕੰਮ ਗੁਰੂ ਗ੍ਰੰਥ ਨਾਲ ਗੁਰਬਾਣੀ ਨਾਲ ਜੁੜਨੇ, ਪਹਿਲਾਂ ਗੁਰਬਾਣੀ ਨਾਲ ਨਹੀਂ ਸੀ ਜੁੜੇ ਹੋਏ, ਅੰਦਰੋਂ ਮੰਨਦੇ ਨਹੀਂ ਸੀ, ਸ੍ਰੀ ਚੰਦ ਵਾਲੇ ਨਹੀਂ ਇਹ ਬਾਣੀ ਨੂੰ ਮੰਨਦੇ, ਉਹਨਾਂ ਦਾ ਆਪਣਾ ਹੀ ਗ੍ਰੰਥ ਹੈ ਸ੍ਰੀ ਚੰਦ ਬਣਾਇਆ ਹੋਇਆ। ਜੇ ਮੰਨਦੇ ਸਨ ਗੁਰੂ ਨਾਨਕ ਵਾਲੀ ਬਾਣੀ ਨੂੰ ਮੰਨਦੇ, ਤਾਂ ਹੋਰ ਗਾਹ ਨਹੀਂ ਮੰਨਦੇ ਕਿਸੇ ਨੂੰ, ਗੁਰੂ ਨਹੀਂ ਮੰਨਦੇ ਉਹ ਕਿਸੇ ਨੂੰ। ਦੂਜਾ ਛੋਟੀ ਅਨਮੁੱਲੀ ਪਈ, ਉਹਨਾਂ ਕੋਲ ਗੁਰਿਆਈ ਆ ਗਈ, ਪਰ ਜਿਹੜੇ ਨਾਰਾਜ਼ ਹੋਏ ਪਿੱਛੋਂ, ਰਾਮਦਾਸ ਦੇ ਮੁੰਡੇ ਹੀ ਨਾਰਾਜ਼ ਹੋਏ, ਪ੍ਰਿਥੀਆ ਦੂਗਾ। ਹੁਣ ਉਹ ਇਹ ਤਾਂ ਮੰਨ ਨਹੀਂ ਸਕਦੇ ਵੀ ਸਾਡੇ ਬਾਪ ਕੋਲ ਗੁਰਿਆਈ ਨਹੀਂ ਆਈ, ਇਹ ਤਾਂ ਮੰਨੇ ਉਹ, ਮੰਨੇ ਹੋਏ ਸੀ ਉਹ, ਮੈਨੂੰ ਨਹੀਂ ਮਿਲੀ ਤਾਂ ਨਾਰਾਜ਼ਗੀ ਹੋਈ ਹੈ, ਐਂ ਤਾਂ ਕਹਿ ਨਹੀਂ ਸਕਦੇ ਵੀ ਸ੍ਰੀ ਚੰਦ ਤੋਂ ਬਾਅਦ ਗੁਰਿਆ ਹੀ ਨਹੀਂ ਕਿਸੇ ਕੋਲ। ਪਰ ਵਿਚਾਰਧਾਰਾ ਉਹਦੇ ਵਾਲੀ ਨਾਲ ਰਲ ਕੇ ਜਾ ਕੇ ਫਿਰ ਬਾਅਦ 'ਚ ਅੰਦਰ ਖਾਂਦੇ, ਇਹ ਵੀ ਮੰਨਦੇ ਨੇ, ਉਹ ਵੀ ਮੰਨਦੇ ਨੇ, ਉਹ ਵਿਚਾਰਧਾਰਾ ਛੋਟੀਆਂ ਵਾਲੀ ਹੈ, ਬਾਣੀ ਨੂੰ ਵੀ ਮੰਨਦੇ ਨੇ, ਬੇਦੀ ਵਾਲੀ ਨੂੰ ਵੀ ਮੰਨਦੇ ਨੇ, ਕੋ ਹੈ ਵੀ ਗੁਰੂ ਗ੍ਰੰਥ ਸਾਰੀ। ਹੁਣ ਸਾਧ ਨੇ ਜਿਹੜੇ ਉਹ ਹੋਰ, ਉਹ ਰੇਤਾ ਕਾਹਾਰ ਵੱਲ ਨੂੰ ਚਲੇ ਗਏ, ਸਾਧਨ ਵੱਲ ਨੂੰ ਚਲੇ ਗਏ, ਰੋਲਾਂ ਦੀ ਗੁਰ ਕੜੀ ਪਛਾਈ, ਇੱਧਰ ਸਤਿਗੁਰ ਨਾਨਕ ਪਰ ਘਟਿਆ, ਇੱਧਰ ਨੂੰ ਆ ਗਏ ਗਿਆਨ ਵਾਲੇ ਰਸਤੇ ਨੂੰ ਆ ਗਏ। ਉੱਥੇ ਮਤਲਬ ਉਹ ਦੋਵੇਂ ਗੱਲਾਂ ਲਿਖ ਲਈਆਂ, ਉਹਦੇ 'ਚ ਕੰਪਰੋਮਾਈਜ਼ ਕਰ ਲਿਆ, ਉਹ ਕੰਪਰੋਮਾਈਜ਼ ਵੀ ਫੜਿਆ ਗਿਆ, ਬ੍ਰਹਮ ਬੂਟਾ ਵੀ ਉੱਥੇ ਹੈਗਾ, ਉਹ ਵੀ ਮੌਕੇ 'ਤੇ ਹੈਗਾ, ਬਿਰਛਾਂ ਦੀ ਬਣਾਉ ਤਾਂ ਬੇਰੀ ਵੀ ਹੈਗੀ ਉੱਥੇ, ਬਣਾਉ ਤਾਂ ਉੱਥੇ ਸਭ ਕੁਛ ਹੈ। ਹੋਰ ਜਿਹੜੇ ਸਾਖੀਆਂ ਨੇ ਪਈਆਂ ਸਾਡਾ, ਉਹਦੇ ਵਿੱਚ ਕੀ ਹੈ, ਉਹ ਵੀ ਸਾਡੇ ਕੋਲ ਹੈ, ਗੁਰੂਆਂ ਦੀ ਕਿੱਥੇ ਕਿੱਥੇ ਜਾ ਕੇ ਤਪੇ ਨੂੰ ਲੈ ਗਏ, ਬਾਹਰ ਖਿੱਚ ਕੇ ਤਪੇ ਨੇ ਮੀਂਹ ਪਵਾਤਾ, ਚਾਹੇ ਖਿੱਚ ਕੇ ਗਏ ਪਿਆ ਤਾਂ ਤਪੇ ਨਾਲੇ ਮੀਂਹ, ਫਿਰ ਗੁਰੂ ਦਾ ਪਿਆ ਨਾ, ਚਾਹੇ ਲੋਕਾਂ ਨੇ ਤਪੇ ਦਾ ਲੱਤਾਂ ਮਹਾਂ ਸਾਰੀਆਂ ਤੋੜ ਕੇ ਲੈ ਗਏ ਦੂਰ ਤੱਕ, ਮਰ ਗਿਆ ਤਪਾ ਜ਼ਰੂਰ, ਪਰ ਤਪੇ ਤਾਂ ਮੀਂਹ ਤਾਂ ਪਿਆ ਨਾ ਬਾਹਰ ਨਿਕਲੇ, ਤੇ ਗੁਰੂ ਤਾਂ ਪਿਆ ਨਾ। ਕਿਸ ਚਲਾਕੀ ਨਾਲ ਗੱਲਾਂ ਕਹੀਆਂ ਗੁਰੂ ਘਰ ਨੂੰ ਛੋਟਾ ਦਿਖਾਉਣ ਵਾਸਤੇ, ਫਿਰ ਬੜੇ ਸਿੱਖ ਖਡੂਰ ਸਾਹਿਬ ਦੇ ਇਲਾਕੇ ਦੇ ਅੱਜ ਜਿਹੜੇ ਆਕੜੇ ਫਿਰਦੇ ਨੇ, ਉਹਨਾਂ ਦੇ ਬਜ਼ੁਰਗਾਂ ਨੇ ਕਹਿਤਾ ਗੁਰੂ ਸਾਹਿਬ ਨੂੰ ਵੀ ਤੁਸੀਂ ਚਲੇ ਜਾਓ ਜੀ, ਮੀਂਹ ਪੈ ਜਾਣ ਨੂੰ, ਤੁਹਾਡੇ ਕਰਕੇ ਮੀਂਹ ਨਹੀਂ ਪੈਂਦਾ, ਤੁਸੀਂ ਨਿਭਾਗੇ ਹੋ, ਸਾਡਾ ਨੁਕਸਾਨ ਹੁੰਦਾ। ਉਹ ਸਿੱਖ ਤੇ ਉਸ ਵੇਲੇ ਜੇ ਤੁਹਾਡਾ DNA ਠੀਕ ਹੁੰਦਾ, ਤੁਸੀਂ ਸਿੱਖ ਅਸਲੀ ਹੁੰਦੇ ਤਾਂ ਗੁਰੂ ਅਮਰਦਾਸ ਦੇ ਨਾਲ ਲੱਗਦੇ, ਦਾਤੂ ਦਾਸੂ ਦੇ ਘਰ ਗੁਰਦੁਆਰਾ ਬਣਾ ਕੇ ਪੂਜਣ ਨਹੀਂ ਦੇ ਜਾਂਦੇ, ਦੱਤ ਦਾਤੂ ਦਾਸੂ ਨੇ ਮਾਰੀ ਗਈ ਹੈ, ਅਮਰਦਾਸ ਦੇ ਗੁਰਿਆਈ ਉਹਦੇ ਕੋਲ ਹੈ,
ਅਸਲੀ ਗੁਰੂ ਨਾਲ ਤੁਹਾਡਾ ਕੋਈ ਕਨੈਕਸ਼ਨ ਹੀ ਨਕਲੀ ਨਾ ਕਨੈਕਸ਼ਨ ਸੀ। ਜਿਹੜੇ ਗੁਰੂ ਘਰ ਤੋਂ ਨਾਰਾਜ਼ ਤੇ ਉਹਨਾਂ ਨਾਲ ਤੁਸੀਂ ਰਲੇ ਤੇ ਜਾਤੇ ਪਹਿਲਾਂ ਤੇ ਉਹਨਾਂ ਨੂੰ ਮੰਨਦੇ ਸੀ, ਤਾਂ ਉਹਨਾਂ ਦੇ ਘਰ ਤੁਸੀਂ ਗੁਰਦੁਆਰਾ ਬਣਾ ਲਿਆ। ਜਾਂ ਲੱਤ ਮਾਰੀ ਦੁਸ਼ਮਣ ਦਾ ਗੁਰਦੁਆਰਾ ਬਣ ਗਿਆ ਉਹ ਦੋਖੀ, ਗੁਰੂ ਘਰ ਤੋਂ ਦੋਖੀ ਦਾ, ਦੋਖੀ ਦਾ ਹੀ ਘਰ ਸੀ ਉਹ, ਦੋਖੀਆਂ ਦਾ ਹੀ ਰਿਹਾ। ਕੋਈ ਗੁਰੂ ਬਾਅਦ 'ਚ ਆਇਆ ਨਹੀਂ, ਬਖਸ਼ੇ ਨਹੀਂ ਕਿਸੇ ਨੇ। ਤੁਸੀਂ ਉੱਥੇ ਗੁਰਦੁਆਰਾ ਕਿਹਨੂੰ ਪੁੱਛ ਕੇ ਬਣਾਇਆ? ਗੁਰਦੁਆਰਾ ਤੁਹਾਡਾ ਹੀ ਘਰ ਸੀ, ਤੁਸੀਂ ਉਹ ਬਣਾ ਲਿਆ ਬਸ। ਆਮਦਨ ਬਣਾਉਣ ਦੀ ਲੋਕਾਂ ਨੂੰ ਬੇਵਕੂ ਕਰਨ 'ਤੇ ਬੜੀ ਫੈਕਟਰੀ ਚੱਲ ਗਈ, ਆਮਦਨ ਉੱਥੇ ਹੁੰਦੀ ਹੈ। ਇਹ ਗੱਲਾਂ ਨਹੀਂ ਹੈ ਵੀ ਲੱਤ ਮਾਰੀ ਮਾਰੀ ਹੋਊਗੀ ਤਾਂ ਅਸੀਂ ਕੀ ਲੈਣਾ। ਅਸੀਂ ਤਾਂ ਉੱਥੇ ਸਾਡੀ ਹਿਸਟੋਰੀਕਲ ਜਗ੍ਹਾ ਜੀ, ਗੁਰਦੁਆਰਾ ਬਣਾਓ ਜੀ, ਇਤਿਹਾਸਿਕ ਜਗ੍ਹਾ, ਇੱਥੇ ਸੰਗਤ ਆਊਗੀ, ਦਰਸ਼ਨ ਕਰੂਗੀ, ਗੋਲ ਕਹੂਗੀ, ਪੈਸੇ ਚੜ੍ਹਗੇ, ਅਸੀਂ ਖਾਵਾਂਗੇ। ਪਲੈਨ ਤਾਂ ਹੈ ਸਰ, ਕਿਹਨੇ ਲੱਤ ਮਾਰੀ, ਕਿਹਦੇ ਮਾਰੀ, ਆਪਾਂ ਨੇ ਕੀ ਲੈਣਾ ਇਸ ਗੱਲ 'ਤੇ? ਸਾਡਾ ਕੀ ਰਿਸ਼ਤਾ ਗੁਰੂ ਨਾਲ? ਸਾਡਾ ਇੰਨਾ ਹੀ ਰਿਸ਼ਤਾ ਵੀ ਸਾਨੂੰ ਖੁੱਲ੍ਹੀ ਮਾਇਆ ਦੇ ਗੱਫੇ ਮਿਲਦੇ ਨੇ, ਜਿਵੇਂ ਜਿਵੇਂ ਅਸੀਂ ਗੁਰੂ ਦਾ ਜ਼ਾਹਰ ਕਰਦੇ ਹਾਂ ਨਾ, ਪ੍ਰੇਮ ਬੜਾ ਲੋਕਾਂ ਨਾਲ ਬਾਹਰੋਂ, ਸਾਨੂੰ ਆ ਮਾਰਾ ਮਾਰਨਾ ਮੌਜਾਂ ਨੇ ਲੱਗੀਆਂ ਹੋਈਆਂ। ਆ ਪ੍ਰੇਮ ਹੈ ਮਤਲਬ ਦਾ, ਸੱਚਾ ਹੁੰਦਾ ਤਾਂ ਫਿਰ ਹੁੰਦਾ ਜੋ ਉਹਨਾਂ ਨੇ ਗੱਲ ਕਹੀ ਉਹਨੂੰ ਮੰਨਦੇ। ਉਹ ਤਾਂ ਕਹਿੰਦੇ ਬੀਸ ਬਿਸ ਗੁਰ ਕਾ ਮਨ ਮਾਨਣਾ, ਸੋ ਸੇਵਕ ਪਰਮੇਸ਼ਰ ਕੀ ਕਰ ਜਾਣਾ। ਸਿੱਖ ਨੂੰ ਤਾਂ ਬੀਸ ਵਿੱਚ ਵੀ ਮਨ ਬਾਣੀ ਮੰਨਣੀ ਚਾਹੀਦੀ ਸੀ, ਤੁਸੀਂ ਤਾਂ ਇੱਕ ਵੀ ਸਵਾਲ ਨਹੀਂ ਮੰਨੀ। ਗੁਰ ਕਹਿਆ ਸਾਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਤਾਵੋ। ਤੁਸੀਂ ਗੁਰ ਕੀ ਕਾਢ ਛੱਡ ਕੇ ਗੁਰ ਕੀ ਕਰਨੀ ਮਗਰ ਪੈ ਗਏ? ਤੁਸੀਂ ਮਿਰਸੀਆਂ ਰੋਟੀਆਂ ਲਿਜਾਣ ਲੱਗ ਗਏ ਉੱਥੇ, ਤਾਂ ਗੁਰ ਕੀ ਕਰਨੀ ਵੀ ਨਹੀਂ ਹੈ, ਕਿਹੜੇ ਰਹਿ ਪੈ ਗਏ? ਗੁਰੂ ਨਾਨਕ ਦੀ ਬਰਾਤ ਕੱਢਣ ਲੱਗ ਗਏ, ਕਾਢੀ ਮਗਰ ਹੋ ਗਿਆ। ਕਿਉਂ? ਉੱਥੇ ਪੈਸੇ ਇਕੱਠੇ ਹੁੰਦੇ ਨੇ, ਕਰੋੜਾਂ ਰੁਪਈਆ ਹੋ ਜਾਂਦਾ। ਸਿਰਫ ਆਮਦਨ ਨੂੰ ਮੁੱਖ ਰੱਖ ਕੇ ਸਾਰੀ ਪਲੈਨਿੰਗ ਬਣੀ ਹੋਈ ਹੈ, ਸਭ ਆਮਦ ਮੁੱਖ ਰੱਖ, ਕੁਛ ਨਹੀਂ। ਹੁਣੇ 2 ਮਹੀਨੇ ਰਾਟ ਪੈ ਗਿਆ ਸਾਡੇ ਪੈਸੇ, ਪੈਸਾ ਆਰਾਮ ਦਾ ਸੀ, ਆ ਹੀ ਗਿਆ, ਉਹਨਾਂ ਹੀ ਖਰਚ ਕਰੀਏ, ਪੂਰਾ ਪੂਰਾ ਵੀ ਆ ਹੀ ਜਾਣਾ। ਜਾਣਾ ਬੰਦ ਹੋ ਗਿਆ, ਫਿਰ ਕਿੱਧਰੋਂ ਭੱਜੋਂਗੇ? ਸੋਨਾ ਨਹੀਂ ਕਿਸੇ ਨੂੰ ਵੇਚਣ ਦੇਣਾ, ਤੁਹਾਨੂੰ ਲਾ ਕੇ ਇੱਥੇ ਦਾ ਕੁਛ ਜੇਬ 'ਚੋਂ ਚਲਾਓ ਖਰਚਾ, ਹੁਣ ਮੇਰੇ ਜਾਇਦਾਦਾਂ ਬਣਾਈਆਂ ਵੇਚ ਵੇਚ ਲਿਆਓ, ਨਹੀਂ ਛੁੱਟੀ ਕਰਕੇ ਘਰ ਨੂੰ ਚਲੇ ਜਾਵੇ ਸਟਾਫ, ਕੋਈ ਜ਼ਰੂਰੀ ਹੈ? ਸੇਵਾ ਕਰੋ ਗੁਰੂ ਵਾਲੇ ਨੂੰ, ਸਿੱਖੋ, ਛੱਡੋ ਪਰੇ, ਬਥੇਰਾ ਖਾ ਲਿਆ, ਸੇਵਾ ਹੀ ਕਰਕੇ ਦਿਖਾ ਦਿਓ। ਤੁਸੀਂ ਗਲਤੀ ਮੰਨ ਲਈਏ ਵੀ ਚਲੋ ਆਉਂਦਾ ਜੀਵਨ ਗਾਹਾਂ ਦਾ ਸੇਵਾ ਕਰਾਂਗੇ ਫਰੀ, ਅਸੀਂ ਪੈਸੇ ਹੀ ਲੋੜ ਨਾ, ਜੇ ਨਾ ਕਹਿੰਦੇ ਅਪੀਲ ਕਰਦੇ ਚੰਗੇ ਰਹਿੰਦੇ ਪੈਸਿਆਂ ਦੀ, ਜ਼ਰੂਰੀ ਨਹੀਂ ਸੰਗਤ ਪੈਸੇ ਦੇਵੇ ਤੁਹਾਨੂੰ। ਉਹ ਗੁਰਮਤ ਨੂੰ ਪ੍ਰਚਾਰਨ ਪ੍ਰਸਾਰਨ ਵਾਸਤੇ ਪੈਸੇ ਦੇ ਰਹੀ ਹੈ ਸੰਗਤ, ਗੁਰਮਤ ਦਾ ਰਾਹ ਰੋਕਣ ਲਈ ਪੈਸੇ ਦੇ ਰਹੀ ਹੈ? ਤੁਸੀਂ ਰਾਹ ਰੋਕ ਰਹੇ ਹੋ, ਪੈਸੇ ਮੰਗ ਰਹੇ ਹੋ, ਕੰਮ ਦੱਸੋ ਕੀ ਕਰ ਰਹੇ ਹੋ, ਇਹ ਦੱਸੋ। ਗੁਰੂ ਤਾਂ ਖਿਲਾਫ ਹੋ, ਸਾਰੇ ਪੈਸੇ ਖਿਲਾਫ, ਆਣਿਆਂ ਨੂੰ ਤਨਖਾਹ ਦਿੰਦੇ ਹੋ, ਗੁਰਮਤ ਦਾ ਡੱਕਾ ਨਹੀਂ ਟੁੱਟ ਰਿਹਾ। ਪੈਸੇ ਤੁਸੀਂ ਕਰਨੇ ਕੀ ਨੇ, ਕਾਹਦੇ ਵਾਸਤੇ ਇਸਤੇਮਾਲ ਕਰਨੇ ਨੇ, ਕਿਹੜਾ ਪਰਪਸ ਹੈ ਜਿਹੜਾ ਸੌਰ ਦਾ, ਗੁਰੂ ਘਰ ਦਾ, ਸਿੱਖੀ ਦਾ? ਕੁਛ ਵੀ ਨਹੀਂ, ਆਪਣੇ ਬੰਦੇ ਭਰਤੀ ਕੀਤੇ ਹੋਏ ਨੇ, ਸਿਆਸੀ ਤੌਰ 'ਤੇ ਉਹਨੂੰ ਲੋੜ ਸੀ ਭਰਤੀ ਕਰ ਲਏ, ਉਹਨੂੰ ਤਰਫਾਂ ਚਾਹੀਦੇ ਨੇ, ਹੁਣ ਕੀ ਗੱਲ ਨੂੰ? ਉਹਨਾਂ ਦੇ ਸਿਰ 'ਤੇ ਅਸੀਂ ਰਾਜ ਕਰਨਾ, ਕਹਾਂ ਵੋਟਾਂ ਲੈਣੀਆਂ ਨੇ, ਸਾਡੀ ਸਾਰਾ ਜਿਹੜਾ ਥੱਲੇ ਬਣਾਇਆ ਹੋਇਆ ਨੈਟਵਰਕ ਉਹ ਕਿੱਥੋਂ ਚੱਲੂ, ਇੱਥੋਂ ਹੀ ਚੱਲਣਾ ਸੀ? ਆਹ ਗੱਲ ਹੈ, ਗੁਰੂ ਦੇਵੇ ਤੁਹਾਨੂੰ, ਸੰਗਤ ਦੇਵੇ, ਕਿਉਂ ਦੇਵੇ ਸੰਗਤ? ਸੰਗਤ ਨਾਲ ਗੱਦਾਰੀ ਕੀਤੀ ਹੈ, ਪੂਰਾਂ ਦੇ ਪੂਰ ਡੋਬੇ ਨੇ, ਅਪਰਾਧ ਕੀਤੇ ਨੇ, ਉਹਦਾ ਹਿਸਾਬ ਮੰਗੂਗੀ ਸੰਗਤ, ਹੁਣ ਪੈਸੇ ਨਹੀਂ ਦਊਗੀ, ਹਿਸਾਬ ਮੰਗੂਗੀ, ਹਿਸਾਬ ਦਓ ਸਾਨੂੰ ਪਿਛਲਾ, ਇੰਨਾ ਪੈਸਾ ਖਰਚ ਕੀਤਾ ਪੂਰਾਂ ਦੇ ਪੂਰ ਡੋਬਣ ਵਾਸਤੇ, ਕੂੜ ਪ੍ਰਚਾਰ ਕਰਕੇ, ਅਤੇ ਨਹੀਂ ਤਾਂ ਸਾਬਤ ਕਰੋ ਪ੍ਰਭ ਕਾ ਸਿਮਰਨ ਤੁਸੀਂ ਕਰਾਉਂਦੇ ਹੋ, ਜਾਂ ਕਦੇ ਕਿਹਾ ਕਰਾਇਆ, ਤਾਂ ਤੁਹਾਨੂੰ ਇਹਦਾ ਪਤਾ ਨਹੀਂ ਸੀ, ਵਿਸ਼ਵਾਸ ਨਹੀਂ ਸੀ, ਜਾਣ ਕੇ ਨਹੀਂ ਕੀਤਾ। ਦੁੱਖ ਜਮ ਕਿਵੇਂ ਦੱਸਦਾ ਹੈ,
ਰੱਬ ਕੇ ਸਿਮਰਨਾ ਥੋੜੇ ਸਿਮਰਨਾ ਦੁੱਖ ਜਮ ਨਸਾ, ਜਿਹੜੇ ਵਾਹਿਗੁਰੂ ਵਾਹਿਗੁਰੂ ਦਾ ਤੁਸੀਂ ਰੱਟ ਲਗਾਈ ਹੈ ਪ੍ਰਚਾਰ, ਉਹਦੇ ਨਾਲ ਦੁੱਖ ਜਮ ਨਸਾ ਕੇ ਦਿਖਾਓ, ਦੱਸੋ ਕਿਹਦਾ ਨਸਿਆ, ਤੁਹਾਡਾ ਨਸ ਗਿਆ। 90% ਵਾਹਿਗੁਰੂ ਵਾਹਿਗੁਰੂ ਕਰਨ ਵਾਲੇ ਨੂੰ ਡਿਪਰੈਸ਼ਨ ਹੈ, 90% ਨੂੰ ਡਿਪਰੈਸ਼ਨ ਹੈ। ਦੁੱਖ ਵਧਿਆ ਤੋਂ ਘਟਿਆ ਜਾਂਦਾ, ਡਿਪਰੈਸ਼ਨ ਵਾਲੇ ਦੁੱਖ ਵਧਿਆ ਹੁੰਦਾ, ਡਿਪਰੈਸ਼ਨ ਹੈ ਸਾਰਿਆਂ ਨੂੰ। ਉਹ ਕਿਉਂ ਹੋ ਗਿਆ, ਨਹੀਂ ਚੱਕ ਕਰ ਲੈਂਦੇ ਆ ਗੁਰਬਾਣੀ ਦੀ ਜਿਹੜੀ ਕਥਾ, ਇੱਥੇ ਖਰਾ ਕੌਣ ਉਤਰਦਾ, ਖਰੇ ਉਤਾਰੋ, ਇੱਥੇ ਨੂੰ ਇੱਧਰ ਨੂੰ ਕੌਣ ਆਉਂਦਾ, ਧੋਖਾ ਦੇ ਲਿਆ ਲੋਕਾਂ ਨੂੰ ਵੀ ਗੁਰਬਾਣੀ ਨੂੰ ਤੋੜ ਦੀ, ਵਾਹਿਗੁਰੂ ਵਾਹਿਗੁਰੂ ਦਾ ਰੌਲਾ ਪਾ ਕੇ। ਸਭ ਤੋਂ ਵੱਡਾ ਅਪਰਾਧ ਵਾਹਿਗੁਰੂ ਵਾਲਿਆਂ ਨੇ ਕੀਤਾ, ਵੱਡੇ ਅਪਰਾਧੀ ਨੇ ਸਭ ਤੋਂ ਜ਼ਿਆਦਾ। ਜਿੰਨਾ ਇਹਨਾਂ ਦਾ ਨੈਟਵਰਕ ਹੈ ਜਿਸ ਤਰੀਕੇ ਦਾ, ਸਭ ਨੂੰ ਪਤਾ ਕਿਹੜੇ ਕਿਹੜੇ ਇਹਨਾਂ ਦੇ ਪਹਿਲਾਂ ਤਾਂ ਬਣਾਏ ਤੇ ਚੀਫ ਖਾਲਸਾ ਦਵਾਨ ਫਲਾਣਾ ਟਿਪਕਾ, ਜੋ ਇਹਨਾਂ ਸ਼ੁਰੂ ਤੋਂ ਕਰਦੇ ਆਏ ਨੇ, ਸਾਰਾ ਨੈਟਵਰਕ ਉਹੀ ਸੀ ਗੁਰਘਰ ਦੇ ਖਿਲਾਫ ਵਾਲਾ। ਉਹ ਜਿਹੜੇ ਜਿਹੜੇ ਆਦਮੀ ਪੈਦਾ ਹੋਏ ਨੇ ਹੁਣ ਚੀਫ ਖਾਲਸਾ ਦਵਾਨ ਵਾਲਿਆਂ ਦਾ ਕੀ ਹਾਲ ਹੈ, ਸਿੱਖੀ ਨਾਲ ਕੋਈ ਕਨੈਕਸ਼ਨ ਹੈ, ਕੋਈ ਕੋਈ ਕਨੈਕਸ਼ਨ ਕੀ ਸਿੱਖੀ ਦਾ, ਇੱਥੇ ਉਹਨਾਂ ਨੇ ਕੀਤਾ ਕੁਛ ਨਹੀਂ ਕੀਤਾ। ਮਿਸ਼ਰੀ ਵਾਲਿਆਂ ਨੇ ਕਾਲੀ ਕਿਉਂ ਖੋਲੇ ਤੇ, ਜਾਂ ਸਭ ਕੁਛ ਕੂੜ ਦਾ ਪ੍ਰਚਾਰ ਕਰਾ ਲਾਂਗੇ, 10 ਮਿੰਟਾਂ ਥਰੂ ਗਾਇਬ ਕਰ ਦਾਂਗੇ ਸਭ ਕੁਛ, ਨਵਾਂ ਝੂਠ ਕਵਾੜ ਭਰ ਦਾਂਗੇ ਲੋਕਾਂ ਦੇ ਦਿਮਾਗ 'ਚ, ਆਪਣੀ ਉਹ ਵਿਚਾਰਧਾਰਾ ਚਲਾ। ਉੱਧਰ ਪਿੰਡ ਵਾਲੇ ਕਹਿੰਦੇ ਅਸੀਂ ਆਪਣੀ ਵਿਚਾਰਧਾਰਾ ਚਲਾਵਾਂਗੇ, ਦੋ ਹੀ ਗਏ, ਇੱਕੋ ਹੀ ਸੀ, ਕੋਈ ਫਰਕ ਨਹੀਂ, ਵਿਚਾਰਧਾਰਾ ਇੱਕੋ ਹੀ ਹੈ, ਦੋ ਟੀਕਾਂ ਦੇ ਇੱਕੋ ਹੀ ਅਰਥ ਨੇ, ਸਿਰਫ ਉਹ ਸਾਧ ਨੇ, ਉਹ ਸ੍ਰੀ ਚੰਦ ਨੂੰ ਆਉਂਦੇ ਨੇ ਜ਼ਿਆਦਾ, ਪਿੰਡ ਵਾਲਿਆਂ ਵਾਲੇ ਕਾਸ਼ੀ ਵਾਲਿਆਂ ਨੂੰ ਆਉਂਦੇ ਨੇ ਜ਼ਿਆਦਾ, ਇਹਨਾਂ ਨੂੰ ਹਿੰਦੂਆਂ ਨੂੰ, ਇਹ ਦੂਏ ਇੱਧਰ ਆਉਂਦੇ ਨੇ। ਨਿਰਵਲਿਆਂ ਦਾ ਪੜ੍ਹਾਇਆ ਹੋਇਆ ਸੀ ਉਹ ਕਾਸ਼ੀ ਵਾਲਿਆਂ ਦਾ, ਉਹ ਸੰਪਰਦਾਈ ਨੇ, ਇੱਕ ਸੰਪਰਦਾਈ ਨੇ, ਸੰਪਰਦਾਇ ਨੇ ਜਿਹੜੇ ਸੰਤ ਨੇ, ਇਹ ਜਿਹੜੇ ਦੂਏ ਨੇ ਇਹ ਸਿੰਘ ਸਭੀਏ ਕਹਾਉਂਦੇ ਨੇ, ਸਿੰਘ ਸਭਾ ਲਹਿਰ ਚੱਲੀ ਸੀ ਜਿਹੜੀ, ਉਹ ਨੇ ਇਹਨਾਂ ਦੀਆਂ ਸਿੰਘ ਸਭਾਵਾਂ ਬਣਾਈਆਂ ਹੋਈਆਂ ਨੇ, ਉਹਨਾਂ ਦੇ ਸੰਤਾਂ ਦੇ ਸਾਧਾਂ ਦੇ ਖਿਲਾਫ ਸੀ ਇਹ ਉੱਧਰੋਂ ਆਏ ਨੇ ਸਿੰਘ ਸਭੀਏ, ਸਿੰਘ ਸਭਾ ਬਣਾ ਲਈ ਸਾਡੇ ਮੁਕਾਬਲੇ ਤੇ ਖਾਲਸਾ ਸਿੰਘ ਸੀ ਕਹਾਉਂਦੇ ਨਾ, ਇਹਨਾਂ ਨੇ ਖਾਲਸੇ ਦੇ ਮੁਕਾਬਲੇ ਸਿੰਘ ਸਭਾਵਾਂ ਬਣਾਈਆਂ ਸੀ, ਖਾਲਸੇ ਦੀ ਬਜਾਏ ਚੀਫ ਖਾਲਸਾ ਦੀਵਾਨ ਬਣਾਇਆ ਸੀ। ਵੀ ਅਸੀਂ ਮਤਲਬ ਹੈ ਆਪਣਾ ਕਹਿ ਕੇ ਵੀ ਇਹਨਾਂ ਦਾ ਖਾਲਸਾ ਸਾਡਾ ਚੀਫ ਖਾਲਸਾ, ਅਸੀਂ ਵੱਡੇ ਹਾਂ। ਆ ਜਿਹੜੀ ਮਾਂ ਮਾਤੇ ਨੂੰ ਕੌਣ ਸਮਝਾਊਗਾ ਸਮਝੂਗਾ, ਸਾਨੂੰ ਪਤਾ ਵੀ ਇਹ ਤਾਂ 1000 ਕੋਲ ਦੂਰ ਨੇ, ਇਹ ਤਾਂ ਖਿਲਾਫ ਤੇ ਅੰਦਰੋਂ ਇਹ ਮਾਰੇ ਹੀ ਇਸ ਗੱਲ ਦੇ ਗਏ ਨੇ, ਦਿਨੋਂ ਗੁਰੂ ਤੋਂ ਖਿਲਾਫ ਨੇ, ਅੰਦਰੋਂ ਝੂਠ ਹੈ ਇਹਨਾਂ ਦੇ, ਝੂਠੇ ਨੇ, ਮਾਇਆਧਾਰੀ ਨੇ, ਬਿਜ਼ਨਸਮੈਨ ਨੇ, ਬਿਜ਼ਨਸ ਪੁਆਇੰਟ ਆਫ ਵਿਊ ਨਾਲ ਸਾਰੀਆਂ ਪਲੈਨਿੰਗ ਬਣਾਉਂਦੇ ਨੇ। ਉਹ ਕੂੜ ਨਕੋਟੇ ਨਾਨਕਾ ਉੜ ਸੱਚ ਰਹੀ, ਸਾਡੇ ਕੋਲ ਤਾਂ ਇੱਕੋ ਹੀ ਮੰਤਰ ਸੀ ਵੀ ਆਪੇ ਖੋਟਾ ਸਾਬਤ ਹੋਜੂ, ਆਪੇ ਹੋਜੂ, ਆਪੇ ਦੁਨੀਆਂ ਨੂੰ ਵੀ ਦੇਖਦੇ ਹੌਲੀ ਹੌਲੀ ਟਾਈਮ 'ਚ ਪਤਾ ਲੱਗ ਜਾਂਦਾ ਝੂਠ ਸੱਚ ਦਾ। ਕੁਛ ਆ ਜਿਹੜੀ ਆ ਗੁਰਬਾਣੀ ਦਾ ਬੋਧ ਹੈ ਜਿਹੜਾ, ਇਹਨੇ ਤਾਂ ਪੜ੍ਹਦੇ ਹੀ ਚੱਕਦੇ ਸਰ, ਇਹਨਾਂ ਤਾਂ ਸਾਰਿਆਂ ਦੀ ਚੱਕਦੇ ਵੜਦੇ ਹੀ, ਜਿਹੜੀ ਬੋਧ ਹੈ ਗੁਰਬਾਣੀ ਦਾ ਬੋਧ ਹੈ, ਇਹ ਅਗਾਧ ਬੋਧ ਹੈ ਗੁਰਬਾਣੀ ਦਾ ਬੋਧ ਹੈ ਜਿਹੜਾ, ਬੁੱਧ ਹੈ ਜਿਹੜੀ ਗੁਰਬਾਣੀ 'ਚ ਮਿਲਦੀ, ਅਗਾਧ ਬੋਧ ਹੈ। ਅਗਾਧ ਕਹਿੰਦੇ ਨੇ ਮਤਲਬ ਹੈ ਜਿਹਦੀ ਬਾਉਂਡਰੀ ਨਾ ਹੋਵੇ, ਜਿਹੜੇ ਬੋਧ ਦੇ ਆਲੇ ਦੁਆਲੇ ਬਾਉਂਡਰੀ ਨਾ ਹੋਵੇ, ਜਿਹੜੀ ਕਿਤੇ ਰੁਕੇ ਹੀ ਨਾ ਬੋਧ, ਜਿਹੜਾ ਉੱਚੇ ਤੋਂ ਉੱਚਾ ਭਗਵੰਤ ਹੋਈ ਜਾਵੇ, ਉਹਨੂੰ ਅਗਾਧ ਬੋਧ ਕਹਿੰਦੇ ਨੇ। ਇਹ ਬੋਧ ਤਾਂ ਅਗਾਧ ਹੈ, ਅਗਾਧ ਪਰਬ੍ਰਹਮ ਹੋਏ, ਜੋ ਜੋ ਕਹੇ ਸੋ ਮੁਕਤਾ ਹੋਏ, ਖਿੱਚੇ ਉਹ ਸਭ ਕੁਛ, ਇਹ ਅਗਾਧ ਬੋਧ ਹੈ ਜੋ ਇਹ ਮੰਨਦਾ ਹੈ। ਅਗੰਭ ਅਗਾਧ ਪਰਬ੍ਰਹਮ ਹੋਏ, ਪਰਬ੍ਰਹਮ ਜਿਹੜਾ ਅਗੰਭ ਅਗਾਧ ਹੈ, ਅਗਾਧ ਬੋਧ ਵਾਲਾ ਹੈ, ਉਹਦੀ ਬੁੱਧੀ
ਉਹਦੇ ਉੱਤੇ ਨਹੀਂ ਕੋਈ ਬੁੱਧੀ ਫਿਰ ਸਭ ਕੁਛ ਉਹਨੇ ਹੀ ਬਣਾਇਆ, ਉਸ ਬੁੱਧੀ ਨੇ ਬਣਾਇਆ, ਉਹੀ ਕੰਟਰੋਲ ਕਰਦੀ ਹੈ, ਉਹੀ ਮਾਰਦੀ ਹੈ, ਉਹੀ ਪੈਦਾ ਕਰਦੀ ਹੈ, ਉਹੀ ਕੰਟਰੋਲ ਕਰਦੀ ਹੈ, ਰਿਜ਼ਕ ਪਹੁੰਚਾਉਂਦੀ ਹੈ ਜੀਵਾਂ ਨੂੰ। ਉਹ ਬਹੁਤ ਅਗਾਧ ਬੋਧ ਕਹਿੰਦੇ ਨੇ ਇਹਨੂੰ। ਜੇ ਅਗਮ ਅਗਾਧ ਪਰਮ ਨੂੰ ਕਹੂਗਾ ਉਹ ਮੁਕਤਾ ਹੈ। ਇਹ ਸ਼ਿਵ ਜੀ ਨੂੰ ਅਗਮ ਅਗਾਧ ਨਹੀਂ ਹੈ, ਅਗਾਧ ਬੋਧ ਨਾ ਸ਼ਿਵ ਜੀ ਹੈ, ਨਾ ਵਿਸ਼ਨੂੰ, ਨਾ ਬ੍ਰਹਮ, ਤਿੰਨੇ ਨਹੀਂ ਹਨ। ਕਿਉਂ? ਇਹ ਮੰਨ ਬੈਠੇ ਵੀ ਗੁਰੂ ਬਿਨਾਂ ਇੱਥੇ ਗੱਤ ਨਹੀਂ। ਉਹ ਕਹਿੰਦੇ ਵੀ ਆਪਾਂ ਤਿੰਨ ਹਾਂ, ਗੁਰੂ ਬਣਾਈਏ ਆਪਾਂ ਕਿਵੇਂ ਕਰੀਏ? ਵਿਸ਼ਨੂੰ ਨੇ ਕਿਹਾ ਵੀ ਚੱਲ ਮੈਂ ਸ਼ਿਵ ਨੂੰ ਗੁਰੂ ਮੰਨ ਲੈਂਦਾ, ਅਤੇ ਬ੍ਰਹਮਾ ਨੇ ਕਿਹਾ ਮੈਂ ਰਾਜੇ ਨੂੰ ਗੁਰੂ ਮੰਨ ਲੈਂਦਾ, ਪੰਗਤਾ ਬਣ ਗਿਆ, ਪੰਡਿਤ, ਪੰਡਿਤ ਆ ਗਿਆ, ਫਿਰ ਬ੍ਰਹਮਾ ਦੀ ਜਗ੍ਹਾ ਪੰਡਿਤ ਆ ਗਿਆ, ਪੰਡਿਤ ਰਾਜੇ ਦਾ ਮੰਗਤਾ ਬਣ ਗਿਆ, ਰਾਜਾ ਸ਼ਿਵਜੀ ਦਾ ਮੰਗਤਾ ਬਣ ਗਿਆ, ਸ਼ਿਵਜੀ ਤਿਆਗੀ ਬਣਾਤਾ, ਤਿਆਗੀ ਹੈ ਨਾ ਉਹ ਮੰਗਤਾ ਨਹੀਂ ਹੈ ਸੰਸਾਰੀ ਪਦਾਰਥਾਂ ਦਾ ਮੰਗਤਾ। ਹੁਣ ਵਿਸ਼ਨੂੰ ਦਾ ਰਾਜ ਮੰਗਦਾ ਸ਼ਿਵਜੀ ਤੋਂ, ਮੈਨੂੰ ਰਾਜ ਕਰ ਲੈਣ ਤੋਂ, ਕਹਿੰਦਾ ਚੱਲ ਕਰੀ ਜਾ, ਪਰ ਕਰੀ ਧਰਮ ਦਾ, ਪੰਡਿਤ ਬਣ ਗਿਆ ਮੰਗਤਾ ਰਾਜੇ ਦਾ, ਤੁਮ ਤੋਂ ਜਾਚੋ ਭੂਪਿਤ ਰਾਜੇ, ਹਰ ਸਿਓ ਮੋਰ ਧਿਆਨ। ਹੁਣ ਇਹ ਤਾਂ ਹੋ ਗਿਆ ਸੰਸਾਰੀ ਧਨ ਦੋਹਾਂ ਦੇ ਵਿੱਚ, ਰਾਜੇ 'ਚ ਔਰ ਪੰਡਿਤ 'ਚ। ਹੁਣ ਸ਼ਿਵਜੀ ਨੂੰ ਚਾਹੀਦਾ ਨਿਰਾਕਾਰੀ ਧਨ, ਸੰਸਾਰੀ ਧਨ ਨੂੰ ਤਾਂ ਧਨ ਮੰਨਦਾ ਨਹੀਂ, ਸੰਸਾਰੀ ਸੁੱਖ ਨੂੰ ਤਾਂ ਡਰਦਾ ਸੁੱਖ, ਅਤੇ ਸ਼ਿਵ ਬ੍ਰਹਮ, ਬ੍ਰਹਮ ਵੀ ਡਰਦਾ ਸੀ ਬ੍ਰਾਹਮਣ ਪੰਡਿਤ ਅੰਦਰੋਂ ਪੜ੍ਹਿਆ ਲਿਖਿਆ ਸੀ, ਤਾਂ ਹੀ ਰਾਜੇ ਨੂੰ ਰਾਜ ਛੱਡਤਾ ਵੀ ਤੂੰ ਰਾਜ ਕਰੀ ਜਾ, ਇਹ ਫਾਇਦਾ ਨਹੀਂ ਕੋਈ। ਸ਼ਿਵ ਨੇ ਫਿਰ ਇਹਨੂੰ ਬ੍ਰਹਮਾ ਨੂੰ ਗੁਰੂ ਬਣਾਇਆ, ਤਿੰਨੇ ਇੱਕ ਦੂਏ ਦੇ ਗੁਰੂ ਨੇ, ਠੀਕ ਹੈ, ਤਿੰਨੇ ਜੇ ਇੱਕ ਦੂਏ ਦੇ ਗੁਰੂ ਨੇ, ਇਹ ਲਿਖਿਆ ਹੋਇਆ ਉਹਨਾਂ ਦਾ, ਅਤੇ ਗ੍ਰੰਥਾਂ ਦੀਆਂ ਗੱਲਾਂ ਬੋਲਦਾ ਮੈਂ, ਉਹਨਾਂ ਦਾ ਮੰਨਿਆ ਹੋਇਆ। ਹੁਣ ਅਸੀਂ ਫਸਾ ਲਏ ਉਹ ਫਿਰ ਉਹਨਾਂ ਦੀ ਲਿਖਤ 'ਚ, ਵੀ ਜੇ ਤਿੰਨਾਂ ਨੂੰ ਗੁਰੂ ਦੀ ਲੋੜ ਹੈ, ਆਵਾਜ਼ ਬਹੁਤ ਕੋਈ ਵੀ ਨਹੀਂ ਹੈ ਤਿੰਨਾਂ 'ਚ। ਮਹਾਰਾਜ ਨਾ ਤੂੰ ਵੀ ਪੜ੍ਹਨਾ ਆਊਟ ਕਰਤੇ ਨਾ ਅਦਾਲਤ ਵਿੱਚ, ਤੁਸੀਂ ਅਗਾਧ ਬੋਧ ਕਿਵੇਂ ਕਹਿੰਦੇ ਹੋ? ਅਗਾਧ ਬੋਧ, ਅਗਾਧ ਬੋਧ ਵਾਲੇ ਨੂੰ ਗੁਰੂ ਦੀ ਲੋੜ ਨਹੀਂ ਹੈ, ਉਹਨੂੰ ਅਗਾਧ ਬੁੱਧੀ ਦੀ ਲੋੜ ਤਾਂ ਹੈ, ਅਗਾਧ ਬੋਧ ਦੀ ਤਾਂ ਲੋੜ ਹੈ, ਗੁਰੂ ਦੀ ਲੋੜ ਨਹੀਂ। ਜਦ ਉਹਦੇ ਕੋਲ ਅਗਾਧ ਬੋਧ ਆ ਗਿਆ, ਉਹਨੂੰ ਗੁਰੂ ਦਾ ਮਤਲਬ ਹੀ ਨੜੇ ਗਿਆ, ਉਹਨੇ ਗੁਰੂ ਦਾ ਕੀ ਕਰਾਉਣਾ? ਉਦੋਂ ਬੜਾ ਗੁਰੂ ਹੁੰਦਾ, ਉਦੋਂ ਬੜਾ ਗਿਆਨ ਨਹੀਂ, ਵੱਡੇ ਗਿਆਨ ਵਾਲੇ ਨੂੰ ਗੁਰੂ ਬਣਾਈਦਾ, ਇਹ ਤੋਂ ਵੱਡਾ ਗਿਆਨ ਨਹੀਂ, ਇਹ ਤੋਂ ਵੱਡੀ ਬੁੱਧੀ ਨਹੀਂ, ਫਿਰ ਗੁਰੂ ਦੀ ਲੋੜ ਕਿੱਥੇ ਰਹਿ ਗਈ? ਇਸ ਕਰਕੇ ਸਾਡੇ ਗੁਰੂ ਦੀ ਲੋੜ ਨਹੀਂ ਹੈ ਇੱਥੇ, ਸਾਰੇ ਗੁਰੂ ਨੇ ਉੱਥੇ ਸੱਚਖੰਡ 'ਚ, ਸਾਰੇ ਬਰਾਬਰ ਨੇ ਸੱਚਖੰਡ 'ਚ, ਸ਼ਬਦ ਗੁਰੂ ਆ ਉਹਨਾਂ ਦਾ। ਇਹ ਸੰਸਾਰ ਵਾਸਤੇ ਗੁਰੂ ਦੀ ਲੋੜ ਹੈ, ਸੱਚਖੰਡ ਤਾਂ ਗੁਰੂ ਦੀ ਲੋੜ ਨਹੀਂ, ਇਸ ਕਰਕੇ ਉੱਥੇ ਕੋਈ ਵੱਡਾ ਛੋਟਾ ਨਹੀਂ ਪਾਉਣਾ। ਇਹ ਸੰਸਾਰ ਨੇ ਮੰਨਣਾ, ਹੁਕਮ ਇਹ ਸੰਸਾਰ ਵਾਸਤੇ ਹੈ, ਉਹ ਤਾਂ ਹੁਕਮ ਕਰ ਰਹੇ ਨੇ ਹਾਕਮ ਨੇ, ਜੋ ਜੋ ਇਹ ਮੰਨੂਗਾ ਕਿ ਪਾਰ ਬ੍ਰਹਮ ਅਗਾਧ ਬੋਧ ਹੈ, ਉਹ ਸ਼ਿਵਜੀ ਬ੍ਰਹਮਾ ਵਿਸ਼ਨੂੰ ਇਹਨਾਂ ਨੂੰ ਨਹੀਂ ਮੰਨ ਸਕਦਾ ਛੋਟੇ ਨੇ, ਇਹ ਕ੍ਰੀਏਸ਼ਨ ਹੈ ਉਹਦੀ, ਕ੍ਰੀਏਟਰ ਨਹੀਂ ਆ, ਕ੍ਰੀਏਟਰ ਉਹ ਹੈ, ਤਾਂ ਹੀ ਕਹਿੰਦਾ ਬ੍ਰਹਮਾ ਬੜਾ ਖਜਾਸ ਹੋ ਪਾਇਆ, ਵੇਦ ਬੜਾ ਖਜਾਹਾਂ 'ਤੇ ਆਇਆ, ਜਿਹਨੇ ਪੈਦਾ ਕੀਤਾ ਉਹ ਬੜਾ, ਕਹਿੰਦਾ ਬ੍ਰਹਮਾ ਨੇ ਪੈਦਾ ਕੀਤਾ ਸਾਰੇ, ਜਿਹਨੇ ਬ੍ਰਹਮਾ ਪੈਦਾ ਕੀਤਾ ਉਹ ਕੌਣ ਨੇ ਫਿਰ? ਇੱਥੇ ਆ ਕੇ ਇਹ ਨਾ ਇਲਾਜ ਵਾਵੇ ਧਰਮ, ਇੱਥੇ ਆ ਕੇ ਧਰਮ ਖਤਮ, ਇਸ ਸਟੇਜ ਤੱਕ ਹੀ ਇਹਨਾਂ ਦਾ ਗਿਆਨ ਹੈ। ਉਹ ਕਾਸ਼ੀ ਵਾਲਾ ਸੀ ਨਾ ਪੰਡਿਤ, ਮੈਂ ਇਹੀ ਕਿਹਾ ਸੀ ਉੱਥੇ ਲੁਧਿਆਣ, ਮੈਂ ਕਿਹਾ ਜੇ ਬ੍ਰਹਮ ਹੀ ਸਭ ਕੁਛ ਹੈ ਤਾਂ ਪੂਰਨ ਬ੍ਰਹਮ ਦੇ ਨਾਲ ਕਿਉਂ ਲੱਗਦਾ ਹੈ? ਇਹਦਾ ਮਤਲਬ ਬ੍ਰਹਮ ਦੇ ਵਿੱਚ ਕੋਈ ਕਮੀ ਹੈ, ਬਹੁਤ ਚੁੱਪ ਕਰ ਗਿਆ। ਪੂਰਨ ਬ੍ਰਹਮ ਦੇ ਸਟੇਜ ਅੱਗੇ ਹੋਰ ਹੈ ਸਾਡੇ ਕੋਲ ਪਾਰ ਬ੍ਰਹਮ, ਤੁਸੀਂ ਤਾਂ ਬ੍ਰਹਮ 'ਤੇ ਖੜ੍ਹੇ ਹੋ, ਪੂਰਨ ਬ੍ਰਹਮ ਪਾਰ ਬ੍ਰਹਮ ਕਿੱਥੇ ਗਏ ਤੁਹਾਡੇ? ਮੂੰਹ ਦੀ ਲਾਲੀਆਂ ਉੜ ਗਈਆਂ, ਕਾਲਾ ਛਾ ਗਿਆ, ਇਹ ਕੀ ਹੋ ਗਿਆ? ਤੁਹਾਡੇ ਕੋਲ ਕੁਛ ਨਹੀਂ ਹੈ, ਤੁਹਾਡੇ ਕੋਲ ਮੁਕਤੀ ਵੀ ਨਹੀਂ ਹੈ, ਤੁਸੀਂ ਮੰਨਦੇ ਹੋ ਵੀ ਜੋ ਦਾ ਮਨ ਨਹੀਂ ਟਿਕ ਸਕਦਾ, ਮਰਨਾ ਹੀ ਮੁਕਤੀ ਹੈ। ਭਗਤ ਗੰਧ ਨੇ ਮਨ ਮੁਕਤ ਕਰਨ ਪਾਈ, ਗੁਰਬਾਣੀ ਨੇ ਕਹੀ ਆ ਮਨ ਤਾਂ ਜਿਉਂਦਾ ਮੁਕਤ ਹੁੰਦਾ, ਜੀਵਨ ਮੁਕਤ ਹੁੰਦਾ, ਮਰੇ ਜੜ ਚ ਮਰ ਗਿਆ ਸਜ਼ਾ ਮਾਫ ਕਰ ਦੋ, ਉਹਦਾ ਕੀ ਫਾਇਦਾ ਹੋਵੇ? ਉਹਨੂੰ ਜੜ ਚ ਮਰ ਗਿਆ ਸਜ਼ਾ ਉਹਦੀ ਮਾਫ ਕਰਤੀ, ਫਿਰ ਕਹਿੰਦੇ ਜੇ ਸਜ਼ਾ ਮਾਫ ਕਰ ਦੋ, ਮਰ ਗਿਆ
ਤੁਸੀਂ ਰੱਖ ਛੱਡੋ ਸਜ਼ਾ, ਤੁਸੀਂ ਕੱਟ ਲਿਓ, ਉਹ ਤਾਂ ਮਰ ਗਿਆ। ਸਜ਼ਾ ਹੀ ਸਰੀਰ ਨੂੰ ਹੈ ਤੁਹਾਡੀ, ਆਤਮਾ ਨੂੰ ਸਜ਼ਾ ਹੀ ਨਹੀਂ ਹੈ ਸੰਸਾਰ ਦੀ। ਸਰੀਰ ਪਕੜ ਜਾ, ਸਰੀਰ ਨੂੰ ਸਜ਼ਾ, ਆਤਮਾ ਨੂੰ ਕਿੱਥੇ ਹੈ? ਚਲ ਕਹਿੰਦੇ ਨੇ ਮੈਂ ਤੈਨੂੰ ਐਂ ਕਰ ਦੂੰ, ਉਹ ਕਹਿੰਦੇ ਮੈਨੂੰ ਨਹੀਂ ਕਰ ਸਕਦਾ, ਤੂੰ ਆ ਸਰੀਰ ਨੂੰ ਕਰੀ ਜਾਂ ਚਲੋ ਕਰ ਲੈ। ਆ ਜਵਾਬ ਦੇ ਦਿੰਦੇ ਤਾਂ ਉਹ ਚਿੜ ਜਾਂਦੇ ਸੀ। ਉਹ ਬੋਲੀ ਬੋਲਦੇ ਤੇ ਨਿਰਾਕਾਰੀ, ਉਹ ਬੋਲਦੇ ਤੇ ਬੋਲੀ ਸੰਸਾਰੀ, ਭਾਸ਼ਾ ਦਾ ਫਰਕ ਸੀ। ਤੈਨੂੰ ਚਰਖੜੀ ਦੇ ਚੜਾ ਦੂੰ, ਕਹਿੰਦੇ ਸਰੀਰ ਨੂੰ ਚੜਾ ਸਕਦਾ, ਮੈਨੂੰ ਨਹੀਂ ਚੜਾ ਸਕਦਾ, ਨਾ ਮੈਨੂੰ ਤੇਰੀ ਚਰਖੜੀ ਕੱਟ ਸਕੇ। ਉਹ ਹੁਣ ਇਹ ਗੱਲ ਤੋਂ ਚਿੜ ਜਾਂਦੇ ਤੇ ਮੁਸਲਮਾਨ, ਸਾਡੀ ਭੈਣ ਨਹੀਂ ਮੰਨਦੇ। ਉਹ ਤਾਂ ਉਹ ਗੱਲ ਹੋਰ ਕਰਦੇ ਤੇ ਹੋਰ ਸਮਝਦੇ ਸੀ, ਕਹਿਣ ਦੇ ਹਟਦੇ ਨਹੀਂ ਸੀ ਉਹ। ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਜੇ ਇਹਨਾਂ ਦੀ ਮਿੰਤ ਕਰੀਏ ਫਿਰ ਕਿਹੜਾ ਛੱਡ ਦੇਣਗੇ, ਕਿਉਂ ਕਰੀਏ, ਛੱਡ ਵੀ ਦੇਣਗੇ ਫਿਰ ਸਾਡਾ ਧਰਮ ਕਿੱਥੇ ਰਹਿ ਗਿਆ? ਉਹਨਾਂ ਦੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ ਸਾਨੂੰ। ਇਸ ਕਰਕੇ ਇਹ ਜਿਹੜਾ ਕੁਛ ਆ ਸਾਰਾ ਇੱਕ ਪਲੈਨਡ ਪ੍ਰੋਗਰਾਮ ਨਾਲ ਫੇਲ ਕੀਤਾ ਹੋਇਆ ਧਰਮ ਹੈ ਅੱਜ ਸਾਡੇ ਕੋਲ। ਔਰ ਫੇਲ ਇਹਨਾਂ ਨੇ ਕੀਤਾ, ਇਹਨਾਂ ਦੇ ਪਿਛਲੇ ਬਜ਼ੁਰਗਾਂ ਨੇ ਕੀਤਾ ਜਿਹੜੇ ਅੱਜ ਹਾਜ਼ਰ ਨੇ। ਅੱਜ ਇਹਨਾਂ ਦੇ ਮੰਨਣਾ ਵੀ ਗਲਤ ਪ੍ਰਚਾਰ ਹੋ ਗਿਆ, ਇਹਨਾਂ ਨੂੰ ਤਾਂ 25 ਸਾਲ ਦਾ ਪਤਾ ਗਲਤ ਹੋ ਰਿਹਾ ਪ੍ਰਚਾਰ। ਦਬਾਉਣ ਦੀ ਕੋਸ਼ਿਸ਼ ਕੀਤੀ, ਦਬਾਉਣ ਦੀ 2000 ਤੋਂ ਤਾਂ ਗੁਰਮਤਿ ਪ੍ਰਕਾਸ਼ ਚ ਲੇਖ ਛਪੇ ਨੇ ਮੇਰੇ, ਸਮਝਾਉਂਦੇ ਨੇ ਮੈਨੂੰ। ਤਲਵਾੜੇ ਦੀ ਗੱਲ ਮੰਨ ਲਈ, ਗੁਰਮਤਿ ਪ੍ਰਕਾਸ਼ ਚੋਂ ਮੇਰੇ ਲੇਖ ਬੰਦ ਕਰਾ ਤੇ, ਕਿ ਨਾਮ ਉਹ ਵਾਹਿਗੁਰੂ ਨੂੰ ਕਹਿੰਦੇ ਮੈਂ ਮੰਨਦਾ ਨਹੀਂ ਸੀ। ਸ਼੍ਰੋਮਣੀ ਕਮੇਟੀ ਵੀ ਮੰਨਦੀ ਸੀ, ਬਹਾਨਾ ਇਹ ਕੀਤਾ ਜੀ ਸੰਗਤ ਨਹੀਂ ਮੰਨਦੀ। ਤੁਸੀਂ ਆਪਣੀ ਸੰਗਤ ਨੂੰ ਰੱਖੋ, ਸਾਨੂੰ ਤੁਹਾਡੇ ਵਾਲੀ ਸੰਗਤ ਦੀ ਲੋੜ ਹੀ ਨਹੀਂ ਜਿਹੜੀ ਗੁਰੂ ਦੀ ਗੱਲੇ ਨਾ ਮੰਨੇ। ਜਿਹੜੀ ਸੰਗਤ ਗੁਰੂ ਦੀ ਬਾਣੀ ਨੂੰ ਨਹੀਂ ਮੰਨਦੀ, ਤੁਹਾਡੀ ਸੰਗਤ ਹੋਊ, ਅਸੀਂ ਉਹਨੂੰ ਸੰਗਤ ਮੰਨਦੇ ਹੀ ਨਹੀਂ। ਗੁਰੂ ਵਾਲੀ ਸੰਗਤ ਤੇ ਗੁਰੂ ਵਾਲੀ ਸੰਗਤ ਨੂੰ ਗੁਰਬਾਣੀ ਚੰਗੇ ਨਾ ਲੱਗੇ, ਗੁਰਬਾਣੀ ਨਾਲ ਸਹਿਮਤ ਨਾ ਹੋਵੇ, ਗੁਰੂ ਵਾਲੇ ਹੈ ਹੀ ਨਹੀਂ ਫਿਰ ਉਹ। ਸਭ ਪਤਾ ਹੈ, ਤਲਵਾੜੇ ਕੋਲ ਵੋਟਾਂ ਸੀ, ਉਹਦੇ ਪ੍ਰੈਸ਼ਰ 'ਚ ਆ ਗਏ, ਉਹਨਾਂ ਦੇ ਪ੍ਰੈਸ਼ਰ ਦੇ ਵਿੱਚ ਹੀ ਹੁਣ ਸਹੀ ਨਹੀਂ ਬੰਦੇ ਇਹ। ਪਤਾ ਸਾਰਿਆਂ ਨੂੰ ਹੈ ਵੀ ਜੇ ਪਾੜ ਗਏ, ਜਿਵੇਂ ਧਮਕੀ ਦਿੰਦਾ ਹੁੰਦਾ ਸੀ ਸਪੋਕਸਮੈਨ, ਧੜਾ ਬਣ ਜੂ, ਫਲਾਨਾ ਬਣ ਜੂ, ਸਾਨੂੰ ਰਾਜ ਨਹੀਂ ਬਣਨਾ ਸਿੱਖਾਂ ਨੂੰ, ਤੁਹਾਡੇ 'ਚ ਕਰੂ ਕੌਣ ਰਾਜ, ਮਿਲਤਾ ਜਾਊ, ਕਾਬਲ ਕੌਣ ਹੈ ਤੁਹਾਡੇ, ਇਮਾਨਦਾਰ ਕੌਣ ਹੈ ਰਾਜ ਕਰਨ ਵਾਲਾ, ਅਕਲ ਵਾਲਾ ਕੌਣ ਹੈ? ਜਿਨ੍ਹਾਂ ਨੇ ਗੁਰੂ ਛੱਡਤਾ, ਦੁਨੀਆਂ 'ਚ ਸਭ ਤੋਂ ਵੱਡੀ ਕੀਮਤੀ ਫਿਲੋਸਫੀ ਛੱਡਤੀ, ਸਿੱਖੀ ਛੱਡਤੀ, ਉਹ ਅਕਲ ਵਾਲੇ ਨੇ। ਕਿਹੜੀ ਅਕਲ ਹੈ ਜਿਹੜੀ ਸਿੱਖੀ ਛਡਾਉਂਦੀ ਉਹਨਾਂ ਦੀ? ਉਹਨੂੰ ਅਕਲ ਸਮਝਦੇ ਨੇ, ਉਹ ਅਕਲ ਨੂੰ ਆਪਣੇ ਘਰੇ ਰੱਖਣ, ਖੋਟੀ ਅਕਲ ਹੈ ਉਹ। ਦੁਨੀਆਂ ਨੇ ਰਿਜੈਕਟ ਕਰੀ ਹੋਈ ਆ, ਉਹ ਰਿਜੈਕਟ ਹੈ ਅੱਜ, ਉਹ ਤਾਂ ਕਬਾੜਖਾਨੇ ਦੀਆਂ ਅਕਲਾਂ ਨੇ ਹੁਣ ਇਹ, ਕਲਾਸ 5 ਹੋਈ ਹੋਈਆਂ ਅਕਲਾਂ ਨੇ, ਕਲਾਸ 5 ਹੋਏ ਧਰਮ ਨੇ ਸਾਰੇ ਇਹ, ਸਾਰੇ ਸਿਆਸਤਦਾਨ ਬਦਨਾਮ ਨੇ, ਬੇਈਮਾਨ ਨੇ। ਤੁਸੀਂ ਸਿੱਖੀ ਛੱਡ ਕੇ ਸਿਆਸਤ ਲੈ ਲਈ, ਰਾਜ ਬਣਾਉਣੀ ਧਰਮ ਚਲਾ ਹੈ, ਤੁਹਾਨੂੰ ਕਿਹਨੇ ਪੜ੍ਹਾਤਾ ਹੈ, ਕਿੱਥੇ ਲਿਖਿਆ ਹੋਇਆ ਹੈ? ਸਿਰਫ ਰਾਜ ਦੀ ਇੱਛਾ ਖਾਤਰ ਪੰਕਤੀ ਬਦਲਤੀ ਤੁਸੀਂ ਬੇਈਮਾਨੋ, ਇੱਕ ਅੱਖਰ ਬਦਲਣ ਵਾਸਤੇ। ਰਾਮ ਰਾਏ ਨੂੰ 6ਵੇਂ ਪਾਤਸ਼ਾਹ ਨੇ ਕਿਹਾ ਮੈਨੂੰ ਮੂਹਰਾਂ ਦਿਖਾਲੀ ਮੁੰਡਾ ਉਹਨਾਂ ਦਾ, ਜਿਹੜੇ ਮੂਹਰਾਂ ਅੱਖਰ ਬਦਲੇ ਮੈਨੂੰ ਸ਼ਕਲ ਨਾ ਦਿਖਾਣੀ। ਉਹਨੇ ਵੀ ਮਾਫ਼ੀ ਨਹੀਂ ਮੰਗੀ ਆਖਣ 'ਚ, ਸਰਕਾਰ ਉਹਦੇ ਨਾਲ ਸੀ, ਪਾੜ ਲਿਆ ਸੀ ਸਰਕਾਰ ਨੇ, ਦੇਹਰਾਦੂਨ ਚਲਾ ਗਿਆ, ਖਿਲਾਫ਼ ਰਿਹਾ ਸਾਰੀ ਜ਼ਿੰਦਗੀ, ਹੁਣ ਤੱਕ ਵੀ ਖਿਲਾਫ਼ ਸੀ 10ਵੇਂ ਪਾਤਸ਼ਾਹ ਤੱਕ, ਪਿੱਛੇ ਮਾਫ਼ੀ ਮੰਗਦੇ ਸੀ। ਇਹ ਕਹਿੰਦੇ ਵੀ ਅਸੀਂ ਦੇ ਨਹੀਂ ਸਕਦੇ ਮਾਫ਼ੀ, ਕਿਉਂਕਿ ਮਾਫ਼ੀ ਤਾਂ ਮਿਲ ਜੂਗੀ, ਐਂ ਥੋੜ੍ਹੀਆਂ ਵੀ ਨਾਲ ਨਾਲ ਵੋਟਾਂ ਖਾਤਰ, ਵੋਟਾਂ ਨਹੀਂ ਗੁਰੂ ਦੀ ਗੱਲ ਮੰਨਣ ਖਾਤਰ ਨਾਲ ਲੜ ਸਕਦੇ ਹੋ, ਵੋਟਾਂ ਜਿਹਨੂੰ ਮਰਜ਼ੀ ਪਾਈ ਜਾਇਓ, ਅਸੀਂ ਵੋਟਾਂ 'ਤੇ ਕੀ ਲੜਨਾ ਤੁਹਾਡੀਆਂ 'ਤੇ, ਗੁਰੂ ਵਾਲੇ ਬਣੋ, ਵੋਟ ਜਿਹੜਾ ਤੁਹਾਡੇ ਮਤਲਬ ਦਾ ਨਹੀਂ ਉਹਨੂੰ ਪਾ ਦਿਓ, ਕੋਈ ਕਿਸੇ ਦੇ ਮਤਲਬ ਦਾ, ਕੋਈ ਕਿਸੇ ਦੇ, ਕੋਈ ਕਿਸੇ ਦੇ, ਕੋਈ ਕਿਸੇ ਦੇ।
ਗੁਰਮਤ ਦੇ ਨੇੜੇ ਵਾਲੇ ਬੰਦੇ ਵੀ ਨੇ, ਵਿਰੋਧ ਤਾਂ ਕੋਈ ਕਰਦਾ ਨੀ ਸਕਦਾ, ਗੁਰਮਤ ਦਾ ਤਾਂ ਕੋਈ ਵਿਰੋਧ ਕਰਦਾ ਨੀ, ਸਾਰੇ ਆ ਕੇ ਗੁਰਦੁਆਰੇ ਮੱਥਾ ਟੇਕਦੇ ਨੇ, ਸਾਨੂੰ ਕੀ ਆ, ਸਾਰੇ ਇੱਕੋ ਜਿਹੇ ਨੇ ਸਾਡੇ ਵਾਸਤੇ। ਹਾਂ ਜਿਹੜਾ ਪਬਲਿਕ ਨੂੰ ਪਹਿਲਾਂ ਕਰਕੇ ਪੂਰਾ ਨਹੀਂ ਕਰਦਾ ਫਿਰ ਉਹ ਖਰਾਬ ਨਹੀਂ ਹੈ, ਉਹ ਪਬਲਿਕ ਜਾਣੇ ਉਹਨੂੰ ਨਾ ਵੋਟਾਂ ਪਾਓ ਭਾਈ, ਤੁਹਾਡੀ ਮਰਜ਼ੀ ਹੈ। ਪਰ ਗੁਰੂ ਨਾਲ ਜਿਹੜਾ ਜੁੜਿਆ ਉਹ ਰਿਸ਼ਤਾ ਅੱਡ ਹੈ ਸਾਡਾ, ਉਹਨਾਂ ਦਾ ਸਮਾਜਿਕ ਜਿਹੜਾ ਰਿਸ਼ਤਾ ਉਹ ਅੱਡ ਹੈ, ਮੁਸਲਮਾਨਾਂ ਦਾ ਸਮਾਜਿਕ ਰਿਸ਼ਤਾ ਅੱਡ ਹੈ। ਵੀਰ ਵੀਰ ਦਾ ਸਮਾਜ ਆਪਣੀ ਦੇ ਵਿੱਚੇ ਹੀ ਹੈ ਸਮਾਜ ਦੇ, ਉਹ ਰਿਸ਼ਤਾ ਅੱਡ ਹੈ, ਉਹ ਨਹੀਂ ਤੋੜਿਆ ਆਪਣਿਆਂ ਦਾ ਰਿਸ਼ਤਾ, ਉਹ ਅੱਡ ਹੈ। ਧਰਮ ਦਾ ਰਿਸ਼ਤਾ, ਸੱਚ ਦਾ, ਨੇਕੀ ਦਾ ਰਿਸ਼ਤਾ, ਨੇਕ ਗੱਲ ਕਰੂਗਾ ਜਾ ਕੇ ਸਮਝਾਊਗਾ, ਚੰਗੀ ਗੱਲ ਸਮਝਾਊ ਰਾਜੇ ਨੂੰ ਜਾ ਕੇ ਕੁਛ, ਔਰ ਉਹਨੇ ਸਮਝਾਈ ਵੀ, ਸਭ ਕੁਛ ਜਾਣ ਬੁੱਝ ਕੇ ਕੀਤਾ, ਗਲਤੀ ਕੋਈ ਨਹੀਂ ਹੋਈ। ਹੁਣ ਵੀ ਇਹਨਾਂ ਨੂੰ ਲੱਗਦਾ ਵੀ ਚਲੋ ਜੇ ਨਾ ਵੀ ਕਰਨਗੇ ਇਹ ਫਿਰ ਕੀ ਹੋਜੂਗਾ, ਵੀ ਫਿਰ ਕੀ ਹੋਜੂਗਾ, ਪ੍ਰਚਾਰ ਤਾਂ ਹੋ ਹੀ ਜਾਂਦਾ ਸਾਈਡ 'ਤੇ ਦੀ, ਇੰਟਰਨੈਟ 'ਤੇ ਦੀ, ਦੁਨੀਆ ਤਾਂ ਪਲਟੀ ਜਾਂਦੀ ਹੈ। ਜੇ ਪ੍ਰਚਾਰ ਨਾ ਕਰਿਆ ਨਾ ਇਹਨਾਂ ਨੇ, ਹੋ ਸਕਦਾ ਗੁਰਦੁਆਰਿਆਂ ਨੂੰ ਤਿਆਗ ਦੇਵੇ ਪਬਲਿਕ, ਜਾਂ ਤਾਂ ਇਹਨਾਂ ਦੇ ਖੋਲੂ, ਜਾਂ ਤਾਂ ਖੋਲੂ, ਇਹ ਕੀ ਕਰਨਗੇ, ਕਿੰਨੇ ਕਿੰਨੇ ਇਹ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਗੇ, ਹੋਰ ਬੰਦੇ ਸਾਂਭ ਲੈਣਗੇ, ਪ੍ਰਚਾਰ ਬਦਲ ਲੈਣਗੇ, ਇਹ ਰੋਕ ਕੇ ਵੀ ਦੇਣਗੇ, ਇਹਨਾਂ ਦੇ ਪਿਓ ਦਾ ਘਰ ਹੈ, ਕੋਈ ਜੱਦੀ ਜਾਇਦਾਦ ਹੈ ਇਹਨਾਂ ਦੀ, ਜੱਦੀ ਤਾਂ ਹੈ ਨਹੀਂ, ਸੰਗਤ ਦੀ ਮਰਜ਼ੀ ਹੋਊਗੀ ਧੱਕੇ ਮਾਰ ਕੇ ਬਾਹਰ ਕੱਢ ਲੈਂਦੇ ਇਹਨਾਂ ਨੂੰ, ਕਿੰਨੇ ਕੁ ਬੰਦੇ ਨੇ ਇਹ, ਅੱਜ ਕਹਿੰਦੇ ਪੁੱਛਣੇ ਵੀ ਨਹੀਂ ਆ, ਸਟੇਜ 'ਤੇ ਖੜ ਕੇ ਬੋਲਣ ਜੋਗੇ ਨਹੀਂ, ਵੋਟਾਂ ਮਿਲੇ ਵੀ। ਸੰਤ ਨੇ ਜਿੰਨੀਆਂ ਵੀ ਜਥੇਬੰਦੀਆਂ ਨੇ ਇਹ ਗੱਲ ਕਰਨ ਵੀ ਅਸੀਂ ਗੁਰਬਾਣੀ 'ਤੇ ਕਿੰਨੇ ਖਰੇ ਉਤਰੇ ਹੋਏ ਹਾਂ, ਗੁਰਬਾਣੀ ਮੁਤਾਬਕ ਅਸੀਂ ਖਰੇ ਹਾਂ ਜਾਂ ਨਹੀਂ ਹੈ, ਇਹ ਆਪਣਾ ਆਪਣਾ ਵਿਸ਼ਲੇਸ਼ਣ ਕਰੋ, ਚਿੰਤਨ ਕਰੋ, ਕਿਸੇ ਨੇ ਦੁਆਨੀ ਵੱਟੇ ਨਹੀਂ ਪਛਾਣਨਾ ਤੁਹਾਨੂੰ, ਉਹ ਗੱਲਾਂ ਗਈਆਂ ਹੋਈਆਂ ਜਿਹੜੀਆਂ ਉਹੀ ਨਾਰੇ ਲਾਉਣ ਵਾਲੀਆਂ, ਉਹ ਅਕਾਲੀ ਦਲ ਵੇਲੇ ਚੱਲ ਗਈਆਂ, ਹੁਣ ਨਹੀਂ ਚੱਲਣੀਆਂ, ਜੈ ਜੋ ਤੇ ਹੋ ਜਾ ਤੁਸੀਂ ਸੀਗੇ ਜਿਹਨਾਂ ਨੂੰ ਝੰਡੇ ਬਰਦਾਰੀ ਦਿੱਤੀ ਸੀ, ਸਿੱਖੀ ਦੀ ਝੰਡਾ ਬਰਦਾਰ ਬਣਾਏ ਸੀ ਦਸਮ ਪਾਤਸ਼ਾਹ ਨੇ, ਉਹਨਾਂ ਨੇ ਝੰਡਾ ਬਰਦਾਰੀ ਆਪਣੀ ਸਾਂਭ ਲਈ, ਉਹਨੇ ਆਪੇ ਸੰਭਾਲਤੀ, ਅਸੀਂ ਕਦੀ ਸਾਂਭ ਲਈ, ਅਸੀਂ ਤਾਂ ਕਦੀ ਸਾਂਭੀ ਹੋਈ ਹੈ। ਪਰ ਜਿੰਨਾ ਕੁ ਬੋਲਣ ਦਾ ਉਹਨੇ ਸੋਝੀ ਦਿੱਤੀ, ਬਲ ਬਖਸ਼ਿਆ, ਬੁੱਧ ਬਖਸ਼ੀ, ਉਹਨਾਂ ਕੁ ਅਸੀਂ ਬੋਲਦੇ ਰਹੇ। ਆ ਜਿਹੜੀ ਖੇਡ ਹੁਣ ਵਰਤ ਰਹੀ ਹੈ ਇਹ ਪਰਮੇਸ਼ਰ ਦੀ ਹੈ, ਇਹ ਤਾਂ ਪਰਮੇਸ਼ਰ ਦੀ ਖੇਡ ਹੈ ਸਾਰੀ। ਬੋਲਦਾ ਤਾਂ ਕਬੀਰ ਵੀ ਰਿਹਾ ਸੀ, ਕਿੰਨੀ ਕੁ ਦੁਨੀਆਂ ਪਲਟ ਗਈ ਸੀ, ਉਹ ਸਮਾਂ ਉਹੀ ਸੀ, ਬਥੇਰੇ ਪਲਟੇ ਸੀ, ਬਹੁਤ ਰੌਲਾ ਪਿਆ ਸੀ, ਬਹੁਤ ਬੇਇੱਜ਼ਤੀ ਹੋਈ, ਬ੍ਰਾਹਮਣ ਦੀ ਜਾਤੇ ਬਾਅਦ ਬੇਇੱਜ਼ਤੀ ਹੋਈ ਹੈ, ਪੁੱਛਦਾ ਕੋਈ ਵੀ ਨਹੀਂ, ਅੰਦਰ ਇੱਜ਼ਤ ਨਹੀਂ ਹੈ ਬ੍ਰਾਹਮਣ ਦੀ ਜਾਤੇ ਬਾਅਦ ਲੋਕਾਂ ਦੇ, ਚੱਲਦਾ ਸਮਾਜਿਕ ਕੰਮ ਚੱਲਦਾ ਰਹਿੰਦਾ, ਇੱਦਾਂ ਚੱਲਦਾ ਹੀ ਰਹਿੰਦਾ, ਸਭ ਸੰਸਾਰ ਹੈ, ਸੰਸਾਰ 'ਚ ਕਿਹੜੇ ਲੋਕ ਹੈ ਬਹੁਤ ਖਰੇ ਹੀ ਨੇ, ਸਵਾਰਥੀਆਂ ਦੇ ਘਰ ਇਹੋ ਜਿਹਾ ਕੁਛ ਹੁੰਦਾ, ਸੰਸਾਰ ਆਪ ਸਵਾਰਥੀ ਹੈ, ਸਵਾਰਥੀਆਂ ਦੇ ਗੁਰੂ ਸਵਾਰਥੀ, ਸਵਾਰਥੀ ਗੁਰੂ ਬੰਦੇ ਚੇਲੇ ਸਵਾਰਥੀ, ਧਰਮ ਪਰਮਾਰਥ ਹੈ, ਸਵਾਰਥ ਨਹੀਂ ਹੈ, ਜਿੱਥੇ ਸਵਾਰਥ ਖਤਮ ਹੁੰਦਾ, ਸਵਾਰਥ ਐਂਡ ਆ ਜਾਂਦਾ, ਸਵਾਰਥ ਦਾ ਆਪਣੇ ਅੰਦਰ, ਉਦੋਂ ਧਰਮ ਸ਼ੁਰੂ ਹੁੰਦਾ, ਉੱਥੇ ਧਰਮ ਦੀ ਜੜ ਹੈ, ਉੱਤੇ ਸਵਾਰਥ ਦੇ ਖਤਮ ਹੁੰਦਾ ਨਾ, ਜਿੱਥੇ ਸਵਾਰਥ ਦੀ ਕਬਰ ਹੈ ਉੱਥੇ ਉਹ ਬੂਟਾ ਲੱਗੂਗਾ, ਉਹਦੀ ਕਬਰ ਦੀ ਮਿੱਟੀ ਆ ਨਾ, ਉਹ ਤਾਕਤਵਰ ਸਵਾਰਥ ਦੀ, ਉਹ ਫਿਰ ਉਹ ਬੂਟਾ ਤਾਂ ਫੜੂਗਾ, ਸਵਾਰਥ ਨੂੰ ਖਾਜੂਗਾ, ਮਿੱਟੀ ਨੂੰ ਖਾਜੂ ਬੂਟਾ, ਸਵਾਰਥ ਨੂੰ ਖਾਜੂਗਾ, ਪਰਮਾਰਥ ਬਣ ਜੂਗਾ, ਸਵਾਰਥ ਨੂੰ ਪਰਮਾਰਥ 'ਚ ਬਦਲ ਦੂਗਾ, ਐਂ ਕਹਿ ਲਓ, ਔਗਣ ਉਹੀ ਗੁਣ 'ਚ ਬਦਲ ਜਾਂਦਾ, ਚੇਂਜ ਹੋ ਜਾਂਦਾ, ਜਿਹੜਾ ਗੁਣ ਗਲੇ ਹੋਏ ਨੇ ਠੀਕ ਹੋ ਜਾਂਦੇ ਨੇ, ਜਿਵੇਂ ਇੱਥੋਂ ਕਹਿਣਗੇ ਆਪਣਾ ਫੋੜਾ ਹੋ ਗਿਆ, ਜ਼ਖਮ ਠੀਕ ਹੋ ਗਿਆ, ਲੱਤ ਨਹੀਂ ਬਦਲੀ ਕੀਤੀ, ਚਮੜਾ ਵੀ ਨਹੀਂ ਬਦਲੀ ਕੀਤਾ,
ਆਪੇ ਆਟਮ ਅੰਦਰੋਂ ਹੀ ਠੀਕ ਹੋ ਜਾਂਦਾ ਹੁੰਦਾ ਹੈ ਜ਼ਖਮ, ਉਹ ਜਿਹਾ ਫਿਰ ਵਾਲ ਆ ਜਾਂਦਾ ਠੀਕ ਹੋ ਜਾਂਦਾ। ਇਵੇਂ ਔਗਣ ਜਦ ਹੁੰਦਾ ਗੁਣ ਗੜਦਾ ਅੰਦਰੋਂ, ਇਹ ਅੰਦਰੋਂ ਫਿਰ ਜਦ ਸੱਚ ਗੁਰਬਾਣੀ ਦਾ ਰਸ ਆਉਣ ਲੱਗਦਾ ਉਹਦੇ ਨਾਲ ਗੁਣ ਸੁਰਜੀਤ ਹੋ ਜਾਂਦਾ, ਕਹਿੰਦੇ ਨੇ ਦੁਬਾਰਾ ਜਿਉਂਦਾ ਹੋ ਜਾਂਦਾ। ਸੁਰਜੀਤ ਲਫ਼ਜ਼ ਹੈ, ਸੁਰਜੀਤ ਹੋ ਜਾਂਦਾ ਗੁਣ, ਦੁਬਾਰਾ ਉਹੋ ਜਿਹਾ ਹੀ ਹੋ ਜਾਂਦਾ ਜਿਵੇਂ ਆਪਣਾ ਜ਼ਖਮ ਭਰ ਜਾਂਦਾ, ਜ਼ਖਮ ਹੋ ਜਾਂਦਾ ਉੱਤੇ, ਉਹਨਾਂ ਤੋਂ ਗਲ ਜਾਂਦਾ ਭਰ ਜਾਂਦਾ ਉਹੋ ਜਿਹਾ ਫਿਰ ਹੋ ਜਾਂਦਾ। ਅਗਿਆਨਤਾ ਜ਼ਖਮ ਹੈ ਉੱਤੇ, ਜ਼ਖਮੀ ਹੋਇਆ ਅਗਿਆਨਤਾ ਜ਼ਖਮ ਹੈ, ਥੱਲਿਓ ਗਿਆਨ ਆ ਜਾਂਦਾ ਜ਼ਖਮ ਠੀਕ ਹੋ ਜਾਂਦਾ, ਫਿਰ ਉਹ ਜਿਹਾ ਹੀ ਹੋ ਜਾਂਦਾ ਅਤੀਤ ਵਰਗਾ, ਚਮੜੇ ਤਾਂ ਚਮੜੇ ਵਰਗਾ ਰੰਗ ਹੋ ਜਾਂਦਾ, ਵਾਲ ਆ ਜਾਂਦੇ ਰੂਪ ਸਾਰਾ ਵਿੱਚੇ ਰਲ ਜਾਂਦਾ ਉਹਦੇ। ਹੁਣ ਉਹ ਕਹਿੰਦੇ ਵੀ ਉਹ ਚੌਥਾ ਰਹਿ ਗਿਆ ਪਤਾ, ਤਿੰਨ ਤਾਂ ਹੋ ਗਏ, ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਅਸਲ ਦੇ ਵਿੱਚ ਇਹ ਗੱਲ ਬਿਆਨ ਕਰਨ ਤੇ ਪਰੇ ਹੋ ਜਾਂਦੀ ਹੈ, ਇਹ ਜੈਸਾ ਹਰੀ ਹੋਏ ਬਸ ਇੰਨਾ ਹੀ ਆ ਵੀ ਹਰ ਜਨ ਤਾਂ ਇਹੋ ਜਿਹਾ ਚਾਹੀਦਾ ਪੈ ਜਿਹੋ ਜਿਹਾ ਹਰ ਹੋਵੇ, ਜਿਹੋ ਜਿਹਾ ਕਹਿੰਦੇ ਹਰ ਹੋਵੇ ਉਹੋ ਜਿਹਾ ਹੀ ਹਰੀਜਨ ਚਾਹੀਦਾ, ਹਰ ਜਨ ਹੁੰਦਾ। ਆਹ ਜਿਹੜੀ ਮਾਇਆ ਦੀ ਵਿੱਚ ਗੱਲ ਹੈ, ਮਿਸਾਲ ਹੈ, ਮਿਸਾਲ ਨਹੀਂ ਦਿੱਤੀ ਜਾਂਦੀ, ਇਹਦੀ ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ। ਜੈ ਜਾ ਹਰਦਾ ਸਵਾਏ ਦਿਆਲੂ ਕਿਰਪਾਲੂ, ਜਿਹਨੇ ਗੁਣ ਨੇ ਨਾ ਸਾਰੇ ਗੁਰਬਾਣੀ 'ਚ ਗੁਣ ਗਾਏ ਨੇ, ਇਹ ਸਾਰੇ ਗੁਣ ਉਸ ਆਦਮੀ 'ਚ ਹੋਣੇ ਚਾਹੀਦੇ ਨੇ ਜਿਹੜਾ ਦਰਗਾਹ 'ਚ ਪ੍ਰਮਾਣ ਹੋਣਾ। ਅਸਲ 'ਚ ਸਾਡੇ ਹੀ ਗੁਣ ਨੇ ਇਹ, ਸਰਗੁਣ ਸਭ ਗੁਣ ਤੇਰੇ, ਪੂਰਨ ਬ੍ਰਹਮ ਦੇ ਵਿੱਚ ਸਭ ਗੁਣ ਨੇ, ਮੇਰੇ 'ਚ ਨਹੀਂ ਹੈ ਸਾਰੇ ਗੁਣ। ਜਿੱਦਣ ਮੇਰੇ 'ਚ ਹੋ ਗਏ ਉਦੋਂ ਫਿਰ ਮੈਂ ਨਹੀਂ ਰਹਿਣਾ, ਤੂੰ ਬਣ ਜਾਣਾ। ਤੂੰ ਤੂੰ ਕਰਤਾ ਤੂੰ ਪੈ ਦਾ ਮਤਲਬ ਇਹ ਹੈ ਵੀ ਤੂੰ ਤੂੰ ਕਰਦਾ ਓਨਾ ਚਿਰ ਕਰਦਾ ਜਿੰਨਾ ਚਿਰ ਮੈਂ ਔਰ ਤੂੰ 'ਚ ਫਰਕ ਹੈ। ਮੇਰੇ 'ਚ ਗੁਣ ਥੋੜ੍ਹੇ ਨੇ, ਤੇਰੇ 'ਚ ਗੁਣ ਜ਼ਿਆਦਾ ਨੇ। ਜਦ ਗੁਣ ਇੱਕੋ ਜਿਹੇ ਹੋ ਗਏ ਵੀ ਤੂੰ ਹੀ ਰਹਿ ਗਿਆ, ਤੇਰੇ ਗੁਣ ਨੇ ਨਾ, ਸਭ ਗੁਣ ਤੇਰੇ ਨੇ ਮੇਰੇ ਨਹੀਂ ਹਨ, ਮੈਂ ਆਪਣੇ ਵਾਲੇ ਗੁਣ ਛੱਡੇ ਨੇ, ਔਗਣ ਛੱਡੇ ਨੇ, ਫਿਰ ਉੱਥੇ ਮੈਂ ਰਹੇ ਨਹੀਂ ਜਾਂਦਾ, ਤੂੰ ਹੀ ਰਹੂਗਾ, ਮੈਂ ਕਿੱਥੇ ਰਹਿ ਗਿਆ। ਮੈਂ ਵਾਲਾ ਤਾਜ ਤਾਂ ਛੱਡਿਆ ਲਾਇਆ ਆ, ਬਈਆ ਵਰਦੀ ਲਾਇਆ ਆ ਤੂੰ ਐਸ ਐਚ ਓ ਵਾਲੀ, ਵਰਦੀ ਪਾ ਲਈ ਆ ਕੇ ਤੈਂ ਤਰੱਕੀ ਕਰਕੇ ਡੀ ਐਸ ਪੀ ਦੀ, ਐਸ ਪੀ ਦੀ, ਫਿਰ ਤੂੰ ਐਸ ਪੀ ਕਹੇਗਾ ਮੈਂ ਐਸ ਪੀ ਆਇਆ, ਮੈਂ ਥਾਣੇਦਾਰ ਐਸ ਐਚ ਓ ਹਾਂ। ਹੁਣ ਐਸ ਐਚ ਓ ਰਹਿ ਗਿਆ, ਐਸ ਪੀ ਬਣ ਗਿਆ, ਤੂੰ ਬੜਾ ਮੈਂ ਛੋਟਾ, ਫਿਰ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਹੋਈ ਆ ਬਸ, ਫਿਰ ਸਭ ਤੂੰ ਹੀ ਤੂੰ ਹੀ ਉਹਨੇ, ਮੈਂ ਤਾਂ ਕੋਈ ਵੀ ਨਹੀਂ, ਜਿਹੜਾ ਮੈਂ ਉਹ ਅੱਡ ਹੈ, ਜਿਹੜਾ ਤੂੰ ਹੈ ਸੰਗਤ ਵਿੱਚ ਸ਼ਾਮਿਲ ਹੈ, ਤੂੰ ਤਾਂ ਸੰਗਤ ਦਾ ਨਾਂ ਹੈ। ਸੰਗਤ ਦੇ ਵਿੱਚ ਜਿੰਨੇ ਵੀ ਬੰਦੇ ਨੇ ਉਹਨੂੰ ਤੂੰ ਕਹੇਗਾ, ਸਾਰਿਆਂ ਨੂੰ ਤੂੰ ਤੂੰ ਕਹੇਗਾ, ਜਾਂ ਮੈਂ ਆਜੂ ਫਿਰ ਅੱਡ ਖੜਾ, ਤੂੰ ਸੰਗਤ ਤੋਂ ਬਾਹਰ ਹੈ। ਸੰਗਤ ਦੇ ਵਿੱਚ ਰਹਿਣਾ ਤਾਂ ਮੈਂ ਛੱਡ ਕੇ ਤੂੰ ਹੀ ਤੂੰ ਹੀ ਕਰਨਾ ਪਊਗਾ, ਤੈਂ ਆਪਣੇ ਵਾਲੀ ਉਂਗਲੀ ਕਰਨੀ ਹੋਈ ਨਹੀਂ, ਤੂੰ ਹੀ ਤੂੰ ਹੀ ਗਿਣੀ ਜਾਣਾ। ਜਦ ਤੈਨੂੰ ਆਤਮ ਧਿਆਨ ਆਪਣਾ ਹੋਊ ਨਾ, ਆਪਣੇ ਵਜੂਦ ਵੱਖਰੇ ਦਾ ਸੰਗਤ ਤੋਂ ਵੱਖਰਾ ਵਜੂਦ ਦਰਸਾਉਣਾ ਹੋਊ, ਤਾਂ ਮੈਂ ਬੋਲੇਗਾ। ਨਹੀਂ ਕਹਿੰਦੇ ਸਭ ਤੂੰ ਹੀ ਤੂੰ ਹੀ ਹੈ, ਉਹ ਤੈਨੂੰ ਪ੍ਰਮਾਣ ਦੱਸਾਂ ਪ੍ਰਮਾਣ ਚੋਂ, ਸਭ ਬ੍ਰਹਮ ਹੈ, ਸਭ ਬ੍ਰਹਮ ਹੈ, ਬ੍ਰਹਮ ਨਹੀਂ ਕੋਈ, ਇੱਥੇ ਮੈਂ ਖਤਮ ਹਾਂ, ਘੱਟ ਘੱਟ ਮੈਂ ਹਰ ਜੂ ਵਸਿਆ ਸੰਤਨ, ਇੱਥੇ ਮੈਂ ਖਤਮ ਹਾਂ। ਹਰ ਕੌਣ ਹੈ? ਹਰ ਤੂੰ ਹੈ, ਮੈਂ ਤਾਂ ਹੈ ਨਹੀਂ। ਬ੍ਰਹਮ ਕੌਣ ਹੈ? ਤੂੰ ਹੈ, ਮੈਂ ਤਾਂ ਹੈ ਨਹੀਂ। ਇਹ ਫਿਰ ਭਾਸ਼ਾ ਬਦਲ ਜਾਂਦੀ ਹੈ, ਮੈਂ ਸੰਸਾਰ ਚ ਹੈ ਬਾਹਰ ਮੈਂ ਹੈ ਹੀ ਨਹੀਂ। ਜਿੰਨਾ ਜਨ ਸੰਸਾਰ ਦੇ ਲੈਵਲ ਤੇ ਬੋਲੂਗਾ ਉਨਾ ਚਿਰ ਮੈਂ ਬੋਲੂਗਾ, ਬਾਕੀ ਤਾਂ ਸਾਰਾ ਸੱਚਖੰਡ ਤੂੰ ਹੈ ਤੂੰ ਹੈ।
ਉੱਥੇ ਖੜ ਕੇ ਸਹਿ ਸੁਣ ਕੇ ਕਾਹੜ ਸੱਚਖੰਡ ਵਾਲੇ ਵੀ ਤੂੰ ਨੇ, ਇੱਥੇ ਵਾਲੇ ਵੀ ਤੂੰ ਨੇ, ਚਾਹੇ ਇੱਥੇ ਵਾਲੇ ਨੂੰ ਕਿਹਨੂੰ ਬੁਲਾਉਂਦਾ, ਚਾਹੇ ਉੱਥੇ ਵਾਲੇ ਨੂੰ ਬੁਲਾਉਂਦਾ, ਸਭ ਤੂੰ ਹੈ ਤੂੰ ਹੈ। ਉਹ ਕਹਿੰਦਾ ਮੈਂ ਇਹਨੂੰ ਛੱਡ ਕੇ ਸਭ ਤੂੰ ਹੀ ਤੂੰ ਹੀ ਆ, ਮੈਂ ਇਹਨੂੰ ਛੱਡ ਦਿਓ ਸਭ ਤੂੰ ਹੀ ਤੂੰ ਹੀ ਆ, ਮੈਂ ਛੱਡ ਕੇ ਜਿਹਨੇ ਮੈਂ ਛੱਡ ਦਿੱਤੀ ਉਹਦੇ ਵਾਸਤੇ ਸਭ ਤੂੰ ਹੀ ਤੂੰ ਹੀ ਆ। ਸਭ ਲਫ਼ਜ਼ ਜਿਹਾ ਲੱਗਿਆ ਤਾਂ ਵਿੱਚ ਉਹ ਵੀ ਆ ਗਿਆ, ਮੈਂ ਇਹਨੂੰ ਛੱਡ ਕੇ ਸਭ ਤੂੰ ਹੀ ਤੂੰ ਹੀ ਆ। ਇਹਦਾ ਅਰਥ ਆਇਆ ਮੈਨੂੰ ਛੱਡ ਕੇ ਨਹੀਂ ਆਇਆ, ਮੈਂ ਇਹਨੂੰ ਛੱਡ ਕੇ, ਮੈਂ ਨੂੰ ਛੱਡ ਕੇ ਜਿਹਨੇ ਮੈਂ ਨੂੰ ਛੱਡ ਦਿੱਤਾ, ਮੈਂ ਛੱਡਣ ਤੋਂ ਬਾਅਦ ਸਭ ਤੂੰ ਹੀ ਤੂੰ ਹੀ ਆ। ਤਾਂ ਇਹ ਅਰਥ ਕਰਦਾ, ਇਹ ਤਾਂ ਠੀਕ ਨੇ, ਜੇ ਕਹ ਰਹੇ ਵੀ ਮੈਨੂੰ ਬਾਹਰ ਕੱਢ ਲਓ ਬਾਕੀ ਤੂੰ ਹੀ ਤੂੰ ਹੀ ਆ, ਫਿਰ ਮੈਂ ਫਿਰ ਰਹਿ ਗਈ। ਹੁਣ ਇਹ ਅਰਥ ਬੁੱਝਣ ਵਾਲੇ ਨੇ ਕਿਹੜੇ ਕਰਨੇ ਨੇ ਕਿਹੜੇ ਨਹੀਂ ਕਰਨੇ। ਜੇ ਤਾਂ ਇਹ ਕਰੇਗਾ ਮੈਂ ਨੂੰ ਛੱਡ ਕੇ ਸਭ ਤੂੰ ਹੀ ਤੂੰ ਹੀ ਆ, ਫਿਰ ਤਾਂ ਤੂੰ ਮੈਨੂੰ ਤਿਆਗ ਦੇਣਾ। ਜੇ ਕਹਿਣਾ ਵੀ ਮੈਨੂੰ ਛੱਡ ਦਿਓ ਪਾਸੇ ਸਭ ਤੂੰ ਹੀ ਆ, ਫਿਰ ਮੈਂ ਬਾਹਰ ਰਹਿ ਗਿਆ, ਇਕੱਲਾ ਰਹਿ ਗਿਆ। ਫਿਰ ਆਹੀ ਬੁੱਝਣ ਵਾਲੀ ਗੱਲ ਹੈ, ਸਮਝਣ ਵਾਲੀ ਵਿਚਾਰਨ ਵਾਲੀ ਗੱਲ ਹੈ, ਬੁੱਝਣ ਵਾਲੀ ਤਾਂ ਖੈਰ ਨਹੀਂ, ਵਿਚਾਰਨ ਵਾਲੀ ਗੱਲ ਹੈ। ਇਸ ਕਰਕੇ ਉਹ ਕਹਿੰਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹਰ ਹੈ। ਹੁਣ ਤੂੰ ਤੂੰ ਹੀ ਚਾਹੀਦਾ, ਮੈਂ ਨਹੀਂ ਚਾਹੀਦਾ ਉਹ 'ਚ। ਜਿੰਨਾ ਚਿਰ ਮੈਂ ਹਾਂ ਉਨਾ ਚਿਰ ਸਭ ਕੁਛ ਹੈ, ਪਾਣੀ ਵੀ ਹੈ। ਜਿੰਨਾ ਚਿਰ ਮੈਂ ਹਾਂ ਉਨਾ ਚਿਰ ਦੋ ਨੇ, ਤੂੰ ਔਰ ਮੈਂ। ਤੂੰ ਤਾਂ ਹੈ, ਉਹ ਤੂੰ ਤਾਂ ਰਹੂਗਾ ਹੀ, ਮੈਂ ਉਹ ਰਹਿਆ ਨਾ ਰਹੇ। ਜਿੰਨਾ ਚਿਰ ਮੈਂ ਹਾਂ ਦੋ ਨੇ, ਤਾਂ ਮੈਂ ਮੁੱਕ ਗਈ, ਤੂੰ ਹੈ ਰਹਿ ਗਿਆ, ਫਿਰ ਕੋਈ ਹੈ। ਇਸ ਕਰਕੇ ਹਰ ਜੈਸਾ ਹੈ, ਹਰ ਤੂੰ ਹੈ, ਤੂੰ ਤੂੰ ਕਰਦਾ, ਉਹੋ ਜਿਹਾ ਤੂੰ ਤੂੰ ਕਰਨ ਵਾਲਾ ਤੂੰ ਬਣ ਜਾ। ਤੂੰ ਤੂੰ ਕਰਤਾ ਤੂੰ ਪਿਆ, ਮੁਝ ਮੈਂ ਰਹਾ ਨਾ ਹੂੰ, ਆਪਾ ਪਰਖਾਂ ਮਿਟ ਗਿਆ, ਜਦ ਦੇਖਾਂ ਤਾਂ ਤੂੰ ਤੂੰ। ਐਸਾ ਹਰ ਜਣ ਚਾਹੀਦਾ, ਜਿੰਨਾ ਚਿਰ ਖੇ ਹੈ ਪਾਣੀ ਹੈ ਸਭ ਹੈ, ਇਹ ਤਿੰਨ ਗੁਣ ਨੇ, ਇਹ ਮਾਇਆਧਾਰੀ ਦੇ ਨੇ। ਉਹ ਤਿਰਗੁਣ ਅਤੀਤ ਹੈ। ਹੁਣ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ, ਇਹ ਚੌਥਾ ਪਦ ਹੈ ਗੁਰਮੁਖ ਦਾ। ਤਿਰਗੁਣ ਅਤੀਤ ਹੈ ਇਹ, ਉਹ ਪਦ ਹੈ। ਐਸਾ ਹੀ ਹਰ ਜਨ ਚਾਹੀਦਾ, ਇਹ ਤੋਂ ਘੱਟ ਨਹੀਂ ਚਾਹੀਦਾ। ਜੇ ਤੋਂ ਘੱਟ ਹੈ ਫਿਰ ਜਮਣ ਬਣ ਚ ਹੈ, ਜੇ ਤੋਂ ਘੱਟ ਹੈ ਫਿਰ ਮਾਇਆ ਦੇ ਵਿੱਚ ਹੀ, ਸਿਰਾ ਤਾਤਾ ਵੀ ਹੋਊਗਾ, ਕ੍ਰੋਧ ਵੀ ਆਜੂਗਾ, ਪੈਚ ਵੀ ਚਲਾ ਜਾਊਗਾ। ਬੜਾ ਕ੍ਰੋਧੀ ਸੀਗੇ ਜਿਹੜੇ ਸੀ ਆਪਣੇ ਸਾਧ, ਜਿੰਨੇ ਜੋਗੀ ਦੁਨੀਆਂ ਨੂੰ ਗੁੱਸੇ 'ਚ ਆ ਜਾਂਦੇ, ਸ਼ਿਵਜੀ ਜਿਵੇਂ ਕ੍ਰੋਧ ਵਾਲਾ, ਜਾਂ ਮੁਸਲਮਾਨ ਹੈ ਭੱਜ ਕੇ ਪਹਾੜਾਂ 'ਚ ਵੜ ਕੇ ਡਰਦੇ, ਭੱਜੇ ਕਾਹਦੇ, ਤਾਂ ਬੜੇ ਸੂਰਮੇ ਸੀ, ਜਦੇ ਠੰਡੇ ਹੋ ਗਏ, ਸੀਰੇ ਹੋ ਗਏ ਨਾ, ਬਰਫ਼ ਜਾ ਕੇ ਬਹਿ ਗਏ ਲੋਕ, ਸੀਰਾ ਵੀ ਹੋ ਜਾਂਦਾ, ਤਾਤਾ ਵੀ ਹੋ, ਗਰਮ ਵੀ ਹੋ ਜਾਂਦਾ, ਮਾੜੇ ਤੇ ਗਰਮ ਹੋ ਜਾਣਾ, ਤਕੜੇ ਮੂਹਰੇ ਠੰਡਾ ਹੋ ਜਾਣਾ। ਕਹਿੰਦਾ ਠੰਡਾ ਕਰਤਾ, ਬੜਾ ਆਇਆ ਸੀ ਚੜ ਕੇ ਗੁੱਸੇ 'ਚ, ਜਾਂ ਗਾਹਾਂ ਦੇਖਿਆ ਬਈ ਇੱਥੇ ਤਾਂ ਛਿੱਤਰ ਪੌਲਾ ਖਾਣ ਨੂੰ ਹੈ, ਫਿਰ ਚੁੱਪ ਕਰ ਗਿਆ, ਠੰਡਾ ਹੋ ਗਿਆ। ਇਹ ਸੀਰਾ ਤਾਤਾ ਹੁੰਦਾ, ਜਿਵੇਂ ਤੁਹਾਨੂੰ ਜਾਂਦਾ ਚੜ ਕੇ, ਚਾਹੇ ਸੰਤ ਵੀ ਹੋਵੇ। ਉੱਧਰ ਗੁਰਦਾਸ ਕਹਿੰਦਾ ਪਾਣੀ ਚੱਲੇ ਨਵਾਉਣ ਨੂੰ, ਉਹ ਪਾਣੀ ਨਾਲੇ ਬੰਦੇ ਦੀ ਉਹ ਕਰਦਾ, ਇਹ ਤੋਂ ਪਤਾ ਲੱਗਦਾ ਉਹਦੀ ਅਵਸਥਾ ਕੀ ਹੈ। ਉਹ ਬੰਦੇ ਨੂੰ ਨਹੀਂ ਪਤਾ ਤੁਰੀਆ ਪਾਦਾ ਕੀ ਹੈ, ਉਹ ਤਾਂ ਅੜਜਾਉਣ ਤਿੰਨਾਂ ਗੁਣਾਂ 'ਚ ਰੱਖਣ ਆਇਆ ਸੀ, ਉਹ ਘੜੀ ਸੀ ਉਹਨਾਂ ਨੇ, ਪਤਾ ਸੀ ਉਹਨੂੰ ਚੌਥੀ ਗੱਲ ਦਾ ਵੀ, ਪਰ ਇਹ ਤਾਂ ਇੱਥੋਂ ਤਾਂ ਉਹਨਾਂ ਨੇ ਲੋਕਾਂ ਤੁਹਾਨੂੰ ਹਟਾਉਣਾ ਸੀ, ਦੂਰ ਰੱਖਣਾ ਸੀ ਦੂਰੀਆ ਪਾਤੋਂ, ਤਾਂ ਸਭ ਕੁਝ ਨੋਇੰਗਲੀ ਹੋਇਆ ਹੋਇਆ ਉਹ। ਇਸ ਕਰਕੇ ਹਰ ਜਨ ਹੁਣ ਗੁਰਮਤਿ ਹੀ ਆਪਣੇ ਵਰਗਾ ਬਣਾਉਂਦੀ ਹੈ,
ਗੁਰੂ ਨਾਨਕ ਨੇ ਲੈਣਾ ਆਪਣੇ ਵਰਗਾ ਬਣਾਇਆ ਜੈਸਾ ਹਰੀ ਹੋਏ। ਗੁਰਮਤ ਹੈ ਸਿਰਫ ਗੁਰੂ ਕੀ ਮਤ ਜਿਹੜੀ ਆਪਣੇ ਵਰਗਾ। ਦੇਖੋ ਇੱਕੋ ਲੈਵਲ ਦੇ ਬੰਦੇ ਬੈਠੇ ਨੇ 35, ਹੋਰ ਕੋਈ ਗੁਰੂ ਦਿਖਾਓ ਉਹਦੇ ਵਰਗਾ ਦੂਆ ਹੋਇਆ ਹੋਵੇ। ਬੁੱਧ ਇੱਕੋ ਹੋਇਆ, ਦੂਆ ਬੁੱਧ ਹੋਇਆ ਹੀ ਨਹੀਂ ਉਹਦੇ ਮੁਕਾਬਲੇ ਦਾ। ਰਾਮ ਚੰਦਰ ਇੱਕ ਹੋਇਆ, ਦੂਆ ਉਹਦੇ ਮੁਕਾਬਲੇ ਦਾ ਹੋਇਆ ਹੀ ਨਹੀਂ, ਟੋਲੀ ਜਾਂਦੇ ਨੇ। ਕ੍ਰਿਸ਼ਨ ਹੋਇਆ, ਇੱਕ ਦੂਆ ਹੋਇਆ ਹੀ ਨਹੀਂ। ਜਿੰਨੇ ਅਵਤਾਰ ਨੇ ਕੋਈ ਦੇਖ ਲਓ, ਦੂਆ ਦੱਸੋ ਕਿਹੜਾ ਹੋਇਆ। ਪ੍ਰਹਲਾਦ ਇੱਕ ਨਹੀਂ ਹੋਇਆ, ਕਈ ਹੋਏ ਨੇ। ਕਿਉਂਕਿ ਗੁਰਬਾਣੀ ਕਹਿੰਦੇ ਪ੍ਰਹਲਾਦ ਉਧਾਰਿਓ ਅਨੇਕ ਵਾਰ। ਕਿੰਨੀ ਵਾਰ ਪ੍ਰਹਲਾਦ ਨੂੰ ਉਧਾਰਿਆ? ਜਿਹੜਾ ਛਲਣਾ ਜਾ ਪ੍ਰਹਲਾਦ ਹੈ, ਜਿਹੜਾ ਥਿਰ ਹੋ ਜਾ ਉਹਨੂੰ ਧਰੂ ਕਹਿੰਦੇ ਨੇ। ਧਰੂ ਸਾਰਾ ਥਿਰ ਹੁੰਦਾ ਨਾ, ਥਿਰ ਹੋ ਜਾ ਧਰੂ ਹੈ, ਛਲਣਾ ਆ ਪ੍ਰਹਲਾਦ ਹੈ। ਗੱਲ ਇੱਕੋ ਹੀ ਆ, ਛਲਣਾ ਆ ਗਿਆ ਹੀ ਥਿਰ ਹੁੰਦਾ, ਥਿਰ ਹੋ ਗਿਆ ਹੀ ਛਲਣਾ ਆ ਜਾਂਦਾ, ਇਕੱਠੇ ਹੀ ਨੇ। ਗੁਰਮਤ ਇੱਕ ਐਸੀ ਮਤ ਹੈ ਜਿੱਥੇ ਇਹਦੀ ਬਰਕਤ ਤਰੀਏ ਅਸੰਖ ਕਰੋੜ। ਅਸੰਖ ਕਰੋੜ, ਇੱਕ ਕਰੋੜ ਨਹੀਂ, ਇੰਨੇ ਕਰੋੜ ਜਿਹਦੀ ਗਿਣਤੀ ਹੋਈ ਨਹੀਂ ਦੱਸੀ ਜਾ ਸਕਦੀ। ਅਸੰਖ ਕਰੋੜ ਇੰਨੇ ਧਰ ਸਕਦੇ ਨੇ, ਹੋਰ ਕੋਈ ਮਤ ਦਾਵਾ ਨਹੀਂ ਕਰਦੀ ਇੱਕ ਬੰਦਾ ਤਰਿਆ ਹੋਵੇ। ਸ਼ਕਤੀਆਂ ਹੋਈਆਂ ਨੇ, ਔਲੀਏ ਹੋਏ ਨੇ, ਸੰਤ ਹੋਏ ਨੇ, ਉਹਨਾਂ ਦੇ ਇੱਥੇ ਨਿਸ਼ਾਨੀਆਂ ਹੈਗੀਆਂ ਨੇ। ਕੋਈ ਮੁਕਤ ਹੋਇਆ ਦੱਸੋ ਕੌਣ ਹੋਇਆ? ਹੋਇਆ ਹੀ ਨਹੀਂ ਕੋਈ ਸਲਾਮ 'ਚ। ਉਹ ਤਾਂ ਸੀ ਤੁਰੀਆਪਦ ਹੁੰਦੀ, ਤੁਰੀਆਪਦ ਵਾਲੀ ਗੱਲ ਨਹੀਂ ਹੈ। ਇੱਕ ਦਾ ਜੇ ਡਿਫਾਈਨ ਨਹੀਂ ਕੀਤਾ, ਇੱਕ ਤੂੰ ਹੋਏਗਾ ਕਿਵੇਂ? ਇੱਕ ਰਹਿਆ ਤਾਂ ਇੱਕੋ ਜਨ, ਇੱਕ ਹੋਣ ਦਾ ਉਪਦੇਸ਼ ਨਹੀਂ ਹੈ, ਇੱਕ ਦੀ ਵਿਆਖਿਆ ਨਹੀਂ ਹੈ। ਉੱਥੇ ਤਾਂ ਦਰਸ਼ਨ ਨੇ, ਕੋਈ ਆਉਂਦਾ ਦੇਵੀ ਦੇਵਤਾ ਦਰਸ਼ਨ ਦਿੰਦਾ, ਜਿਹੜੀ ਚੀਜ਼ ਮੰਗਦਾ ਜੇ ਕੋਲ ਹੁੰਦੀ ਹੈ ਦੇ ਜਾਂਦਾ, ਨਹੀਂ ਠੱਗੀ ਮਾਰ ਜਾਂਦਾ। ਤਾਂ ਇਹੋ ਜਿਹੇ ਨੇ ਧਰਮ, ਉਹਨਾਂ ਦੇ ਸਵਾਰਥੀ ਲੋਕ ਨੇ, ਸਵਾਰਥੀ ਧਰਮ ਨੇ। ਆਪਣੇ ਕੋਲੋਂ ਕੀ ਦੇਣਾ ਉਹਨਾਂ ਨੇ? ਦੇਖੋ ਸਵਾਰਥੀਆਂ ਨੂੰ ਕੀ ਮਿਲਦਾ ਹੁੰਦਾ ਧਰਮ 'ਚੋਂ? ਝੂਠਾ ਆਸਵਾਸ਼ਨ, ਆਸਵਾਸ਼ਨ ਉਹ ਵੀ ਝੂਠਾ। ਸ਼ਰਧਾਵਾਨ ਨੂੰ ਸਵਾਰਥੀ ਸ਼ਰਧਾਵਾਨ ਹੁੰਦੇ ਨੇ। ਸਵਾਰਥੀ ਦਾ ਧਰਮ ਸ਼ਰਧਾ, ਕੋਈ ਇੱਛਾ ਤਾਂ ਹੈ, ਮੇਰੀ ਆਹ ਇੱਛਾ ਪੂਰੀ ਕਰ, ਮੇਰਾ ਸਵਾਲ ਹੈ ਪੂਰਾ ਹੋਣਾ ਚਾਹੀਦਾ, ਉਹਦੀ ਸ਼ਰਧਾ ਵੀ ਪੂਰਾ ਕਰੂਗਾ। ਉੱਥੋਂ ਕੀ ਮਿਲਦਾ? ਅਰਦਾਸ ਕਰਦੇ ਨੇ, ਝੂਠਾ ਆਸਵਾਸ਼ਨ, ਝੂਠਾ। ਉਹ ਜਿਹੜਾ ਕੰਮ ਸੀ ਇਹ ਮੰਦਰਾਂ 'ਚ ਹੁੰਦਾ ਸੀ, ਮੂਰਤੀ ਦੇ ਮੂਹਰੇ ਜਾਂ ਕੋਈ ਕਿਸੇ, ਉਹਨਾਂ ਨੂੰ ਇਹ ਸ਼ੱਕ ਸੀ ਜੇ ਗੁਰੂ ਲਿਖ ਕੇ ਗ੍ਰੰਥ ਸਾਹਿਬ ਨੂੰ ਇਹ ਕੰਮ ਸ਼ੁਰੂ ਕਰਨਗੇ। ਉਹ ਕਹਿੰਦੇ ਵੀ ਜੇ ਸ੍ਰੀ ਚੰਦੇ ਕਰ ਲਵੇ ਕੰਮ ਸ਼ੁਰੂ ਪੂਰੇ ਹੋ ਕੇ, ਇਹ ਫਿਰ ਤਾਂ ਹੋ ਜਾਣੇ 100-200 ਸਾਲ 'ਚ, ਬੰਦਿਆਂ 'ਚ ਗਿਰਾਵਟ ਆ ਜਾਣੀ ਹੈ। ਜਾਲਤਾ ਲਾਇਆ ਸੀ ਖਾਲਸੇ ਵਾਸਤੇ, ਗੁਰਦੁਆਰਿਆਂ ਨੂੰ ਸੰਭਾਲ ਦਾਂਗੇ, ਸੰਭਾਲਤੇ ਸਾਰਿਆਂ ਨੂੰ, ਸ੍ਰੀ ਚੰਦੇ ਨੂੰ, ਉਹਨਾਂ ਦੀ ਫੱਟੀ ਪੁੱਜ ਗਈ। ਝੂਠ ਦਾ ਪ੍ਰਚਾਰ ਤਾਂ ਕਰ ਲਿਆ ਉਹਨਾਂ ਨੇ ਬਹੁਤ, ਪਰ ਸ੍ਰੀ ਚੰਦ ਵਾਲਾ ਡਾਇਰੈਕਟ ਪ੍ਰਚਾਰ ਨਹੀਂ ਕਰ ਸਕੇ। ਸਾਧ ਵਾਲਾ ਕਿ ਦੂਏ ਬੀੜੇ ਵੀ ਨਾਲ ਸੀ, ਉੱਥੇ ਇੱਕ ਵਾਰ ਤਾਂ ਲਿਖ ਸਕੇ ਉਹ ਰੇ ਤਾਕਾ ਹਾਰ ਕਰ। ਹੁਣ ਜਿਹੜੇ ਤਾਂ ਸਾਧ ਨੇ ਉਹ ਤਾਂ ਪ੍ਰਚਾਰ ਸਾਧਨਾਂ 'ਚ ਕਰੀ ਜਾਂਦਾ, ਆਹੀ ਕੀਤਾ ਗੁਰੂ ਨਾਨਕ ਨੇ, ਅਸੀਂ ਆਪਣਾ ਹੋਰ ਕਰੀ ਜਾਂਦੇ ਹਾਂ, ਇਹ ਹੋਰ ਕਰੀ ਜਾਂਦੇ ਨੇ। ਗੁਰਮਤ ਵਾਲਾ ਦੋਏ ਨਹੀਂ ਸੀ ਚਾਹੁੰਦੇ, ਉਹ ਦੋਹਾਂ ਨਹੀਂ ਛੱਡਦਾ, ਨਾ ਸ੍ਰੀ ਚੰਦ ਵਾਲੇ ਚਾਹੁੰਦੇ ਨਾ ਪਿਰਥੀ ਚੰਦ ਵਾਲੇ ਚਾਹੁੰਦੇ ਸੀ, ਕਿ ਦੋਏ ਚਾਹੁੰਦੇ ਤੇ ਨਾ, ਉਹ ਵੀ ਪਿਰਥੀ ਚੰਦ ਹੈ ਉਹ ਸ੍ਰੀ ਚੰਦ ਹੈ, ਦੋਵੇਂ ਦੇਖ ਲਓ ਦੋਹਾਂ ਦੇ ਚੰਦ ਲੱਗਿਆ, ਇੱਕੋ ਥਾਲੀ ਦੇ ਚਿੱਟੇ ਬੱਟੇ ਨੇ, ਉਹ ਵੀ ਜਾਂਦਾ ਉਹ ਵੀ ਜਾਂਦਾ, ਉਧਰ ਵਿਧੀ ਵੀ ਚਾਹੁੰਦੇ ਆ। ਇਹ ਸਭ ਚੰਦ ਇਕੱਠੇ ਹੋ ਗਏ, ਫਿਰ ਇਕੱਠੇ ਹੋ ਗਏ ਚੰਦ ਜਾੜਿਆ ਚੰਦਾਂ ਨੇ, ਚੰਦ ਇਕੱਠੇ ਹੋਏ ਨਵਾਂ ਚੰਦ ਜਾੜਤਾ,